अकाल तख्त तो आई आवाज, खालिस्तान खालिस्तान अकाल तख्त तो आई आवाज, खालिस्तान खालिस्तान लेके रहेंगे, लेके रहेंगे, बन के रहेगा, खालिस्तान बन के रहेगा। आज छत्रवादी का देखो तुहाडे जेम्स बॉन्ड प्रधानमंत्री नरेंद्र मोदी दे खालिस्तान जिंदाबाद खालिस्तान जिंदाबाद खालिस्तान जिंदाबाद लेकर रहोगे, बढ़ के रहेगा, खालिस्तान बढ़ के रहेगा। खालिस्तान इंडिया आउट, इंडिया आउट, इंडिया आउट, इंडियन डेमोक्रेसी, शेम शेम इंडियन ठगोक्रेसी, शेम शेम इंडियन ठगोक्रेसी, शेम शेम इंडियन ठगोक्रेसी, शेम शेम Indian democracy. शेम शेम What we want, खालिस्तान what we want, खालिस्तान what we want. खालिस्तान Hitler Modi, शेम शेम Hitler Modi, शेम शेम killer Modi, शेम शेम rapist Modi, शेम शेम rapist Modi, शेम शेम killer Modi, शेम शेम butchered Modi, शेम शेम Hitler Modi, शेम शेम Nazi Modi, India out, खालिस्तान India out, खालिस्तान India out, खालिस्तान India. अकाल तख्त तो खालसा जी अकाल तख्त तो आई आवाज, खालिस्तान खालिस्तान अकाल तख्त तो आई आवाज, खालिस्तान खालिस्तान लेके रहेंगे, लेके रहेंगे, बन के रहेगा, खालिस्तान बन के रहेगा। आज छत्रवादी का देखो तुहाडे जेम्स बॉन्ड प्रधानमंत्री नरेंद्र मोदी दे खालिस्तान जिंदाबाद खालिस्तान जिंदाबाद खालिस्तान जिंदाबाद लेकर रहोगे, बढ़ के रहेगा, खालिस्तान बढ़ के रहेगा। खालिस्तान इंडिया आउट, इंडिया आउट, इंडिया आउट, इंडियन डेमोक्रेसी, शेम शेम इंडियन ठगोक्रेसी, शेम शेम इंडियन ठगोक्रेसी, शेम शेम इंडियन ठगोक्रेसी, शेम शेम इंडियन डेमोक्रेसी. शेम शेम What we want, खालिस्तान what we want, खालिस्तान what we want. खालिस्तान Hitler Modi, शेम शेम Hitler Modi, शेम शेम killer Modi, शेम शेम rapist Modi, शेम शेम rapist Modi, शेम शेम killer Modi, शेम शेम butchered Modi, शेम शेम Hitler Modi, शेम शेम Nazi Modi, शेम India out, खालिस्तान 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 India out. खालिस्तान What we want, खालिस्तान what we want, खालिस्तान what we want. खालिस्तान लेकर रहोगे, खालिस्तान लेकर रहोगे। खालिस्तान शहीदों तुहाडी सोच ते, पहरा देंगे ठोक के ਸਿੰਘਾਂ तुहाडी सोच ते, पहरा देंगे ठोक के ਤੇ ਲਿਖ ਦਿੱਤਾ ਸੀ ਕਿ ਸਿੱਖ ਇਸ ਨੂੰ ਸਾਡੇ ਸਿੱਖ ਬੁੱਧੀਜੀਵੀ ਵੀ ਇਹਦੇ ਮਗਰ ਲੱਗ ਗਏ। ਉਹ ਮੈਂ ਕਿਹਾ ਸੀ ਜਿਵੇਂ ਕੱਕਾ ਰੇਤਾ ਚਮਕਦਾ ਤੇ ਮਿਰਗੋ ਤ੍ਰਿਸ਼ਨਾ ਹੁੰਦੀ ਆ ਉਹ ਪਾਣੀ ਸਮਝ ਕੇ ਕੱਕੇ ਰੇਤੇ ਵੱਲ ਤੁਰ ਪੈਂਦਾ। ਇਹ ਕੇਜਰੀਵਾਲ ਕੱਕਾ ਰੇਤਾ ਆ, ਇਹ ਪਾਣੀ ਨਹੀਂ, ਸਿੱਖਾਂ ਦੀ ਪਿਆਸ ਨਹੀਂ ਬੁਝਾਉਣੀ। ਉਹ ਪਰ ਸਿੱਖ ਨਹੀਂ ਮੰਨੇ, ਪੰਜਾਬੀ ਨਹੀਂ ਮੰਨੇ, ਇਹਨਾਂ ਨੂੰ ਰਾਜ ਭਾਗ ਸੰਭਾਲਤਾ। ਹੁਣ ਰਾਜ ਭਾਗ ਸੰਭਾਲਣ ਤੋਂ ਬਾਅਦ ਵੀ ਮੈਂ ਕਿਹਾ ਸੀ ਮੇਰੇ ਤੋਂ ਲਿਖਾ ਕੇ ਲੈ ਲਓ, ਇਹ ਕੋਈ ਵੀ ਸਿੱਖੀ ਮੁੱਦਾ ਜਾਂ ਪੰਜਾਬ ਦਾ ਮੁੱਦਾ ਕੋਈ ਹੱਲ ਨਹੀਂ ਕਰਨਗੇ। ਹੁਣ ਤੁਸੀਂ ਆਪੇ ਹੀ ਦੇਖ ਲਓ, ਜਿਹੜਾ ਪੰਜਾਬ ਦੀ ਪੰਜਾਬੀਅਤ ਦੀ, ਸਿੱਖੀ ਦੀ, ਕਿਸਾਨੀ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹ 'ਚ ਠੋਕਦਾ ਤੇ ਨਾਲੇ ਕਹਿੰਦਾ ਮੈਨੂੰ ਵੀਡੀਓ ਬਣਾ ਬਣਾ ਕੇ ਭੇਜੋ। ਐਦੂ ਬੁੱਚੜਪੁਣਾ ਕੋਈ ਹੋਰ ਹੁੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਤੁਸੀਂ ਆਏ ਹੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਜਿਹੜੇ ਨਹੀਂ ਵੀ ਆਏ ਹੋ ਜਿਹੜੇ ਲਿਖਤਾਂ ਦੇ ਵਿੱਚ ਕਰੋ, ਉਹ ਫਾਈਨੈਂਸ਼ਲੀ ਮਦਦ ਕਰੋ ਜਥੇਬੰਦੀਆਂ ਦੀ। ਅੱਜ ਸਮਾਂ ਆ ਗਿਆ ਜੇ ਬਾਹਰਲੇ ਦੇਸ਼ ਤੁਹਾਡੇ ਹੱਕਾਂ ਲਈ, ਤੁਹਾਡੇ ਨਾਲ ਆਜ਼ਾਦੀ ਦੀ ਗੱਲ ਕਰਨ ਲਈ ਖੜ ਗਏ ਆ, ਤੁਸੀਂ ਵੀ ਆਪਣਾ ਮੂਲ ਪਛਾਣੋ। ਮਨ 'ਚੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇੰਨੀਆਂ ਹੀ ਬੇਨਤੀਆਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਾਲਸਾ ਜੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
वा- ਸਤਿ ਸ੍ਰੀ गुरु प्यारी साध संगत जी, संगत जो है पीछे बहुत खड़ी है। मेरी बेनती है कि दूसरे पासे खाली जगह है, उधर आ जाओ प्लीज ਤੁਸੀਂ ਸਾਰੇ। ਨਾਲ ਹੀ ਮੈਂ ਬੇਨਤੀ ਕਰਨੀ ਹੈ ਕਿ ਆਪਣੇ ਕੋਲ ਸਿਰਫ 50 ਮਿੰਟ ਹਨ, 2 ਵਜੇ ਤੱਕ ਸਾਡਾ ਪਰਮਿਟ ਹੈ। ਸੋ ਸਾਰੇ ਪਲੀਜ਼ ਮੁੱਦੇ ਤੇ ਕੇਂਦਰਿਤ ਰਹੋ। ਹੁਣ ਸਾਡੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਨਿਊਯਾਰਕ ਤੋਂ ਆਏ ਹੋਏ ਹਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ ਪਲੀਜ਼। ਸੋ ਸਾਰੇ ਆਪਣਾ ਆਪਣਾ ਬਣਦਾ ਯੋਗਦਾਨ ਪਾਓ, ਲੇਕਿਨ 2 ਵਜੇ ਤੱਕ ਆਪਣੇ ਕੋਲ ਪਰਮਿਟ ਹੈ, 50 ਮਿੰਟ ਹੈ। ਸੋ ਸਾਰੇ ਪਲੀਜ਼ ਅੱਗੇ ਆ ਕੇ ਆਪਣਾ ਯੋਗਦਾਨ ਪਾਓ, ਸਾਰੇ ਅੱਗੇ ਆ ਜਾਓ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੰਡੀਅਨ ਕੌਂਸਲੇਟ ਅੱਗੇ ਇਸ ਕਰਕੇ ਖੜੇ ਨਹੀਂ ਹੋਏ, ਕੋਈ ਅਸੀਂ ਇਹਨਾਂ ਤੋਂ ਮੰਗਣ ਆਏ ਹਾਂ। ਅਸੀਂ ਇਹਨਾਂ ਤੋਂ ਕੋਈ ਡਿਮਾਂਡ ਨਹੀਂ ਨਾ ਅੱਗੇ ਰੱਖ ਰਹੇ। ਅਸੀਂ ਸਿਰਫ ਇਹ ਦੱਸਣ ਲਈ ਆਏ ਹਾਂ ਕਿ 26 ਜਨਵਰੀ ਸਾਲੇ ਲਈ ਕਾਲਾ ਦਿਨ ਹੈ, ਬਲੈਕ ਡੇ ਹੈ। ਉਹਦੇ ਕੀ ਕਾਰਨ ਹਨ? ਕਿਉਂਕਿ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਵੀ ਆਦੇਸ਼ ਹੈ ਕਿ ਜੇ ਕੋਈ ਬੰਦਾ ਆਪਣੇ ਧਰਮ ਦੀ ਕਸਮ ਖਾਵੇ ਉਤੇ ਯਕੀਨ ਕਰ ਲਿਓ। ਕਿਉਂਕਿ 10ਵੇਂ ਪਾਤਸ਼ਾਹ ਨੂੰ ਜਦੋਂ ਅਨੰਦਪੁਰ ਸਾਹਿਬ ਹੀ ਛੱਡਣਾ ਪਿਆ, ਉਹਨਾਂ ਨੂੰ ਪਤਾ ਸੀ, ਪਰ ਉਹਨਾਂ ਨੇ ਇਹਨਾਂ ਦੀ ਆਸਥਾ ਦਾ ਖਿਆਲ ਰੱਖਦੇ ਹੋਏ ਕਿਲਾ ਛੱਡ ਦਿੱਤਾ ਸੀ। ਪਰ ਇਹਨਾਂ ਨੇ ਗਊ ਮਾਤਾ ਦੀਆਂ ਆਪਣੀਆਂ ਕਸਮਾਂ ਖਾ ਕੇ ਭੁੱਲ ਗਏ ਸਨ। ਇਸੇ ਤਰ੍ਹਾਂ ਜਿੱਦਣ ਇਹ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਉਦੋਂ ਵੀ ਸਾਡੇ ਸਿੱਖ ਨੁਮਾਇੰਦਿਆਂ ਨੇ ਸਾਈਨ ਨਹੀਂ ਕੀਤੇ ਸਨ, ਪਰ ਇਹ ਚਾਣਕੀਆ ਨੀਤੀ ਦੇ ਨਾਲ ਇਹਨਾਂ ਨੇ ਉਹ ਨੁਮਾਇੰਦਿਆਂ ਕੋਲੋਂ ਵੀ ਮੁੜ ਕੇ ਸਾਈਨ ਕਰਾ ਰਹੇ ਸਨ। ਸਾਨੂੰ ਅੱਜ ਵੀ ਸਾਡੀ ਲੀਡਰਸ਼ਿਪ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਹਰ ਇੱਕ ਇਹਨਾਂ ਦੀ ਚਾਣਕੀਆ ਨੀਤੀ ਦਾ ਇਹਨਾਂ ਦੇ ਮੁਤਾਬਕ ਸਾਨੂੰ ਜਵਾਬ ਦੇਣਾ ਪਵੇਗਾ। ਉਸ ਸਮੇਂ ਮੋਹਨ ਚੰਦ ਗਾਂਧੀ ਨੇ ਸਾਡੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਇਹ ਗੱਲ ਕਹਿ ਦਿੱਤੀ ਸੀ ਮਾਸਟਰ ਤਾਰਾ ਸਿੰਘ ਨੂੰ, ਮਾਸਟਰ ਤਾਰਾ ਸਿੰਘ ਜੀ, ਜੇ ਤੁਹਾਡੇ ਨਾਲ ਅਸੀਂ ਇਨਸਾਫ ਨਾ ਕੀਤਾ, ਤੁਹਾਡੇ ਪਾਸ ਸ੍ਰੀ ਸਾਹਿਬ ਹੈ, ਤੁਸੀਂ ਦੁਬਾਰਾ ਫੇਰ ਇਹ ਸ੍ਰੀ ਸਾਹਿਬ ਨੂੰ ਵਰਤ ਸਕਦੇ ਹਨ। ਪਰ ਸਾਡੇ ਲੀਡਰਾਂ ਦੀਆਂ ਗਲਤੀਆਂ ਕਰਕੇ ਅਸੀਂ ਜੋ ਸਤਾਪ ਚੱਲ ਰਹੇ ਹਾਂ, ਪਰ ਹੁਣ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ ਜੋ ਇਹ ਲੁੰਬੜ ਚਾਲਾਂ ਚੱਲ ਕੇ ਸਾਡੇ ਸਿੱਖਾਂ ਨੂੰ ਗੁੰਮਰਾਹ ਕਰਦੇ ਹਨ। ਸਾਡੇ ਸਿੱਖ ਲੀਡਰਸ਼ਿਪ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਹੁਣ ਜੋ ਡੈਮੋਕ੍ਰੇਸੀ ਦਾ ਸਮਾਂ ਆ ਗਿਆ ਹੈ, ਕਿਉਂਕਿ ਸਾਨੂੰ ਚਾਹੁੰਦੇ ਨਹੀਂ ਕੋਈ ਵੀ ਸਿੱਖ ਜਿਹੜੇ ਲਹਿਰ ਖੜੀ ਕਰ ਸਕਣ। ਜਦੋਂ ਵੀ ਸਿੱਖ ਕੋਈ ਲਹਿਰ ਖੜੀ ਕਰਦੇ ਹੈ, ਇਹ ਸਾਨੂੰ ਟੈਰੋਰਿਸਟ ਕਰਾਰ ਦਿਵਾਉਣ ਲਈ ਆਪਣੇ ਏਜੰਟ ਸਾਡੇ ਵਿੱਚ ਵਾੜ ਦਿੰਦੇ ਹਨ, ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਕਰਾਉਂਦੇ ਹਨ ਕਿ ਸਿੱਖੀ ਦੀ ਇਮੇਜ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਖਰਾਬ ਹੋ ਜਾਵੇ। ਸੋ ਸਾਨੂੰ ਬਹੁਤ ਸਮਝਦਾਰੀ ਨਾਲ ਇਹਨਾਂ ਦੀ ਹਰ ਇੱਕ ਨੀਤੀ ਨੂੰ ਸਮਝਦਿਆਂ ਹੋਇਆਂ ਉਦਾਂ ਦੇ ਸਾਨੂੰ ਜਵਾਬ ਦੇਣਾ ਹੈ। ਤੇ ਸਾਨੂੰ ਮਾਣ ਹੈ ਜੇ ਅੱਜ USA ਵਰਗੀਆਂ ਕੰਟਰੀਆਂ, ਕੈਨੇਡਾ, ਯੂਰਪ ਇਹ ਸਿੱਖਾਂ ਦੇ ਹੁਣ ਮਾਨਸਿਕਤਾ ਨੂੰ ਸਮਝ ਚੁੱਕਿਆ ਹੈ, ਤੇ ਸਾਨੂੰ ਵੀ ਬਹੁਤ ਸੁਚੱਜੇ ਢੰਗ ਨਾਲ ਇਸ ਸਮੇਂ ਦਾ ਫਾਇਦਾ ਲੈਣਾ ਚਾਹੀਦਾ ਹੈ। ਤੇ ਮੇਰੀ ਬੇਨਤੀ ਇਹੀ ਹੈ, ਜੋ ਆਪਣਾ ਹੁਣ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਹਨ, ਜਿਹੜਾ ਵੀ ਬੰਦਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਅਨੰਦਪੁਰ ਸਾਹਿਬ ਦਾ ਵਾਸੀ ਸਮਝਦਾ ਹੈ, ਜਾ ਕੇ ਵੋਟ ਪਾਉਣੀ 28 ਤਰੀਕ ਨੂੰ ਕੈਲੀਫੋਰਨੀਆ ਦੇ ਵਿੱਚ ਪੈ ਰਹੀਆਂ ਹਨ, ਤੇ ਉਹ ਤੋਂ ਬਾਅਦ ਆਪਣੇ ਇੱਧਰ ਉਹਨਾਂ ਨੇ ਆ ਜਾਣਾ ਹੈ। ਸੋ ਆਪਾਂ ਨੇ ਵੋਟਾਂ ਪਾਉਣੀਆਂ ਹਨ। ਇਹ ਆਜ਼ਾਦੀ ਦੇ ਜਿਹੜੇ ਸੰਘਰਸ਼ ਨੂੰ ਟਾਈਮ ਜ਼ਰੂਰ ਲੱਗਦੇ ਹਨ, ਪਰ ਜੋ ਗੁਰੂ ਦਾ ਬਚਨ ਹੈ ਪੂਰਾ ਹੋਣਾ ਹੈ, ਪਹਿਲਾਂ ਵੀ ਪੂਰਾ ਹੋਇਆ ਹੈ। ਅਸੀਂ ਰਾਜ ਕੀਤਾ ਹੈ ਪਹਿਲਾਂ ਵੀ, ਤੇ ਹੁਣ ਵੀ ਕਰਨਾ।
ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਚੰਗੀ ਐਜੂਕੇਸ਼ਨ ਲਓ, ਵੱਡੇ ਜਿਹੜੇ ਆਉਦੇ ਉਹਨਾਂ ਤੇ ਪਹੁੰਚੋ, ਪਰ ਆਪਣੇ ਮਕਾਮ ਨੂੰ ਨਾ ਭੁੱਲਿਓ, ਕਿਉਂਕਿ ਹੁਣ ਲੜਾਈ ਜਿਹੜੀ ਕਲਮ ਦੀ ਹੈ, ਜੋ ਹਥਿਆਰਾਂ ਨਾਲੋਂ ਵੀ ਖਤਰਨਾਕ ਹੁੰਦੀ ਹੈ। ਜੇ ਕਲਮ ਚਲਾਉਣੀ ਸਾਨੂੰ ਆ ਗਈ ਤੇ ਰੈਫਰੈਂਡਮ ਦੇ ਜੋ ਲਹਿਰ ਚੱਲ ਰਹੀ ਹੈ, ਇਹਨੂੰ ਸਹਿਯੋਗ ਦਈਏ। ਮੈਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਜੂਸ਼ਾਂ ਦੀ ਗੱਲ ਕਰਦੇ ਹੋ, ਮਾਵਾਂ ਕਹਿੰਦੇ ਸ਼ਾਮ ਨੂੰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸ ਕੇ ਸੌਂਦੀਆਂ ਸਨ ਵੀ ਆਪਾਂ ਗੁਲਾਮ ਹੈ, ਸਵੇਰੇ ਆਜ਼ਾਦੀ ਲੈਣੀ ਹੈ। ਉਹ ਅਸੀਂ ਤਾਂ ਹਰ ਸਮੇਂ ਅਰਦਾਸ ਵਿੱਚ ਗੱਲ ਕਰਦੇ ਆਪਣੀ ਆਜ਼ਾਦੀ ਦੀ। ਇੱਕ ਮਾਂ ਨਹੀਂ, ਅਸੀਂ ਤਾਂ ਸਾਰੇ ਖੜ ਕੇ ਗੁਰੂ ਮਹਾਰਾਜ ਜੀ ਦਾ ਪਰਨ ਕਰਦੇ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸੇ ਨੇ ਰਾਜ ਕੀਤਾ ਤੇ ਕਰਨਾ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਬਸ ਇਕੱਠੇ ਹੋਣ ਦੀ ਲੋੜ ਹੈ। ਜਦੋਂ ਖਾਲਸਾ ਇਕੱਠਾ ਹੋ ਗਿਆ, ਰਾਹ ਸਾਡੇ ਚਰਨਾਂ ਵਿੱਚ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਮੈਂ ਜਿਸ ਤਰ੍ਹਾਂ ਅੱਗੇ ਵੀ ਦੱਸਿਆ ਹੈ ਕਿ ਆਪਣੇ ਕੋਲ ਬਹੁਤ ਥੋੜਾ ਸਮਾਂ ਹੈ, 50 ਮਿੰਟ ਹੈ। ਅਸੀਂ 2 ਵਜੇ ਸਮਾਪਤੀ ਕਰਨੀ ਹੈ, 2 ਵਜੇ ਤੱਕ ਸਾਡਾ ਪਰਮਿਟ ਹੈ। ਬੁਲਾਰਿਆਂ ਨੂੰ ਬੇਨਤੀ ਹੈ ਕਿ ਸਾਰਾ ਸੰਯੋਗ 'ਚ ਰਹਿਣ। ਤੇ ਇਹ ਹੈ ਕਿ ਅੱਜ ਅਸੀਂ ਇੱਥੇ ਐਮਬੈਸੀ ਸਾਹਮਣੇ ਇਕੱਠੇ ਹੋਏ ਹਾਂ, ਐਮਬੈਸੀ ਨੂੰ ਇਹ ਦੱਸਣ ਵਾਸਤੇ ਕਿ 26 ਜਨਵਰੀ ਜੋ ਹੈ ਉਹ ਸਾਡਾ ਰਿਪਬਲਿਕ ਡੇ ਨਹੀਂ ਹੈ। 26 ਜਨਵਰੀ ਸਿੱਖਾਂ ਦਾ ਧੋਖਾ ਦਿਵਸ ਹੈ। ਸਿੱਖਾਂ ਨਾਲ ਇਸ ਦਿਨ ਧੋਖਾ ਹੋਇਆ ਸੀ। ਸੋ ਐਮਬੈਸੀ ਨੂੰ ਸੰਬੋਧਨ ਕਰੋ, ਐਮਬੈਸੀ ਨੂੰ ਦੱਸੋ ਕਿ ਸਿੱਖਾਂ ਦੀਆਂ ਕੀ ਡਿਮਾਂਡਸ ਹਨ। ਡਿਮਾਂਡਸ ਨਹੀਂ, ਸਿੱਖਾਂ ਦੇ ਕੀ ਹੱਕ ਹਨ। ਅਸੀਂ ਆਪਣੇ ਹੱਕ ਲੈਣਾ ਹਨ ਤੇ ਸਾਡਾ ਕਾਰਨ ਮੇਨ ਹੈ ਕਿ ਅਸੀਂ ਆਪਣਾ ਰਾਜ ਭਾਗ ਲੈਣਾ ਹੈ। ਸਾਨੂੰ ਆਪਣਾ ਰਾਜ ਭਾਗ, ਆਪਣਾ ਆਜ਼ਾਦ ਮੁਲਕ ਖਾਲਿਸਤਾਨ ਚਾਹੀਦਾ ਹੈ। ਹਾਂਜੀ, ਮੈਂ ਹੁਣ ਦਲਵਿੰਦਰ ਸਿੰਘ ਨਿਊਯਾਰਕ ਤੋਂ ਆਏ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ 2-4 ਮਿੰਟ ਆਪਣੀ ਹਾਜ਼ਰੀ ਹੋਣ। कोई किसी को राज न दे है, जो ले है निज बल से ले है। सारियां जथेबंदियां दे चरणों च बेनती है, ਉਹਨਾਂ ਨੇ ਸਾਡੇ ਕੋਲ ਖੋਇਆ ਹੈ। ਸਾਡਾ ਸਿੱਖ ਰਾਜ ਅਸੀਂ ਲੈ ਕੇ ਛੱਡਾਂਗੇ। ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਹਮਲਾ ਮਾਰਨ। ਜੇ ਬਲਾਤਕਾਰੀ ਸਾਧ ਹਰ ਮਹੀਨੇ ਬਾਅਦ ਪੈਰੋਲ ਤੇ ਆ ਸਕਦਾ ਹੈ, ਸਾਲ 'ਚ 6-6 ਮਹੀਨੇ 2-2 ਮਹੀਨੇ ਪੈਰੋਲ ਕੱਟ ਸਕਦਾ ਹੈ, 32-32 35-35 ਸਾਲ ਤੋਂ ਸਜ਼ਾਵਾਂ ਪੂਰੀਆਂ ਕਰ ਸਕੇ ਸਿੰਘ ਕਿਉਂ ਨਹੀਂ ਬਾਹਰ ਆ ਸਕਦੇ? ਇਸੇ ਕਰਕੇ ਸਾਨੂੰ ਖਾਲਸਾ ਦੀ ਲੋੜ ਪਈ ਹੈ। ਜੇ ਸਾਡੀ ਬਰੋਬਰ ਦੀ ਬਰੋਬਰਤਾ ਰੱਖਦੇ, ਜੋ ਇਹਨਾਂ ਸਾਡੇ ਨਾਲ ਇਨਸਾਫ ਕੀਤਾ ਸੀ ਵੀ ਬਰੋਬਰ ਚੱਲਾਂਗੇ, ਫਿਰ ਸਾਨੂੰ ਕੋਈ ਖਾਲਿਸਤਾਨ ਦੀ ਲੋੜ ਨਹੀਂ ਸੀ ਪੈਣੀ। ਸਾਡੇ ਜਦੋਂ ਬਿਲਕੁਲ ਪੈਰ ਸੜਨ ਲੱਗੇ ਹਨ ਤੇ ਸਾਡੇ ਹੱਕ ਮੰਗਣ ਦਾ ਟਾਈਮ ਆਇਆ ਹੈ। ਇਸ ਟਾਈਮ ਖਾਲਿਸਤਾਨ ਦੀ ਜੋ ਲਹਿਰ ਹੈ ਸਿਖਰਾਂ ਤੇ ਪਹੁੰਚੀ ਹੈ। ਸਭ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਜਿੱਦਾਂ ਅੱਜ ਹਮਲਾ ਮਾਰਿਆ ਹੈ, ਸਾਰੇ ਇਕਜੁੱਟ ਹੋਈਏ, ਖਾਲਿਸਤਾਨ ਦੀ ਪ੍ਰਾਪਤੀ ਵੱਲ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। What we want, what we want, what we want, what we want, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਬਣ ਕੇ ਰਹੇਗਾ, ਬਣ ਕੇ ਰਹੇਗਾ, ਬਣ ਕੇ ਰਹੇਗਾ। ਸਿੰਘੋ ਤੁਹਾਡੀ ਸੋਚ ਤੇ, ਸਿੰਘੋ ਤੁਹਾਡੀ ਸੋਚ ਤੇ, ਇੰਡੀਆ ਆਊਟ ਆਫ, ਇੰਡੀਆ ਆਊਟ ਆਫ, ਇੰਡੀਆ ਆਊਟ ਆਫ। Who is the killer? Indian government. Who is the killer? Indian government. Who is the butcher? Indian government. Who is the murderers? Indian government. Who is the murderers? Indian government. ਅਕਾਲ ਤਖਤ ਤੋਂ ਆਈ ਆਵਾਜ਼, Khalistan, Khalistan, ਅਕਾਲ ਤਖਤ ਤੋਂ ਆਈ ਆਵਾਜ਼, Khalistan, Khalistan, ਅਕਾਲ ਤਖਤ ਤੋਂ ਆਈ ਆਵਾਜ਼। Khalistan, Khalistan. ਪਿੰਡਾਂ ਵਾਲਿਆ ਤੇਰੀ ਸੋਚ ਤੇ,
खालिस्तान लेके रहेंगे खालिस्तान लेके रहेंगे खालिस्तान लेके रहेंगे खालिस्तान बन के रहेगा खालिस्तान बन के रहेगा खालिस्तान इंडिया आउट ऑफ खालिस्तान इंडिया आउट ऑफ खालिस्तान इंडिया आउट ऑफ खालिस्तान लॉन्ग लिव खालिस्तान लॉन्ग लिव खालिस्तान डाउन डाउन इंडिया डाउन डाउन इंडिया डाउन डाउन इंडिया डाउन डाउन इंडिया लेके रहेंगे लेके रहेंगे लेके रहेंगे बन के रहेगा बन के रहेगा ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਤੇਰੀ ਸੋਚ ਤੇ ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਤੇਰੀ ਸੋਚ ਤੇ ਪਿੰਡਾਂ ਵਾਲੇ ਸੰਤ ਸਿਪਾਹੀ ना सुखी कौम जगाई ਪਿੰਡਾਂ ਵਾਲੇ ਸੰਤ ਸਿਪਾਹੀ ना सुखी कौम जगाई ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਖੜੌਤ ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਈ ਨਹੀਂ ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਆਪਣੀ ਹਾਜ਼ਰੀ ਹੋਣ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਆਪਾਂ ਜਿੱਥੇ ਕਿਉਂ ਆਏ ਆ। ਜਿਹੜਾ ਭਾਰਤ ਦਾ ਸੰਵਿਧਾਨ ਹੈ 26 ਜਨਵਰੀ 1950 ਨੂੰ ਜਦੋਂ ਲਾਗੂ ਕੀਤਾ ਤਾਂ ਸਿੱਖਾਂ ਦੇ ਜਿਹੜੇ ਨੁਮਾਇੰਦੇ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਉਸ ਵੇਲੇ ਵਾਕਆਊਟ ਕਰ ਗਏ ਸੀ। ਜਿਹੜਾ ਇਹਨਾਂ ਦਾ ਰੀਅਲ ਖਰੜਾ ਉਹਦੇ ਉੱਤੇ ਸਿੱਖਾਂ ਦੇ ਸਾਈਨ ਨਹੀਂ, ਪਰ ਅੰਡਰ ਪ੍ਰੋਟੈਸਟ ਮਜਬੂਰਨ ਬਸ ਸਿੱਖ ਇਹਦੇ ਥੱਲੇ ਸੰਘਰਸ਼ ਵੀ ਕਰਦੇ ਆ ਰਹੇ ਨੇ ਤੇ ਇਹ ਥੱਲੇ ਕੰਮ ਕਰਦੇ ਵੀ ਆ ਰਹੇ ਨੇ। ਇਸੇ ਤਰ੍ਹਾਂ 47 ਤੋਂ ਪਹਿਲਾਂ ਬਰਤਾਨੀਆ ਸਰਕਾਰ ਦੇ ਸੰਵਿਧਾਨ ਥੱਲੇ ਸਿੱਖਾਂ ਨੇ ਸ਼ਹਾਦਤਾਂ ਵੀ ਦਿੱਤੀਆਂ ਤੇ ਕੰਮ ਵੀ ਕੀਤਾ। ਤੇ ਆਪਾਂ ਆ ਜਿਹੜਾ ਮੇਰੇ ਪਿੱਛੇ ਬੁੱਤ ਲੱਗਾ ਮਹਾਤਮਾ ਗਾਂਧੀ ਦਾ, ਇਸ ਮਹਾਤਮਾ ਗਾਂਧੀ ਨੇ ਆਪਾਂ ਨੂੰ ਪਤਾ ਕਿ ਆਪਣੀ ਸਿੱਖ ਲੀਡਰਸ਼ਿਪ ਦੇ ਨਾਲ ਜੋ ਵਾਅਦਾ ਕੀਤਾ ਸੀ ਸੀਸਗੰਜ ਸਾਹਿਬ ਗੁਰਦੁਆਰਾ ਵੀ ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਜਿੱਥੇ ਹੋਈ ਇਹਨਾਂ ਲੋਕਾਂ ਵਾਸਤੇ ਕਿ ਸਿੱਖ ਆਪਣੀ ਕਿਰਪਾਨ ਦੇ ਜ਼ੋਰ ਦੇ ਨਾਲ ਰਾਜ ਲੈ ਲੈਣਗੇ ਜੇ ਸਿੱਖਾਂ ਦੇ ਨਾਲ ਬੇਇਨਸਾਫੀ ਹੋਈ। ਸਾਧ ਸੰਗਤ, ਸਾਡਾ ਆਪਣੇ ਰਾਜ ਭਾਗ ਤੋਂ ਬਗੈਰ ਸਟੇਟ ਤੋਂ ਬਗੈਰ ਸਰਵਾਈਵਲ ਨਹੀਂ ਹੋਣੀ। ਸਾਡਾ 2.5 ਲੱਖ ਬੰਦਾ ਇਹਨਾਂ ਨੇ ਮਾਰ ਸੁੱਟਿਆ, ਉਹਦਾ ਇੱਕੋ ਇੱਕ ਕੰਮ ਹੈ ਜਿੰਨੀ ਦੇਰ ਸਾਡੇ ਕੋਲ ਸਟੇਟ ਨਹੀਂ ਹੁੰਦੀ। ਸਟੇਟ ਲੈਣ ਦਾ ਪ੍ਰੋਸੈਸ ਕੀ ਆ? ਇੱਕ ਪ੍ਰੋਸੈਸ ਹੈ ਜਿਹੜਾ ਬਾਹਰ ਰੈਫਰੈਂਡਮ ਹੋ ਰਿਹਾ, ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਓ। ਦੂਜਾ ਪ੍ਰੋਸੈਸ ਇਹ ਆ ਕਿ ਅਸੀਂ ਮਜਬੂਰਨ ਬਸ ਇੰਡੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ ਆ ਰਹੇ ਆ। ਸਾਨੂੰ ਉਹ ਜਗ੍ਹਾ ਕਦੇ ਵੀ ਖਾਲੀ ਨਹੀਂ ਛੱਡਣੀ ਚਾਹੀਦੀ। ਇੱਕ ਪਿੰਡ ਦਾ ਸਰਪੰਚ ਜਿਹੜਾ ਸਾਰਾ ਪਿੰਡ ਉਹਦੇ ਨਾਲ ਵੱਜਾ ਹੁੰਦਾ। ਕੱਲ ਨੂੰ ਯੂਨਾਈਟਿਡ ਨੇਸ਼ਨ ਨੇ ਇਹ ਗੱਲ ਕਹਿ ਦਿੱਤੀ, ਇੰਡੀਆ ਮੰਨ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਰੈਫਰੈਂਡਮ ਕਰਾਇਆ ਜਾ ਸਕਦਾ, ਪਲੇਬਿਸਾਈਟ ਕਰਾਇਆ ਜਾ ਸਕਦਾ। ਜਿੰਨੀ ਦੇਰ ਅਸੀਂ ਉਹ ਜਗ੍ਹਾ ਸਾਨੂੰ ਕੋਈ ਸਪੇਸ ਖਾਲੀ ਨਹੀਂ ਛੱਡਣਾ ਚਾਹੀਦਾ। ਜੇ ਅਸੀਂ ਬਰਤਾਨੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜੇ ਆ, ਸਾਨੂੰ ਦੋ ਰਸਤੇ ਕਦੇ ਵੀ ਬੰਦ ਨਹੀਂ ਕਰਨੇ ਚਾਹੀਦੇ, ਨਾ ਸਿੱਧੀ ਲੜਾਈ ਨਾ ਉੱਥੇ ਦਾ ਸਪੇਸ ਪੰਜਾਬ ਦਾ ਜਿਹੜਾ ਇਲੈਕਸ਼ਨਾਂ ਦਾ। ਜੇ ਤੁਸੀਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ, ਉਹਨਾਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਐਕਸਪੋਜ਼ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਲੀਡਰਸ਼ਿਪ ਖਤਮ ਕੀਤੀ ਆ, ਉਹਨਾਂ ਦੀ ਗੱਲ ਉਹਨਾਂ ਨੇ ਪਾਰਲੀਮੈਂਟ ਵਿੱਚ ਠੋਕ ਵਜਾ ਕੇ ਕੀਤੀ, ਜਿਹੜੀ ਗੱਲ ਬਾਹਰਲੀਆਂ ਹਕੂਮਤਾਂ ਤੱਕ ਪਹੁੰਚੀ। ਅੱਜ ਤੁਹਾਡਾ ਮੈਂਬਰ ਪਾਰਲੀਮੈਂਟ ਸਰਦਾਰ ਮਾਨ ਜੇ ਉੱਥੇ ਬੋਲਦਾ, ਉਹਦੀ ਇੱਕ ਇੱਕ ਗੱਲ ਬਾਹਰਲੀਆਂ ਹਕੂਮਤਾਂ ਦੇ ਕੋਲ ਜਾਂਦੀ ਆ। ਸੋ ਅਸੀਂ ਉਹ ਸਪੇਸ ਵੀ ਖਾਲੀ ਨਹੀਂ ਛੱਡਣਾ, ਅਸੀਂ ਰੈਫਰੈਂਡਮ ਵਾਲਾ ਸਪੇਸ ਵੀ ਖਾਲੀ ਨਹੀਂ ਛੱਡਣਾ। ਸਾਨੂੰ ਇਹੀ ਦੇਖਣਾ ਪਊਗਾ 543 ਮੈਂਬਰ ਪਾਰਲੀਮੈਂਟ ਦੇ ਵਿੱਚ ਜੇ ਅਸੀਂ 13 ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿੰਦੇ ਤਾਂ ਵੀ ਸਾਡੀ ਭੁਗਤ ਕੋਈ ਨਹੀਂ, ਪਰ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਉੱਥੇ ਖੜ ਕੇ ਗੱਲ ਕਰਨਗੇ, ਉਹ ਗੱਲ ਦੁਨੀਆ ਤੱਕ ਜਾਊਗੀ, ਉਹ ਗੱਲ ਯੂਨਾਈਟਿਡ ਨੇਸ਼ਨ ਤੱਕ ਜਾਊਗੀ। ਸੋ ਅਸੀਂ ਦੋਨੇ ਰਸਤੇ ਜਿਹੜੇ ਆ ਉਹ ਸੰਭਾਲ ਕੇ ਰੱਖੀਏ। ਇੱਥੇ ਰੈਫਰੈਂਡਮ ਦੀ ਵੋਟ ਠੋਕ ਕੇ ਪਾਈਏ ਤੇ ਪਿੱਛੇ ਪੰਜਾਬ ਪਰਿਵਾਰਾਂ ਨੂੰ ਇਹ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇੱਕ ਪੋਲੀਟੀਕਲ ਪਾਰਟੀ ਆ, ਖਾਲਿਸਤਾਨੀ ਪਾਰਟੀ ਆ, ਉਹਦੇ ਹੱਥ ਮਜ਼ਬੂਤ ਕਰੀਏ। ਬਾਕੀ ਜਥੇਬੰਦੀਆਂ ਵੀ ਸਾਥ ਦੇਣ ਤਾਂ ਕਿ ਸਾਡੀ ਗੱਲ ਜਿਹੜੀ ਦੁਨੀਆ ਤੱਕ ਜਾਵੇ। ਜਦੋਂ ਤੁਹਾਡਾ ਇਲੈਕਟਡ ਅਫੀਸ਼ੀਅਲ
ਬਾਹਰਲੀਆਂ ਹਕੂਮਤਾਂ ਨਾਲ ਗੱਲ ਕਰਦਾ, ਉਹਦੀ ਗੱਲ ਦਾ ਅਸਰ ਮੰਨਿਆ ਜਾਂਦਾ ਸਾਧ ਸੰਗਤ। ਸੋ ਇਹ ਗੁਰੂ ਦੀ ਕਲਾ ਵਰਤਣੀ ਆ। ਆਪਣਾ ਸਮਾਂ ਬਹੁਤੀ ਦੂਰ ਨਹੀਂ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਡੁੱਲਿਆ ਖੂਨ ਕਦੇ ਵੀ ਜਾਇਆ ਨਹੀਂ ਜਾਂਦਾ। ਇਹ ਇੱਕ ਦਿਨ ਜ਼ਰੂਰ ਰੰਗ ਲਿਆਊਗਾ। ਜਿਹੜੇ ਤੁਸੀਂ ਇੱਥੇ ਸਾਰੇ ਆਏ ਆ ਕਦਮ ਕਦਮ ਕਰਕੇ, ਅਮਰੀਕਾ ਦੀ ਹਿਸਟਰੀ ਇੱਕ ਦਿਨ ਕੰਪਾਈਲ ਹੋਣੀ ਆ, ਜਿਹਦੇ ਵਿੱਚ ਤੁਹਾਡੇ ਨਾਮ ਦਰਜ ਹੋਣਗੇ। ਸੋ ਮੈਂ ਕਹਿੰਦਾ ਤੁਹਾਡੇ ਮਨਾਂ ਨੂੰ ਸਕੂਨ ਮਿਲੂਗਾ। ਇਹ ਜਦੋਂ ਤੁਸੀਂ ਆਪਣੇ ਘਰਾਂ ਨੂੰ ਵਾਪਸ ਜਾਓਗੇ, ਜਦੋਂ ਵੀ ਪ੍ਰੋਟੈਸਟ ਮਾਰਚ ਹੁੰਦੇ ਆ ਭਾਈ, ਉੱਥੇ ਜ਼ਰੂਰ ਪਹੁੰਚਿਆ ਕਰੋ। ਇਹ ਗੁਰੂ ਦੇ ਘਰ ਜਿਹੜੀ ਤੁਹਾਡੀ ਹਾਜ਼ਰੀ ਲੱਗਦੀ ਆ, ਕਿਉਂਕਿ ਬਹੁਤ ਵੱਡਾ ਸਾਡਾ ਕਤਲ ਹੋਇਆ, ਵੱਡੀਆਂ ਸ਼ਹਾਦਤਾਂ ਹੋਈਆਂ। ਖਾਸ ਕਰਕੇ ਅਸੀਂ ਬੀਬੀਆਂ ਭੈਣਾਂ ਦੇ ਬਹੁਤ ਧੰਨਵਾਦੀ ਆ, ਜਿਹੜੀਆਂ ਬੀਬੀਆਂ ਵੀ ਖਾਸ ਕਰਕੇ ਪਹੁੰਚੀਆਂ ਨੇ। ਸੋ ਮੈਂ ਖਾਸ ਕਰਕੇ ਇੱਥੋਂ ਚੱਠਾ ਸਾਹਿਬ ਦਾ, ਭਾਊ ਨਰਿੰਦਰ ਸਿੰਘ ਹੋਣਾ ਦਾ, ਸਾਰੇ ਜਿੱਥੋਂ ਵੀ ਪ੍ਰਬੰਧਕ ਨਿਊਯਾਰਕ ਤੋਂ ਬੱਸਾਂ ਲੈ ਕੇ ਆਏ ਨੇ, ਚੱਠਾ ਸਾਹਿਬ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਮੈਂ ਬਿਹਾਫ ਆਫ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਹੁਤ ਵੱਡੇ ਵਰਕਰ ਵੱਡੀ ਤਾਦਾਦ ਦੇ ਵਿੱਚ ਆਏ ਨੇ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਖਰੋੜ ਸਾਹਿਬ। ਮੈਂ ਇੱਕ ਵਾਰ ਫਿਰ ਨੌਜਵਾਨ ਸਾਡੇ ਬੱਚੇ ਵੀਰ ਭੈਣ ਭਰਾ ਵਾਹਵਾ ਗਿਣਤੀ 'ਚ ਆਏ ਨੇ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪਿਛਲੇ 40 ਸਾਲ ਤੋਂ ਆਪਣਾ ਰਾਜ ਭਾਗ ਲੈਣ ਦਾ ਜੋ ਇਹ ਪ੍ਰੋਜੈਕਟ ਹੈ, ਜੋ ਇਹ ਸੰਘਰਸ਼ ਹੈ, ਉਸ ਨੂੰ ਚਲਾ ਰਹੇ ਹਾਂ। ਲੇਕਿਨ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕੰਮ ਨੂੰ ਸੰਭਾਲੋ। ਅਸੀਂ ਤੁਹਾਡੇ ਨਾਲ ਪਿੱਛੇ ਖੜ ਕੇ ਮਦਦ ਕਰਾਂਗੇ, ਜੇ ਵੀ ਸਾਡੀ ਮਦਦ ਦੀ ਲੋੜ ਹੋਏ, ਕਿਸੇ ਤਰ੍ਹਾਂ ਦੀ ਵੀ ਲੋੜ ਹੋਏ। ਲੇਕਿਨ ਸਾਡੀ ਇਹ ਬੇਨਤੀ ਹੈ ਸਾਰੇ ਯੂਥ ਨੂੰ, ਸਾਰਿਆਂ ਨੂੰ ਹੀ, ਕਿ ਇਹ ਤੁਹਾਡਾ ਫਰਜ਼ ਹੈ, ਤੁਹਾਡੀ ਕੌਮ ਨਾਲ ਤੁਸਾਂ ਰਾਜ ਕਰਨਾ ਹੈ। ਸੋ ਤੁਸੀਂ ਪਲੀਜ਼ ਅੱਗੇ ਆਇਆ ਕਰੋ, ਅੱਗੇ ਆ ਕੇ ਆਪਣੀ ਜ਼ਿੰਮੇਵਾਰੀਆਂ ਸੰਭਾਲੋ, ਆਪਣੇ ਸਾਰੇ ਜੋ ਕਾਰਜ ਹੈ ਇਸੇ ਤਰ੍ਹਾਂ ਕਰੋ। ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਿੱਖਾਂ ਦਾ ਆਪਣਾ ਰਾਜ ਭਾਗ ਖਾਲਿਸਤਾਨ ਬਹੁਤ ਛੇਤੀ ਮਿਲੇਗਾ ਤੇ ਤੁਸੀਂ ਆਜ਼ਾਦ ਫਿਜ਼ਾ ਦੇ ਵਿੱਚ, ਦੁਨੀਆ ਦੇ ਵਿੱਚ ਸਿੱਖ ਜੋ ਹਨ ਆਜ਼ਾਦੀ ਦੇ ਸੰਗ ਮਾਣ ਸਕਣਗੇ, ਆਜ਼ਾਦੀ ਨਾਲ ਸਾਹ ਨਾਲ ਰਹਿ ਸਕਣਗੇ। ਹੁਣ ਮੈਂ ਬੇਨਤੀ ਕਰਾਂਗਾ ਭਾਈ ਨਰਿੰਦਰ ਸਿੰਘ ਜੀ ਹੁਣੀ, ਜੇ ਹੋਰ ਕੋਈ ਬੁਲਾਰੇ ਸਾਡੇ ਬਾਹਰੋਂ ਆਏ ਹਨ, ਕੋਈ ਖਰੋੜ ਸਾਹਿਬ ਕੋਈ ਹੋਰ ਹੋਵੇ ਸਿੰਘ ਕਿਸੇ ਨੂੰ, ਤੇ ਆ ਜਾਓ। ਅਸੀਂ ਸਾਡੇ ਕੋਲ ਅੱਧਾ ਘੰਟਾ ਹੈਗਾ, ਪਲੇਟਫਾਰਮ ਖੁੱਲ੍ਹਾ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਹੈ। ਹਾਂਜੀ ਲਾਕਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਵਰਕਰ ਅਸੀਂ ਪਹੁੰਚੇ ਆ ਇਸ ਧਰਤੀ ਤੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਿੰਘੋ ਨੌਜਵਾਨੋ, ਤੁਹਾਨੂੰ ਦੱਸਣਾ ਚਾਹੁੰਦੇ ਆ ਤਾਂ ਜਿਹੜੇ ਮੇਰੇ ਵੀਰ ਮੇਰੇ ਬਰਾਬਰ ਖੜੇ ਨੇ ਚਿੱਟਿਆਂ ਦਾੜਿਆਂ ਵਾਲੇ, ਅਸੀਂ 1990 ਦੇ ਦਹਾਕੇ ਦੇ ਵਿੱਚ ਇੱਥੇ ਪਹੁੰਚੇ ਸੀ, ਪਰ ਉਦੋਂ ਵੀ 10-10 ਹਜ਼ਾਰ ਦਾ ਇਕੱਠ ਹੁੰਦਾ ਸੀ। ਆਪਾਂ ਉਹ ਸ਼ਹੀਦਾਂ ਦਾ ਖੂਨ ਡੁੱਲਿਆ, ਉਹਦੇ ਕਰਕੇ ਅਮਰੀਕਾ ਦੇ ਵਿੱਚ 90 ਤੋਂ ਪਹਿਲਾਂ ਜਦੋਂ ਬੰਦਾ ਆਉਂਦਾ ਸੀ ਸ਼ਾਮ ਨੂੰ ਜਹਾਜ਼ ਚਾੜ ਦਿੰਦੇ ਸੀ। 1990 ਦੇ ਵਿੱਚ ਇਹ ਲਾ ਬਣਿਆ ਵੀ ਸਿੱਖਾਂ ਨੂੰ ਪੋਲੀਟੀਕਲ ਸੈੱਲ ਮਿਲੇ, ਸਾਨੂੰ ਮਿਲੀ, ਸਾਡੇ ਪਰਿਵਾਰ ਆਏ, ਬਹੁਤਾਂ ਦੇ ਪਰਿਵਾਰ ਆਏ, ਪਰ ਬਹੁਤ ਬੰਦੇ ਜਦੋਂ ਸੈਟ ਅਪ ਹੋ ਜਾਂਦੇ ਨੇ, ਕਿਰਤ ਘਣ ਹੋ ਜਾਂਦੇ ਨੇ। ਪਰ ਸਿੰਘੋ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਔਰ ਸ਼ਹੀਦਾਂ ਦੇ ਦੇਣਦਾਰ ਹਾਂ, ਜਿਨ੍ਹਾਂ ਦੇ ਖੂਨ ਦਾ ਅਸੀਂ ਮੁੱਲ ਵੱਟ ਰਹੇ ਹਾਂ। ਭੁੱਲਿਆ ਨਾ ਕਰੋ ਆਪਣਾ ਦਸਵੰਧ। ਉਸ ਧਰਤੀ ਤੇ ਜਿਹੜੇ ਪਰਿਵਾਰ ਆਪਣੇ ਪਰਿਵਾਰ ਸ਼ਹੀਦ ਹੋਏ ਨੇ, ਸ਼ਹੀਦ ਪਰਿਵਾਰਾਂ ਦੇ ਭਚੰਗੀਆਂ ਨੇ ਆਪਣੇ ਸਿਰ ਖਾਲਿਸਤਾਨ ਲਈ ਲਾਏ ਨੇ, ਉਹਨਾਂ ਪਰਿਵਾਰਾਂ ਦੀ ਰੱਖਿਆ ਕਰੋ ਆਪਦੇ ਪਿੰਡਾਂ ਵਿੱਚ, ਆਪਦੇ ਜ਼ਿਲ੍ਹੇ ਦੇ ਵਿੱਚ। ਇਹ ਸਾਡਾ ਇੱਕ ਲਾਖੀ ਫਰਜ਼ ਆ। ਜਿਵੇਂ ਤੁਸੀਂ ਅੱਜ ਆਏ ਹੋ, ਜ਼ਿੰਦਗੀ ਭਰ ਇੱਥੇ ਆਉਂਦੇ ਰਹਿਣਾ। ਇਹ ਸੂਰਾ ਸੋ ਪਹਿਚਾਨੀ ਹੈ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਵਾਲੀ ਗੱਲ ਹੈ। ਜਦੋਂ ਪਿੱਛੇ ਸਾਡਾ ਭਾਈ ਪੰਜਵੜ, ਭਾਈ ਖੰਡਾ ਤੇ ਜਦੋਂ ਨਿੱਜਰ ਸ਼ਹੀਦ ਕੀਤੇ ਆ ਨਾ, ਉਦੋਂ ਇੱਥੇ ਉਸ ਦਿਨ ਅਸੀਂ ਮੁਜ਼ਾਹਰਾ ਕੀਤਾ ਸੀ। ਪਰ ਜਿਹੜੇ ਅਸੀਂ ਪੁਰਾਣੇ ਸਿੰਘ ਪਹੁੰਚੇ ਸੀ, ਕਿਹਾ ਨੇ ਬਦਵਦਾ ਕਿਹਾ ਆਹ ਕਰੋ, ਹਰਪ੍ਰੀਤ PhD ਸਾਡੇ ਸਿੰਘ ਜਿਹੜੇ ਸ਼ਹੀਦ ਕੀਤੇ ਆ ਪਾਕਿਸਤਾਨ ਦੇ ਵਿੱਚ, ਉਦੋਂ ਕਹਿੰਦੇ ਸੀ ਕਿ ਆਪ ਕਿਸਕਾ ਨੰਬਰ ਹੈ। ਜਦੋਂ ਉਸ ਸਮੇਂ ਕਈਆਂ ਸਾਡੇ ਵੀਰਾਂ ਨੇ ਬੜਾ ਸਾਨੂੰ ਕਿਹਾ ਵੀ ਮੈਂ ਕਿਹਾ ਭਾਈ, ਜਦੋਂ ਨਾ ਪੂਰੀ ਹੱਤ ਹੁੰਦੀ ਆ, ਸਿੱਖ ਵੀ ਸਿਰੇ ਦਾ ਬੇਰ ਝਾੜਦੇ ਆ ਔਰ ਗੁਰੂ ਕਲਾ ਵਰਤਾਊਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਐਸੀ ਕਲਾ ਵਰਤਾਈ ਹੈ ਕਿ ਹਿੰਦੁਸਤਾਨ ਦੀ ਧਰਤੀ ਤੇ ਜਿਹੜੇ ਇਹਨਾਂ ਦੇ ਚੈਨਲ ਨੇ, ਟੋਕੜ ਬੋਚ ਕਹਿੰਦੇ ਸੀ ਅਗਲਾ ਨੰਬਰ ਕਿਸਕਾ ਹੈ,
ਅਵਨ ਜੇ ਕਰਦੀ ਆ। ਓਏ ਅਸੀਂ ਤਾਂ ਤੁਹਾਨੂੰ ਗੱਡੀ ਚਾੜ ਕੇ ਜਰਨ ਬਿਰਦਿਆਂ ਨੂੰ ਕਿਹਾ ਸੀ, ਚੜਾਇਆ। ਅਸੀਂ ਤਾਂ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਠੋਕ ਕੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੇ ਕਿਹਾ ਸੀ, ਚਾੜਤੀ ਗੱਡੀ। ਸਾਡੇ ਤਾਂ ਬੇਅੰਤਾ ਬੁੱਚੜ, ਭਾਈ ਦਲਾਵਰ ਸਿੰਘ ਨੇ, ਭਾਈ ਲਖਵਿੰਦਰ ਸਿੰਘ ਤੇ ਭਾਈ ਰਾਜੋਆਣਾ ਨੇ ਗੱਡੀ ਚੜਾ ਕੇ ਕਿਹਾ ਵੀ ਅਸੀਂ ਚੜਾਈ ਆ। ਜੇ ਤੁਸੀਂ ਆਪਦੀ ਪਿਓ ਦੀ ਲਾਦ ਹੋ ਤਾਂ ਹੁਣ ਕਹੋ ਪੁੱਤ ਵੀ ਅਸੀਂ ਤੁਹਾਡੇ ਸਿੰਘ ਸ਼ਹੀਦ ਕੀਤੇ ਆ, ਤੁਸੀਂ ਲੋਕੇ ਬੈਠੇ ਹੋ। ਮਹਾਰਾਜ ਨੇ ਐਸੀ ਕਲਾ ਵਰਤਾਈ ਆ। ਅੱਜ 5 ਦੇਸ਼ ਦੁਨੀਆ ਭਰ ਦੇ ਜਿਹੜੇ ਸਿੱਖਾਂ ਦੀ ਪਿੱਠ ਤੇ ਖੜੇ ਹੋ ਗਏ ਨੇ। ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਤਖਤ ਪਰ ਬਹੇਗੀ आप गुरु की फौज, शतर चलेंगे शीश पर, बड़ी करेगी मौज। जिंदाबाद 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 जिंदाबाद। बात की राज करेगा, राज करेगा अकाल तख्त तो आई आवाज। खालिस्तान खालिस्तान पिंड राम वाले संत सिपाही, जिन्ना सुत्ती कौम जगाई, ओ पिंड राम वाले संत सिपाही। जिन्ना सुत्ती कौम जगाई, What we want, खालिस्तान what we want, खालिस्तान India out of, खालिस्तान India out of, खालिस्तान Sikh डिमांड, Sikh डिमांड। तिहाड़ जेल चो आई आवाज, खालिस्तान खालिस्तान तिहाड़ जेल चो आई आवाज। ਸਿੰਘੋ ਤੁਹਾਡੀ ਸੋਚ ਤੇ, देंगे ठोक ਸਿੰਘੋ ਤੁਹਾਡੀ ਸੋਚ ਤੇ देंगे ठोक के ਖਾਲਿਸਤਾਨ जिंदाबाद ਖਾਲਿਸਤਾਨ जिंदाबाद ਖਾਲਿਸਤਾਨ जिंदाबाद। ਬੋਲੇ ਸੋਨਿਆ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸੁਆਣੇ ਹੋਏ। ਇਹ ਸਾਡਾ ਇਤਿਹਾਸ ਜਿਹੜਾ ਮੁਗਲਾਂ ਦੇ ਟਾਈਮ ਤੋਂ ਦੱਸਦਾ। ਉੱਥੇ ਮੁਗਲਾਂ ਨੇ ਰਾਜ ਕੀਤਾ, ਉੱਥੇ ਗੋਰਿਆਂ ਨੇ ਰਾਜ ਕੀਤਾ, ਉਹਦੇ ਤੋਂ ਬਾਅਦ ਤੁਹਾਡਾ ਰਾਜ ਆਇਆ ਵਾ। ਇਹ ਤੁਸੀਂ ਵੇਖਿਆ ਵਾ ਕਿ ਸਿੰਘ ਜਿਹੜੇ ਨੇ, ਪੰਜਾਬੀ ਜਿਹੜੇ ਨੇ, ਮੈਂ ਪੰਜਾਬ ਦੀ ਗੱਲ ਕਰਾਂਗਾ, ਪ੍ਰਦੇਸ਼ ਪੰਜਾਬ ਦੀ ਗੱਲ ਕਰਾਂਗਾ, ਕਿਉਂਕਿ ਤੁਸੀਂ ਵੱਖ-ਵੱਖ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਿੱਖ ਕੌਮ ਤੇ ਤਸ਼ੱਦਦ ਢਾਇਆ। ਬਜਾਏ ਕਿ ਤੁਸੀਂ ਆਪ ਇੱਕ ਅੱਤਵਾਦੀ ਸੀ, ਤੁਸੀਂ ਸਿੱਖ ਕੌਮ ਨੂੰ ਅੱਤਵਾਦੀ ਕਿਹਾ। ਅੱਜ ਸਾਨੂੰ ਲੋੜ ਕੀ ਪਈ ਇੱਥੇ ਆਉਣ ਦੀ? ਕਿਉਂਕਿ ਭਿੰਡਰਾਂਵਾਲੇ ਨੇ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰੋਗੇ, ਜਿਸ ਦਿਨ ਦਰਬਾਰ ਸਾਹਿਬ ਤੇ ਹਿੰਦ ਦੀ ਫੌਜ ਆਏਗੀ, ਉਸ ਦਿਨ ਅਕਾਲ ਤਖਤ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸੋ ਸਾਨੂੰ 1986 ਦੇ ਵਿੱਚ ਖਾਲਸਾ ਪੰਥ ਸਰਬੱਤ ਖਾਲਸਾ ਸੱਦ ਕੇ ਉਦੋਂ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ। ਅਸੀਂ ਤੁਹਾਡੇ ਕੋਲ ਭੀਖ ਨਹੀਂ ਮੰਗਦੇ, ਇਹ ਸਾਡੀ ਡਿਮਾਂਡ ਨਹੀਂ ਗੀ, ਇਹ ਸਾਡਾ ਹੱਕ ਆ ਜੋ ਸਾਨੂੰ ਮਿਲਣਾ ਚਾਹੀਦਾ ਵਾ। ਜਦੋਂ ਸਾਡੀ ਤੁਹਾਡੀ ਬਣਦੀ ਨਹੀਂ ਗੀ ਤੇ ਫਿਰ ਇੱਥੇ ਇਕੱਠੇ ਕਿੱਦਾਂ ਆਪਾਂ ਰਹਿ ਸਕਦੇ ਆ? ਇਹ ਮੈਸੇਜ ਜਿਹੜਾ ਵਾ ਇਹ ਅਸੀਂ ਇੰਡੀਆ ਗਵਰਨਮੈਂਟ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਕਿਸਾਨ ਮੋਰਚਾ ਲੱਗਾ, ਤਕਰੀਬਨ 13 ਮਹੀਨੇ ਕਿਸਾਨ ਮੋਰਚਾ ਚੱਲਿਆ ਵਾ। ਕਿਸਾਨ ਮੋਰਚੇ ਦੇ ਟਾਈਮ ਤੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਸੀ ਕਿ ਮੈਂ ਜਿਹੜੇ ਬੰਦੀ ਸਿੰਘ ਰਿਹਾ ਕਰਾਂਗਾ। ਖਾਲਸਾ ਜੀ ਆਪਾਂ ਸਾਰੇ ਜਾਣਦੇ ਆ, ਜਿੰਨੇ ਵੀ ਇੱਥੇ ਇਕੱਤਰ ਹੋਏ ਆ ਜਾਂ ਜਿਹੜੇ ਐਮਬੈਸੀ ਦੇ ਵਿੱਚ ਬੈਠੇ ਆ, ਕਿ ਕੀ ਉਹ ਮੋਦੀ ਨੇ ਆਪਣਾ ਬੰਨ ਪੂਰਾ ਕੀਤਾ? ਕਿਉਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ? ਅੱਜ ਉਹਨਾਂ ਨੇ ਆਪਣੀਆਂ ਜਿੰਨੀਆਂ ਸਜ਼ਾਵਾਂ ਸੀ ਡਬਲ ਜਿਹੜੀਆਂ ਉਹਨਾਂ ਭੁਗਤ ਲਈਆਂ ਵਾ ਜੇਲ੍ਹਾਂ ਦੇ ਵਿੱਚ ਬਹਿ ਕੇ, ਤੇ ਅੱਜ ਵੀ ਉਹਨਾਂ ਨੂੰ ਸਾਫ਼ ਨਹੀਂ ਮਿਲ ਰਿਹਾ। ਉਹ ਇੱਕ ਜਿਹੜੇ 2-4 ਸਾਡੇ ਸਰੂਪ ਦੇ ਵਿੱਚ ਜਾਂ ਬਿੱਟਾ ਲਾ ਲਓ ਜਾਂ ਇੱਕ ਤਾਂ ਹੋਰ ਲਾ ਲਓ, ਉਹ ਬੜੀ ਰੌਲੀ ਪਾਉਂਦੇ ਆ ਵੀ ਮਤਲਬ ਇਹ ਜਿਹੜੇ ਬਾਹਰ ਆ ਕੇ ਇਹਨਾਂ ਆਪਣਾ ਦੋਸ਼ ਨਹੀਂ ਕਬੂਲਦੇ। ਦੋਸ਼ ਕਾਹਦਾ ਕਬੂਲਣ? ਦੋਸ਼ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਆ। ਮੰਨ ਲਓ ਜੇ ਉਹਨਾਂ ਨੇ ਕੁਝ ਕੀਤਾ ਤਾਂ ਉਹਦੀ ਸਜ਼ਾ ਉਹਨਾਂ ਨੂੰ ਡਬਲ ਮਿਲ ਗਈ ਆ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਹਮੇਸ਼ਾ ਹੀ ਜਿਹੜਾ ਵਾ ਜਿੱਥੇ ਵੀ ਪੰਜਾਬੀ ਵਸਦਾ ਵਾ, ਉਹ ਇਹਨਾਂ ਐਮਬੈਸੀਆਂ ਦੇ ਮੋਹਰੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਮੁਜ਼ਾਹਰਾ ਕਰਦੇ ਰਹਿਣਗੇ। ਆਪਣੇ ਖਾਲਿਸਤਾਨ ਦੀ ਡਿਮਾਂਡ ਜਿਹੜੀ ਆ ਉਹ ਇਸੇ ਤਰ੍ਹਾਂ ਨਿਰੰਤਰ ਰਹੇਗੀ। ਮੈਂ ਸਮੁੱਚੀਆਂ ਸੰਗਤਾਂ ਦਾ ਇੱਥੇ ਟਰਾਈ ਸਟੇਟ ਦੀਆਂ ਈਸਟ ਕੋਸਟ ਦੀਆਂ ਸਮੁੱਚੀਆਂ ਸੰਗਤਾਂ ਆਈਆਂ, ਉਹਨਾਂ ਦਾ ਸਾਰਿਆਂ ਦਾ ਸਿੱਖ ਸੁਸਾਇਟੀ ਵੱਲੋਂ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡਾ ਆਪਣਾ ਦੇਸ਼ ਰਾਜ ਨਹੀਂ ਮਿਲਦਾ, ਉਦੋਂ ਅਸੀਂ ਇਦਾਂ ਹੀ ਸੰਘਰਸ਼ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿੱਚ ਸਾਡੇ ਵੀਰ ਮਨਜੀਤ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਹਨ। ਉਹ 2-4 ਮਿੰਟ ਸੰਗਤਾਂ ਸੰਬੋਧਨ ਕਰਨਗੇ। ਉਸ ਤੋਂ ਬਾਅਦ ਸਾਡੀ ਭੈਣ ਜੀ ਪਰਮਜੀਤ ਕੌਰ ਨਿਊਯਾਰਕ ਤੋਂ ਆਏ ਨੇ। ਉਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਵੇਖ ਰਿਹਾ ਕਿ ਇਹ ਜਿੰਨੀ ਸੰਗਤ ਇੱਥੇ ਆਈ ਆ, ਤੇ ਮੇਰਾ ਜਿਹੜਾ ਜਿਗਰਾ ਸੀ ਉਹ ਬਹੁਤ ਖੁਸ਼ ਹੋਇਆ ਇਹ ਸੰਗਤ ਵੇਖ ਕੇ, ਇਹ ਉਹਨਾਂ ਦਾ ਜਜ਼ਬਾ ਵੇਖ ਕੇ, ਨੌਜਵਾਨ ਵੇਖ ਕੇ। ਮੈਂ ਇੱਕ ਪਾਕਿਸਤਾਨੀ ਆ ਤੇ ਮੈਂ ਪਾਕਿਸਤਾਨ ਤੋਂ ਆਇਆ, ਤੇ ਮੈਂ ਇਹਦਾ ਜਿਹੜਾ ਜਜ਼ਬਾ ਸੀਗਾ ਇਹਦਾ ਵੇਖ ਕੇ ਮੈਂ ਬੇਨਤੀ ਕੀਤੀ ਕਿ ਮੈਂ 2 ਮਿੰਟ ਗੱਲ ਕਰਾਂਗਾ ਜ਼ਰੂਰ। ਪਾਕਿਸਤਾਨ ਤੁਹਾਡੇ ਨਾਲ ਹੈਗਾ, ਜਿੱਦੇ ਅਸੀਂ ਸਾਰੇ ਡਾਕਟਰ, ਸਾਡੀ ਐਸੋਸੀਏਸ਼ਨ ਆ ਪਾਕਿਸਤਾਨ ਦੀ ਇੱਥੇ US ਦੇ ਵਿੱਚ, ਉਹ ਵੀ ਤੁਹਾਡੇ ਨਾਲ ਆ। ਤੇ ਜਿੰਨਾ ਇੱਕ ਹੋ ਸਕੇਗਾ ਅਸੀਂ ਆਪਣੇ ਪੰਥ ਦੇ ਵਾਸਤੇ, ਆਪਣੀ ਜ਼ਮੀਨ ਦੇ ਵਾਸਤੇ ਲੜਾਂਗੇ। ਇਹ ਸਾਡੀ ਫਸਟ ਪ੍ਰਾਇੋਰਿਟੀ ਆ। ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਕਰਾਂਗੇ, ਤੇ ਇਸ ਤੋਂ ਬਾਅਦ ਜਿਹੜੀ ਪਿੰਡਰਾਵਾਲੀਆਂ ਦੀ ਸੋਚ ਹੈਗੀ ਉਹ ਇੱਕ ਦਿਨ ਜ਼ਰੂਰ ਸੱਚ ਹੋਵੇਗੀ ਜੀ। ਬੋਲੇ ਸੋ ਨਿਹਾਲ। ਜੀ ਹੁਣ ਭੈਣ ਜੀ ਪਰਮਜੀਤ ਕੌਰ ਜੋ ਕਿ ਨਿਊਯਾਰਕ ਤੋਂ ਆਏ ਨੇ, ਉਹ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਪਰਮਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿਊਯਾਰਕ ਤੋਂ ਆਏ ਹਾਂ, ਤੇ ਪਹਿਲਾਂ ਤਾਂ ਮੈਂ ਆਪ ਸਭ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜੇ ਆ। ਤੁਹਾਨੂੰ ਪਤਾ ਕਿ ਸਿੱਖ ਕੌਮ ਐਸੀ ਕੌਮ ਹੈ ਕਿ ਜੋ ਕਦੇ ਹਾਰਦੀ ਨਹੀਂ ਆ, ਤੇ ਜਿਸ ਚੀਜ਼ ਦੇ ਅਸੀਂ ਮਗਰ ਪੈ ਜਾਈਏ ਉਹ ਅਸੀਂ ਆਪਣੀ ਜਿੱਤ ਪ੍ਰਾਪਤ ਹਮੇਸ਼ਾ ਕਰਕੇ ਰਹਿੰਦੇ ਆ। ਠੀਕ ਆ, ਤਾਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਕਿ ਸਾਡੇ ਸਿੱਖਾਂ ਦੇ ਉੱਤੇ ਜੋ ਤਸ਼ੱਦਦ ਹੋ ਰਹੇ ਆ ਉਹ ਨਹੀਂ ਹੋਣੇ ਚਾਹੀਦੇ, ਤੇ ਉਹਦੇ ਵਾਸਤੇ ਅਸੀਂ ਇਕਜੁੱਟ ਹੋ ਕੇ ਇੱਥੇ ਇਕੱਠੇ ਇਸੇ ਵਾਸਤੇ ਹੋਇਆ ਕਿ ਅਸੀਂ ਖਾਲਿਸਤਾਨ ਬਣਾਉਣਾ ਆ ਤੇ ਬਣਾ ਕੇ ਰਹਿਣਾ ਆ। ਇਸ ਕਰਕੇ ਸਾਰੀ ਸੰਗਤ ਅਸੀਂ ਇਕਜੁੱਟ ਹੋ ਕੇ ਜੋ ਅਸੀਂ ਚੀਜ਼ ਕਾਮਯਾਬੀ ਵਾਸਤੇ ਇੱਥੇ ਆਏ ਆ ਤਾਂ ਉਹ ਅਸੀਂ ਕਾਮਯਾਬੀ ਪ੍ਰਾਪਤ ਕਰਨੀ ਆ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਖਿਮਾ ਦੀ ਜੱਜ ਕੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭੈਣ ਜੀ ਤੁਹਾਡਾ ਆਉਣ ਦਾ, ਤੇ ਬੀਬੀਆਂ ਦਾ ਖਾਸ ਕਰਕੇ ਯੋਗਦਾਨ ਬਹੁਤ ਹੈ ਤੁਹਾਡਾ, ਤੇ ਅਸੀਂ ਚਾਹਾਂਗੇ ਕਿ ਬੀਬੀਆਂ ਹੋਰ ਵੀ ਸਥਾਪਿਤ ਹੋਣ। ਹੁਣ ਸਾਡੇ ਵੀਰ ਜਸਪੀਰ ਸਿੰਘ ਜੀ ਨਿਊਯਾਰਕ ਤੋਂ, ਜੋ ਕਿ ਸਿੱਖ ਯੂਥ ਆਫ ਅਮਰੀਕਾ ਦੇ ਪ੍ਰਧਾਨ ਵੀ ਨੇ, ਉਹ ਸੰਗਤਾਂ ਨੂੰ ਸੰਬੋਧਨ ਕਰਨਗੇ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਸਾਰੇ ਸਿੰਘ ਇੱਥੇ ਇਕੱਠੇ ਹੋਏ ਆ, ਇਹਨਾਂ ਵਿੱਚ ਹਜ਼ਾਰਾਂ ਬਲਬਲੇ ਜਿਹੜੇ ਨੇ ਸਾਡੇ ਮਨਾਂ ਵਿੱਚ ਪ੍ਰਵੇਲ ਕਰ ਰਹੇ ਨੇ, ਭੱਜੇ ਫਿਰਦੇ ਨੇ। ਪਰ ਇੱਕ ਉੱਚ ਬਲਬਲਾ ਜਿਹੜਾ ਉਹ ਇਹ ਹੈ ਕਿ ਇਹ ਜਿੱਥੇ ਵੀ ਇਹ ਤਿਰੰਗਾ ਝੰਡਾ ਸਾਨੂੰ ਦਿਸਦਾ, ਇਹ ਸਾਡੇ ਮਨਾਂ ਨੂੰ ਬਹੁਤ ਅੱਗ ਲਾਉਂਦਾ, ਤੇ ਉਹਦੇ ਵਾਸਤੇ ਸਾਨੂੰ ਜਿਹੜੀ ਸਾਡੇ ਗੁਰੂ ਸਾਹਿਬ ਨੇ ਤਿਆਰੀ ਕਰਾਈ ਹੈ ਉਹ ਸਾਡੇ ਆਹ ਪਰਚਮ ਨੇ। ਸੋ ਅਸੀਂ ਇਸ ਗੱਲੋਂ ਬੜੇ ਆਪਣੇ ਆਪ ਨੂੰ ਬੜੇ ਭਾਗੀ ਵੀ ਸਮਝਦੇ ਹਾਂ ਕਿ ਇਹ ਲੜਾਈ ਲੜਦੇ ਹੋਏ ਪਿਛਲੇ 30 ਸਾਲਾਂ ਤੋਂ ਅਸੀਂ ਇਸ ਤਿਰੰਗੇ ਦੀ ਜਿੱਥੇ ਵੀ ਹੈਗਾ ਵੇਖਦੇ ਹਾਂ ਇਹਦੀ ਵਿਰੋਧਤਾ ਇਹਨਾਂ ਝੰਡਿਆਂ ਨਾਲ ਹੀ ਕਰਦੇ ਹਾਂ। ਸੋ ਇੱਕ ਬੇਨਤੀ ਤਾਂ ਇਹ ਹੈ ਵੀ ਜਿਹੜੇ ਨੌਜਵਾਨ ਵੀਰ ਆਏ ਨੇ ਵੀਰੋ, ਇਹ ਜਿਹੜੇ ਝੰਡੇ ਤੁਹਾਡੇ ਮੋਢਿਆਂ ਤੇ ਬਹੁਤ ਸੋਭਦੇ ਨੇ, ਇਹ ਇਦਾਂ ਹੀ ਸੋਭਦੇ ਰਹਿਣੇ ਚਾਹੀਦੇ ਆ। ਤੇ ਗੁਰੂ ਸਾਹਿਬ ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹ ਵੀ ਇਹੀ ਹੈ। ਗੁਰੂ ਸਾਹਿਬ ਨੇ ਸਾਨੂੰ ਸਿੱਖ ਨਿਆਂਕਾਰੀ ਮਨੁੱਖ ਦੇ ਰੂਪ ਵਿੱਚ ਪੈਦਾ ਕੀਤਾ, ਤੇ ਜੇ ਅਸੀਂ ਆਪਦੇ ਨਾਲ ਨਾ ਨਿਆਂ ਲੈ ਸਕੇ ਤਾਂ ਫਿਰ ਅਸੀਂ ਆਪਦੇ ਜ਼ਿੰਮੇਵਾਰੀ ਤੋਂ ਭਗੌੜੇ ਹੋਵਾਂਗੇ। ਸਿੱਖ ਦਾ ਜਿਹੜਾ ਜੀਵਨ ਆ ਉਹ ਜਾਂ ਜਿਹਨੂੰ ਇੱਕ ਵੱਡੇ ਰੂਪ 'ਚ ਕਿਹਾ ਜਾਂਦਾ ਜਾਂ ਬਾਕੀ ਹੈ ਜਾਂ ਬਾਦਸ਼ਾਹ, ਜਿਹੜੀ ਉਹਦੀ ਐਕਸਪਲੇਨੇਸ਼ਨ ਹੈ ਉਹ ਇਹ ਹੈ, ਜਾਂ ਸਿੱਖ ਜੱਦੋਜਹਿਦ 'ਚ ਹੈ ਜਾਂ ਉਹ ਫਿਰ ਪ੍ਰਾਪਤੀ ਦੇ ਮੁੱਢ ਤੇ ਬੈਠਾ। ਸੋ ਅੱਜ ਅਸੀਂ ਜੋ ਜੱਦੋਜਹਿਦ ਦਾ ਰੂਪ ਦੇਖ ਰਹੇ ਹਾਂ, ਉਹ ਲੜਾਈ ਸਾਡੀ ਉਸ ਮੁਲਕ ਨਾਲ ਆ ਜਿਹਨੇ ਸਾਡੇ ਨਾਲ ਹਰ ਛਲ ਕਪਟ ਕਰਦਿਆਂ, ਸਾਡੇ ਤੇ ਹਰ ਜ਼ੁਲਮ ਕਰਦਿਆਂ ਸਾਨੂੰ ਆਪਣੇ ਵੱਲੋਂ ਗੁਰੂ ਸਾਜੀ ਕੌਮ ਨੂੰ ਮਿਟਾਉਣ ਦਾ ਯਤਨ ਕੀਤਾ, ਜਿਹਦੇ ਅਨੇਕਾਂ ਰੂਪ ਨੇ। ਬਹੁਤ ਵੱਡੀ ਇੱਕ ਲੰਮੀ ਚੌੜੀ ਵਿਆਖਿਆ ਹੈ, ਪਰ ਇਹ ਕੌਮ ਗੁਰੂ ਪਾਤਸ਼ਾਹ ਦੀ ਸਾਜੀ ਹੋਈ ਕੌਮ, ਇਹ ਇਸ ਬ੍ਰਾਹਮਣੀਕਲੀ ਸਿਸਟਮ ਦੇ ਅਗੇਂਸਟ ਖੜਨ ਵਾਲੀ ਕੌਮ, ਜ਼ੁਲਮ ਜ਼ਬਰ ਦੇ ਵਿਰੁੱਧ ਖੜਨ ਵਾਲੀ ਕੌਮ, ਤੜਨ ਵਾਲੀ ਕੌਮ। ਇਹਦੇ ਸੀਨੇ ਮਹਾਰਾਜ ਨੇ ਬਹੁਤ ਜ਼ੋਰਾਵਰ ਬਣਾਏ ਨੇ, ਤੇ ਇਹ ਸੀਨੇ ਸਦਾ ਜ਼ੁਲਮ ਦੇ ਵਿਰੁੱਧ,
ਇਸ ਬ੍ਰਾਹਮਣੀ ਕਲੀ ਸਿਸਟਮ ਦੇ ਵਿਰੁੱਧ ਜੂਝਦੇ ਰਹਿਣਗੇ, ਭਾਵੇਂ ਸ਼ਹਾਦਤਾਂ ਪਾਉਣੀਆਂ ਪੈਣ, ਭਾਵੇਂ ਉਹ ਸਾਨੂੰ ਬਾਹਰ ਆ ਕੇ ਮਾਰਨ ਦੇ ਯਤਨ ਕਰਨ, ਪਰ ਇਹ ਸੀਨੇ ਨੇ ਜਿਹੜੇ ਇਹ ਹੋਰ ਰੂਪ ਵਿੱਚ ਦੂਣੇ ਚੌੜੇ ਸਵਾਏ ਹੋ ਕੇ ਇਸ ਜ਼ੁਲਮ ਦਾ ਟਾਕਰਾ ਕਰਦੇ ਰਹਿਣਗੇ। ਕਿਉਂਕਿ ਇੱਕ ਗੱਲ ਸਾਨੂੰ ਗੁਰੂ ਪਾਤਸ਼ਾਹ ਨੇ ਬੜੀ ਜਿਹੜੀ ਸੁਦ੍ਰਿੜਤਾ ਨਾਲ ਸਾਨੂੰ ਸਾਡੇ ਮਨਾਂ 'ਚ ਪਾਈ ਆ ਕਿ ਸਾਨੂੰ ਲੜਨਾ ਬਹੁਤ ਵਧੀਆ ਸਿਖਾਇਆ, ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਲੜਾਈ ਵਿੱਚ ਕਿਤੇ ਨਹੀਂ ਖੜ ਸਕੋਗੇ। ਇਹ ਖਾਲਸਾ ਗੁਰੂ ਸਾਹਿਬ ਨੇ 1.25 ਲੱਖ ਨਾਲ ਲੜਾਉਣ ਦੇ ਕਾਬਲ ਬਣਾਇਆ ਹੋਇਆ। ਇਸ ਵਿੱਚ ਜੋ ਸਪਿਰਿਟ ਹੈ, ਜੰਗੀ ਸਪਿਰਿਟ ਹੈ, ਹੱਕ ਸੱਚ ਲੈਣ ਦੀ ਸਪਿਰਿਟ ਹੈ, ਉਹ ਕਦੇ ਮਾਰੀ ਨਹੀਂ ਜਾ ਸਕੇਗੀ। ਅੱਜ ਜੋ ਰੂਪ ਹੈ ਸਾਡੀ ਲੜਾਈ ਦਾ, ਉਹਦੀ ਪ੍ਰਾਪਤੀ ਸਰਬੱਤ ਦੇ ਭਲੇ ਤੋਂ ਸ਼ੁਰੂ ਹੋ ਕੇ ਅੱਜ ਦੇ ਰੂਪ ਖਾਲਿਸਤਾਨ ਦੀ ਪ੍ਰਾਪਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ। ਸੋ ਅਸੀਂ ਗਾਹੇ ਬਗਾਏ ਜਦੋਂ ਵੀ ਸਾਨੂੰ ਜੋਸ਼ ਪੈਂਦਾ, ਖਾਲਿਸਤਾਨ ਸਾਡੇ ਮੂੰਹ ਅਵੱਸ਼ ਨਿਕਲਣਾ ਚਾਹੀਦਾ। ਇਹ ਨਾਰਾ ਸਦਾ ਬੁਲੰਦ ਰਹੇ। ਇਹ ਪ੍ਰਾਪਤੀ ਸਾਡੇ ਸਮਿਆਂ ਦੀ ਵੱਡੀ ਪ੍ਰਾਪਤੀ ਹੈ ਕਿ ਅਸੀਂ ਇਸ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਇਹ ਲੜਾਈ ਇਸ ਪ੍ਰਾਪਤੀ ਦੀ ਬੁਲੰਦੀ ਤੱਕ ਜਾਰੀ ਰਹੇਗੀ। ਇਹ ਸਾਡਾ ਵਿਸ਼ਵਾਸ ਹੈ, ਇਹ ਸਾਡਾ ਸਿਦਕ ਹੈ, ਇਹ ਸਿੱਖੀ ਦ੍ਰਿੜਤਾ ਤੇ ਗੁਰੂ ਸਾਹਿਬ ਦੇ ਭਰੋਸੇ ਦਾ ਇੱਕ ਬੇਮਿਸਾਲ ਮਿਲਣ ਹੈ। ਅਸੀਂ ਆਸ ਕਰਦੇ ਹਾਂ ਕਿ ਮਹਾਰਾਜ ਸਾਡੇ ਤੋਂ ਸੇਵਾ ਲੈ ਕੇ ਇਸ ਲੜਾਈ ਵਿੱਚ ਸਾਨੂੰ ਹਮੇਸ਼ਾ ਸ਼ਾਮਲ ਕਰਨ ਦਾ ਵਡਭਾਗੀ ਸਮਾਂ ਬਖਸ਼ਦਾ ਰਹੇ। ਸੋ ਗੁਰੂ ਪਿਆਰਿਓ, ਇਸ ਲੜਾਈ ਦਾ ਜੋ ਮੂਲ ਆਧਾਰ ਹੈ ਉਹ ਨਿਆਂ ਦੀ ਪ੍ਰਾਪਤੀ ਹੈ, ਅਨਿਆਂ ਵਿਰੁੱਧ ਲੜਾਈ ਹੈ, ਜੋ ਗੁਰੂ ਵੱਲੋਂ ਬਖਸ਼ੀ ਸਾਡੇ ਤੇ ਬਹੁਤ ਵੱਡੀ ਨਾਜ਼ਲ ਕੀਤੀ ਹੋਈ ਇੱਕ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਅਸੀਂ ਸਦਾ ਨਿਭਾਉਣਾ ਹੈ, ਚਾਹੇ ਸਾਡਾ ਤਨ ਮਨ ਧਨ ਜੋ ਮਰਜ਼ੀ ਲੱਗ ਜਾਵੇ। ਜਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਇਸ ਲੜਾਈ ਨੂੰ ਜਾਰੀ ਰੱਖਿਆ, ਉਸੇ ਤਰ੍ਹਾਂ ਆਪਾਂ ਵੀ ਇਸ ਲੜਾਈ ਨੂੰ ਜਾਰੀ ਰੱਖਦੇ ਹੋਏ ਆਪਣੇ ਗੁਰੂ ਵੱਲੋਂ ਬਖਸ਼ੇ ਹੋਏ ਆਦੇਸ਼ਾਂ ਨੂੰ ਪ੍ਰਾਪਤੀ ਤੱਕ ਜੂਝਦੇ ਹੋਏ ਆਪਣਾ ਜੀਵਨ ਮੁਕੰਮਲ ਕਰਨਾ ਹੈ। ਸੋ ਕਿਸੇ ਵੀ ਭੁੱਲ ਚੁੱਕ ਦੀ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਸਤਿਕਾਰਯੋਗ ਭਾਈ ਹਿੰਮਤ ਸਿੰਘ ਜੀ, ਵੀਰ ਹਿੰਮਤ ਸਿੰਘ ਜੀ ਕੋਆਰਡੀਨੇਸ਼ਨ ਕਮੇਟੀ ਤੋਂ ਜੋ ਸਤਿਕਾਰਯੋਗ ਹਨ, ਉਹ ਪਹੁੰਚ ਚੁੱਕੇ ਹਨ। ਕਿਸੇ ਕਾਰਨ ਉਹ ਥੋੜੇ ਜਿਹੇ ਲੇਟ ਹੋ ਗਏ ਹਨ। ਦੇਰ ਆਏ ਦਰੁਸਤ ਹੈ ਜੀ। ਤੇ ਮੈਂ ਬੇਨਤੀ ਕਰਨਾ ਕਿ ਉਹ ਆਉਣ ਤੇ ਸੰਗਤਾਂ ਨੂੰ ਸੰਬੋਧਨ ਕਰਨ ਤੇ ਨਾਲ ਹੀ ਆਪਣੇ ਦਿਲਾਂ ਦੇ ਵਲਵਲੇ ਹਨ ਜੋ ਉਹਨਾਂ ਨੂੰ ਵੀ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਹਾ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ ਪੰਥ ਕੀ ਜੀਤ, ਪੰਥ ਕੀ ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹੇ। ਪੰਥ ਮਹਾਰਾਜ ਕੇ। ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ। ਖਾਲਿਸਤਾਨ, What we want, ਖਾਲਿਸਤਾਨ, what we want, ਖਾਲਿਸਤਾਨ। Indian democracy, Shame, shame, Indian democracy, shame, shame, Indian democracy, shame, shame। India out, ਖਾਲਿਸਤਾਨ, India out। ਖਾਲਿਸਤਾਨ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਤਿਹਾੜ ਜੇਲ੍ਹ ਚੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਬੜਾਨ ਜੇਲ੍ਹ ਚੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਬੜਾਨ ਜੇਲ੍ਹ ਚੋਂ ਆਈ ਆਵਾਜ਼। ਖਾਲਿਸਤਾਨ, ਖਾਲਿਸਤਾਨ। ਪਿੰਡਰਾਂ ਵਾਲੇ ਸੱਤ ਸਿਪਾਹੀ, ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੱਤ ਸਿਪਾਹੀ, ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੱਤ ਸਿਪਾਹੀ। ਜਿੰਨਾ ਸੁੱਤੀ ਕੌਮ ਜਗਾਈ। ਸਿੰਘੋ ਤੁਹਾਡੀ ਸੋਚ ਤੇ, ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ। ਪਹਿਰਾ ਦਿਆਂਗੇ ਠੋਕ ਕੇ। What we want, ਖਾਲਿਸਤਾਨ, what we want, ਖਾਲਿਸਤਾਨ, India out, ਖਾਲਿਸਤਾਨ, India out। ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਆਪਣੇ ਸਿੰਘਾਂ ਪਾਸੋਂ, ਸੰਗਤਾਂ ਪਾਸੋਂ ਮਾਫੀ ਮੰਗਦਾ
ਸਾਡੀ ਆਪਣੀ ਗੱਡੀ ਰਸਤੇ 'ਚ ਖਰਾਬ ਹੋ ਗਈ ਸੀ ਭਾਈ ਬਲਜਿੰਦਰ ਸਿੰਘ ਹੋਰਾਂ ਦੀ, ਤਾਂ ਇਸ ਕਰਕੇ ਲੇਟ ਆਏ ਆ। ਸੋ ਆ ਇੱਕ ਆਪਣੇ ਪਾਸ ਜੋ ਭਾਰਤੀ ਟੈਰਰਿਸਟ ਅੱਤਵਾਦੀ ਉਹਦੀ ਆ ਪਿਕਚਰ ਆ ਨਰਿੰਦਰ ਮੋਦੀ ਦੀ, ਗਲ ਦੇ ਵਿੱਚ ਛਿੱਤਰਾਂ ਦੇ ਹਾਰ ਪਾਏ ਆ। ਇਹ ਯਾਤਰਾ ਤੁਹਾਡੀ ਤਦੇ ਸਫਲ ਹੋਣੀ ਆ, 5-5 ਇਹਦੇ ਛਿੱਤਰ ਲਾ ਕੇ ਜਾਣੀ ਆ ਆਪਾਂ ਨੇ ਸਾਰਿਆਂ ਨੇ। ਜਿਹਨੇ ਹਜ਼ਾਰਾਂ ਦੁਕਾਨਾਂ ਸਾੜ ਕੇ ਭੰਨ ਕੇ ਬਾਬਰੀ ਮਸਜਿਦ ਢਾਹ ਕੇ ਭਾਰਤ ਵਿੱਚ ਜੋ ਜਦੋਂ ਦਾ ਇਹ ਆਇਆ ਉਹ ਤੋਂ ਪਹਿਲਿਆਂ ਨੇ ਜਿਹੜੇ ਆਏ ਆ ਭਾਰਤੀ ਹਕੂਮਤ ਦੇ ਜਿਹੜੇ ਪ੍ਰਾਈਮ ਮਿਨਿਸਟਰ, ਉਹ ਕੋਈ ਵੀ ਹੋਵੇ, ਨਰਿੰਦਰ ਮੋਦੀ ਤੱਕ ਜੋ ਵਿਸ਼ਵਾਸਘਾਤ ਪੰਜਾਬ ਦੇ ਨਾਲ ਧੱਕੇਸ਼ਾਹੀਆਂ ਦਾ ਦੌਰ ਚੱਲਿਆ, ਅੱਜ ਉਹਨਾਂ ਧੱਕੇਸ਼ਾਹੀਆਂ ਦੇ ਖਿਲਾਫ, ਇਸ ਭਾਰਤੀ ਹਕੂਮਤ ਦੇ ਖਿਲਾਫ ਜੋ ਇਹ 26 ਜਨਵਰੀ ਦਾ ਦਿਨ ਸੈਲੀਬ੍ਰੇਸ਼ਨ ਕਰਦੇ ਆ, ਵਿਸ਼ਵਾਸਘਾਤ ਸਿੱਖਾਂ ਦੇ ਨਾਲ ਧੋਖਾ ਜਿਹੜਾ ਹੋਇਆ ਆ, ਅੱਜ ਅਸੀਂ ਇਸ ਭਾਰਤੀ ਹਕੂਮਤ ਨੂੰ ਦੱਸਦੇ ਦੁਨੀਆ ਭਰ ਦੀਆਂ ਵੈਸੀਆਂ ਦੇ ਅੱਗੇ ਅੱਜ ਸਿੱਖਾਂ ਦੇ ਜ਼ੋਰਦਾਰ ਵੱਡੇ ਪ੍ਰੋਟੈਸਟ ਹੋ ਰਹੇ ਆ ਥਾਂ ਪਰ ਥਾਂ। ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਆਪਾਂ ਜੁੜੇ ਆ। ਲੰਮਾ ਪਾ ਦੋ ਉੱਤੇ ਪਿਆਰ ਰੱਖ ਦਿੰਦੇ ਇਸ ਏਜੰਸੀ ਨੂੰ ਅਸੀਂ ਦੂਜੇ ਅੱਖਰਾਂ ਦੇ ਵਿੱਚ ਟੈਰਰ ਹਾਊਸ, ਇਹ ਬੁੱਚੜਖਾਨਾ ਜਿੱਥੋਂ ਸਿੱਖਾਂ ਦੇ ਸਿੱਖ ਨੌਜਵਾਨਾਂ ਦੀਆਂ, ਸਿੱਖ ਐਕਟਿਵਿਸਟ ਦੀਆਂ ਜਿਹੜੀਆਂ ਪੁਸ਼ਤ ਬਣਾਈਆਂ ਹੁੰਦੀਆਂ, ਕਿਲਿੰਗ ਦੇ ਆਰਡਰ ਜਾਰੀ ਹੁੰਦੇ ਆ। ਜਿਵੇਂ ਪ੍ਰਾਤਨ ਮੁਗਲਿਆ ਸੰਤਨਤ ਦੇ ਵੇਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸੀ, ਇਹ ਬੁੱਚੜਖਾਨਿਆਂ ਦੇ ਵਿੱਚੋਂ ਟੈਰਰ ਹਾਊਸ, ਜਿਹੜਾ ਸਾਹਮਣੇ ਟੈਰਰ ਹਾਊਸ ਆ ਭਾਰਤੀ ਏਜੰਸੀ, ਜਿੱਥੋਂ ਸਾਡੇ ਸਿੱਖ ਨੌਜਵਾਨ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ ਔਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ, ਕੈਨੇਡਾ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣੀ, ਜਾਂ ਹੁਣ ਅਮਰੀਕਾ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਕਿਲਿੰਗ ਦਾ ਜਿਹੜਾ ਸਾਹਮਣੇ ਆਇਆ, ਹੋਰ ਕਿੰਨੇ ਨਿਸ਼ਾਨੇ ਸੀ ਇਹਨਾਂ ਦਾ। ਜਿਹੜਾ ਜੇਮਸ ਬੌਂਡ, ਨਿਖਲ ਗੁਪਤਾ, ਉਹ ਹੁਣ ਸਾਹਮਣੇ ਆ ਗਿਆ ਆ। ਜਾਂ ਜਿਹੜਾ CC1 ਡਿਪਲੋਮੈਟ ਜਿਹੜੇ ਇਹਨਾਂ ਏਜੰਸੀਆਂ ਦੇ ਵਿੱਚ ਬੈਠੇ, ਹੋਰ ਪਤਾ ਨਹੀਂ CC2, CC3, CC4 ਪਤਾ ਨਹੀਂ ਕਿੰਨੇ ਕੁ ਬੈਠੇ ਆ। ਅੱਜ ਇਸ ਭਾਰਤੀ ਹਕੂਮਤ, ਇਸ ਏਜੰਸੀ ਨੂੰ, ਜਿਹਨਾਂ ਬੰਦਿਆਂ ਨੂੰ ਅਸੀਂ ਨਿਊਯਾਰਕ ਦੀ ਧਰਤੀ ਗੁਰਦੁਆਰਿਆਂ ਦੇ ਵਿੱਚੋਂ ਭਜਾਇਆ, ਖਦੇੜਿਆ, ਉੱਥੋਂ ਇਹ ਸਿੱਖਾਂ ਦੇ ਸਵਾਲਾਂ ਦੇ ਉੱਤਰ ਦੇਣ ਤੋਂ ਭੱਜੇ, ਅੱਜ ਇਹ ਅੰਦਰੋਂ ਬੈਠ ਕੇ ਮੂਵੀਆਂ ਬਣਾਉਂਦੇ ਆ। ਇਹਨਾਂ ਦੀਆਂ ਵੀ ਬਣਾਓ। ਇਹ ਅੱਤਵਾਦੀ ਜੋ ਸਿੱਖ ਨੌਜਵਾਨਾਂ ਨੂੰ ਜਿਹੜੇ ਆ, ਜਿਨ੍ਹਾਂ ਦੀ ਪੁਸ਼ਤ ਬਣਾਈ ਕਰਦੇ ਆ, ਤੁਹਾਨੂੰ ਇਸ ਸਟੇਟ ਦੀ ਜਿਹੜੀ ਏਜੰਸੀਆਂ ਆ, FBI, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਸੋਸ਼ਲ ਮੀਡੀਆ ਤੇ। ਤੁਹਾਨੂੰ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਏਜੰਸੀਆਂ ਦੇ ਏਜੰਟ ਤੁਹਾਡੀ ਕਮਿਊਨਿਟੀ ਦੇ ਵਿੱਚ ਤੁਹਾਡਾ ਪਿੱਛਾ ਕਰਦੇ ਆ, ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ। ਉਹਨਾਂ ਦੀ ਇਤਲਾਹ ਜਿਹੜੀ FBI ਨੂੰ ਦਿਓ। ਇਹ ਹੁਣ ਸਾਡੇ ਮੂਹਰੇ ਨਥਿੰਗ ਆ, ਜ਼ੀਰੋ ਆ। ਲੋਕ ਕੌਮੀ ਘਰ ਖਾਲਿਸਤਾਨ ਦੀ ਲੜਾਈ ਦੁਨੀਆ ਭਰ ਦੇ ਵਿੱਚ ਰੈਫਰੈਂਡਮ ਚੱਲ ਰਿਹਾ ਆ। ਹੁਣ ਆਉਣ ਵਾਲੀ 28 ਤਰੀਕ ਨੂੰ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਦੇ ਵਿੱਚ ਰੈਫਰੈਂਡਮ ਹੋਣ ਜਾ ਰਿਹਾ। ਦੁਨੀਆ ਭਰ ਤੋਂ ਨੌਜਵਾਨ ਸੰਗਤਾਂ ਜਿਹੜੀਆਂ ਕੈਲੀਫੋਰਨੀਆ ਸਟੇਟ 'ਚ ਪਹੁੰਚ ਰਹੀਆਂ। ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਸਾਡਾ ਆਜ਼ਾਦ ਹੋ ਕੇ ਰਹਿਣਾ ਆ। ਸਾਡੇ ਨੌਜਵਾਨ ਜਾਗ ਚੁੱਕੇ ਆ। ਐਸੇ ਤਰ੍ਹਾਂ ਦੇ ਵੱਡੇ ਪ੍ਰੋਟੈਸਟ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਲੀਕਦੇ ਰਵਾਂਗੇ। ਸਾਨੂੰ ਘਬਰਾਉਣ ਦੀ ਲੋੜ ਨਹੀਂ। ਇਹਨਾਂ ਬੁੱਚੜਖਾਨਿਆਂ ਦੇ ਵਿੱਚ ਜਿਹੜੇ ਬੁੱਚੜ ਬੈਠੇ ਆ, ਬੁੱਚੜ, ਉਹਨਾਂ ਦੇ ਜਿਹੜੇ ਏਜੰਟ ਆ ਗੁਰਦੁਆਰਿਆਂ ਦੇ ਵਿੱਚ, ਜਿਹੜੇ ਇਹਨਾਂ ਨੂੰ ਸੱਦਦੇ ਆ, ਉਹਨਾਂ ਨੂੰ ਵੀ ਨੰਗਾ ਕਰਾਂਗੇ। FBI ਨੇ ਦੱਸਿਆ ਆ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਟੰਗਾਂਗੇ। ਜਿਹੜੇ ਸਿੱਖ ਨੌਜਵਾਨਾਂ ਨੂੰ ਧਮਕਾਉਂਦੇ ਆ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੇ ਆ। ਹੁਣ ਇਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ। ਦੁਨੀਆ ਦੀਆਂ ਕੁੱਲ ਵੱਡੀਆਂ ਕੰਟਰੀਆਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ ਫਾਈਵ ਆਈਜ਼ ਖਲੋ ਗਈਆਂ ਆ। ਕੈਨੇਡਾ ਤੋਂ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਸਪੀਚ ਦੇ ਕੇ ਤੁਹਾਡੇ ਹੱਕ ਦੇ ਵਿੱਚ ਭਾਰਤੀ ਹਕੂਮਤ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਆ ਕਿ ਤੁਸੀਂ ਸਾਡੇ ਸਿਟੀਜ਼ਨ ਦੀ ਜਿਹੜੀ ਸਾਡੀ ਧਰਤੀ ਦੇ ਉੱਤੇ ਉਹਨੂੰ ਮਾਰਿਆ, ਤੇ ਸਾਡੇ ਕੋਲ ਪੁਖਤਾ ਸਬੂਤ ਆ। ਤੇ ਇਸੇ ਤਰ੍ਹਾਂ ਅਮਰੀਕਾ ਤੋਂ ਇਹ ਚੀਜ਼ਾਂ ਜਾਰੀ ਹੋਈਆਂ ਆ। ਕੇਸ ਜਿਹੜਾ ਚੱਲ ਰਿਹਾ ਆ ਕਿ ਨਿਖਲ ਗੁਪਤਾ ਜਾਂ ਹੋਰ ਦੂਜੇ ਤੀਜੇ ਕੰਟਰੀਆਂ ਦੇ ਵਿੱਚ ਏਜੰਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨੰਗੇ ਹੋਣਗੇ। ਮੈਂ ਕਹਿੰਦਾ ਵੀ ਤੁਸੀਂ ਜਿੰਨੇ ਆਏ ਆ,
ਐਸ ਬੁੱਚੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਅੱਤਵਾਦੀ ਜਿਹਨੇ ਅੱਤ ਫੈਲਾਈ ਹੋਈ ਆ, ਅੱਤਵਾਦੀ ਇਹ ਸਿੱਖਾਂ ਦੇ ਨੌਜਵਾਨਾਂ ਨੂੰ ਗਰਦਾਰਦੇ ਸੀ। ਇਹ ਅੱਤਵਾਦੀ ਖੁਦ ਆ, ਅੱਤਵਾਦੀ ਇਸ ਟੈਰਰ ਹਾਊਸ ਦੇ ਵਿੱਚ ਬੈਠੇ ਆ। ਇਹ ਅੱਤਵਾਦੀ ਇਹਨਾਂ ਦਾ ਵੱਡਾ ਸਰਵਣਾ, ਉਹ ਸਾਡੀ ਗ੍ਰਿਫਤ ਦੇ ਵਿੱਚ ਆ। 5-5 ਛੱਤਰ ਮਾਰੋ ਨੌਜਵਾਨੋ, ਇਹਦੇ 5-5 ਛੱਤਰ ਲਾ ਕੇ ਆ ਛੱਤਰ ਵੱਜਦੇ ਦੇਖੋ ਤੁਹਾਡੇ ਜੇਮਸ ਬੌਂਡ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਵਾਂਗੇ ਖਾਲਿਸਤਾਨ, ਬਣ ਕੇ ਰਵੇਗਾ ਖਾਲਿਸਤਾਨ, ਬਣ ਕੇ ਰਵੇਗਾ ਖਾਲਿਸਤਾਨ। ਇੰਡੀਆ ਆਊਟ, ਖਾਲਿਸਤਾਨ ਇੰਡੀਆ ਆਊਟ, ਖਾਲਿਸਤਾਨ ਇੰਡੀਆ ਆਊਟ, ਖਾਲਿਸਤਾਨ। ਇੰਡੀਅਨ ਡੈਮੋਕ੍ਰੇਸੀ ਸ਼ੇਮ ਸ਼ੇਮ, ਇੰਡੀਅਨ ਠਗੋਕ੍ਰੇਸੀ ਸ਼ੇਮ ਸ਼ੇਮ, ਇੰਡੀਅਨ ਠਗੋਕ੍ਰੇਸੀ ਸ਼ੇਮ ਸ਼ੇਮ, ਇੰਡੀਅਨ ਠਗੋਕ੍ਰੇਸੀ ਸ਼ੇਮ ਸ਼ੇਮ, ਇੰਡੀਅਨ ਡੈਮੋਕ੍ਰੇਸੀ ਸ਼ੇਮ ਸ਼ੇਮ। What we want ਖਾਲਿਸਤਾਨ, what we want ਖਾਲਿਸਤਾਨ, what we want ਖਾਲਿਸਤਾਨ। ਹਿਟਲਰ ਮੋਦੀ ਸ਼ੇਮ ਸ਼ੇਮ, ਹਿਟਲਰ ਮੋਦੀ ਸ਼ੇਮ ਸ਼ੇਮ, ਕਿਲਰ ਮੋਦੀ ਸ਼ੇਮ ਸ਼ੇਮ, ਰੈਪਿਸਟ ਮੋਦੀ ਸ਼ੇਮ ਸ਼ੇਮ, ਰੈਪਿਸਟ ਮੋਦੀ ਸ਼ੇਮ ਸ਼ੇਮ, ਕਿਲਰ ਮੋਦੀ ਸ਼ੇਮ ਸ਼ੇਮ, ਬੁੱਚੜ ਮੋਦੀ ਸ਼ੇਮ ਸ਼ੇਮ, ਹਿਟਲਰ ਮੋਦੀ ਸ਼ੇਮ ਸ਼ੇਮ, ਨਾਜੀ ਮੋਦੀ ਸ਼ੇਮ ਸ਼ੇਮ। ਇੰਡੀਆ ਆਊਟ, ਖਾਲਿਸਤਾਨ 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 ਇੰਡੀਆ ਆਊਟ, ਖਾਲਿਸਤਾਨ। What we want ਖਾਲਿਸਤਾਨ, what we want ਖਾਲਿਸਤਾਨ, what we want ਖਾਲਿਸਤਾਨ। ਲੈ ਕੇ ਰਵਾਂਗੇ ਖਾਲਿਸਤਾਨ, ਲੈ ਕੇ ਰਵਾਂਗੇ ਖਾਲਿਸਤਾਨ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ। ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। ਖੰਡਿਆ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। ਭਾਈ ਪਰਮਜੀਤ ਸਿੰਘ ਪੰਜਵੜ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ। What we want ਖਾਲਿਸਤਾਨ, what we want ਖਾਲਿਸਤਾਨ। ਇੰਡੀਆ ਆਊਟ, ਖਾਲਿਸਤਾਨ ਇੰਡੀਆ ਆਊਟ, ਖਾਲਿਸਤਾਨ ਇੰਡੀਆ ਆਊਟ, ਖਾਲਿਸਤਾਨ। ਬਣ ਕੇ ਰਹੇਗਾ ਖਾਲਿਸਤਾਨ, ਲੈ ਕੇ ਰਵਾਂਗੇ ਖਾਲਿਸਤਾਨ, ਲੈ ਕੇ ਰਵਾਂਗੇ ਖਾਲਿਸਤਾਨ। What we want ਖਾਲਿਸਤਾਨ। ਇੰਡੀਆ ਆਊਟ, ਖਾਲਿਸਤਾਨ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। What we want ਖਾਲਿਸਤਾਨ। ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਵੱਢਦਾ ਅਸੀਂ ਧੂੜ ਸਵਾਏ ਹੋਏ। ਇਹ ਜਿੰਨੇ ਮਰਜੀ ਸਾਡੇ ਸਿੰਘਾਂ ਦੀਆਂ ਸਾਜ਼ਿਸ਼ਾਂ ਰਚ ਲੈਣ, ਇਹ ਖਾਲਸਾ ਵੱਧਦਾ ਫੁੱਲਦਾ ਰਹੇਗਾ ਔਰ ਤੁਹਾਨੂੰ ਚੁਣੌਤੀਆਂ ਦਿੰਦਾ ਰਹੇਗਾ। ਤੁਹਾਡਾ ਇੱਕ ਜੈਜੀ ਸਿੰਘ, ਉਹਨੂੰ ਵੀ ਕਿਤੇ ਘੇਰਾਂਗੇ। ਅੱਜ ਤੁਹਾਨੂੰ ਕਹਿ ਕੇ ਚੱਲੇ ਉਹਨੂੰ ਘੇਰਾਂਗੇ। ਆ ਜਿਹੜੇ ਅੰਬੈਸਡਰ ਆਇਆ ਤੈਨੂੰ ਜਾਂਦੀ ਵਾਰਦਾ, ਕੱਲ ਨੂੰ ਤੇਰੀ ਰਿਟਾਇਰ ਆ, ਤੇਰੀਆਂ ਐਸੇ ਤਰ੍ਹਾਂ ਤੈਨੂੰ ਨਵਿਆਂ ਨੂੰ ਵੀ ਭਜਾਵਾਂਗੇ ਜਿਵੇਂ ਪੁਰਾਣਿਆਂ ਨੂੰ ਭਜਾਉਂਦੇ ਰਹੇ ਆ। ਇਸ ਅਵੈਂਸੀ ਅੱਗੇ ਆ ਬੱਸਾਂ ਖੜੀਆਂ ਕਰਕੇ ਇਹਨਾਂ ਦੇ ਪਿੱਛੇ ਲੁੱਕ ਕੇ, ਪਰਦਿਆਂ ਦੇ ਪਿੱਛੇ ਲੁੱਕ ਕੇ ਇਹ ਗੱਲ ਨਹੀਂ ਬਣਨੀ। ਕੁੱਲ ਦੁਨੀਆ ਦੇ ਵਿੱਚ ਬੈਠੀ ਸਿੱਖ ਸੰਗਤ, ਸਿੱਖ ਨੌਜਵਾਨ, ਪੰਜਾਬ ਦਾ ਵਸਦਾ ਵਾਸ਼ਨੀਕ ਪੰਜਾਬੀ ਜਾਗ ਚੁੱਕਿਆ। ਤੁਹਾਨੂੰ ਹਰ ਕੰਟਰੀ ਦੇ ਵਿੱਚ ਤੁਹਾਡੀ ਝੂਠੀ ਡੈਮੋਕ੍ਰੇਸੀ ਨੂੰ ਨੰਗਾ ਕਰਾਂਗੇ। ਤੁਹਾਨੂੰ ਹਰ ਜਗ੍ਹਾ ਤੋਂ ਭਜਾਵਾਂਗੇ ਜਿੱਥੇ ਆੜ ਕੇ ਤੁਸੀਂ ਆਪਣਾ ਭਾਰਤੀ ਪਾਲਿਸੀਆਂ ਏਜੰਡਾ, ਤੁਸੀਂ ਏਜੰਸੀਆਂ ਦਾ ਏਜੰਡਾ ਸਾਡੇ ਗੁਰਦੁਆਰਿਆਂ ਦੇ ਵਿੱਚ ਫੈਲਾਉਂਗੇ ਜਾਂ ਸਾਡੀਆਂ ਕਮਿਊਨਿਟੀ ਦੀਆਂ ਪਬਲਿਕ ਪਲੇਸਾਂ ਜਿੱਥੋਂ ਵੀ ਫੈਲਾਉਂਗੇ, ਉੱਥੋਂ ਤੁਹਾਨੂੰ ਘੇਰਾਂਗੇ, ਤੁਹਾਨੂੰ ਭਜਾਵਾਂਗੇ। ਤੁਹਾਡੇ ਨਾਲ ਵਾਅਦਾ ਰਿਹਾ। ਤੁਹਾਡੇ ਜਿੰਨੇ ਵੀ ਆਣਗੇ ਏਜੰਸੀਆਂ ਦੇ ਇਨਵੈਸਟਰ, ਕੌਂਸੂਲੇਟ, ਸਾਰਿਆਂ ਨੂੰ ਸਬਕ ਸਿਖਾਵਾਂਗੇ।
ਕਿ ਕਿਵੇਂ ਤੁਸੀਂ ਸਿੱਖ ਕੌਮ ਦੇ ਨਾਲ ਮੱਥਾ ਲਾਇਆ। ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ। ਅੱਲਾਹ ਨੇਤਰ ਦੋ ਮਾਰੋ ਸਾਰੇ ਜਾਣੇ ਬਲੇ ਸੋਨਿਆ। ਗੁਰੂ ਤੇਗ ਬਹਾਦਰ ਜੀ ਹੁਣ ਇਹ ਨਿਊਯਾਰਕ ਤੋਂ ਭਾਈ ਮਸੀ ਜੀ ਹੋਣੀ ਹੈ ਟੈਰਰਿਸਟ ਹੈ ਜੋ ਮੋਦੀ ਹੈ ਜੋ ਸਿੱਖਾਂ ਦਾ ਕਾਤਲ ਹੈ ਜਿਹਨੇ ਸਾਡੇ ਰੀਸੈਂਟਲੀ 4-5 ਸਿੰਘ ਸ਼ਹੀਦ ਕਰਾਏ ਹਨ। ਉਹਦਾ ਚਿੱਤਰਾਂ ਦਾ ਹਾਰ ਵਾਲਾ ਤੋੜੋ ਨਾ ਹਲੇ ਤੋੜੋ ਨਾ ਹਲੇ। ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਇਸ ਦੇ 5-5 ਛਿੱਤਰ ਮਾਰੇ ਜਾਣ ਤਾਂ ਕਿ ਇਹ ਰਿਕਾਰਡ ਵਿੱਚ ਆਵੇ ਕਿ ਸਿੱਖ ਆਪਣਾ ਰਾਜ ਭਾਗ ਲੈਣ ਜਾਂਦੇ ਹਨ। ਸਿੱਖ ਆਪਣਾ ਰਾਜ ਭਾਗ ਲੈਣਗੇ। ਅਸੀਂ ਆਪਣਾ 376 ਤੋਂ ਵੀ ਜ਼ਿਆਦਾ ਨਹੀਂ, 76 ਤੋਂ ਵੀ ਉੱਪਰ ਨਹੀਂ ਸਮਝਦੇ। ਤੋਂ ਆਓ ਸਾਰੇ ਇਕੱਠੇ ਹੋ ਕੇ ਇਹਨੂੰ ਛਿੱਤਰ ਮਾਰੋ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਕੋਈ ਐਕਸਟਰਾ ਛਿੱਤਰ ਨਹੀਂ ਹੈ, ਕੋਈ ਐਕਸਟਰਾ ਛਿੱਤਰ ਨਹੀਂ। ਛਿੱਤਰ ਆਪਣਾ ਆਪਣਾ ਲਾ ਕੇ ਮਾਰੋ ਸਗੋਂ ਪਤਾ ਲੱਗੇ ਉਹਨੂੰ। ਬੂਟ ਲਾ ਕੇ ਮਾਰੋ ਸਗੋਂ ਆਪਣਾ ਆਪਣਾ ਦਿਖੋ ਇਹ ਹੱਥ 'ਚ। ਰੁਕੋ ਰੁਕੋ ਬੂਟ ਮਾਰੋ ਇਹਦੇ, ਇਹ ਮਾਰੋ ਇਹਦੇ ਮਾਰੋ ਜੀ ਸਾਰੇ ਹੀ। ਗੁਰੂ ਪਿਆਰੀ ਸਾਧ ਸੰਗਤ ਜੀ ਇਹ ਜੋ ਐਕਸ਼ਨ ਹੋ ਰਿਹਾ ਹੈ ਇਹਨੂੰ ਚੱਲਦਾ ਰਹਿਣ ਤੇ ਨਾਲ ਹੀ ਆਪਣਾ ਨਾਰਿਆਂ ਦਾ ਜੋ ਹੈ 5-7 ਮਿੰਟ ਹੋ ਰਿਹਾ ਟਾਈਮ ਹੈ ਉਹ ਨਾਰੇ ਜਾਰੀ ਰੱਖੋ ਤੇ ਆਓ। ਖਾਲਿਸਤਾਨ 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 ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ। ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ। ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼। What we want what we want ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ। ਬਣ ਕੇ ਰਹੇਗਾ ਬਣ ਕੇ ਰਹੇਗਾ। ਪਿੰਡਾਂ ਵਾਲਿਆ ਤੇਰੀ ਸੋਚ ਤੇ ਪਿੰਡਾਂ ਵਾਲਿਆ ਤੇਰੀ ਸੋਚ ਤੇ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼। ਲੈ ਕੇ ਰਹਾਂਗੇ ਲੈ ਕੇ ਰਹਾਂਗੇ। ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ ਮਸੀ ਤੇ ਲਿਖ ਦਿੱਤਾ ਸੀ ਕਿ ਸਿੱਖ ਇਸ ਨੂੰ ਸਾਡੇ ਸਿੱਖ ਬੁੱਧੀਜੀਵੀ ਵੀ ਇਹਦੇ ਮਗਰ ਲੱਗ ਗਏ। ਉਹ ਮੈਂ ਕਿਹਾ ਸੀ ਜਿਵੇਂ ਕੱਕਾ ਰੇਤਾ ਚਮਕਦਾ ਤੇ ਮਿਰਗੋ ਤ੍ਰਿਸ਼ਨਾ ਹੁੰਦੀ ਆ ਉਹ ਪਾਣੀ ਸਮਝ ਕੇ ਕੱਕੇ ਰੇਤੇ ਵੱਲ ਤੁਰ ਪੈਂਦਾ। ਇਹ ਕੇਜਰੀਵਾਲ ਕੱਕਾ ਰੇਤਾ ਹੈ, ਪਾਣੀ ਨਹੀਂ ਸਿੱਖਾਂ ਦੀ ਪਿਆਸ ਨਹੀਂ ਬੁਝਾਉਣੀ। ਉਹ ਪਰ ਸਿੱਖ ਨਹੀਂ ਮੰਨੇ, ਪੰਜਾਬੀ ਨਹੀਂ ਮੰਨੇ, ਇਹਨਾਂ ਨੂੰ ਰਾਜ ਭਾਗ ਸੰਭਾਲਤਾ। ਹੁਣ ਰਾਜ ਭਾਗ ਸੰਭਾਲਣ ਤੋਂ ਬਾਅਦ ਵੀ ਮੈਂ ਕਿਹਾ ਸੀ ਮੇਰੇ ਤੋਂ ਲਿਖਾ ਕੇ ਲੈ ਲਓ ਇਹ ਕੋਈ ਵੀ ਸਿੱਖੀ ਮੁੱਦਾ ਜਾਂ ਪੰਜਾਬ ਦਾ ਮੁੱਦਾ ਕੋਈ ਹੱਲ ਨਹੀਂ ਕਰਨਗੇ। ਹੁਣ ਤੁਸੀਂ ਆਪੇ ਹੀ ਦੇਖ ਲਓ ਜਿਹੜਾ ਪੰਜਾਬ ਦੀ ਪੰਜਾਬੀਅਤ ਦੀ ਸਿੱਖੀ ਦੀ ਕਿਸਾਨੀ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹ 'ਚ ਠੋਕਦਾ ਤੇ ਨਾਲੇ ਕਹਿੰਦਾ ਮੈਨੂੰ ਵੀਡੀਓ ਬਣਾ ਕੇ ਭੇਜੋ। ਐਦੂ ਬੁੱਚੜਪੁਣਾ ਕੋਈ ਹੋਰ ਹੁੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਜਿੰਨੇ ਤੁਸੀਂ ਆਏ ਹੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ। ਜਿਹੜੇ ਨਹੀਂ ਵੀ ਆਏ ਹੋ ਜਿਹੜੇ ਲਿਖਤਾਂ ਦੇ ਵਿੱਚ ਕਰੋ ਉਹ ਫਾਈਨੈਂਸ਼ਲੀ ਮਦਦ ਕਰੋ ਜਥੇਬੰਦੀਆਂ ਦੀ। ਅੱਜ ਸਮਾਂ ਆ ਗਿਆ ਜੇ ਬਾਹਰਲੇ ਦੇਸ਼ ਤੁਹਾਡੇ ਹੱਕਾਂ ਲਈ ਤੁਹਾਡੇ ਨਾਲ ਆਜ਼ਾਦੀ ਦੀ ਗੱਲ ਕਰਨ ਲਈ ਖੜ ਗਏ ਆ ਤੁਸੀਂ ਵੀ ਆਪਣਾ ਮੂਲ ਪਛਾਣੋ। ਮਨ 'ਚੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇੰਨੀਆਂ ਹੀ ਬੇਨਤੀਆਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਾਲਸਾ ਜੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ गुरु प्यारी साध संगत जी संगत जो है पीछे बहुत खड़ी है। मेरी बेनती है कि दूसरे पासे खाली जगह है उधर आ जाओ प्लीज तुम सारे। नाल ही मैं बेनती करनी है कि अपने को सिर्फ 50 मिनट हैं 2 बजे तक साडा परमिट है। सो सारे प्लीज मुद्दे ते केंद्रित रहो। हुण साडे विच
ਸਰਦਾਰ ਰਜਿੰਦਰ ਸਿੰਘ ਜੀ ਨਿਊਯਾਰਕ ਤੋਂ ਆਏ ਹੋਏ ਹਨ। ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ ਪਲੀਜ਼। ਸੋ ਸਾਰੇ ਆਪਣਾ ਆਪਣਾ ਬਣਦਾ ਯੋਗਦਾਨ ਪਾਓ, ਲੇਕਿਨ 2 ਵਜੇ ਤੱਕ ਆਪਣੇ ਕੋਲ ਪਰਮਿਟ ਹੈ, 50 ਮਿੰਟ ਹੈ। ਸੋ ਸਾਰੇ ਪਲੀਜ਼ ਅੱਗੇ ਆ ਕੇ ਆਪਣਾ ਯੋਗਦਾਨ ਪਾਓ, ਸਾਰੇ ਅੱਗੇ ਆ ਜਾਓ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੰਡੀਅਨ ਕੌਂਸਲੇਟ ਅੱਗੇ ਇਸ ਕਰਕੇ ਖੜੇ ਨਹੀਂ ਹੋਏ, ਕੋਈ ਅਸੀਂ ਇਹਨਾਂ ਤੋਂ ਮੰਗ ਮੰਗਣ ਆਏ ਹਾਂ। ਅਸੀਂ ਇਹਨਾਂ ਤੋਂ ਕੋਈ ਡਿਮਾਂਡ ਨਹੀਂ ਨਾ ਅੱਗੇ ਰੱਖ ਰਹੇ। ਅਸੀਂ ਸਿਰਫ ਇਹ ਦੱਸਣ ਲਈ ਆਏ ਹਾਂ ਕਿ 26 ਜਨਵਰੀ ਸਾਡੇ ਲਈ ਕਾਲਾ ਦਿਨ ਹੈ, ਬਲੈਕ ਡੇ ਹੈ। ਉਹਦੇ ਕੀ ਕਾਰਨ ਹਨ? ਕਿਉਂਕਿ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਵੀ ਆਦੇਸ਼ ਹੈ ਕਿ ਜੇ ਕੋਈ ਬੰਦਾ ਆਪਣੇ ਧਰਮ ਦੀ ਕਸਮ ਖਾਵੇ ਉਤੇ ਯਕੀਨ ਕਰ ਲਿਓ। ਕਿਉਂਕਿ 10ਵੇਂ ਪਾਤਸ਼ਾਹ ਨੂੰ ਜਦੋਂ ਅਨੰਦਪੁਰ ਸਾਹਿਬ ਵੀ ਛੱਡਣਾ ਪਿਆ, ਉਹਨਾਂ ਨੂੰ ਪਤਾ ਸੀ, ਪਰ ਉਹਨਾਂ ਨੇ ਇਹਨਾਂ ਦੀ ਆਸਥਾ ਦਾ ਖਿਆਲ ਰੱਖਦੇ ਹੋਏ ਕਿਲਾ ਛੱਡ ਦਿੱਤਾ ਸੀ। ਪਰ ਇਹਨਾਂ ਨੇ ਗਊ ਮਾਤਾ ਦੀਆਂ ਆਪਣੀਆਂ ਕਸਮਾਂ ਖਾ ਕੇ ਭੁੱਲ ਗਏ ਸਨ। ਇਸੇ ਤਰ੍ਹਾਂ ਜਿੱਦਣ ਇਹ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਉਦੋਂ ਵੀ ਸਾਡੇ ਸਿੱਖ ਨੁਮਾਇੰਦਿਆਂ ਨੇ ਸਾਈਨ ਨਹੀਂ ਕੀਤੇ ਸਨ, ਪਰ ਇਹ ਚਾਣਕੀਆਂ ਨੀਤੀ ਦੇ ਨਾਲ ਇਹਨਾਂ ਨੇ ਉਹ ਨੁਮਾਇੰਦਿਆਂ ਕੋਲੋਂ ਵੀ ਮੁੜ ਕੇ ਸਾਈਨ ਕਰਾ ਰਹੇ ਸਨ। ਸਾਨੂੰ ਅੱਜ ਵੀ ਸਾਡੀ ਲੀਡਰਸ਼ਿਪ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਹਰ ਇੱਕ ਇਹਨਾਂ ਦੀ ਚਾਣਕੀਆਂ ਨੀਤੀ ਦਾ ਇਹਨਾਂ ਦੇ ਮੁਤਾਬਕ ਸਾਨੂੰ ਜਵਾਬ ਦੇਣਾ ਪਵੇਗਾ। ਉਸ ਸਮੇਂ ਮੋਹਨ ਚੰਦ ਗਾਂਧੀ ਨੇ ਸਾਡੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਇਹ ਗੱਲ ਕਹਿ ਦਿੱਤੀ ਸੀ ਮਾਸਟਰ ਤਾਰਾ ਸਿੰਘ ਨੂੰ, ਮਾਸਟਰ ਤਾਰਾ ਸਿੰਘ ਜੀ, ਜੇ ਤੁਹਾਡੇ ਨਾਲ ਅਸੀਂ ਇਨਸਾਫ ਨਾ ਕੀਤਾ, ਤੁਹਾਡੇ ਪਾਸ ਸ੍ਰੀ ਸਾਹਿਬ ਹੈ, ਤੁਸੀਂ ਦੁਬਾਰਾ ਫੇਰ ਇਹ ਸ੍ਰੀ ਸਾਹਿਬ ਨੂੰ ਵਰਤ ਸਕਦੇ ਹਨ। ਪਰ ਸਾਡੇ ਲੀਡਰਾਂ ਦੀਆਂ ਗਲਤੀਆਂ ਕਰਕੇ ਅਸੀਂ ਜੋ ਸਤਾਪ ਚੱਲ ਰਹੇ ਹਾਂ, ਪਰ ਹੁਣ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ ਜੋ ਇਹ ਲੁੰਬੜ ਚਾਲਾਂ ਚੱਲ ਕੇ ਸਾਡੇ ਸਿੱਖਾਂ ਨੂੰ ਗੁੰਮਰਾਹ ਕਰਦੇ ਹਨ। ਸਾਡੇ ਸਿੱਖ ਲੀਡਰਸ਼ਿਪ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਹੁਣ ਜੋ ਡੈਮੋਕ੍ਰੇਸੀ ਦਾ ਸਮਾਂ ਆ ਗਿਆ ਹੈ, ਕਿਉਂਕਿ ਸਾਨੂੰ ਚਾਹੁੰਦੇ ਨਹੀਂ ਕੋਈ ਵੀ ਸਿੱਖ ਜਿਹੜੇ ਲਹਿਰ ਖੜੀ ਕਰ ਸਕਣ। ਜਦੋਂ ਵੀ ਸਿੱਖ ਕੋਈ ਲਹਿਰ ਖੜੀ ਕਰਦੇ ਹੈ, ਇਹ ਸਾਨੂੰ ਟੈਰੋਰਿਸਟ ਕਰਾਰ ਦਿਵਾਉਣ ਲਈ ਆਪਣੇ ਏਜੰਟ ਸਾਡੇ ਵਿੱਚ ਵਾੜ ਦਿੰਦੇ ਹਨ, ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਕਰਾਉਂਦੇ ਹਨ ਕਿ ਸਿੱਖੀ ਦੀ ਇਮੇਜ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਖਰਾਬ ਹੋ ਜਾਵੇ। ਸੋ ਸਾਨੂੰ ਬਹੁਤ ਸਮਝਦਾਰੀ ਨਾਲ ਇਹਨਾਂ ਦੀ ਹਰ ਇੱਕ ਨੀਤੀ ਨੂੰ ਸਮਝਦਿਆਂ ਹੋਇਆਂ ਉਦਾਂ ਦੇ ਸਾਨੂੰ ਜਵਾਬ ਦੇਣਾ ਹੈ। ਤੇ ਸਾਨੂੰ ਮਾਣ ਹੈ ਜੇ ਅੱਜ USA ਵਰਗੀਆਂ ਕੰਟਰੀਆਂ, ਕੈਨੇਡਾ, ਯੂਰਪ ਇਹ ਸਿੱਖਾਂ ਦੇ ਹੁਣ ਮਾਨਸਿਕਤਾ ਨੂੰ ਸਮਝ ਚੁੱਕਿਆ ਹੈ, ਤੇ ਸਾਨੂੰ ਵੀ ਬਹੁਤ ਸੁਚੱਜੇ ਢੰਗ ਨਾਲ ਇਸ ਸਮੇਂ ਦਾ ਫਾਇਦਾ ਲੈਣਾ ਚਾਹੀਦਾ ਹੈ। ਤੇ ਮੇਰੀ ਬੇਨਤੀ ਇਹੀ ਹੈ, ਜੋ ਆਪਣਾ ਹੁਣ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਹਨ, ਜਿਹੜਾ ਵੀ ਬੰਦਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਅਨੰਦਪੁਰ ਸਾਹਿਬ ਦਾ ਵਾਸੀ ਸਮਝਦਾ ਹੈ, ਜਾ ਕੇ ਵੋਟ ਪਾਉਣੀ। 28 ਤਰੀਕ ਨੂੰ ਕੈਲੀਫੋਰਨੀਆ ਦੇ ਵਿੱਚ ਪੈ ਰਹੀਆਂ ਹਨ, ਤੇ ਉਹ ਤੋਂ ਬਾਅਦ ਆਪਣੇ ਇੱਧਰ ਉਹਨਾਂ ਨੇ ਆ ਜਾਣਾ ਹੈ। ਸੋ ਆਪਾਂ ਨੇ ਵੋਟਾਂ ਪਾਉਣੀਆਂ ਹਨ। ਇਹ ਆਜ਼ਾਦੀ ਦੇ ਜਿਹੜੇ ਸੰਘਰਸ਼ ਨੂੰ ਟਾਈਮ ਜ਼ਰੂਰ ਲੱਗਦੇ ਹਨ, ਪਰ ਜੋ ਗੁਰੂ ਦਾ ਬਚਨ ਹੈ ਪੂਰਾ ਹੋਣਾ ਹੈ, ਪਹਿਲਾਂ ਵੀ ਪੂਰਾ ਹੋਇਆ ਹੈ। ਅਸੀਂ ਰਾਜ ਕੀਤਾ ਹੈ ਪਹਿਲਾਂ ਵੀ, ਤੇ ਹੁਣ ਵੀ ਕਰਨਾ। ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਚੰਗੀ ਐਜੂਕੇਸ਼ਨ ਲਓ, ਵੱਡੇ ਜਿਹੜੇ ਅਹੁਦੇ ਉਹਨਾਂ ਤੇ ਪਹੁੰਚੋ, ਪਰ ਆਪਣੇ ਮਕਾਮ ਨੂੰ ਨਾ ਭੁੱਲਿਓ। ਕਿਉਂਕਿ ਹੁਣ ਲੜਾਈ ਜਿਹੜੀ ਕਲਮ ਦੀ ਹੈ, ਜੋ ਹਥਿਆਰਾਂ ਨਾਲੋਂ ਵੀ ਖਤਰਨਾਕ ਹੁੰਦੀ ਹੈ। ਜੇ ਕਲਮ ਚਲਾਉਣੀ ਸਾਨੂੰ ਆ ਗਈ, ਤੇ ਰੈਫਰੈਂਡਮ ਤੇ ਜੋ ਲਹਿਰ ਚੱਲ ਰਹੀ ਹੈ, ਇਹਨੂੰ ਸਹਿਯੋਗ ਦਈਏ।
ਮੈਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਜੂਸ਼ਾਂ ਦੀ ਗੱਲ ਕਰਦੇ ਹੋ, ਮਾਵਾਂ ਕਹਿੰਦੇ ਸ਼ਾਮ ਨੂੰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸ ਕੇ ਸੌਂਦੀਆਂ ਸਨ ਵੀ ਆਪਾਂ ਗੁਲਾਮ ਐ, ਸਵੇਰੇ ਆਜ਼ਾਦੀ ਲੈਣੀ ਹੈ। ਉਹ ਅਸੀਂ ਤਾਂ ਹਰ ਸਮੇਂ ਅਰਦਾਸ ਵਿੱਚ ਗੱਲ ਕਰਦੇ ਆਪਣੀ ਆਜ਼ਾਦੀ ਦੀ। ਇੱਕ ਮਾਂ ਨਹੀਂ, ਅਸੀਂ ਤਾਂ ਸਾਰੇ ਖੜ ਕੇ ਗੁਰੂ ਮਹਾਰਾਜ ਜੀ ਦਾ ਪਰਨ ਕਰਦੇ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸੇ ਨੇ ਰਾਜ ਕੀਤਾ ਤੇ ਕਰਨਾ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਬਸ ਇਕੱਠੇ ਹੋਣ ਦੀ ਲੋੜ ਹੈ। ਜਦੋਂ ਖਾਲਸਾ ਇਕੱਠਾ ਹੋ ਗਿਆ, ਰਾਹ ਸਾਡੇ ਚਰਨਾਂ ਵਿੱਚ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਮੈਂ ਜਿਸ ਤਰ੍ਹਾਂ ਅੱਗੇ ਦੱਸਿਆ ਹੈ ਕਿ ਆਪਣੇ ਕੋਲ ਬਹੁਤ ਥੋੜਾ ਸਮਾਂ ਹੈ, 50 ਮਿੰਟ ਹੈ। ਅਸੀਂ 2 ਵਜੇ ਸਮਾਪਤੀ ਕਰਨੀ ਹੈ, 2 ਵਜੇ ਤੱਕ ਸਾਡਾ ਪਰਮਿਟ ਹੈ। ਬੁਲਾਰਿਆਂ ਨੂੰ ਬੇਨਤੀ ਹੈ ਕਿ ਸਾਰਾ ਸੰਯੋਗ 'ਚ ਰਹਿਣ। ਤੇ ਇਹ ਹੈ ਕਿ ਅੱਜ ਅਸੀਂ ਇੱਥੇ ਐਮਬੈਸੀ ਸਾਹਮਣੇ ਇਕੱਠੇ ਹੋਏ ਹਾਂ, ਐਮਬੈਸੀ ਨੂੰ ਇਹ ਦੱਸਣ ਵਾਸਤੇ ਕਿ 26 ਜਨਵਰੀ ਜੋ ਹੈ ਉਹ ਸਾਡਾ ਰਿਪਬਲਿਕ ਡੇ ਨਹੀਂ ਹੈ। 26 ਜਨਵਰੀ ਸਿੱਖਾਂ ਦਾ ਧੋਖਾ ਦਿਵਸ ਹੈ। ਸਿੱਖਾਂ ਨਾਲ ਇਸ ਦਿਨ ਧੋਖਾ ਹੋਇਆ ਸੀ। ਸੋ ਐਮਬੈਸੀ ਨੂੰ ਸੰਬੋਧਨ ਕਰੋ, ਐਮਬੈਸੀ ਨੂੰ ਦੱਸੋ ਕਿ ਸਿੱਖਾਂ ਦੀਆਂ ਕੀ ਡਿਮਾਂਡਸ ਹਨ, ਡਿਮਾਂਡਸ ਨਹੀਂ, ਸਿੱਖਾਂ ਦੇ ਕੀ ਹੱਕ ਹਨ। ਅਸੀਂ ਆਪਣੇ ਹੱਕ ਲੈਣਾ ਹਨ ਤੇ ਸਾਡਾ ਕਾਰਨ ਮੇਨ ਹੈ ਕਿ ਅਸੀਂ ਆਪਣਾ ਰਾਜ ਭਾਗ ਲੈਣਾ ਹੈ। ਸਾਨੂੰ ਆਪਣਾ ਰਾਜ ਭਾਗ, ਆਪਣਾ ਆਜ਼ਾਦ ਮੁਲਕ ਖਾਲਿਸਤਾਨ ਚਾਹੀਦਾ ਹੈ। ਹਾਂਜੀ, ਮੈਂ ਹੁਣ ਦਲਵਿੰਦਰ ਸਿੰਘ ਨਿਊਯਾਰਕ ਤੋਂ ਆਏ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ 2-4 ਮਿੰਟ ਆਪਣੀ ਹਾਜ਼ਰੀ ਦਿਵਾਉਣ। कोई किसी को राज न दे है, जो ले है निज बल से ले है। सारियां जथेबंदियां दे चरणों च बेनती है ने साडे को खोया है। साडा सिख राज असी लैके छड्डांगे। सारियां जथेबंदियां एकजुट हो के हमला मारन। जे बलात्कारी साध हर महीने बाद परोल ते आ सकता है, साल च 6-6 महीने 2-2 महीने परोल कट सकता है। 32-32 35-35 साल तो सजावां पूरियां कर सके सिंह क्यों नहीं बाहर आ सकते। इसे करके सानू खालसा दी लोड़ पई है। जे साडी बरोबर दी बरोबरता रखते, जो इन्हां साडे नाल इंसाफ कीता सी भी बरोबर चलांगे, फिर सानू कोई खालिस्तान दी लोड़ नहीं सी पैनी। साडे जदों बिल्कुल पैर सड़न लगे हैं ते साडे हक मंगन दा टाइम आया है। इस टाइम खालिस्तान दी जो लहर है सिखरां ते पहुंची है। सब वीरां दे चरणां 'च बेनती है, जिद्दां अज हमला मारिया है, सारे एकजुट होइए, खालिस्तान दी प्राप्ति वल वधिए। वाहिगुरू जी का खालसा, वाहिगुरू जी की फतेह। बोले सो निहाल। What we want, what we want, what we want, what we want, लेके रहेंगे, लेके रहेंगे, लेके रहेंगे, बन के रहेगा, बन के रहेगा, बन के रहेगा। ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਇੰਡੀਆ ਆਊਟ ਆਫ ਖਾਲਿਸਤਾਨ, ਇੰਡੀਆ ਆਊਟ ਆਫ ਖਾਲਿਸਤਾਨ, ਇੰਡੀਆ ਆਊਟ ਆਫ ਖਾਲਿਸਤਾਨ। Who is the killer? Indian government. Who is the killer? Indian government. Who is the butcher? Indian government. Who is the murderers? Indian government. Who is the murderers? Indian government. अकाल तख्त तो आई आवाज, खालिस्तान, खालिस्तान। अकाल तख्त तो आई आवाज, खालिस्तान, खालिस्तान। अकाल तख्त तो आई आवाज, खालिस्तान, खालिस्तान। पिंडा वालिया तेरी सोच ते पैरा देंगे ठोक के, पिंडा वालिया तेरी सोच ते पैरा देंगे ठोक के, पिंडा वालिया तेरी सोच ते पैरा देंगे ठोक के। अकाल तख्त तो आई आवाज, खालिस्तान, खालिस्तान। लेके रहेंगे खालिस्तान, लेके रहेंगे खालिस्तान, लेके रहेंगे खालिस्तान। बन के रहेगा खालिस्तान, बन के रहेगा खालिस्तान।
ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਪਿੰਡਰਾਂਵਾਲਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਪਿੰਡਰਾਂਵਾਲਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਿੰਡਰਾਂਵਾਲੇ ਸੰਤ ਸਿਪਾਹੀ ਜਿੰਦਾ ਸੁੱਤੀ ਕੌਮ ਜਗਾਈ। ਪਿੰਡਰਾਂਵਾਲੇ ਸੰਤ ਸਿਪਾਹੀ ਜਿੰਦਾ ਸੁੱਤੀ ਕੌਮ ਜਗਾਈ। ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਖੜੌਤ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਈ ਨਹੀਂ, ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਆਪਣੀ ਹਾਜ਼ਰੀ ਦਿਵਾਉਣ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਆਪਾਂ ਅੱਜ ਇੱਥੇ ਕਿਉਂ ਆਏ ਆ। ਜਿਹੜਾ ਭਾਰਤ ਦਾ ਸੰਵਿਧਾਨ ਹੈ 26 ਜਨਵਰੀ 1950 ਨੂੰ ਜਦੋਂ ਲਾਗੂ ਕੀਤਾ ਤਾਂ ਸਿੱਖਾਂ ਦੇ ਜਿਹੜੇ ਨੁਮਾਇੰਦੇ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਉਸ ਵੇਲੇ ਵਾਕਆਊਟ ਕਰ ਗਏ ਸੀ। ਜਿਹੜਾ ਇਹਨਾਂ ਦਾ ਰੀਅਲ ਖਰੜਾ ਉਹਦੇ ਉੱਤੇ ਸਿੱਖਾਂ ਦੇ ਸਾਈਨ ਨਹੀਂ, ਪਰ ਅੰਡਰ ਪ੍ਰੋਟੈਸਟ ਮਜਬੂਰਨ ਬਸ ਸਿੱਖ ਇਹਦੇ ਥੱਲੇ ਸੰਘਰਸ਼ ਵੀ ਕਰਦੇ ਆ ਰਹੇ ਨੇ ਤੇ ਇਹ ਥੱਲੇ ਕੰਮ ਕਰਦੇ ਵੀ ਆ ਰਹੇ ਨੇ। ਇਸੇ ਤਰ੍ਹਾਂ 47 ਤੋਂ ਪਹਿਲਾਂ ਬਰਤਾਨੀਆ ਸਰਕਾਰ ਦੇ ਸੰਵਿਧਾਨ ਥੱਲੇ ਸਿੱਖਾਂ ਨੇ ਸ਼ਹਾਦਤਾਂ ਵੀ ਦਿੱਤੀਆਂ ਤੇ ਕੰਮ ਵੀ ਕੀਤਾ। ਤੇ ਆਪਾਂ ਆ ਜਿਹੜਾ ਮੇਰੇ ਪਿੱਛੇ ਬੁੱਤ ਲੱਗਾ ਮਹਾਤਮਾ ਗਾਂਧੀ ਦਾ, ਇਸ ਮਹਾਤਮਾ ਗਾਂਧੀ ਨੇ ਆਪਾਂ ਨੂੰ ਪਤਾ ਕਿ ਆਪਣੀ ਸਿੱਖ ਲੀਡਰਸ਼ਿਪ ਦੇ ਨਾਲ ਜੋ ਵਾਅਦਾ ਕੀਤਾ ਸੀ, ਸੀਸਗੰਜ ਸਾਹਿਬ ਗੁਰਦੁਆਰਾ ਵੀ ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਜਿੱਥੇ ਹੋਈ ਇਹਨਾਂ ਲੋਕਾਂ ਵਾਸਤੇ ਕਿ ਸਿੱਖ ਆਪਣੀ ਕਿਰਪਾਨ ਦੇ ਜ਼ੋਰ ਦੇ ਨਾਲ ਰਾਜ ਲੈ ਲੈਣਗੇ ਜੇ ਸਿੱਖਾਂ ਦੇ ਨਾਲ ਬੇਇਨਸਾਫੀ ਹੋਈ। ਸਾਧ ਸੰਗਤ, ਸਾਡਾ ਆਪਣੇ ਰਾਜ ਭਾਗ ਤੋਂ ਬਗੈਰ, ਸਟੇਟ ਤੋਂ ਬਗੈਰ ਸਰਵਾਈਵਲ ਨਹੀਂ ਹੋਣੀ। ਸਾਡਾ 2.5 ਲੱਖ ਬੰਦਾ ਇਹਨਾਂ ਨੇ ਮਾਰ ਸੁੱਟਿਆ। ਉਹਦਾ ਇੱਕੋ ਇੱਕ ਕੰਮ ਹੈ, ਜਿੰਨੀ ਦੇਰ ਸਾਡੇ ਕੋਲ ਸਟੇਟ ਨਹੀਂ ਹੁੰਦੀ। ਸਟੇਟ ਲੈਣ ਦਾ ਪ੍ਰੋਸੈਸ ਕੀ ਆ? ਇੱਕ ਪ੍ਰੋਸੈਸ ਹੈ ਜਿਹੜਾ ਬਾਹਰ ਰੈਫਰੈਂਡਮ ਹੋ ਰਿਹਾ, ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਓ। ਦੂਜਾ ਪ੍ਰੋਸੈਸ ਇਹ ਆ ਕਿ ਅਸੀਂ ਮਜਬੂਰਨ ਬਸ ਇੰਡੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ ਆ ਰਹੇ ਆ। ਸਾਨੂੰ ਉਹ ਜਗ੍ਹਾ ਕਦੇ ਵੀ ਖਾਲੀ ਨਹੀਂ ਛੱਡਣੀ ਚਾਹੀਦੀ। ਇੱਕ ਪਿੰਡ ਦਾ ਸਰਪੰਚ ਜਿਹੜਾ ਸਾਰਾ ਪਿੰਡ ਉਹਦੇ ਨਾਲ ਵੱਜਿਆ ਹੁੰਦਾ, ਕੱਲ ਨੂੰ ਯੂਨਾਈਟਿਡ ਨੇਸ਼ਨ ਨੇ ਇਹ ਗੱਲ ਕਹਿ ਦਿੱਤੀ, ਇੰਡੀਆ ਮੰਨ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਰੈਫਰੈਂਡਮ ਕਰਾਇਆ ਜਾ ਸਕਦਾ, ਪਲੇਬਿਸਾਈਟ ਕਰਾਇਆ ਜਾ ਸਕਦਾ। ਜਿੰਨੀ ਦੇਰ ਅਸੀਂ ਉਹ ਜਗ੍ਹਾ, ਸਾਨੂੰ ਕੋਈ ਸਪੇਸ ਖਾਲੀ ਨਹੀਂ ਛੱਡਣਾ ਚਾਹੀਦਾ। ਜੇ ਅਸੀਂ ਬਰਤਾਨੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜੇ ਆ, ਸਾਨੂੰ ਦੋ ਰਸਤੇ ਕਦੇ ਵੀ ਬੰਦ ਨਹੀਂ ਕਰਨੇ ਚਾਹੀਦੇ, ਨਾ ਸਿੱਧੀ ਲੜਾਈ, ਨਾ ਉੱਥੇ ਦਾ ਸਪੇਸ ਪੰਜਾਬ ਦਾ ਜਿਹੜਾ ਇਲੈਕਸ਼ਨਾਂ ਦਾ। ਜੇ ਤੁਸੀਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ, ਉਹਨਾਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਐਕਸਪੋਜ਼ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਲੀਡਰਸ਼ਿਪ ਖਤਮ ਕੀਤੀ ਆ, ਉਹਨਾਂ ਦੀ ਗੱਲ ਉਹਨਾਂ ਨੇ ਪਾਰਲੀਮੈਂਟ ਵਿੱਚ ਠੋਕ ਵਜਾ ਕੇ ਕੀਤੀ, ਜਿਹੜੀ ਗੱਲ ਬਾਹਰਲੀਆਂ ਹਕੂਮਤਾਂ ਤੱਕ ਪਹੁੰਚੀ। ਅੱਜ ਤੁਹਾਡਾ ਮੈਂਬਰ ਪਾਰਲੀਮੈਂਟ ਸਰਦਾਰ ਮਾਨ ਜੇ ਉੱਥੇ ਬੋਲਦਾ, ਉਹਦੀ ਇੱਕ ਇੱਕ ਗੱਲ ਬਾਹਰਲੀਆਂ ਹਕੂਮਤਾਂ ਦੇ ਕੋਲ ਜਾਂਦੀ ਆ। ਸੋ ਅਸੀਂ ਉਹ ਸਪੇਸ ਵੀ ਖਾਲੀ ਨਹੀਂ ਛੱਡਣਾ, ਅਸੀਂ ਰੈਫਰੈਂਡਮ ਵਾਲਾ ਸਪੇਸ ਵੀ ਖਾਲੀ ਨਹੀਂ ਛੱਡਣਾ। ਸਾਨੂੰ ਇਹੀ ਦੇਖਣਾ ਪਊਗਾ 543 ਮੈਂਬਰ ਪਾਰਲੀਮੈਂਟ ਦੇ ਵਿੱਚ ਜੇ ਅਸੀਂ 13 ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿੰਦੇ ਤਾਂ ਵੀ ਸਾਡੀ ਭੁਗਤ ਕੋਈ ਨਹੀਂ, ਪਰ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਉੱਥੇ ਖੜ ਕੇ ਗੱਲ ਕਰਨਗੇ, ਉਹ ਗੱਲ ਦੁਨੀਆ ਤੱਕ ਜਾਊਗੀ, ਉਹ ਗੱਲ ਯੂਨਾਈਟਿਡ ਨੇਸ਼ਨ ਤੱਕ ਜਾਊਗੀ। ਸੋ ਅਸੀਂ ਦੋਨੇ ਰਸਤੇ ਜਿਹੜੇ ਆ ਉਹ ਸੰਭਾਲ ਕੇ ਰੱਖੀਏ। ਇੱਥੇ ਰੈਫਰੈਂਡਮ ਦੀ ਵੋਟ ਠੋਕ ਕੇ ਪਾਈਏ ਤੇ ਪਿੱਛੇ ਪੰਜਾਬ ਪਰਿਵਾਰਾਂ ਨੂੰ ਇਹ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇੱਕ ਪੋਲੀਟੀਕਲ ਪਾਰਟੀ ਆ, ਖਾਲਿਸਤਾਨੀ ਪਾਰਟੀ ਆ, ਉਹਦੇ ਹੱਥ ਮਜ਼ਬੂਤ ਕਰੀਏ, ਬਾਕੀ ਜਥੇਬੰਦੀਆਂ ਵੀ ਸਾਥ ਦੇਣ ਤਾਂ ਕਿ ਸਾਡੀ ਗੱਲ ਜਿਹੜੀ ਦੁਨੀਆ ਤੱਕ ਜਾਵੇ। ਜਦੋਂ ਤੁਹਾਡਾ ਇਲੈਕਟਡ ਅਫੀਸ਼ੀਅਲ ਬਾਹਰਲੀਆਂ ਹਕੂਮਤਾਂ ਨਾਲ ਗੱਲ ਕਰਦਾ, ਉਹਦੀ ਗੱਲ ਦਾ ਅਸਰ ਮੰਨਿਆ ਜਾਂਦਾ ਸਾਧ ਸੰਗਤ। ਸੋ ਇਹ ਗੁਰੂ ਦੀ ਕਲਾ ਵਰਤਣੀ ਆ। ਆਪਣਾ ਸਮਾਂ ਬਹੁਤੀ ਦੂਰ ਨਹੀਂ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਡੁੱਲਿਆ ਖੂਨ ਕਦੇ ਵੀ ਜਾਇਆ ਨਹੀਂ ਜਾਂਦਾ। ਇਹ ਇੱਕ ਦਿਨ ਜ਼ਰੂਰ ਰੰਗ ਲਿਆਊਗਾ। ਜਿਹੜੇ ਤੁਸੀਂ ਇੱਥੇ ਸਾਰੇ ਆਏ ਆ ਕਦਮ ਕਦਮ ਕਰਕੇ, ਅਮਰੀਕਾ ਦੀ ਹਿਸਟਰੀ ਇੱਕ ਦਿਨ ਕੰਪਾਈਲ ਹੋਣੀ ਆ ਜਿਹਦੇ ਵਿੱਚ ਤੁਹਾਡੇ ਨਾਂ ਦਰਜ ਹੋਣਗੇ। ਸੋ ਮੈਂ ਕਹਿੰਦਾ ਤੁਹਾਡੇ ਮਨਾਂ ਨੂੰ ਸਕੂਨ ਮਿਲੂਗਾ ਇਹ ਜਦੋਂ ਤੁਸੀਂ ਆਪਣੇ ਘਰਾਂ ਨੂੰ ਵਾਪਸ ਜਾਓਗੇ। ਜਦੋਂ ਵੀ ਪ੍ਰੋਟੈਸਟ ਮਾਰਚ ਹੁੰਦੇ ਆ ਭਾਈ, ਉੱਥੇ ਜ਼ਰੂਰ ਪਹੁੰਚਿਆ ਕਰੋ। ਇਹ ਗੁਰੂ ਦੇ ਘਰ ਜਿਹੜੀ ਤੁਹਾਡੀ ਹਾਜ਼ਰੀ ਲੱਗਦੀ ਆ, ਕਿਉਂਕਿ ਬਹੁਤ ਵੱਡਾ ਸਾਡਾ ਕਤਲ ਹੋਇਆ, ਵੱਡੀਆਂ ਸ਼ਹਾਦਤਾਂ ਹੋਈਆਂ। ਖਾਸ ਕਰਕੇ ਅਸੀਂ ਬੀਬੀਆਂ ਭੈਣਾਂ ਦੇ ਬਹੁਤ ਧੰਨਵਾਦੀ ਆ, ਜਿਹੜੀਆਂ ਬੀਬੀਆਂ ਵੀ ਖਾਸ ਕਰਕੇ ਪਹੁੰਚੀਆਂ ਨੇ। ਸੋ ਮੈਂ ਖਾਸ ਕਰਕੇ ਇੱਥੋਂ ਚੱਠਾ ਸਾਹਿਬ ਦਾ, ਭਾਊ ਨਰਿੰਦਰ ਸਿੰਘ ਹੋਣਾ ਦਾ, ਸਾਰੇ ਜਿੱਥੋਂ ਜਿੱਥੋਂ ਵੀ ਪ੍ਰਬੰਧਕ
ਨਿਊਯਾਰਕ ਤੋਂ ਬੱਸਾਂ ਲੈ ਕੇ ਆਏ ਨੇ। ਚੱਠਾ ਸਾਹਿਬ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਮੈਂ ਬਿਹਾਫ ਆਫ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਹੁਤ ਵੱਡੇ ਵਰਕਰ ਵੱਡੀ ਤਾਦਾਦ ਦੇ ਵਿੱਚ ਆਏ ਨੇ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਖਰੋੜ ਸਾਹਿਬ। ਮੈਂ ਇੱਕ ਵਾਰ ਫਿਰ ਨੌਜਵਾਨ ਸਾਡੇ ਬੱਚੇ ਵੀਰ ਭੈਣ ਭਰਾ ਵਾਹਵਾ ਗਿਣਤੀ 'ਚ ਆਏ ਨੇ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪਿਛਲੇ 40 ਸਾਲ ਤੋਂ ਆਪਣਾ ਰਾਜ ਭਾਗ ਲੈਣ ਦਾ ਜੋ ਇਹ ਪ੍ਰੋਜੈਕਟ ਹੈ, ਜੋ ਇਹ ਸੰਘਰਸ਼ ਹੈ, ਉਸ ਨੂੰ ਚਲਾ ਰਹੇ ਹਾਂ। ਲੇਕਿਨ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕੰਮ ਨੂੰ ਸੰਭਾਲੋ। ਅਸੀਂ ਤੁਹਾਡੇ ਨਾਲ ਪਿੱਛੇ ਖੜ ਕੇ ਮਦਦ ਕਰਾਂਗੇ, ਜੋ ਵੀ ਸਾਡੀ ਮਦਦ ਦੀ ਲੋੜ ਹੋਏ, ਕਿਸੇ ਤਰ੍ਹਾਂ ਦੀ ਵੀ ਲੋੜ ਹੋਏ। ਲੇਕਿਨ ਸਾਡੀ ਇਹ ਬੇਨਤੀ ਹੈ ਸਾਰੇ ਯੂਥ ਨੂੰ, ਸਾਰਿਆਂ ਨੂੰ ਹੀ, ਕਿ ਇਹ ਤੁਹਾਡਾ ਫਰਜ਼ ਹੈ, ਤੁਹਾਡੀ ਕੌਮ ਨਾਲ ਤੁਸੀਂ ਰਾਜ ਕਰਨਾ ਹੈ। ਸੋ ਤੁਸੀਂ ਪਲੀਜ਼ ਅੱਗੇ ਆਇਆ ਕਰੋ, ਅੱਗੇ ਆ ਕੇ ਆਪਣੀ ਜ਼ਿੰਮੇਵਾਰੀਆਂ ਸੰਭਾਲੋ, ਆਪਣੇ ਸਾਰੇ ਜੋ ਕਾਰਜ ਹੈ ਇਸੇ ਤਰ੍ਹਾਂ ਕਰੋ। ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਿੱਖਾਂ ਦਾ ਆਪਣਾ ਰਾਜ ਭਾਗ ਖਾਲਿਸਤਾਨ ਬਹੁਤ ਛੇਤੀ ਮਿਲੇਗਾ ਤੇ ਤੁਸੀਂ ਆਜ਼ਾਦ ਫਿਜ਼ਾ ਦੇ ਵਿੱਚ, ਦੁਨੀਆ ਦੇ ਵਿੱਚ ਸਿੱਖ ਜੋ ਹਨ ਆਜ਼ਾਦੀ ਦੇ ਸੰਗ ਮਾਣ ਸਕਣਗੇ, ਆਜ਼ਾਦੀ ਨਾਲ ਸਾਹ ਨਾਲ ਰਹਿ ਸਕਣਗੇ। ਹੁਣ ਮੈਂ ਬੇਨਤੀ ਕਰਾਂਗਾ ਭਾਈ ਨਰਿੰਦਰ ਸਿੰਘ ਜੀ ਹੁਣੀ, ਜੇ ਹੋਰ ਕੋਈ ਬੁਲਾਰੇ ਸਾਡੇ ਬਾਹਰੋਂ ਆਏ ਹਨ, ਕੋਈ ਖਰੋੜ ਸਾਹਿਬ ਕੋਈ ਹੋਰ ਹੋਵੇ ਸਿੰਘ ਕਿਸੇ ਨੂੰ, ਤੇ ਆ ਜਾਓ। ਅਸੀਂ ਸਾਡੇ ਕੋਲ ਅੱਧਾ ਘੰਟਾ ਹੈਗਾ, ਪਲੇਟਫਾਰਮ ਖੁੱਲ੍ਹਾ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਹੈ। ਹਾਂਜੀ ਲਾਕਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਵਰਕਰ ਅਸੀਂ ਪਹੁੰਚੇ ਆ ਇਸ ਧਰਤੀ ਤੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਿੰਘੋ ਨੌਜਵਾਨੋ, ਤੁਹਾਨੂੰ ਦੱਸਣਾ ਚਾਹੁੰਦੇ ਆ ਤਾਂ ਜਿਹੜੇ ਮੇਰੇ ਵੀਰ ਮੇਰੇ ਬਰਾਬਰ ਖੜੇ ਨੇ ਚਿੱਟਿਆਂ ਦਾੜਿਆਂ ਵਾਲੇ, ਅਸੀਂ 1990 ਦੇ ਦਹਾਕੇ ਦੇ ਵਿੱਚ ਇੱਥੇ ਪਹੁੰਚੇ ਸੀ, ਪਰ ਉਦੋਂ ਵੀ 10-10 ਹਜ਼ਾਰ ਦਾ ਇਕੱਠ ਹੁੰਦਾ ਸੀ। ਆਪਾਂ ਉਹ ਸ਼ਹੀਦਾਂ ਦਾ ਖੂਨ ਡੁੱਲਿਆ, ਉਹਦੇ ਕਰਕੇ ਅਮਰੀਕਾ ਦੇ ਵਿੱਚ 90 ਤੋਂ ਪਹਿਲਾਂ ਜਦੋਂ ਬੰਦਾ ਆਉਂਦਾ ਸੀ ਸ਼ਾਮ ਨੂੰ ਜਹਾਜ਼ ਚਾੜ ਦਿੰਦੇ ਸੀ। 1990 ਦੇ ਵਿੱਚ ਇਹ ਲਾ ਬਣਿਆ ਵੀ ਸਿੱਖਾਂ ਨੂੰ ਪੋਲੀਟੀਕਲ ਸੈੱਲ ਮਿਲੇ, ਸਾਨੂੰ ਮਿਲੀ, ਸਾਡੇ ਪਰਿਵਾਰ ਆਏ, ਬਹੁਤਾਂ ਦੇ ਪਰਿਵਾਰ ਆਏ, ਪਰ ਬਹੁਤ ਬੰਦੇ ਜਦੋਂ ਸੈਟਅਪ ਹੋ ਜਾਂਦੇ ਨੇ, ਕਿਰਤਕਣ ਹੋ ਜਾਂਦੇ ਨੇ। ਪਰ ਸਿੰਘੋ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਔਰ ਸ਼ਹੀਦਾਂ ਦੇ ਦੇਣਦਾਰ ਹਾਂ, ਜਿਨ੍ਹਾਂ ਦੇ ਖੂਨ ਦਾ ਅਸੀਂ ਮੁੱਲ ਵੱਟ ਰਹੇ ਹਾਂ। ਭੁੱਲਿਆ ਨਾ ਕਰੋ ਆਪਣਾ ਦਸਵੰਧ। ਉਸ ਧਰਤੀ ਤੇ ਜਿਹੜੇ ਪਰਿਵਾਰ ਆਪਣੇ ਸ਼ਹੀਦ ਪਰਿਵਾਰ ਸ਼ਹੀਦ ਹੋਏ ਨੇ, ਸ਼ਹੀਦ ਪਰਿਵਾਰਾਂ ਦੇ ਭਚੰਗੀਆਂ ਨੇ ਆਪਣੇ ਸਿਰ ਖਾਲਿਸਤਾਨ ਲਈ ਲਾਏ ਨੇ, ਉਹਨਾਂ ਪਰਿਵਾਰਾਂ ਦੀ ਰੱਖਿਆ ਕਰੋ ਆਪਦੇ ਪਿੰਡਾਂ ਵਿੱਚ, ਆਪਦੇ ਜ਼ਿਲ੍ਹੇ ਦੇ ਵਿੱਚ। ਇਹ ਸਾਡਾ ਇੱਕ ਲਾਖੀ ਫਰਜ਼ ਆ। ਜਿਵੇਂ ਤੁਸੀਂ ਅੱਜ ਆਏ ਹੋ, ਜ਼ਿੰਦਗੀ ਭਰ ਇੱਥੇ ਆਉਂਦੇ ਰਹਿਣਾ। ਇਹ ਸੂਰਾ ਸੋ ਪਹਿਚਾਨੀ ਹੈ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਵਾਲੀ ਗੱਲ ਹੈ। ਜਦੋਂ ਪਿੱਛੇ ਸਾਡਾ ਭਾਈ ਪੰਜਵੜ, ਭਾਈ ਖੰਡਾ ਤੇ ਜਦੋਂ ਨਿੱਜਰ ਸ਼ਹੀਦ ਕੀਤੇ ਆ ਨਾ, ਉਦੋਂ ਇੱਥੇ ਉਸ ਦਿਨ ਅਸੀਂ ਮੁਜ਼ਾਹਰਾ ਕੀਤਾ ਸੀ। ਪਰ ਜਿਹੜੇ ਅਸੀਂ ਪੁਰਾਣੇ ਸਿੰਘ ਪਹੁੰਚੇ ਸੀ, ਕਿਹਾ ਨੇ ਬਦਲਦਾ ਕਿਹਾ ਆਹ ਕਰੋ, ਹਰਪ੍ਰੀਤ PhD ਸਾਡੇ ਸਿੰਘ ਜਿਹੜੇ ਸ਼ਹੀਦ ਕੀਤੇ ਆ ਪਾਕਿਸਤਾਨ ਦੇ ਵਿੱਚ, ਉਦੋਂ ਕਹਿੰਦੇ ਸੀ ਕਿ ਆਪ ਕਿਸ ਦਾ ਨੰਬਰ ਹੈ। ਜਦੋਂ ਉਸ ਸਮੇਂ ਕਈਆਂ ਸਾਡੇ ਵੀਰਾਂ ਨੇ ਬੜਾ ਸਾਨੂੰ ਕਿਹਾ ਵੀ ਮੈਂ ਕਿਹਾ ਭਾਈ, ਜਦੋਂ ਨਾ ਪੂਰੀ ਅੱਤ ਹੁੰਦੀ ਆ, ਸਿੱਖ ਵੀ ਸਿਰੇ ਦਾ ਬੇਰ ਝਾੜਦੇ ਆ ਔਰ ਗੁਰੂ ਕਲਾ ਵਰਤਾਊਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਐਸੀ ਕਲਾ ਵਰਤਾਈ ਹੈ ਕਿ ਹਿੰਦੁਸਤਾਨ ਦੀ ਧਰਤੀ ਤੇ ਜਿਹੜੇ ਇਹਨਾਂ ਦੇ ਚੈਨਲ ਨੇ, ਟੋਕੜ ਬੋਝ ਕਹਿੰਦੇ ਸੀ ਅਗਲਾ ਨੰਬਰ ਕਿਸਕਾ ਹੈ, ਅਬ ਹਮ ਜੇ ਕਰ ਦਿਆ। ਓਏ ਅਸੀਂ ਤਾਂ ਤੁਹਾਨੂੰ ਗੱਡੀ ਚਾੜ ਕੇ ਜਰਨ ਬੈਲਦਿਆਂ ਨੂੰ ਕਿਹਾ ਸੀ ਚੜਾਇਆ। ਅਸੀਂ ਤਾਂ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਠੋਕ ਕੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੇ ਕਿਹਾ ਸੀ ਚਾੜਤੀ ਗੱਡੀ। ਸਾਡੇ ਤਾਂ ਬੇਅੰਤਾ ਬੁੱਚੜ, ਭਾਈ ਦਲਾਵਰ ਸਿੰਘ ਨੇ, ਭਾਈ ਲਖਵਿੰਦਰ ਸਿੰਘ ਤੇ ਭਾਈ ਰਾਜੋਆਣਾ ਨੇ ਗੱਡੀ ਚੜਾ ਕੇ ਕਿਹਾ ਵੀ ਅਸੀਂ ਚੜਾਈ ਆ। ਜੇ ਤੁਸੀਂ ਆਪਦੀ ਪਿਓ ਦੀ ਲਾ ਦੋ ਤਾਂ ਹੁਣ ਕਹੋ ਪੁੱਤ ਵੀ ਅਸੀਂ ਤੁਹਾਡੇ ਸਿੰਘ ਸ਼ਹੀਦ ਕੀਤੇ ਆ, ਤੁਸੀਂ ਲੋਕੇ ਬੈਠੇ ਹੋ। ਮਹਾਰਾਜ ਨੇ ਐਸੀ ਕਲਾ ਵਰਤਾਈ ਆ। ਅੱਜ 5 ਦੇਸ਼ ਦੁਨੀਆ ਭਰ ਦੇ ਜਿਹੜੇ ਸਿੱਖਾਂ ਦੀ ਪਿੱਠ ਤੇ ਖੜੇ ਹੋ ਗਏ ਨੇ। ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਤਖਤ ਪਰ ਬਹਿਗੀ ਆਪ ਗੁਰੂ ਕੀ ਫੌਜ,
शतर चलेंगे शीश पर, बड़ी करेगी मौज। जिंदाबाद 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 जिंदाबाद। बात की राज करेगा, राज करेगा अकाल तख्त तो आई आवाज। पिंडरा वाले संत सिपाही, पिंडरा वाले संत सिपाही। What we want, what we want, India out of, India out of, Sheikh Timur, Sheikh Timur, तिहाड़ जेल चो आई आवाज, तिहाड़ जेल चो आई आवाज। सिंधो ताड़ी सोचते, चीतो ताड़ी सोचते। खालिस्तान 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 बोले सोनिया। मनु साडी दातरी, असी मनु दे सोए, ज्यों ज्यों मनु वढदा असी दून सुहाने होए। ये साडा इतिहास जिहड़ा मुगलों के टाइम तो दसदा। उत्थे मुगलों ने राज किया, उत्थे गोरिया ने राज किया, ਉਹਦੇ ਤੋਂ ਬਾਅਦ ਤੁਹਾਡਾ ਰਾਜ ਆਇਆ ਵਾ। ਇਹ ਤੁਸੀਂ ਵੇਖਿਆ ਵਾ ਕਿ ਸਿੰਘ ਜਿਹੜੇ ਨੇ ਪੰਜਾਬੀ ਜਿਹੜੇ ਨੇ, ਮੈਂ ਪੰਜਾਬ ਦੀ ਗੱਲ ਕਰਾਂਗਾ, ਪ੍ਰਦੇਸ਼ ਪੰਜਾਬ ਦੀ ਗੱਲ ਕਰਾਂਗਾ, ਕਿਉਂਕਿ ਤੁਸੀਂ ਵੱਖ-ਵੱਖ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਿੱਖ ਕੌਮ ਤੇ ਤਸ਼ੱਦਦ ਢਾਇਆ, ਬਜਾਏ ਕਿ ਤੁਸੀਂ ਆਪ ਇੱਕ ਅੱਤਵਾਦੀ ਸੀ, ਤੁਸੀਂ ਸਿੱਖ ਕੌਮ ਨੂੰ ਅੱਤਵਾਦੀ ਕਿਹਾ। ਅੱਜ ਸਾਨੂੰ ਲੋੜ ਕੀ ਪਈ ਇੱਥੇ ਆਉਣ ਦੀ, ਕਿਉਂਕਿ ਭਿੰਡਰਾਂ ਵਾਲਿਆਂ ਨੇ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰੋਗੇ, ਜਿਸ ਦਿਨ ਦਰਬਾਰ ਸਾਹਿਬ ਤੇ हिंद की फौज आएगी, उस दिन अकाल तख्त खालिस्तान की नींह रखी जाएगी। सो सन 1986 ਦੇ ਵਿੱਚ ਖਾਲਸਾ ਪੰਥ ਸਰਬੱਤ ਖਾਲਸਾ ਸਦਕੇ ਉਦੋਂ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ। ਅਸੀਂ ਤੁਹਾਡੇ ਕੋਲ ਭੀਖ ਨਹੀਂ ਮੰਗਦੇ, ਇਹ ਸਾਡੀ ਡਿਮਾਂਡ ਨਹੀਂ ਗੀ, ਇਹ ਸਾਡਾ ਹੱਕ ਆ ਜੋ ਸਾਨੂੰ ਮਿਲਣਾ ਚਾਹੀਦਾ ਵਾ। ਜਦੋਂ ਸਾਡੀ ਤੁਹਾਡੀ ਬਣਦੀ ਨਹੀਂ ਗੀ ਤੇ ਫਿਰ ਇੱਥੇ ਇਕੱਠੇ ਕਿੱਦਾਂ ਪਾ ਰਹਿ ਸਕਦੇ ਆ। ਇਹ ਮੈਸੇਜ ਜਿਹੜਾ ਵਾ ਇਹ ਅਸੀਂ ਇੰਡੀਆ ਗਵਰਨਮੈਂਟ ਨੂੰ ਦੇਣਾ ਚਾਹੁੰਦੇ ਆ, ਕਿਉਂਕਿ किसान मोर्चा लगा तकरीबन 13 महीने किसान मोर्चा चलिया वा। किसान मोर्चे के टाइम से प्रधानमंत्री मोदी ने यह गल कही सी कि मैं जिहड़े बंदी सिंह रिहा करांगा। खालसा जी आप सारे जानते हैं, जिन्हें भी इत्थे एकत्र होए हैं जां जिहड़े एम्बैसी दे विच बैठे आ, कि की वो मोदी ने अपना बंद पूरा किया, क्यों असीं बंदी सिंघां दी रिहाई मंगदे आ। अज उन्होंने अपनी जिन्नियां सजावां सी डबल जिहड़ियां उन्हां भुगत लियां वा जेलों दे विच बह के, अज भी उन्होंने साफ नहीं मिल रहा। वो एक ਜਿਹੜੇ 2-4 ਸਾਡੇ ਸਰੂਪ ਦੇ ਵਿੱਚ ਜਾਂ ਬਿੱਟਾ ਲਾ ਲਓ ਜਾਂ ਇੱਕ ਤਾਂ ਹੋਰ ਲਾ ਲਓ, ਉਹ ਬੜੀ ਰੌਲੀ ਪਾਉਂਦੇ ਆ ਵੀ ਮਤਲਬ ਇਹ ਜਿਹੜੇ ਬਾਹਰ ਆ ਕੇ ਇਹਨਾਂ ਆਪਣਾ ਦੋਸ਼ ਨਹੀਂ ਕਬੂਲਦੇ। ਦੋਸ਼ ਕਾਹਦਾ ਕਬੂਲਣ, ਦੋਸ਼ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਆ। ਮੰਨ ਲਓ ਜੇ ਉਹਨਾਂ ਨੇ ਕੁਝ ਕੀਤਾ ਤਾਂ ਉਹਦੀ ਸਜ਼ਾ ਉਹਨਾਂ ਨੂੰ ਡਬਲ ਮਿਲ ਗਈ ਆ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਹਮੇਸ਼ਾ ਹੀ ਜਿਹੜਾ ਵਾ ਜਿੱਥੇ ਜਿੱਥੇ ਵੀ ਪੰਜਾਬੀ ਵਸਦਾ ਵਾ ਉਹ ਇਹਨਾਂ ਐਮਬੈਸੀਆਂ ਦੇ ਮੋਹਰੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਮੁਜ਼ਾਹਰਾ ਕਰਦੇ ਰਹਿਣਗੇ। ਆਪਣੇ ਖਾਸ ਤਰ੍ਹਾਂ ਦੀ ਡਿਮਾਂਡ ਜਿਹੜੀ ਆ ਉਹ ਇਸੇ ਤਰ੍ਹਾਂ ਨਿਰੰਤਰ ਰਹੇਗੀ। ਮੈਂ ਸਮੁੱਚੀਆਂ ਸੰਗਤਾਂ ਦਾ ਇੱਥੇ ਟਰਾਈ ਸਟੇਟ ਦੀਆਂ ਈਸਟ ਕੋਸਟ ਦੀਆਂ ਸਮੁੱਚੀਆਂ ਸੰਗਤਾਂ ਆਈਆਂ ਉਹਨਾਂ ਦਾ ਸਾਰਿਆਂ ਦਾ ਸਿੱਖ ਸੁਸਾਇਟੀ ਵੱਲੋਂ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡਾ ਆਪਣਾ ਦੇਸ਼ ਰਾਜ ਨਹੀਂ ਮਿਲਦਾ ਉਦੋਂ ਅਸੀਂ ਇੱਦਾਂ ਹੀ ਸੰਘਰਸ਼ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿੱਚ ਸਾਡੇ ਵੀਰ ਮਨਜੀਤ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਹਨ, ਉਹ 2-4 ਮਿੰਟ ਸੰਗਤਾਂ ਨੂੰ ਸੰਬੋਧਨ ਕਰਨਗੇ। ਉਸ ਤੋਂ ਬਾਅਦ ਸਾਡੀ ਭੈਣ ਜੀ ਪਰਮਜੀਤ ਕੌਰ ਨਿਊਯਾਰਕ ਤੋਂ ਆਏ ਨੇ, ਉਹ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਵੇਖ ਰਿਹਾ ਕਿ ਇਹ ਜਿੰਨੀ ਸੰਗਤ ਇੱਥੇ ਆਈ ਆ ਤੇ ਮੇਰਾ ਜਿਹੜਾ ਜਿਗਰਾ ਸੀ ਉਹ ਬਹੁਤ ਖੁਸ਼ ਹੋਇਆ ਇਹ ਸੰਗਤ ਵੇਖ ਕੇ, ਇਹ ਉਹਨਾਂ ਦਾ ਜਜ਼ਬਾ ਵੇਖ ਕੇ, ਨੌਜਵਾਨ ਵੇਖ ਕੇ। ਮੈਂ ਇੱਕ ਪਾਕਿਸਤਾਨੀ ਆ ਤੇ ਮੈਂ ਪਾਕਿਸਤਾਨ ਤੋਂ ਆਇਆ ਤੇ ਮੈਂ ਇਹਦਾ ਜਿਹੜਾ ਜਜ਼ਬਾ ਸੀਗਾ ਇਹਦਾ ਵੇਖ ਕੇ ਮੈਂ ਬੇਨਤੀ ਕੀਤੀ ਕਿ ਮੈਂ 2 ਮਿੰਟ ਗੱਲ ਕਰਾਂਗਾ ਜ਼ਰੂਰ। ਪਾਕਿਸਤਾਨ ਤੁਹਾਡੇ ਨਾਲ ਹੈਗਾ, ਜਿੱਦੇ ਅਸੀਂ ਸਾਰੇ ਡਾਕਟਰ ਸਾਡੀ ਐਸੋਸੀਏਸ਼ਨ ਆ ਪਾਕਿਸਤਾਨ ਦੀ ਇੱਥੇ US ਦੇ ਵਿੱਚ, ਉਹ ਵੀ ਤੁਹਾਡੇ ਨਾਲ ਆ।
ਜਿੰਨਾ ਇੱਕ ਹੋ ਸਕੇਗਾ ਅਸੀਂ ਆਪਣੇ ਪੰਥ ਦੇ ਵਾਸਤੇ, ਆਪਣੀ ਜ਼ਮੀਨ ਦੇ ਵਾਸਤੇ ਲੜਾਂਗੇ। ਇਹ ਸਾਡੀ ਫਸਟ ਪ੍ਰਾਇੋਰਿਟੀ ਆ। ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਕਰਾਂਗੇ ਤੇ ਇਸ ਤੋਂ ਬਾਅਦ ਜਿਹੜੀ ਪਿੰਡਰਾਵਾਲੀਆਂ ਦੀ ਸੋਚ ਹੈਗੀ ਉਹ ਇੱਕ ਦਿਨ ਜ਼ਰੂਰ ਸੱਚ ਹੋਵੇਗੀ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ ਜੀ। ਹੁਣ ਭੈਣ ਜੀ ਪਰਮਜੀਤ ਕੌਰ ਜੋ ਕਿ ਨਿਊਯਾਰਕ ਤੋਂ ਆਏ ਨੇ, ਉਹ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਪਰਮਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿਊਯਾਰਕ ਤੋਂ ਆਏ ਹਾਂ ਤੇ ਪਹਿਲਾਂ ਤਾਂ ਮੈਂ ਆਪ ਸਭ ਸੰਗਤਾਂ ਦਾ ਕੋਟ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜੇ ਆ। ਤੁਹਾਨੂੰ ਪਤਾ ਕਿ ਸਿੱਖ ਕੌਮ ਐਸੀ ਕੌਮ ਹੈ ਕਿ ਜੋ ਕਦੇ ਹਾਰਦੀ ਨਹੀਂ ਆ, ਤੇ ਜਿਸ ਚੀਜ਼ ਦੇ ਅਸੀਂ ਮਗਰ ਪੈ ਜਾਈਏ ਉਹ ਅਸੀਂ ਆਪਣੀ ਜਿੱਤ ਪ੍ਰਾਪਤ ਹਮੇਸ਼ਾ ਕਰਕੇ ਰਹਿੰਦੇ ਆ। ਠੀਕ ਆ, ਤਾਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਕਿ ਸਾਡੇ ਸਿੱਖਾਂ ਦੇ ਉੱਤੇ ਜੋ ਤਸ਼ੱਦਦ ਹੋ ਰਹੇ ਆ ਉਹ ਨਹੀਂ ਹੋਣੇ ਚਾਹੀਦੇ, ਤੇ ਉਹਦੇ ਵਾਸਤੇ ਅਸੀਂ ਇਕਜੁੱਟ ਹੋ ਕੇ ਇੱਥੇ ਇਕੱਠੇ ਇਸੇ ਵਾਸਤੇ ਹੋਇਆ ਕਿ ਅਸੀਂ ਖਾਲਿਸਤਾਨ ਬਣਾਉਣਾ ਆ ਤੇ ਬਣਾ ਕੇ ਰਹਿਣਾ ਆ। ਇਸ ਕਰਕੇ ਸਾਰੀ ਸੰਗਤ ਅਸੀਂ ਇਕਜੁੱਟ ਹੋ ਕੇ ਜੋ ਅਸੀਂ ਚੀਜ਼ ਕਾਮਯਾਬੀ ਵਾਸਤੇ ਇੱਥੇ ਆਏ ਆ ਤਾਂ ਉਹ ਅਸੀਂ ਕਾਮਯਾਬੀ ਪ੍ਰਾਪਤ ਕਰਨੀ ਆ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਖਿਮਾ ਦੀ ਜੱਜ ਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭੈਣ ਜੀ ਤੁਹਾਡਾ ਆਉਣ ਦਾ, ਤੇ ਬੀਬੀਆਂ ਦਾ ਖਾਸ ਕਰਕੇ ਯੋਗਦਾਨ ਬਹੁਤ ਹੈ ਤੁਹਾਡਾ, ਤੇ ਅਸੀਂ ਚਾਹਾਂਗੇ ਕਿ ਬੀਬੀਆਂ ਹੋਰ ਵੀ ਸਫਲ ਹੋਣ। ਹੁਣ ਸਾਡੇ ਵੀਰ ਜਸਪੀਰ ਸਿੰਘ ਜੀ ਨਿਊਯਾਰਕ ਤੋਂ ਜੋ ਕਿ ਸਿੱਖ ਯੂਥ ਆਫ ਅਮਰੀਕਾ ਦੇ ਪ੍ਰਧਾਨ ਵੀ ਨੇ, ਉਹ ਸੰਗਤਾਂ ਨੂੰ ਸੰਬੋਧਨ ਕਰਨਗੇ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਸਾਰੇ ਸਿੰਘ ਇੱਥੇ ਇਕੱਠੇ ਹੋਏ ਆ, ਇਹਨਾਂ ਵਿੱਚ ਹਜ਼ਾਰਾਂ ਬਲਬਲੇ ਜਿਹੜੇ ਨੇ ਸਾਡੇ ਮਨਾਂ ਵਿੱਚ ਪ੍ਰਵੇਲ ਕਰ ਰਹੇ ਨੇ, ਭੱਜੇ ਫਿਰਦੇ ਨੇ। ਪਰ ਇੱਕ ਉੱਚ ਬਲਬਲਾ ਜਿਹੜਾ ਉਹ ਇਹ ਹੈ ਕਿ ਇਹ ਜਿੱਥੇ ਵੀ ਇਹ ਤਿਰੰਗਾ ਝੰਡਾ ਸਾਨੂੰ ਦਿਸਦਾ, ਇਹ ਸਾਡੇ ਮਨਾਂ ਨੂੰ ਬਹੁਤ ਅੱਗ ਲਾਉਂਦਾ, ਤੇ ਉਹਦੇ ਵਾਸਤੇ ਸਾਨੂੰ ਜਿਹੜੀ ਸਾਡੇ ਗੁਰੂ ਸਾਹਿਬ ਨੇ ਤਿਆਰੀ ਕਰਾਈ ਹੈ ਉਹ ਸਾਡੇ ਆਹ ਪਰਚਮ ਨੇ। ਸੋ ਅਸੀਂ ਇਸ ਗੱਲੋਂ ਬੜੇ ਆਪਣੇ ਆਪ ਨੂੰ ਬੜੇ ਭਾਗੀ ਵੀ ਸਮਝਦੇ ਹਾਂ ਕਿ ਇਹ ਲੜਾਈ ਲੜਦੇ ਹੋਏ ਪਿਛਲੇ 30 ਸਾਲਾਂ ਤੋਂ ਅਸੀਂ ਇਸ ਤਿਰੰਗੇ ਦੀ ਜਿੱਥੇ ਵੀ ਹੈਗਾ ਵੇਖਦੇ ਹਾਂ, ਇਹਦੀ ਵਿਰੋਧਤਾ ਇਹਨਾਂ ਝੰਡਿਆਂ ਨਾਲ ਹੀ ਕਰਦੇ ਹਾਂ। ਸੋ ਇੱਕ ਬੇਨਤੀ ਤਾਂ ਇਹ ਹੈ ਵੀ ਜਿਹੜੇ ਨੌਜਵਾਨ ਵੀਰ ਆਏ ਨੇ ਵੀਰੋ, ਇਹ ਜਿਹੜੇ ਝੰਡੇ ਤੁਹਾਡੇ ਮੋਢਿਆਂ ਤੇ ਬਹੁਤ ਸੋਭਦੇ ਨੇ, ਇਹ ਇਦਾਂ ਹੀ ਸੋਭਦੇ ਰਹਿਣੇ ਚਾਹੀਦੇ ਆ। ਤੇ ਗੁਰੂ ਸਾਹਿਬ ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹ ਵੀ ਇਹੀ ਹੈ। ਗੁਰੂ ਸਾਹਿਬ ਨੇ ਸਾਨੂੰ ਸਿੱਖ ਨਿਆਂਕਾਰੀ ਮਨੁੱਖ ਦੇ ਰੂਪ ਵਿੱਚ ਪੈਦਾ ਕੀਤਾ, ਤੇ ਜੇ ਅਸੀਂ ਆਪਦੇ ਨਾਲ ਨਾ ਨਿਆਂ ਲੈ ਸਕੇ ਤਾਂ ਫਿਰ ਅਸੀਂ ਆਪਦੇ ਜ਼ਿੰਮੇਵਾਰੀ ਤੋਂ ਭਗੌੜੇ ਹੋਵਾਂਗੇ। ਸਿੱਖ ਦਾ ਜਿਹੜਾ ਜੀਵਨ ਆ ਉਹ ਜਾਂ ਜਿਹਨੂੰ ਇੱਕ ਵੱਡੇ ਰੂਪ 'ਚ ਕਿਹਾ ਜਾਂਦਾ ਜਾਂ ਬਾਗੀ ਹੈ ਜਾਂ ਬਾਦਸ਼ਾਹ, ਜਿਹੜੀ ਉਹਦੀ ਐਕਸਪਲੇਨੇਸ਼ਨ ਹੈ ਉਹ ਇਹ ਹੈ, ਜਾਂ ਸਿੱਖ ਜੱਦੋਜਹਿਦ 'ਚ ਹੈ ਜਾਂ ਉਹ ਫਿਰ ਪ੍ਰਾਪਤੀ ਦੇ ਮੁੱਢ ਤੇ ਬੈਠਾ। ਸੋ ਅੱਜ ਅਸੀਂ ਜੋ ਜੱਦੋਜਹਿਦ ਦਾ ਰੂਪ ਦੇਖ ਰਹੇ ਹਾਂ, ਉਹ ਲੜਾਈ ਸਾਡੀ ਉਸ ਮੁਲਕ ਨਾਲ ਆ ਜਿਹਨੇ ਸਾਡੇ ਨਾਲ ਹਰ ਛਲ ਕਪਟ ਕਰਦਿਆਂ, ਸਾਡੇ ਤੇ ਹਰ ਜ਼ੁਲਮ ਕਰਦਿਆਂ ਸਾਨੂੰ ਆਪਣੇ ਵੱਲੋਂ ਗੁਰੂ ਸਾਜੀ ਕੌਮ ਨੂੰ ਮਿਟਾਉਣ ਦਾ ਯਤਨ ਕੀਤਾ, ਜਿਹਦੇ ਅਨੇਕਾਂ ਰੂਪ ਨੇ। ਬਹੁਤ ਵੱਡੀ ਇੱਕ ਲੰਮੀ ਚੌੜੀ ਵਿਆਖਿਆ ਹੈ, ਪਰ ਇਹ ਕੌਮ ਗੁਰੂ ਪਾਤਸ਼ਾਹ ਦੀ ਸਾਜੀ ਹੋਈ ਕੌਮ, ਇਹ ਇਸ ਬ੍ਰਾਹਮਣੀਕਲੀ ਸਿਸਟਮ ਦੇ ਅਗੇਂਸਟ ਖੜਨ ਵਾਲੀ ਕੌਮ, ਜ਼ੁਲਮ ਜ਼ਬਰ ਦੇ ਵਿਰੁੱਧ ਖੜਨ ਵਾਲੀ ਕੌਮ, ਟੰਨ ਵਾਲੀ ਕੌਮ। ਇਹਦੇ ਸੀਨੇ ਮਹਾਰਾਜ ਨੇ ਬਹੁਤ ਜ਼ੋਰਾਵਰ ਬਣਾਏ ਨੇ, ਤੇ ਇਹ ਸੀਨੇ ਸਦਾ ਜ਼ੁਲਮ ਦੇ ਵਿਰੁੱਧ, ਇਸ ਬ੍ਰਾਹਮਣੀਕਲੀ ਸਿਸਟਮ ਦੇ ਵਿਰੁੱਧ ਜੂਝਦੇ ਰਹਿਣਗੇ, ਭਾਵੇਂ ਸ਼ਹਾਦਤਾਂ ਪਾਉਣੀਆਂ ਪੈਣ, ਭਾਵੇਂ ਉਹ ਸਾਨੂੰ ਬਾਹਰ ਆ ਕੇ ਮਾਰਨ ਦੇ ਯਤਨ ਕਰਨ। ਪਰ ਇਹ ਸੀਨੇ ਨੇ ਜਿਹੜੇ ਇਹ ਹੋਰ ਰੂਪ ਵਿੱਚ ਦੂਣੇ ਚੌੜੇ ਸਵਾਏ ਹੋ ਕੇ ਇਸ ਜ਼ੁਲਮ ਦਾ ਟਾਕਰਾ ਕਰਦੇ ਰਹਿਣਗੇ। ਕਿਉਂਕਿ ਇੱਕ ਗੱਲ ਸਾਨੂੰ ਗੁਰੂ ਪਾਤਸ਼ਾਹ ਨੇ ਬੜੀ ਜਿਹੜੀ ਸੁਦ੍ਰਿੜਤਾ ਨਾਲ ਸਾਨੂੰ ਸਾਡੇ ਮਨਾਂ 'ਚ ਪਾਈ ਆ ਕਿ ਸਾਨੂੰ ਲੜਨਾ ਬਹੁਤ ਵਧੀਆ ਸਿਖਾਇਆ, ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਲੜਾਈ ਵਿੱਚ ਕਿਤੇ ਨਹੀਂ ਖੜ ਸਕੋਗੇ। ਇਹ ਖਾਲਸਾ ਗੁਰੂ ਸਾਹਿਬ ਨੇ 1.25 ਲੱਖ ਨਾਲ ਲੜਾਉਣ ਦੇ ਕਾਬਲ ਬਣਾਇਆ ਹੋਇਆ। ਇਸ ਵਿੱਚ ਜੋ ਸਪਿਰਿਟ ਹੈ, ਜੰਗੀ ਸਪਿਰਿਟ ਹੈ, ਹੱਕ ਸੱਚ ਲੈਣ ਦੀ ਸਪਿਰਿਟ ਹੈ, ਉਹ ਕਦੇ ਮਾਰੀ ਨਹੀਂ ਜਾ ਸਕੇਗੀ। ਅੱਜ ਜੋ ਰੂਪ ਹੈ ਸਾਡੀ ਲੜਾਈ ਦਾ, ਉਹਦੀ ਪ੍ਰਾਪਤੀ ਸਰਬੱਤ ਦੇ ਭਲੇ ਤੋਂ ਸ਼ੁਰੂ ਹੋ ਕੇ ਅੱਜ ਦੇ ਰੂਪ ਖਾਲਿਸਤਾਨ ਦੀ ਪ੍ਰਾਪਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ। ਸੋ ਅਸੀਂ ਗਾਹੇ ਬਗਾਏ ਜਦੋਂ ਵੀ ਸਾਨੂੰ ਜੋਸ਼ ਪੈਂਦਾ
ਖਾਲਿਸਤਾਨ ਸਾਡੇ ਮੂੰਹ ਅਵੱਸ਼ ਨਿਕਲਣਾ ਚਾਹੀਦਾ ਹੈ। ਇਹ ਨਾਰਾ ਸਦਾ ਬੁਲੰਦ ਰਹੇ। ਇਹ ਪ੍ਰਾਪਤੀ ਸਾਡੇ ਸਮਿਆਂ ਦੀ ਵੱਡੀ ਪ੍ਰਾਪਤੀ ਹੈ ਕਿ ਅਸੀਂ ਇਸ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਇਹ ਲੜਾਈ ਇਸ ਪ੍ਰਾਪਤੀ ਦੀ ਬੁਲੰਦੀ ਤੱਕ ਜਾਰੀ ਰਹੇਗੀ। ਇਹ ਸਾਡਾ ਵਿਸ਼ਵਾਸ ਹੈ, ਇਹ ਸਾਡਾ ਸਿਦਕ ਹੈ, ਇਹ ਸਿੱਖੀ ਦ੍ਰਿੜਤਾ ਤੇ ਗੁਰੂ ਸਾਹਿਬ ਦੇ ਭਰੋਸੇ ਦਾ ਇੱਕ ਬੇਮਿਸਾਲ ਮਿਲਣ ਹੈ। ਅਸੀਂ ਆਸ ਕਰਦੇ ਹਾਂ ਕਿ ਮਹਾਰਾਜ ਸਾਡੇ ਤੋਂ ਸੇਵਾ ਲੈ ਕੇ ਇਸ ਲੜਾਈ ਵਿੱਚ ਸਾਨੂੰ ਹਮੇਸ਼ਾ ਸ਼ਾਮਲ ਕਰਨ ਦਾ ਵਡਭਾਗੀ ਸਮਾਂ ਬਖਸ਼ਦਾ ਰਹੇ। ਸੋ ਗੁਰੂ ਪਿਆਰਿਓ, ਇਸ ਲੜਾਈ ਦਾ ਜੋ ਮੂਲ ਆਧਾਰ ਹੈ ਉਹ ਨਿਆਂ ਦੀ ਪ੍ਰਾਪਤੀ ਹੈ। ਅਨਿਆਂ ਵਿਰੁੱਧ ਲੜਾਈ ਹੈ ਜੋ ਗੁਰੂ ਵੱਲੋਂ ਬਖਸ਼ੀ ਸਾਡੇ ਤੇ ਬਹੁਤ ਵੱਡੀ ਨਾਜ਼ਲ ਕੀਤੀ ਹੋਈ ਇੱਕ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਅਸੀਂ ਸਦਾ ਨਿਭਾਉਣਾ ਹੈ, ਚਾਹੇ ਸਾਡਾ ਤਨ ਮਨ ਧਨ ਜੋ ਮਰਜ਼ੀ ਲੱਗ ਜਾਵੇ। ਜਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਇਸ ਲੜਾਈ ਨੂੰ ਜਾਰੀ ਰੱਖਿਆ, ਉਸੇ ਤਰ੍ਹਾਂ ਆਪਾਂ ਵੀ ਇਸ ਲੜਾਈ ਨੂੰ ਜਾਰੀ ਰੱਖਦੇ ਹੋਏ ਆਪਣੇ ਗੁਰੂ ਵੱਲੋਂ ਬਖਸ਼ੇ ਹੋਏ ਆਦੇਸ਼ਾਂ ਨੂੰ ਪ੍ਰਾਪਤੀ ਤੱਕ ਜੂਝਦੇ ਹੋਏ ਆਪਣਾ ਜੀਵਨ ਮੁਕੰਮਲ ਕਰਨਾ ਹੈ। ਸੋ ਕਿਸੇ ਵੀ ਭੁੱਲ ਚੁੱਕ ਦੀ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਸਤਿਕਾਰਯੋਗ ਭਾਈ ਹਿੰਮਤ ਸਿੰਘ ਜੀ, ਵੀਰ ਹਿੰਮਤ ਸਿੰਘ ਜੀ ਇੱਧਰ ਆ ਜੀ। ਕੋਆਰਡੀਨੇਸ਼ਨ ਕਮੇਟੀ ਤੋਂ ਜੋ ਸਤਿਕਾਰਯੋਗ ਹਨ ਉਹ ਪਹੁੰਚ ਚੁੱਕੇ ਹਨ। ਕਿਸੇ ਕਾਰਨ ਉਹ ਥੋੜੇ ਜਿਹੇ ਲੇਟ ਹੋ ਗਏ ਹਨ। ਦੇਰ ਆਏ ਦਰੁਸਤ ਹੈ। ਦੇਰ ਆਏ ਦਰੁਸਤ ਆਏ ਜੀ। ਤੇ ਮੈਂ ਬੇਨਤੀ ਕਰਨਾ ਕਿ ਉਹ ਆਉਣ ਤੇ ਸੰਤਾਂ ਨੂੰ ਸੰਬੋਧਨ ਕਰਨ ਤੇ ਨਾਲ ਹੀ ਆਪਣੇ ਦਿਲਾਂ ਦੇ ਵਲਵਲੇ ਹਨ ਜੋ ਉਹਨਾਂ ਨੂੰ ਵੀ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਹਾ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ ਪੰਥ ਕੀ ਜੀਤ, ਪੰਥ की चूल ते निशान रहे, पंथ महाराज के चूल ते निशान रहे, पंथ महाराज के। इंडिया आउट ऑफ खालिस्तान, इंडिया आउट ऑफ खालिस्तान, इंडिया आउट ऑफ खालिस्तान, what we want, खालिस्तान, what we want, खालिस्तान, Indian democracy, shame, shame, Indian democracy, shame, shame, Indian democracy, shame, shame, India out of खालिस्तान, India out of खालिस्तान, अकाल तख्त तो आई आवाज, खालिस्तान, खालिस्तान, अकाल तख्त तो आई आवाज, खालिस्तान, खालिस्तान, तिहाड़ जेल चो आई आवाज, खालिस्तान, खालिस्तान, बुढ़ान जेल चो आई आवाज, खालिस्तान, खालिस्तान, बुढ़ान जेल चो आई आवाज, खालिस्तान, खालिस्तान। पिंडरा वाले सत सिपाही, जिन्ना सुती कौम जगाई, पिंडरा वाले सत सिपाही, जिन्ना सुती कौम जगाई, पिंडरा वाले सत सिपाही, जिन्ना सुती कौम जगाई। ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। what we want, ਖਾਲਿਸਤਾਨ, what we want, ਖਾਲਿਸਤਾਨ, India out of ਖਾਲਿਸਤਾਨ, India out of ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਆਪਣੇ ਸਿੰਘਾਂ ਪਾਸੋਂ ਸੰਗਤਾਂ ਪਾਸੋਂ ਮਾਫੀ ਮੰਗਦਾ। ਸਾਡੀ ਆਪਣੀ ਗੱਡੀ ਰਸਤੇ 'ਚ ਖਰਾਬ ਹੋ ਗਈ ਸੀ ਭਾਈ ਬਲਜਿੰਦਰ ਸਿੰਘ ਉਹਨਾਂ ਦੀ, ਤਾਂ ਇਸ ਕਰਕੇ ਲੇਟ ਆਏ ਆ। ਸੋ ਆ ਇੱਕ ਆਪਣੇ ਪਾਸ ਜੋ ਭਾਰਤੀ ਟੈਰਰਿਸਟ ਅੱਤਵਾਦੀ ਉਹਦੀ ਆ ਪਿਕਚਰ ਆ ਨਰਿੰਦਰ ਮੋਦੀ ਦੀ, ਗਲ ਦੇ ਵਿੱਚ ਛਿੱਤਰਾਂ ਦੇ ਹਾਰ ਪਾਏ ਆ। ਇਹ ਯਾਤਰਾ ਤੁਹਾਡੀ ਤਦੇ ਸਫਲ ਹੋਣੀ ਆ। ਪੰਜ ਪੰਜ ਇਹਦੇ ਛਿੱਤਰ ਲਾ ਕੇ ਜਾਣੀ ਆ ਆਪਾਂ ਨੇ ਸਾਰਿਆਂ ਨੇ। ਜਿਹਨੇ ਹਜ਼ਾਰਾਂ ਦੁਕਾਨਾਂ ਸਾੜ ਕੇ ਭੰਨ ਕੇ ਬਾਬਰੀ ਮਸਜਿਦ ਢਾਹ ਕੇ ਭਾਰਤ ਵਿੱਚ ਜੋ ਜਦੋਂ ਦਾ ਇਹ ਆਇਆ ਉਹ ਤੋਂ ਪਹਿਲਿਆਂ ਨੇ ਜਿਹੜੇ ਆਏ ਆ ਭਾਰਤੀ ਹਕੂਮਤ ਦੇ ਜਿਹੜੇ ਪ੍ਰਾਈਮ ਮਿਨਿਸਟਰ ਉਹ ਕੋਈ ਵੀ ਹੋਵੇ, ਨਰਿੰਦਰ ਮੋਦੀ ਤੱਕ ਜੋ ਵਿਸ਼ਵਾਸਘਾਤ ਪੰਜਾਬ ਦੇ ਨਾਲ ਧੱਕੇਸ਼ਾਹੀਆਂ ਦਾ ਦੌਰ ਚੱਲਿਆ, ਅੱਜ ਉਹਨਾਂ ਧੱਕੇਸ਼ਾਹੀਆਂ ਦੇ ਖਿਲਾਫ, ਇਸ ਭਾਰਤੀ ਹਕੂਮਤ ਦੇ ਖਿਲਾਫ ਜੋ ਇਹ 26 ਜਨਵਰੀ ਦਾ ਦਿਨ ਸੈਲੀਬ੍ਰੇਸ਼ਨ ਕਰਦੇ ਆ, ਵਿਸ਼ਵਾਸਘਾਤ ਸਿੱਖਾਂ ਦੇ ਨਾਲ ਧੋਖਾ ਜਿਹੜਾ ਹੋਇਆ ਆ, ਅੱਜ ਅਸੀਂ
ਇਸ ਭਾਰਤੀ ਹਕੂਮਤ ਨੂੰ ਦੱਸਦੇ ਦੁਨੀਆ ਭਰ ਦੀਆਂ ਏਜੰਸੀਆਂ ਦੇ ਅੱਗੇ ਅੱਜ ਸਿੱਖਾਂ ਦੇ ਜ਼ੋਰਦਾਰ ਵੱਡੇ ਪ੍ਰੋਟੈਸਟ ਹੋ ਰਹੇ ਆ ਥਾਂ ਪਰ ਥਾਂ। ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਆਪਾਂ ਜੁੜੇ ਆ। ਇਸ ਏਜੰਸੀ ਨੂੰ ਅਸੀਂ ਦੂਜੇ ਅੱਖਰਾਂ ਦੇ ਵਿੱਚ ਟੈਰਰ ਹਾਊਸ, ਇਹ ਬੁੱਚੜਖਾਨਾ ਜਿੱਥੋਂ ਸਿੱਖ ਨੌਜਵਾਨਾਂ ਦੀਆਂ, ਸਿੱਖ ਐਕਟਿਵਿਸਟ ਦੀਆਂ ਜਿਹੜੀਆਂ ਪੁਸ਼ਤ ਬਣਾਈਆਂ ਹੁੰਦੀਆਂ, ਕਿਲਿੰਗ ਦੇ ਆਰਡਰ ਜਾਰੀ ਹੁੰਦੇ ਆ। ਜਿਵੇਂ ਪ੍ਰਾਤਨ ਮੁਗਲਿਆ ਸੰਤਨਤ ਦੇ ਵੇਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸੀ, ਇਹ ਬੁੱਚੜਖਾਨਿਆਂ ਦੇ ਵਿੱਚੋਂ ਟੈਰਰ ਹਾਊਸ, ਜਿਹੜਾ ਸਾਹਮਣੇ ਟੈਰਰ ਹਾਊਸ ਆ ਭਾਰਤੀ ਏਜੰਸੀ, ਜਿੱਥੋਂ ਸਾਡੇ ਸਿੱਖ ਨੌਜਵਾਨ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾਲ ਔਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ, ਕੈਨੇਡਾ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣੀ, ਜਾਂ ਹੁਣ ਅਮਰੀਕਾ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਕਿਲਿੰਗ ਦਾ ਜਿਹੜਾ ਸਾਹਮਣੇ ਆਇਆ, ਹੋਰ ਕਿੰਨੇ ਨਿਸ਼ਾਨੇ ਸੀ ਇਹਨਾਂ ਦਾ। ਜਿਹੜਾ ਜੇਮਸ ਬੌਂਡ, ਨਿਖਿਲ ਗੁਪਤਾ, ਉਹ ਹੁਣ ਸਾਹਮਣੇ ਆ ਗਿਆ ਆ। ਜਾਂ ਜਿਹੜਾ CC1 ਡਿਪਲੋਮੈਟ ਜਿਹੜੇ ਇਹਨਾਂ ਏਜੰਸੀਆਂ ਦੇ ਵਿੱਚ ਬੈਠੇ, ਹੋਰ ਪਤਾ ਨਹੀਂ CC2, CC3, CC4 ਪਤਾ ਨਹੀਂ ਕਿੰਨੇ ਕੁ ਬੈਠੇ ਆ। ਅੱਜ ਇਸ ਭਾਰਤੀ ਹਕੂਮਤ ਇਸ ਏਜੰਸੀ ਨੂੰ, ਜਿਹਨਾਂ ਬੰਦਿਆਂ ਨੂੰ ਅਸੀਂ ਨਿਊਯਾਰਕ ਦੀ ਧਰਤੀ ਗੁਰਦੁਆਰਿਆਂ ਦੇ ਵਿੱਚੋਂ ਭਜਾਇਆ, ਖਦੇੜਿਆ, ਉੱਥੋਂ ਇਹ ਸਿੱਖਾਂ ਦੇ ਸਵਾਲਾਂ ਦੇ ਉੱਤਰ ਦੇਣ ਤੋਂ ਭੱਜੇ। ਅੱਜ ਇਹ ਅੰਦਰੋਂ ਬੈਠ ਕੇ ਮੂਵੀਆਂ ਬਣਾਉਂਦੇ ਆ, ਇਹਨਾਂ ਦੀਆਂ ਵੀ ਬਣਾਓ। ਇਹ ਅੱਤਵਾਦੀ ਜੋ ਸਿੱਖ ਨੌਜਵਾਨਾਂ ਨੂੰ ਜਿਹੜੇ ਆ, ਜਿਨ੍ਹਾਂ ਦੀ ਪੁਸ਼ਤ ਬਣਾਈ ਕਰਦੇ ਆ, ਤੁਹਾਨੂੰ ਇਸ ਸਟੇਟ ਦੀ ਜਿਹੜੀ ਏਜੰਸੀਆਂ ਆ, FBI, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਸੋਸ਼ਲ ਮੀਡੀਆ ਤੇ। ਤੁਹਾਨੂੰ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਏਜੰਸੀਆਂ ਦੇ ਏਜੰਟ ਤੁਹਾਡੀ ਕਮਿਊਨਿਟੀ ਦੇ ਵਿੱਚ ਤੁਹਾਡਾ ਪਿੱਛਾ ਕਰਦੇ ਆ, ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ। ਉਹਨਾਂ ਦੀ ਇਤਲਾਹ ਜਿਹੜੀ FBI ਨੂੰ ਦਿਓ। ਇਹ ਹੁਣ ਸਾਡੇ ਮੂਹਰੇ ਨਥਿੰਗ ਆ, ਜ਼ੀਰੋ ਆ। ਲੋਕ ਕੌਮੀ ਘਰ ਖਾਲਿਸਤਾਨ ਦੀ ਲੜਾਈ ਦੁਨੀਆ ਭਰ ਦੇ ਵਿੱਚ ਰੈਫਰੈਂਡਮ ਚੱਲ ਰਿਹਾ ਆ। ਹੁਣ ਆਉਣ ਵਾਲੀ 28 ਤਰੀਕ ਨੂੰ ਕੈਲੀਫੋਰਨੀਆ ਦੀ ਧਰਤੀ ਸੈਨ ਫ੍ਰਾਂਸਿਸਕੋ ਦੇ ਵਿੱਚ ਰੈਫਰੈਂਡਮ ਹੋਣ ਜਾ ਰਿਹਾ। ਦੁਨੀਆ ਭਰ ਤੋਂ ਨੌਜਵਾਨ ਸੰਗਤਾਂ ਜਿਹੜੀਆਂ ਕੈਲੀਫੋਰਨੀਆ ਸਟੇਟ 'ਚ ਪਹੁੰਚ ਰਹੀਆਂ। ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਸਾਡਾ ਆਜ਼ਾਦ ਹੋ ਕੇ ਰਹਿਣਾ ਆ। ਸਾਡੇ ਨੌਜਵਾਨ ਜਾਗ ਚੁੱਕੇ ਆ। ਐਸੇ ਤਰ੍ਹਾਂ ਦੇ ਵੱਡੇ ਪ੍ਰੋਟੈਸਟ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਲੀਕਦੇ ਰਵਾਂਗੇ। ਸਾਨੂੰ ਘਬਰਾਉਣ ਦੀ ਲੋੜ ਨਹੀਂ। ਇਹਨਾਂ ਬੁੱਚੜਖਾਨਿਆਂ ਦੇ ਵਿੱਚ ਜਿਹੜੇ ਬੁੱਚੜ ਬੈਠੇ ਆ, ਬੁੱਚੜ, ਉਹਨਾਂ ਦੇ ਜਿਹੜੇ ਏਜੰਟ ਆ ਗੁਰਦੁਆਰਿਆਂ ਦੇ ਵਿੱਚ, ਜਿਹੜੇ ਇਹਨਾਂ ਨੂੰ ਸੱਦਦੇ ਆ, ਉਹਨਾਂ ਨੂੰ ਵੀ ਨੰਗਾ ਕਰਾਂਗੇ। FBI ਨੇ ਦੱਸਿਆ ਆ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਟੰਗਾਂਗੇ। ਜਿਹੜੇ ਸਿੱਖ ਨੌਜਵਾਨਾਂ ਨੂੰ ਧਮਕਾਉਂਦੇ ਆ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੇ ਆ। ਹੁਣ ਇਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ। ਦੁਨੀਆ ਦੀਆਂ ਕੁੱਲ ਵੱਡੀਆਂ ਕੰਟਰੀਆਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ 5 ਆਈ ਖਲੋ ਗਈਆਂ ਆ। ਕੈਨੇਡਾ ਤੋਂ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਸਪੀਚ ਦੇ ਕੇ ਤੁਹਾਡੇ ਹੱਕ ਦੇ ਵਿੱਚ ਭਾਰਤੀ ਹਕੂਮਤ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਆ ਕਿ ਤੁਸੀਂ ਸਾਡੇ ਸਿਟੀਜ਼ਨ ਦੀ ਜਿਹੜੀ ਸਾਡੀ ਧਰਤੀ ਦੇ ਉੱਤੇ ਉਹਨੂੰ ਮਾਰਿਆ, ਤੇ ਸਾਡੇ ਕੋਲ ਪੁਖਤਾ ਸਬੂਤ ਆ। ਤੇ ਇਸੇ ਤਰ੍ਹਾਂ ਅਮਰੀਕਾ ਤੋਂ ਇਹ ਚੀਜ਼ਾਂ ਜਾਰੀ ਹੋਈਆਂ ਆ। ਕੇਸ ਜਿਹੜਾ ਚੱਲ ਰਿਹਾ ਆ ਕਿ ਨਿਖਿਲ ਗੁਪਤਾ ਜਾਂ ਹੋਰ ਦੂਜੇ ਤੀਜੇ ਕੰਟਰੀਆਂ ਦੇ ਵਿੱਚ ਏਜੰਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨੰਗੇ ਹੋਣਗੇ। ਮੈਂ ਕਹਿੰਦਾ ਵੀ ਤੁਸੀਂ ਜਿੰਨੇ ਆਏ ਆ, ਐਸ ਬੁੱਚੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਅੱਤਵਾਦੀ, ਜਿਹਨੇ ਅੱਤ ਫੈਲਾਈ ਹੋਈ ਆ, ਅੱਤਵਾਦੀ ਇਹ ਸਿੱਖਾਂ ਦੇ ਨੌਜਵਾਨਾਂ ਨੂੰ ਗਰਦਾਰਦੇ ਸੀ। ਇਹ ਅੱਤਵਾਦੀ ਖੁਦ ਆ। ਅੱਤਵਾਦੀ ਇਸ ਟੈਰਰ ਹਾਊਸ ਦੇ ਵਿੱਚ ਬੈਠੇ ਆ। ਇਹ ਅੱਤਵਾਦੀ ਇਹਨਾਂ ਦਾ ਵੱਡਾ ਸਰਵਰਾ, ਉਹ ਸਾਡੀ ਗ੍ਰਿਫਤ ਦੇ ਵਿੱਚ ਆ। 5-5 ਛੱਤਰ ਮਾਰੋ ਨੌਜਵਾਨੋ, ਇਹਦੇ 5-5 ਛੱਤਰ ਲਾ ਕੇ ਆ ਛੱਤਰ ਵੱਜਦੇ ਦੇਖੋ ਤੁਹਾਡੇ ਜੇਮਸ ਬੌਂਡ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕਰਵਾਂਗੇ ਖਾਲਿਸਤਾਨ, ਪੜ ਕੇ ਰਹੇਗਾ ਖਾਲਿਸਤਾਨ, ਪੜ ਕੇ ਰਹੇਗਾ ਖਾਲਿਸਤਾਨ। ਇੰਡੀਆ ਆਊਟ, ਇੰਡੀਆ ਆਊਟ, ਇੰਡੀਆ ਆਊਟ, ਇੰਡੀਅਨ ਡੈਮੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਡੈਮੋਕ੍ਰੇਸੀ।
What we want? ਖਾਲਿਸਤਾਨ What we want? ਖਾਲਿਸਤਾਨ What we want? ਖਾਲਿਸਤਾਨ Hitler Modi. Shame, shame. Hitler Modi. Shame, shame. Killer Modi. Shame, shame. Rapist Modi. Shame, shame. Rapist Modi. Shame, shame. Killer Modi. Shame, shame. Butchered Modi. Shame, shame. Hitler Modi. Shame, shame. Nazi Modi. Shame, shame. India out. ਖਾਲਿਸਤਾਨ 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 What we want? ਖਾਲਿਸਤਾਨ What we want? ਖਾਲਿਸਤਾਨ What we want? ਖਾਲਿਸਤਾਨ ਲੈ ਕਰਵਾਂਗੇ ਖਾਲਿਸਤਾਨ ਲੈ ਕਰਵਾਂਗੇ ਖਾਲਿਸਤਾਨ ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓ ਖੰਡਿਆ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਭਾਈ ਪਰਮਜੀਤ ਸਿੰਘ ਪੰਜਵੜ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ What we want? ਖਾਲਿਸਤਾਨ What we want? ਖਾਲਿਸਤਾਨ India out! ਖਾਲਿਸਤਾਨ India out! ਖਾਲਿਸਤਾਨ India out! ਖਾਲਿਸਤਾਨ ਬਣ ਕੇ ਰਹੇਗਾ ਖਾਲਿਸਤਾਨ ਲੈ ਕਰਵਾਂਗੇ ਖਾਲਿਸਤਾਨ ਲੈ ਕਰਵਾਂਗੇ ਖਾਲਿਸਤਾਨ What we want? ਖਾਲਿਸਤਾਨ India out! ਖਾਲਿਸਤਾਨ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ What we want? ਖਾਲਿਸਤਾਨ ਮਨੂ ਸਾਡੀ ਦਾਤਰੀ ਅਸੀਂ ਮਨੂ ਦੇ ਸੋਏ ਜਿਉਂ-ਜਿਉਂ ਮਨੂ ਵੱਢਦਾ ਅਸੀਂ ਦੂਣ ਸਵਾਏ ਹੋਏ ਇਹ ਜਿੰਨੇ ਮਰਜੀ ਸਾਡੇ ਸਿੰਘਾਂ ਦੀਆਂ ਸਾਜ਼ਿਸ਼ਾਂ ਰਚ ਲੈਣ ਇਹ ਖਾਲਸਾ ਵੱਧਦਾ ਫੁੱਲਦਾ ਰਹੇਗਾ ਔਰ ਤੁਹਾਨੂੰ ਚੁਣੌਤੀਆਂ ਦਿੰਦਾ ਰਹੇਗਾ ਤੁਹਾਡਾ ਇੱਕ ਜੈਜੀ ਸਿੰਘ ਉਹਨੂੰ ਵੀ ਕਿਤੇ ਘੇਰਾਂਗੇ ਅੱਜ ਤੁਹਾਨੂੰ ਕਹਿ ਕੇ ਚੱਲੇ ਉਹਨੂੰ ਘੇਰਾਂਗੇ ਆ ਜਿਹੜਾ ਅੰਬੈਸਡਰ ਆਇਆ ਤੈਨੂੰ ਜਾਂਦੀ ਵਾਰ ਦਾ ਕੱਲ ਨੂੰ ਤੇਰੀ ਰਿਟਾਇਰ ਆ ਤੇਰੀਆਂ ਐਸੇ ਤਰ੍ਹਾਂ ਤੈਨੂੰ ਨਵਿਆਂ ਨੂੰ ਵੀ ਭਜਾਵਾਂਗੇ ਜਿਵੇਂ ਪੁਰਾਣਿਆਂ ਨੂੰ ਭਜਾਉਂਦੇ ਰਹੇ ਆ ਇਸ ਅਵੈਂਸੀ ਅੱਗੇ ਆ ਬੱਸਾਂ ਖੜੀਆਂ ਕਰਕੇ ਇਹਨਾਂ ਦੇ ਪਿੱਛੇ ਲੋਕੇ ਪਰਦਿਆਂ ਦੇ ਪਿੱਛੇ ਲੋਕੇ ਇਹ ਗੱਲ ਨਹੀਂ ਬਣਨੀ ਕੁੱਲ ਦੁਨੀਆ ਦੇ ਵਿੱਚ ਬੈਠੀ ਸਿੱਖ ਸੰਗਤ ਸਿੱਖ ਨੌਜਵਾਨ ਪੰਜਾਬ ਦਾ ਵਸਦਾ ਵਾਸ਼ਨੀਕ ਪੰਜਾਬੀ ਜਾਗ ਚੁੱਕਿਆ ਤੁਹਾਨੂੰ ਹਰ ਕੰਟਰੀ ਦੇ ਵਿੱਚ ਤੁਹਾਡੀ ਝੂਠੀ ਡੈਮੋਕ੍ਰੇਸੀ ਨੂੰ ਨੰਗਾ ਕਰਾਂਗੇ ਤੁਹਾਨੂੰ ਹਰ ਜਗ੍ਹਾ ਤੋਂ ਭਜਾਵਾਂਗੇ ਜਿੱਥੇ ਆੜ ਕੇ ਤੁਸੀਂ ਆਪਣਾ ਭਾਰਤੀ ਪਾਲਿਸੀਆਂ ਏਜੰਡਾ ਤੁਸੀਂ ਏਜੰਸੀਆਂ ਦਾ ਏਜੰਡਾ ਸਾਡੇ ਗੁਰਦੁਆਰਿਆਂ ਦੇ ਵਿੱਚ ਫੈਲਾਉਂਗੇ ਜਾਂ ਸਾਡੀਆਂ ਕਮਿਊਨਿਟੀ ਦੀਆਂ ਪਬਲਿਕ ਪਲੇਸਾਂ ਜਿੱਥੋਂ ਵੀ ਫੈਲਾਉਂਗੇ ਉੱਥੋਂ ਤੁਹਾਨੂੰ ਘੇਰਾਂਗੇ ਤੁਹਾਨੂੰ ਭਜਾਵਾਂਗੇ ਤੁਹਾਡੇ ਨਾਲ ਵਾਅਦਾ ਰਿਹਾ ਤੁਹਾਡੇ ਜਿੰਨੇ ਵੀ ਆਣਗੇ ਏਜੰਸੀਆਂ ਦੇ ਇਨਵੈਸਟਰ ਕੌਂਸੂਲੇਟ ਸਾਰਿਆਂ ਨੂੰ ਸਬਕ ਸਿਖਾਵਾਂਗੇ ਕਿ ਕਿਵੇਂ ਤੁਸੀਂ ਸਿੱਖ ਕੌਮ ਦੇ ਨਾਲ ਮੱਥਾ ਲਾਇਆ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਅੱਲਾਹ ਲਿੱਤਰ ਦੋ ਮਾਰੋ ਸਾਰੇ ਜਾਣੇ ਬਲੇ ਸੋਨਿਆ ਗੁਰਪ੍ਰੀਤ ਸਿੰਘ ਜੀ ਹੁਣ ਇਹ ਨਿਊਯਾਰਕ ਤੋਂ ਭਾਈ ਮਸੀ ਜੀ ਹੋਣੀ ਹੈ ਟੈਰਰਿਸਟ ਹੈ ਜੋ ਮੋਦੀ ਹੈ ਜੋ ਸਿੱਖਾਂ ਦਾ ਕਾਤਲ ਹੈ ਜਿਹਨੇ ਸਾਡੇ ਰੀਸੈਂਟਲੀ 4-5 ਸਿੰਘ ਸ਼ਹੀਦ ਕਰਾਏ ਹਨ ਉਹਦਾ ਚਿੱਤਰਾਂ ਦਾ ਹਾਰ ਵਾਲਾ ਉਹ ਤੋੜੋ ਨਾ ਹਲੇ ਤੋੜੋ ਨਾ ਹਲੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਇਸ ਦੇ 5-5 ਚਿੱਤਰ ਮਾਰੇ ਜਾਣ ਤਾਂ ਕਿ ਇਹ ਰਿਕਾਰਡ ਵਿੱਚ ਆਵੇ ਕਿ ਸਿੱਖ ਆਪਣਾ ਰਾਜ ਭਾਗ ਲੈਣ ਜਾਂਦੇ ਹਨ ਸਿੱਖ ਆਪਣਾ ਰਾਜ ਭਾਗ ਲੈਣਗੇ ਅਸੀਂ ਆਪਣਾ ਤੈਨੂੰ ਛਿੱਤਰ ਤੋਂ ਵੀ ਜ਼ਿਆਦਾ ਨਹੀਂ ਛਿੱਤਰ ਤੋਂ ਵੀ ਉੱਪਰ ਨਹੀਂ ਸਮਝਦੇ ਤੋਂ ਆਓ ਸਾਰੇ ਇਕੱਠੇ ਹੋ ਕੇ ਇਹਨੂੰ ਛਿੱਤਰ ਮਾਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਕੋਈ ਐਕਸਟਰਾ ਛੇਤਰ ਨਹੀਂ ਹੈ ਕੋਈ ਐਕਸਟਰਾ ਛੇਤਰ ਨਹੀਂ ਪਾਇਆ ਐਕਸਟਰਾ ਛੇਤਰ ਆਪਣਾ ਆਪਣਾ ਲਾ ਕੇ ਮਾਰੋ ਸਗੋਂ ਪਤਾ ਲੱਗਿਆ ਉਹਨੂੰ ਬੂਟ ਲਾ ਕੇ ਮਾਰੋ ਸਗੋਂ ਆਪਣਾ ਆਪਣਾ ਦਿਖੋ ਇਹ ਹੱਥ 'ਚ ਰੁਕੋ ਰੁਕੋ ਬੂਟ ਮਾਰੋ ਇਹਦੇ ਇਹ ਮਾਰੋ ਇਹਦੇ ਮਾਰੋ ਜੀ ਸਾਰੇ ਹੀ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਐਕਸ਼ਨ ਹੋ ਰਿਹਾ ਹੈ ਇਹਨੂੰ ਚੱਲਦਾ ਰਹਿਣ ਤੇ ਨਾਲ ਹੀ ਆਪਣਾ ਨਾਰਿਆਂ ਦਾ ਜੋ ਹੈ 5-7 ਮਿੰਟ ਹੋ ਰਿਹਾ ਆਪਣੇ ਟਾਈਮ ਹੈ, ਉਹ ਨਾਰੇ ਜਾਰੀ ਰੱਖੋ ਤੇ ਆਓ। ਖਾਲਿਸਤਾਨ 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 ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ। ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼। What we want what we want ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ ਬਣ ਕੇ ਰਹੇਗਾ। ਪਿੰਡਾਂ ਵਾਲਿਆ ਤੇਰੀ ਸੋਚ ਤੇ ਪਿੰਡਾਂ ਵਾਲਿਆ ਤੇਰੀ ਸੋਚ ਤੇ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼। ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ ਮਸੀਹ ਤੇ ਲਿਖ ਦਿੱਤਾ ਸੀ ਕਿ ਸਿੱਖ ਇਸ ਨੂੰ ਸਾਡੇ ਸਿੱਖ ਬੁੱਧੀਜੀਵੀ ਵੀ ਇਹਦੇ ਮਗਰ ਲੱਗ ਗਏ। ਉਹ ਮੈਂ ਕਿਹਾ ਸੀ ਜਿਵੇਂ ਕੱਕਾ ਰੇਤਾ ਚਮਕਦਾ ਤੇ ਮਿਰਗੋ ਤ੍ਰਿਸ਼ਨਾ ਹੁੰਦੀ ਆ, ਉਹ ਪਾਣੀ ਸਮਝ ਕੇ ਕੱਕੇ ਰੇਤੇ ਵੱਲ ਤੁਰ ਪੈਂਦਾ। ਇਹ ਕੇਜਰੀਵਾਲ ਕੱਕਾ ਰੇਤਾ ਆ, ਇਹ ਪਾਣੀ ਨਹੀਂ, ਸਿੱਖਾਂ ਦੀ ਪਿਆਸ ਨਹੀਂ ਬੁਝਾਉਣੀ। ਉਹ ਪਰ ਸਿੱਖ ਨਹੀਂ ਮੰਨੇ, ਪੰਜਾਬੀ ਨਹੀਂ ਮੰਨੇ, ਇਹਨਾਂ ਨੂੰ ਰਾਜ ਭਾਗ ਸੰਭਾਲਤਾ। ਹੁਣ ਰਾਜ ਭਾਗ ਸੰਭਾਲਣ ਤੋਂ ਬਾਅਦ ਵੀ ਮੈਂ ਕਿਹਾ ਸੀ ਮੇਰੇ ਤੋਂ ਲਿਖਾ ਕੇ ਲੈ ਲਓ, ਇਹ ਕੋਈ ਵੀ ਸਿੱਖੀ ਮੁੱਦਾ ਜਾਂ ਪੰਜਾਬ ਦਾ ਮੁੱਦਾ ਕੋਈ ਹੱਲ ਨਹੀਂ ਕਰਨਗੇ। ਹੁਣ ਤੁਸੀਂ ਆਪੇ ਹੀ ਦੇਖ ਲਓ, ਜਿਹੜਾ ਪੰਜਾਬ ਦੀ ਪੰਜਾਬੀਅਤ ਦੀ ਸਿੱਖੀ ਦੀ ਕਿਸਾਨੀ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹ 'ਚ ਠੋਕਦਾ ਤੇ ਨਾਲੇ ਕਹਿੰਦਾ ਮੈਨੂੰ ਵੀਡੀਓ ਬਣਾ ਬਣਾ ਕੇ ਭੇਜੋ। ਐਦੂ ਬੁੱਚੜਪੁਣਾ ਕੋਈ ਹੋਰ ਹੁੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਤੁਸੀਂ ਆਏ ਹੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਜਿਹੜੇ ਨਹੀਂ ਵੀ ਆਏ ਹੋ ਜਿਹੜੇ ਲਿਖਤਾਂ ਦੇ ਵਿੱਚ ਕਰੋ, ਉਹ ਫਾਈਨੈਂਸ਼ਲੀ ਮਦਦ ਕਰੋ ਜਥੇਬੰਦੀਆਂ ਦੀ। ਅੱਜ ਸਮਾਂ ਆ ਗਿਆ ਜੇ ਬਾਹਰਲੇ ਦੇਸ਼ ਤੁਹਾਡੇ ਹੱਕਾਂ ਲਈ ਤੁਹਾਡੇ ਨਾਲ ਆਜ਼ਾਦੀ ਦੀ ਗੱਲ ਕਰਨ ਲਈ ਖੜ ਗਏ ਆ, ਤੁਸੀਂ ਵੀ ਆਪਣਾ ਮੂਲ ਪਛਾਣੋ। ਮਨ 'ਚੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇੰਨੀਆਂ ਹੀ ਬੇਨਤੀਆਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਾਲਸਾ ਜੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ गुरु प्यारी साध संगत जी, संगत जो है पीछे बहुत खड़ी है। मेरी बेनती है कि आ दूसरे पासे खाली जगह है, उधर आ जाओ प्लीज ਤੁਸੀਂ ਸਾਰੇ। ਨਾਲ ਹੀ ਮੈਂ ਬੇਨਤੀ ਕਰਨੀ ਹੈ ਕਿ ਆਪਣੇ ਕੋਲ ਸਿਰਫ 50 ਮਿੰਟ ਹਨ, 2 ਵਜੇ ਤੱਕ ਸਾਡਾ ਪਰਮਿਟ ਹੈ। ਸੋ ਸਾਰੇ ਪਲੀਜ਼ ਮੁੱਦੇ ਤੇ ਕੇਂਦਰਿਤ ਰਹੋ। ਹੁਣ ਸਾਡੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਨਿਊਯਾਰਕ ਤੋਂ ਆਏ ਹੋਏ ਹਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ ਪਲੀਜ਼। तो सारे अपना अपना बनदा योगदान पाओ, लेकिन 2 बजे तक अपने को परमिट है, 50 मिनट है। तो सारे प्लीज आगे आके अपना योगदान पाओ, सारे आगे आ जाओ प्लीज। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੰਡੀਅਨ ਕੌਂਸਲੇਟ ਅੱਗੇ ਇਸ ਕਰਕੇ ਖੜੇ ਨਹੀਂ ਹੋਏ ਕੋਈ ਅਸੀਂ ਇਹਨਾਂ ਤੋਂ ਮੰਗਣ ਆਏ ਹਾਂ। ਅਸੀਂ ਇਹਨਾਂ ਤੋਂ ਕੋਈ ਡਿਮਾਂਡ ਨਹੀਂ ਨਾ ਅੱਗੇ ਰੱਖ ਰਹੇ। ਅਸੀਂ ਸਿਰਫ ਇਹ ਦੱਸਣ ਲਈ ਆਏ ਹਾਂ ਕਿ 26 ਜਨਵਰੀ ਸਾਲੇ ਲਈ ਕਾਲਾ ਦਿਨ ਹੈ, ਬਲੈਕ ਡੇ ਹੈ। ਉਹਦੇ ਕੀ ਕਾਰਨ ਹਨ? ਕਿਉਂਕਿ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਵੀ ਆਦੇਸ਼ ਹੈ ਕਿ ਜੇ ਕੋਈ ਬੰਦਾ ਆਪਣੇ ਧਰਮ ਦੀ ਕਸਮ ਖਾਵੇ
ਉਤੇ ਯਕੀਨ ਕਰ ਲਿਓ, ਕਿਉਂਕਿ 10ਵੇਂ ਪਾਤਸ਼ਾਹ ਨੂੰ ਜਦੋਂ ਅਨੰਦਪੁਰ ਸਾਹਿਬ ਵੀ ਛੱਡਣਾ ਪਿਆ ਉਹਨਾਂ ਨੂੰ ਪਤਾ ਸੀ, ਪਰ ਉਹਨਾਂ ਨੇ ਇਹਨਾਂ ਦੀ ਆਸਥਾ ਦਾ ਖਿਆਲ ਰੱਖਦੇ ਹੋਏ ਕਿਲਾ ਛੱਡ ਦਿੱਤਾ ਸੀ। ਪਰ ਇਹਨਾਂ ਨੇ ਗਊ ਮਾਤਾ ਦੀਆਂ ਆਪਣੀਆਂ ਕਸਮਾਂ ਖਾ ਕੇ ਭੁੱਲ ਗਏ ਸਨ। ਇਸੇ ਤਰ੍ਹਾਂ ਜਿੱਦਣ ਇਹ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਉਦੋਂ ਵੀ ਸਾਡੇ ਸਿੱਖ ਨੁਮਾਇੰਦਿਆਂ ਨੇ ਸਾਈਨ ਨਹੀਂ ਕੀਤੇ ਸਨ, ਪਰ ਇਹ ਚਾਣਕੀਆ ਨੀਤੀ ਦੇ ਨਾਲ ਇਹਨਾਂ ਨੇ ਉਹ ਨੁਮਾਇੰਦਿਆਂ ਕੋਲੋਂ ਵੀ ਮੁੜ ਕੇ ਸਾਈਨ ਕਰਾ ਰਹੇ ਸਨ। ਸਾਨੂੰ ਅੱਜ ਵੀ ਇਹ ਸਾਡੀ ਲੀਡਰਸ਼ਿਪ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਹਰ ਇੱਕ ਇਹਨਾਂ ਦੀ ਚਾਣਕੀਆ ਨੀਤੀ ਦਾ ਇਹਨਾਂ ਦੇ ਮੁਤਾਬਕ ਸਾਨੂੰ ਜਵਾਬ ਦੇਣਾ ਪਵੇਗਾ। ਉਸ ਸਮੇਂ ਮੋਹਨ ਚੰਦ ਗਾਂਧੀ ਨੇ ਸਾਡੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਇਹ ਗੱਲ ਕਹਿ ਦਿੱਤੀ ਸੀ ਮਾਸਟਰ ਤਾਰਾ ਸਿੰਘ ਨੂੰ, ਮਾਸਟਰ ਤਾਰਾ ਸਿੰਘ ਜੀ, ਜੇ ਤੁਹਾਡੇ ਨਾਲ ਅਸੀਂ ਇਨਸਾਫ ਨਾ ਕੀਤਾ, ਤੁਹਾਡੇ ਪਾਸ ਸ੍ਰੀ ਸਾਹਿਬ ਹੈ, ਤੁਸੀਂ ਦੁਬਾਰਾ ਫੇਰ ਇਹ ਸ੍ਰੀ ਸਾਹਿਬ ਨੂੰ ਵਰਤ ਸਕਦੇ ਹਨ, ਪਰ ਸਾਡੇ ਲੀਡਰਾਂ ਦੀਆਂ ਗਲਤੀਆਂ ਕਰਕੇ ਅਸੀਂ ਜੋ ਸਤਾਪ ਚੱਲ ਰਹੇ ਹਾਂ, ਪਰ ਹੁਣ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ ਜੋ ਇਹ ਲੁੰਬੜ ਚਾਲਾਂ ਚੱਲ ਕੇ ਸਾਡੇ ਸਿੱਖਾਂ ਨੂੰ ਗੁੰਮਰਾਹ ਕਰਦੇ ਹਨ। ਸਾਡੇ ਸਿੱਖ ਲੀਡਰਸ਼ਿਪ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਹੁਣ ਜੋ ਡੈਮੋਕ੍ਰੇਸੀ ਦਾ ਸਮਾਂ ਆ ਗਿਆ ਹੈ, ਕਿਉਂਕਿ ਸਾਨੂੰ ਚਾਹੁੰਦੇ ਨਹੀਂ ਕੋਈ ਵੀ ਸਿੱਖ ਜਿਹੜੇ ਲਹਿਰ ਖੜੀ ਕਰ ਸਕਣ। ਜਦੋਂ ਵੀ ਸਿੱਖ ਕੋਈ ਲਹਿਰ ਖੜੀ ਕਰਦੇ ਹੈ, ਇਹ ਸਾਨੂੰ ਟੈਰੋਰਿਸਟ ਕਰਾਰ ਦਿਵਾਉਣ ਲਈ ਆਪਣੇ ਏਜੰਟ ਸਾਡੇ ਵਿੱਚ ਵਾੜ ਦਿੰਦੇ ਹਨ, ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਕਰਾਉਂਦੇ ਹਨ ਕਿ ਸਿੱਖੀ ਦੀ ਇਮੇਜ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਖਰਾਬ ਹੋ ਜਾਵੇ। ਸੋ ਸਾਨੂੰ ਬਹੁਤ ਸਮਝਦਾਰੀ ਨਾਲ ਇਹਨਾਂ ਦੀ ਹਰ ਇੱਕ ਨੀਤੀ ਨੂੰ ਸਮਝਦਿਆਂ ਹੋਇਆਂ ਉਦਾਂ ਦੇ ਸਾਨੂੰ ਜਵਾਬ ਦੇਣਾ ਹੈ। ਤੇ ਸਾਨੂੰ ਮਾਣ ਹੈ ਜੇ ਅੱਜ USA ਵਰਗੀਆਂ ਕੰਟਰੀਆਂ, ਕੈਨੇਡਾ, ਯੂਰਪ ਇਹ ਸਿੱਖਾਂ ਦੇ ਹੁਣ ਮਾਨਸਿਕਤਾ ਨੂੰ ਸਮਝ ਚੁੱਕਿਆ ਹੈ, ਤੇ ਸਾਨੂੰ ਵੀ ਬਹੁਤ ਸੁਚੱਜੇ ਢੰਗ ਨਾਲ ਇਸ ਸਮੇਂ ਦਾ ਫਾਇਦਾ ਲੈਣਾ ਚਾਹੀਦਾ ਹੈ। ਤੇ ਮੇਰੀ ਬੇਨਤੀ ਇਹੀ ਹੈ, ਜੋ ਆਪਣਾ ਹੁਣ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਹਨ, ਜਿਹੜਾ ਵੀ ਬੰਦਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਆਨੰਦਪੁਰ ਸਾਹਿਬ ਦਾ ਵਾਸੀ ਸਮਝਦਾ ਹੈ, ਜਾ ਕੇ ਵੋਟ ਪਾਉਣੀ। 28 ਤਰੀਕ ਨੂੰ ਕੈਲੀਫੋਰਨੀਆ ਦੇ ਵਿੱਚ ਪੈ ਰਹੀਆਂ ਹਨ, ਤੇ ਉਹ ਤੋਂ ਬਾਅਦ ਆਪਣੇ ਇੱਧਰ ਉਹਨਾਂ ਨੇ ਆ ਜਾਣਾ ਹੈ। ਸੋ ਆਪਾਂ ਨੇ ਵੋਟਾਂ ਪਾਉਣੀਆਂ ਹਨ। ਇਹ ਆਜ਼ਾਦੀ ਦੇ ਜਿਹੜੇ ਸੰਘਰਸ਼ ਨੂੰ ਟਾਈਮ ਜ਼ਰੂਰ ਲੱਗਦੇ ਹਨ, ਪਰ ਜੋ ਗੁਰੂ ਦਾ ਬਚਨ ਪੂਰਾ ਹੋਣਾ ਹੈ, ਪਹਿਲਾਂ ਵੀ ਪੂਰਾ ਹੋਇਆ ਹੈ। ਅਸੀਂ ਰਾਜ ਕੀਤਾ ਹੈ ਪਹਿਲਾਂ ਵੀ, ਤੇ ਹੁਣ ਵੀ ਕਰਨਾ। ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਚੰਗੀ ਐਜੂਕੇਸ਼ਨ ਲਓ, ਵੱਡੇ ਜਿਹੜੇ ਅਹੁਦੇ ਉਹਨਾਂ ਤੇ ਪਹੁੰਚੋ, ਪਰ ਆਪਣੇ ਮਕਾਮ ਨੂੰ ਨਾ ਭੁੱਲਿਓ, ਕਿਉਂਕਿ ਹੁਣ ਲੜਾਈ ਜਿਹੜੀ ਕਲਮ ਦੀ ਹੈ, ਜੋ ਹਥਿਆਰਾਂ ਨਾਲੋਂ ਵੀ ਖਤਰਨਾਕ ਹੁੰਦੀ ਹੈ। ਜੇ ਕਲਮ ਚਲਾਉਣੀ ਸਾਨੂੰ ਆ ਗਈ, ਤੇ ਰੈਫਰੈਂਡਮ ਦੇ ਜੋ ਲਹਿਰ ਚੱਲ ਰਹੀ ਹੈ, ਇਹਨੂੰ ਸਹਿਯੋਗ ਦਈਏ। ਮੈਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਜੂਸ਼ਾਂ ਦੀ ਗੱਲ ਕਰਦੇ ਹੋ, ਮਾਵਾਂ ਕਹਿੰਦੇ ਸ਼ਾਮ ਨੂੰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸ ਕੇ ਸੌਂਦੀਆਂ ਸਨ ਵੀ ਆਪਾਂ ਗੁਲਾਮ ਹੈ, ਸਵੇਰੇ ਆਜ਼ਾਦੀ ਲੈਣੀ ਹੈ। ਉਹ ਅਸੀਂ ਤਾਂ ਹਰ ਸਮੇਂ ਅਰਦਾਸ ਵਿੱਚ ਗੱਲ ਕਰਦੇ ਆਪਣੀ ਆਜ਼ਾਦੀ ਦੀ। ਇੱਕ ਮਾਂ ਨਹੀਂ, ਅਸੀਂ ਤਾਂ ਸਾਰੇ ਖੜ ਕੇ ਗੁਰੂ ਮਹਾਰਾਜ ਜੀ ਦਾ ਪਰਨ ਕਰਦੇ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸੇ ਨੇ ਰਾਜ ਕੀਤਾ ਤੇ ਕਰਨਾ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਬਸ ਇਕੱਠੇ ਹੋਣ ਦੀ ਲੋੜ ਹੈ। ਜਦੋਂ ਖਾਲਸਾ ਇਕੱਠਾ ਹੋ ਗਿਆ, ਰਾਹ ਸਾਡੇ ਚਰਨਾਂ ਵਿੱਚ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਕੇ ਸਾਧ ਸੰਗਤ ਜੀ, ਮੈਂ ਜਿਸ ਤਰ੍ਹਾਂ ਕਿ ਦੱਸਿਆ ਹੈ ਕਿ ਆਪਣੇ ਕੋਲ ਬਹੁਤ ਥੋੜਾ ਸਮਾਂ ਹੈ, 50 ਮਿੰਟ ਹੈ। ਅਸੀਂ 2 ਵਜੇ ਸਮਾਪਤੀ ਕਰਨੀ ਹੈ, 2 ਵਜੇ ਤੱਕ ਸਾਡਾ ਪਰਮਿਟ ਹੈ। ਬੁਲਾਰਿਆਂ ਨੂੰ ਬੇਨਤੀ ਹੈ ਕਿ ਸਾਰਾ ਸੰਯੋਗ 'ਚ ਰਹਿਣ। ਤੇ ਇਹ ਹੈ ਕਿ ਅੱਜ ਅਸੀਂ ਇੱਥੇ ਮੈਸੀ ਸਾਹਮਣੇ ਇਕੱਠੇ ਹੋਏ ਹਾਂ,
ਅੰਬੈਸੀ ਨੂੰ ਇਹ ਦੱਸਣ ਵਾਸਤੇ ਕਿ 26 ਜਨਵਰੀ ਜੋ ਹੈ ਉਹ ਸਾਡਾ ਰਿਪਬਲਿਕ ਡੇ ਨਹੀਂ ਹੈ। 26 ਜਨਵਰੀ ਸਿੱਖਾਂ ਦਾ ਧੋਖਾ ਦਿਵਸ ਹੈ। ਸਿੱਖਾਂ ਨਾਲ ਇਸ ਦਿਨ ਧੋਖਾ ਹੋਇਆ ਸੀ। ਸੋ ਅੰਬੈਸੀ ਨੂੰ ਸੰਬੋਧਨ ਕਰੋ, ਅੰਬੈਸੀ ਨੂੰ ਦੱਸੋ ਕਿ ਸਿੱਖਾਂ ਦੀਆਂ ਕੀ ਡਿਮਾਂਡਸ ਹਨ। ਡਿਮਾਂਡਸ ਨਹੀਂ, ਸਿੱਖਾਂ ਦੇ ਕੀ ਹੱਕ ਹਨ। ਅਸੀਂ ਆਪਣੇ ਹੱਕ ਲੈਣਾ ਹਨ ਤੇ ਸਾਡਾ ਕਾਰਨ ਮੇਨ ਹੈ ਕਿ ਅਸੀਂ ਆਪਣਾ ਰਾਜ ਭਾਗ ਲੈਣਾ ਹੈ। ਸਾਨੂੰ ਆਪਣਾ ਰਾਜ ਭਾਗ, ਆਪਣਾ ਆਜ਼ਾਦ ਮੁਲਕ ਖਾਲਿਸਤਾਨ ਚਾਹੀਦਾ ਹੈ। ਹਾਂਜੀ, ਮੈਂ ਹੁਣ ਦਲਵਿੰਦਰ ਸਿੰਘ ਨਿਊਯਾਰਕ ਤੋਂ ਆਏ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ 2-4 ਮਿੰਟ ਆਪਣੀ ਹਾਜ਼ਰੀ ਹੋਣ। कोई किसी को राज न दे है, जो ले है निज बल से ले है। सारियां जथेबंदियां दे चरणों च बेनती है ने साडे को खोया है। साडा सिख राज असी लैके छड्डांगे। सारियां जथेबंदियां एकजुट हो के हमला मारन। जे बलात्कारी साध हर महीने बाद परोल ते आ सकता है, साल च 6-6 महीने 2-2 महीने परोल कट सकता है। 32-32 35-35 साल तो सजावां पूरियां कर सके सिंह क्यों नहीं बाहर आ सकते। इसे करके सानू खालसा दी लोड़ पई है। जे साडी बरोबर दी बरोबरता रखते, जो इन्हां साडे नाल इनसाफ कीता सी भी बरोबर चलांगे, फिर सानू कोई खालिस्तान दी लोड़ नहीं सी पैनी। साडे जदों बिल्कुल पैर सड़न लगे हैं ते साडे हक मंगन दा टाइम आया है। इस टाइम खालिस्तान दी जो लहर है सिखरां ते पहुंची है। सब वीरां दे चरणां 'च बेनती है, जिद्दां अज हमला मारिया है, सारे एकजुट होइए, खालिस्तान दी प्राप्ति वल वधिए। वाहिगुरु जी का खालसा, वाहिगुरु जी की फतेह। बोले सो निहाल। What we want, what we want, what we want, what we want, लेके रहेंगे, लेके रहेंगे, लेके रहेंगे, बन के रहेगा, बन के रहेगा, बन के रहेगा। ਸਿੰਘੋ ਤੁਹਾਡੀ ਸੋਚ ਤੇ, ਸਿੰਘੋ ਤੁਹਾਡੀ ਸੋਚ ਤੇ, ਇੰਡੀਆ ਆਊਟ ਆਫ, ਇੰਡੀਆ ਆਊਟ ਆਫ, ਇੰਡੀਆ ਆਊਟ ਆਫ। Who is the killer? Indian government. Who is the killer? Indian government. Who is the butcher? Indian government. Who is the murderers? Indian government. Who is the murderers? Indian government. अकाल तख्त तो आई आवाज, खालिस्तान खालिस्तान। अकाल तख्त तो आई आवाज, खालिस्तान खालिस्तान। अकाल तख्त तो आई आवाज, खालिस्तान खालिस्तान। पिंडा वालिया तेरी सोच ते पैरा देंगे ठोक के, पिंडा वालिया तेरी सोच ते पैरा देंगे ठोक के, पिंडा वालिया तेरी सोच ते पैरा देंगे ठोक के। अकाल तख्त तो आई आवाज, खालिस्तान खालिस्तान। लेके रहेंगे, खालिस्तान लेके रहेंगे, खालिस्तान लेके रहेंगे, खालिस्तान बन के रहेगा, खालिस्तान बन के रहेगा, खालिस्तान। इंडिया आउट ऑफ, खालिस्तान इंडिया आउट ऑफ, खालिस्तान इंडिया आउट ऑफ, खालिस्तान। लॉन्ग लिव खालिस्तान, लॉन्ग लिव खालिस्तान। डाउन डाउन इंडिया, डाउन डाउन इंडिया, डाउन डाउन इंडिया, डाउन डाउन इंडिया। लेके रहेंगे, लेके रहेंगे, लेके रहेंगे, बन के रहेगा, बन के रहेगा। ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਂਗੇ ਠੋਕ ਕੇ। ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਤੇਰੀ ਸੋਚ ਤੇ ਪੈਰਾ ਦੇਂਗੇ ਠੋਕ ਕੇ, ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਤੇਰੀ ਸੋਚ ਤੇ ਪੈਰਾ ਦੇਂਗੇ ਠੋਕ ਕੇ। ਪਿੰਡਾਂ ਵਾਲੇ ਸੰਤ ਸਿਪਾਹੀ
ਸਿਪਾਹੀ, ਜਿਨ੍ਹਾਂ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੰਤ ਸਿਪਾਹੀ, ਜਿਨ੍ਹਾਂ ਸੁੱਤੀ ਕੌਮ ਜਗਾਈ। ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਖੜੌਤ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਈ ਨਹੀਂ, ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਆਪਣੀ ਹਾਜ਼ਰੀ ਪਾਉਣ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਆਪਾਂ ਅੱਜ ਇੱਥੇ ਕਿਉਂ ਆਏ ਆ। ਜਿਹੜਾ ਭਾਰਤ ਦਾ ਸੰਵਿਧਾਨ ਹੈ 26 ਜਨਵਰੀ 1950 ਨੂੰ ਜਦੋਂ ਲਾਗੂ ਕੀਤਾ ਤਾਂ ਸਿੱਖਾਂ ਦੇ ਜਿਹੜੇ ਨੁਮਾਇੰਦੇ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਉਸ ਵੇਲੇ ਵਾਕਆਊਟ ਕਰ ਗਏ ਸੀ। ਜਿਹੜਾ ਇਹਨਾਂ ਦਾ ਰੀਅਲ ਖਰੜਾ ਉਹਦੇ ਉੱਤੇ ਸਿੱਖਾਂ ਦੇ ਸਾਈਨ ਨਹੀਂ, ਪਰ ਅੰਡਰ ਪ੍ਰੋਟੈਸਟ ਮਜਬੂਰਨ ਬਸ ਸਿੱਖ ਇਹਦੇ ਥੱਲੇ ਸੰਘਰਸ਼ ਵੀ ਕਰਦੇ ਆ ਰਹੇ ਨੇ ਤੇ ਇਹ ਥੱਲੇ ਕੰਮ ਕਰਦੇ ਵੀ ਆ ਰਹੇ ਨੇ। ਇਸੇ ਤਰ੍ਹਾਂ 47 ਤੋਂ ਪਹਿਲਾਂ ਬਰਤਾਨੀਆ ਸਰਕਾਰ ਦੇ ਸੰਵਿਧਾਨ ਥੱਲੇ ਸਿੱਖਾਂ ਨੇ ਸ਼ਹਾਦਤਾਂ ਵੀ ਦਿੱਤੀਆਂ ਤੇ ਕੰਮ ਵੀ ਕੀਤਾ। ਤੇ ਆਪਾਂ ਆ ਜਿਹੜਾ ਮੇਰੇ ਪਿੱਛੇ ਬੁੱਤ ਲੱਗਾ ਮਹਾਤਮਾ ਗਾਂਧੀ ਦਾ, ਇਸ ਮਹਾਤਮਾ ਗਾਂਧੀ ਨੇ ਆਪਾਂ ਨੂੰ ਪਤਾ ਕਿ ਆਪਣੀ ਸਿੱਖ ਲੀਡਰਸ਼ਿਪ ਦੇ ਨਾਲ ਜੋ ਵਾਅਦਾ ਕੀਤਾ ਸੀ, ਸੀਸਗੰਜ ਸਾਹਿਬ ਗੁਰਦੁਆਰਾ ਵੀ ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਜਿੱਥੇ ਹੋਈ ਇਹਨਾਂ ਲੋਕਾਂ ਵਾਸਤੇ ਕਿ ਸਿੱਖ ਆਪਣੀ ਕਿਰਪਾਨ ਦੇ ਜ਼ੋਰ ਦੇ ਨਾਲ ਰਾਜ ਲੈ ਲੈਣਗੇ ਜੇ ਸਿੱਖਾਂ ਦੇ ਨਾਲ ਬੇਇਨਸਾਫੀ ਹੋਈ। ਸਾਧ ਸੰਗਤ, ਸਾਡਾ ਆਪਣੇ ਰਾਜ ਭਾਗ ਤੋਂ ਬਗੈਰ, ਸਟੇਟ ਤੋਂ ਬਗੈਰ ਸਰਵਾਈਵਲ ਨਹੀਂ ਹੋਣੀ। ਸਾਡਾ 2.5 ਲੱਖ ਬੰਦਾ ਇਹਨਾਂ ਨੇ ਮਾਰ ਸੁੱਟਿਆ। ਉਹਦਾ ਇੱਕੋ ਇੱਕ ਕੰਮ ਹੈ, ਜਿੰਨੀ ਦੇਰ ਸਾਡੇ ਕੋਲ ਸਟੇਟ ਨਹੀਂ ਹੁੰਦੀ। ਸਟੇਟ ਲੈਣ ਦਾ ਪ੍ਰੋਸੈਸ ਕੀ ਆ? ਇੱਕ ਪ੍ਰੋਸੈਸ ਹੈ ਜਿਹੜਾ ਬਾਹਰ ਰੈਫਰੈਂਡਮ ਹੋ ਰਿਹਾ, ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਓ। ਦੂਜਾ ਪ੍ਰੋਸੈਸ ਇਹ ਆ ਕਿ ਅਸੀਂ ਮਜਬੂਰਨ ਬਸ ਇੰਡੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ ਆ ਰਹੇ ਹਾਂ। ਸਾਨੂੰ ਉਹ ਜਗ੍ਹਾ ਕਦੇ ਵੀ ਖਾਲੀ ਨਹੀਂ ਛੱਡਣੀ ਚਾਹੀਦੀ। ਇੱਕ ਪਿੰਡ ਦਾ ਸਰਪੰਚ ਜਿਹੜਾ ਸਾਰਾ ਪਿੰਡ ਉਹਦੇ ਨਾਲ ਵੱਜਿਆ ਹੁੰਦਾ। ਕੱਲ ਨੂੰ ਯੂਨਾਈਟਿਡ ਨੇਸ਼ਨ ਨੇ ਇਹ ਗੱਲ ਕਹਿ ਦਿੱਤੀ, ਇੰਡੀਆ ਮੰਨ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਰੈਫਰੈਂਡਮ ਕਰਾਇਆ ਜਾ ਸਕਦਾ, ਪਲੇਬਿਸਾਈਟ ਕਰਾਇਆ ਜਾ ਸਕਦਾ। ਜਿੰਨੀ ਦੇਰ ਅਸੀਂ ਉਹ ਜਗ੍ਹਾ, ਸਾਨੂੰ ਕੋਈ ਸਪੇਸ ਖਾਲੀ ਨਹੀਂ ਛੱਡਣਾ ਚਾਹੀਦਾ। ਜੇ ਅਸੀਂ ਬਰਤਾਨੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜੇ ਆ, ਸਾਨੂੰ ਦੋ ਰਸਤੇ ਕਦੇ ਵੀ ਬੰਦ ਨਹੀਂ ਕਰਨੇ ਚਾਹੀਦੇ, ਨਾ ਸਿੱਧੀ ਲੜਾਈ, ਨਾ ਉੱਥੇ ਦਾ ਸਪੇਸ ਪੰਜਾਬ ਦਾ ਜਿਹੜਾ ਇਲੈਕਸ਼ਨਾਂ ਦਾ। ਜੇ ਤੁਸੀਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ, ਉਹਨਾਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਐਕਸਪੋਜ਼ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਲੀਡਰਸ਼ਿਪ ਖਤਮ ਕੀਤੀ ਆ, ਉਹਨਾਂ ਦੀ ਗੱਲ ਉਹਨਾਂ ਨੇ ਪਾਰਲੀਮੈਂਟ ਵਿੱਚ ਠੋਕ ਵਜਾ ਕੇ ਕੀਤੀ, ਜਿਹੜੀ ਗੱਲ ਬਾਹਰਲੀਆਂ ਹਕੂਮਤਾਂ ਤੱਕ ਪਹੁੰਚੀ। ਅੱਜ ਤੁਹਾਡਾ ਮੈਂਬਰ ਪਾਰਲੀਮੈਂਟ ਸਰਦਾਰ ਮਾਨ ਜੇ ਉੱਥੇ ਬੋਲਦਾ, ਉਹਦੀ ਇੱਕ ਇੱਕ ਗੱਲ ਬਾਹਰਲੀਆਂ ਹਕੂਮਤਾਂ ਦੇ ਕੋਲ ਜਾਂਦੀ ਆ। ਸੋ ਅਸੀਂ ਉਹ ਸਪੇਸ ਵੀ ਖਾਲੀ ਨਹੀਂ ਛੱਡਣਾ, ਅਸੀਂ ਰੈਫਰੈਂਡਮ ਵਾਲਾ ਸਪੇਸ ਵੀ ਖਾਲੀ ਨਹੀਂ ਛੱਡਣਾ। ਸਾਨੂੰ ਇਹੀ ਦੇਖਣਾ ਪਊਗਾ 543 ਮੈਂਬਰ ਪਾਰਲੀਮੈਂਟ ਦੇ ਵਿੱਚ ਜੇ ਅਸੀਂ 13 ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿੰਦੇ ਤਾਂ ਵੀ ਸਾਡੀ ਭੁਗਤ ਕੋਈ ਨਹੀਂ, ਪਰ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਉੱਥੇ ਖੜ ਕੇ ਗੱਲ ਕਰਨਗੇ, ਉਹ ਗੱਲ ਦੁਨੀਆ ਤੱਕ ਜਾਊਗੀ, ਉਹ ਗੱਲ ਯੂਨਾਈਟਿਡ ਨੇਸ਼ਨ ਤੱਕ ਜਾਊਗੀ। ਸੋ ਅਸੀਂ ਦੋਨੇ ਰਸਤੇ ਜਿਹੜੇ ਆ ਉਹ ਸੰਭਾਲ ਕੇ ਰੱਖੀਏ। ਇੱਥੇ ਰੈਫਰੈਂਡਮ ਦੀ ਵੋਟ ਠੋਕ ਕੇ ਪਾਈਏ ਤੇ ਪਿੱਛੇ ਪੰਜਾਬ ਪਰਿਵਾਰਾਂ ਨੂੰ ਇਹ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇੱਕ ਪੋਲੀਟੀਕਲ ਪਾਰਟੀ ਆ, ਖਾਲਿਸਤਾਨੀ ਪਾਰਟੀ ਆ, ਉਹਦੇ ਹੱਥ ਮਜ਼ਬੂਤ ਕਰੀਏ। ਬਾਕੀ ਜਥੇਬੰਦੀਆਂ ਵੀ ਸਾਥ ਦੇਣ ਤਾਂ ਕਿ ਸਾਡੀ ਗੱਲ ਜਿਹੜੀ ਦੁਨੀਆ ਤੱਕ ਜਾਵੇ। ਜਦੋਂ ਤੁਹਾਡਾ ਇਲੈਕਟਡ ਅਫੀਸ਼ੀਅਲ ਬਾਹਰਲੀਆਂ ਹਕੂਮਤਾਂ ਨਾਲ ਗੱਲ ਕਰਦਾ, ਉਹਦੀ ਗੱਲ ਦਾ ਅਸਰ ਮੰਨਿਆ ਜਾਂਦਾ ਸਾਧ ਸੰਗਤ। ਸੋ ਇਹ ਗੁਰੂ ਦੀ ਕਲਾ ਵਰਤਣੀ ਆ। ਆਪਣਾ ਸਮਾਂ ਬਹੁਤੀ ਦੂਰ ਨਹੀਂ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਡੁੱਲਿਆ ਖੂਨ ਕਦੇ ਵੀ ਜਾਇਆ ਨਹੀਂ ਜਾਂਦਾ। ਇਹ ਇੱਕ ਦਿਨ ਜ਼ਰੂਰ ਰੰਗ ਲਿਆਊਗਾ। ਜਿਹੜੇ ਤੁਸੀਂ ਇੱਥੇ ਸਾਰੇ ਆਏ ਆ ਕਦਮ ਕਦਮ ਕਰਕੇ, ਅਮਰੀਕਾ ਦੀ ਹਿਸਟਰੀ ਇੱਕ ਦਿਨ ਕੰਪਾਈਲ ਹੋਣੀ ਆ ਜਿਹਦੇ ਵਿੱਚ ਤੁਹਾਡੇ ਨਾਂ ਦਰਜ ਹੋਣਗੇ। ਸੋ ਮੈਂ ਕਹਿੰਦਾ ਤੁਹਾਡੇ ਮਨਾਂ ਨੂੰ ਸਕੂਨ ਮਿਲੂਗਾ ਇਹ ਜਦੋਂ ਤੁਸੀਂ ਆਪਣੇ ਘਰਾਂ ਨੂੰ ਵਾਪਸ ਜਾਓਗੇ। ਜਦੋਂ ਵੀ ਪ੍ਰੋਟੈਸਟ ਮਾਰਚ ਹੁੰਦੇ ਆ ਭਾਈ, ਉੱਥੇ ਜ਼ਰੂਰ ਪਹੁੰਚਿਆ ਕਰੋ। ਇਹ ਗੁਰੂ ਦੇ ਘਰ ਜਿਹੜੀ ਤੁਹਾਡੀ ਹਾਜ਼ਰੀ ਲੱਗਦੀ ਆ, ਕਿਉਂਕਿ ਬਹੁਤ ਵੱਡਾ ਸਾਡਾ ਕਤਲ ਹੋਇਆ, ਵੱਡੀਆਂ ਸ਼ਹਾਦਤਾਂ ਹੋਈਆਂ। ਖਾਸ ਕਰਕੇ ਅਸੀਂ ਬੀਬੀਆਂ ਭੈਣਾਂ ਦੇ ਬਹੁਤ ਧੰਨਵਾਦੀ ਆ, ਜਿਹੜੀਆਂ ਬੀਬੀਆਂ ਵੀ ਖਾਸ ਕਰਕੇ ਪਹੁੰਚੀਆਂ ਨੇ। ਸੋ ਮੈਂ ਖਾਸ ਕਰਕੇ ਇੱਥੋਂ ਚੱਠਾ ਸਾਹਿਬ ਦਾ, ਭਾਊ ਨਰਿੰਦਰ ਸਿੰਘ ਹੋਣਾ ਦਾ, ਸਾਰੇ ਜਿੱਥੋਂ ਵੀ ਪ੍ਰਬੰਧਕ ਨਿਊਯਾਰਕ ਤੋਂ ਬੱਸਾਂ ਲੈ ਕੇ ਆਏ ਨੇ, ਚੱਠਾ ਸਾਹਿਬ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਮੈਂ ਬਿਹਾਫ ਆਫ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਹੁਤ ਵੱਡੇ ਵਰਕਰ ਵੱਡੀ ਤਾਦਾਦ ਦੇ ਵਿੱਚ ਆਏ ਨੇ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਖਰੋੜ ਸਾਹਿਬ। ਮੈਂ ਇੱਕ ਵਾਰ ਫਿਰ ਨੌਜਵਾਨ ਸਾਡੇ ਬੱਚੇ ਵੀਰ ਭੈਣ ਭਰਾ ਵਾਹਵਾ ਗਿਣਤੀ 'ਚ ਆਏ ਨੇ, ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪਿਛਲੇ 40 ਸਾਲ ਤੋਂ ਆਪਣਾ ਰਾਜ ਭਾਗ ਲੈਣ ਦਾ ਜੋ ਇਹ ਪ੍ਰੋਜੈਕਟ ਹੈ, ਜੋ ਇਹ ਸੰਘਰਸ਼ ਹੈ, ਉਸ ਨੂੰ ਚਲਾ ਰਹੇ ਹਾਂ। ਲੇਕਿਨ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕੰਮ ਨੂੰ ਸੰਭਾਲੋ। ਅਸੀਂ ਤੁਹਾਡੇ ਨਾਲ ਪਿੱਛੇ ਖੜ ਕੇ ਮਦਦ ਕਰਾਂਗੇ, ਜੋ ਵੀ ਸਾਡੀ ਮਦਦ ਦੀ ਲੋੜ ਹੋਏ, ਕਿਸੇ ਤਰ੍ਹਾਂ ਦੀ ਵੀ ਲੋੜ ਹੋਏ। ਲੇਕਿਨ ਸਾਡੀ ਇਹ ਬੇਨਤੀ ਹੈ ਸਾਰੇ ਯੂਥ ਨੂੰ, ਸਾਰਿਆਂ ਨੂੰ ਹੀ, ਕਿ ਇਹ ਤੁਹਾਡਾ ਫਰਜ਼ ਹੈ, ਤੁਹਾਡੀ ਕੌਮ ਨਾਲ ਤੁਸਾਂ ਰਾਜ ਕਰਨਾ ਹੈ। ਸੋ ਤੁਸੀਂ ਪਲੀਜ਼ ਅੱਗੇ ਆਇਆ ਕਰੋ, ਅੱਗੇ ਆ ਕੇ ਆਪਣੀ ਜ਼ਿੰਮੇਵਾਰੀਆਂ ਸੰਭਾਲੋ, ਆਪਣੇ ਸਾਰੇ ਜੋ ਕਾਰਜ ਹੈ ਇਸੇ ਤਰ੍ਹਾਂ ਕਰੋ। ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਿੱਖਾਂ ਦਾ ਆਪਣਾ ਰਾਜ ਭਾਗ ਖਾਲਿਸਤਾਨ ਬਹੁਤ ਛੇਤੀ ਮਿਲੇਗਾ ਤੇ ਤੁਸੀਂ ਆਜ਼ਾਦ ਫਿਜ਼ਾ ਦੇ ਵਿੱਚ, ਦੁਨੀਆ ਦੇ ਵਿੱਚ ਸਿੱਖ ਜੋ ਹਨ ਆਜ਼ਾਦੀ ਦੇ ਸੰਗ ਮਾਣ ਸਕਣਗੇ, ਆਜ਼ਾਦੀ ਨਾਲ ਸਾਹ ਨਾਲ ਰਹਿ ਸਕਣਗੇ। ਹੁਣ ਮੈਂ ਬੇਨਤੀ ਕਰਾਂਗਾ ਭਾਈ ਨਰਿੰਦਰ ਸਿੰਘ ਜੀ ਹੁਣੀ, ਜੇ ਹੋਰ ਕੋਈ ਬੁਲਾਰੇ ਸਾਡੇ ਬਾਹਰੋਂ ਆਏ ਹਨ, ਕੋਈ ਖਰੋੜ ਸਾਹਿਬ ਕੋਈ ਹੋਰ ਹੋਵੇ ਸਿੰਘ ਕਿਸੇ ਨੂੰ, ਤੇ ਆ ਜਾਓ। ਅਸੀਂ ਸਾਡੇ ਕੋਲ ਅੱਧਾ ਘੰਟਾ ਹੈਗਾ, ਪਲੇਟਫਾਰਮ ਖੁੱਲ੍ਹਾ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਹੈ। ਹਾਂਜੀ ਲਾਕਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਵਰਕਰ ਅਸੀਂ ਪਹੁੰਚੇ ਆ ਇਸ ਧਰਤੀ ਤੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਿੰਘੋ ਨੌਜਵਾਨੋ, ਤੁਹਾਨੂੰ ਦੱਸਣਾ ਚਾਹੁੰਦੇ ਆ ਤਾਂ ਜਿਹੜੇ ਮੇਰੇ ਵੀਰ ਮੇਰੇ ਬਰਾਬਰ ਖੜੇ ਨੇ ਚਿੱਟਿਆਂ ਦਾੜਿਆਂ ਵਾਲੇ, ਅਸੀਂ 1990 ਦੇ ਦਹਾਕੇ ਦੇ ਵਿੱਚ ਇੱਥੇ ਪਹੁੰਚੇ ਸੀ, ਪਰ ਉਦੋਂ ਵੀ 10-10 ਹਜ਼ਾਰ ਦਾ ਇਕੱਠ ਹੁੰਦਾ ਸੀ। ਆਪਾਂ ਉਹ ਸ਼ਹੀਦਾਂ ਦਾ ਖੂਨ ਡੁੱਲਿਆ, ਉਹਦੇ ਕਰਕੇ ਅਮਰੀਕਾ ਦੇ ਵਿੱਚ 90 ਤੋਂ ਪਹਿਲਾਂ ਜਦੋਂ ਬੰਦਾ ਆਉਂਦਾ ਸੀ ਸ਼ਾਮ ਨੂੰ ਜਹਾਜ਼ ਚਾੜ ਦਿੰਦੇ ਸੀ। 1990 ਦੇ ਵਿੱਚ ਇਹ ਲਾ ਬਣਿਆ ਵੀ ਸਿੱਖਾਂ ਨੂੰ ਪੋਲੀਟੀਕਲ ਸੈੱਲ ਮਿਲੇ, ਸਾਨੂੰ ਮਿਲੀ, ਸਾਡੇ ਪਰਿਵਾਰ ਆਏ, ਬਹੁਤਾਂ ਦੇ ਪਰਿਵਾਰ ਆਏ, ਪਰ ਬਹੁਤ ਬੰਦੇ ਜਦੋਂ ਸੈਟਅਪ ਹੋ ਜਾਂਦੇ ਨੇ, ਕਿਰਤ ਘਣ ਹੋ ਜਾਂਦੇ ਨੇ। ਪਰ ਸਿੰਘੋ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਔਰ ਸ਼ਹੀਦਾਂ ਦੇ ਦੇਣਦਾਰ ਹਾਂ, ਜਿਨ੍ਹਾਂ ਦੇ ਖੂਨ ਦਾ ਅਸੀਂ ਮੁੱਲ ਵੱਟ ਰਹੇ ਹਾਂ। ਭੁੱਲਿਆ ਨਾ ਕਰੋ ਆਪਣਾ ਦਸਵੰਧ। ਉਸ ਧਰਤੀ ਤੇ ਜਿਹੜੇ ਪਰਿਵਾਰ ਆਪਣੇ ਪਰਿਵਾਰ ਸ਼ਹੀਦ ਹੋਏ ਨੇ, ਸ਼ਹੀਦ ਪਰਿਵਾਰਾਂ ਦੇ ਭੁਚੰਗੀਆਂ ਨੇ ਆਪਣੇ ਸਿਰ ਖਾਲਿਸਤਾਨ ਲਈ ਲਾਏ ਨੇ, ਉਹਨਾਂ ਪਰਿਵਾਰਾਂ ਦੀ ਰੱਖਿਆ ਕਰੋ ਆਪਦੇ ਪਿੰਡਾਂ ਵਿੱਚ, ਆਪਦੇ ਜ਼ਿਲ੍ਹੇ ਦੇ ਵਿੱਚ। ਇਹ ਸਾਡਾ ਇਖਲਾਕੀ ਫਰਜ਼ ਆ। ਜਿਵੇਂ ਤੁਸੀਂ ਅੱਜ ਆਏ ਹੋ, ਜ਼ਿੰਦਗੀ ਭਰ ਇੱਥੇ ਆਉਂਦੇ ਰਹਿਣਾ। ਇਹ ਸੂਰਾ ਸੋ ਪਹਿਚਾਨੀ ਹੈ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਵਾਲੀ ਗੱਲ ਹੈ। ਜਦੋਂ ਪਿੱਛੇ ਸਾਡਾ ਭਾਈ ਪੰਜਵੜ, ਭਾਈ ਖੰਡਾ ਤੇ ਜਦੋਂ ਨਿੱਜਰ ਸ਼ਹੀਦ ਕੀਤੇ ਆ ਨਾ, ਉਦੋਂ ਇੱਥੇ ਉਸ ਦਿਨ ਅਸੀਂ ਮੁਜ਼ਾਹਰਾ ਕੀਤਾ ਸੀ। ਪਰ ਜਿਹੜੇ ਅਸੀਂ ਪੁਰਾਣੇ ਸਿੰਘ ਪਹੁੰਚੇ ਸੀ, ਕਿਹਾ ਨੇ ਬਦਵਦਾ ਕਿਹਾ ਆਹ ਕਰੋ, ਹਰਪ੍ਰੀਤ PhD ਸਾਡੇ ਸਿੰਘ ਜਿਹੜੇ ਸ਼ਹੀਦ ਕੀਤੇ ਆ ਪਾਕਿਸਤਾਨ ਦੇ ਵਿੱਚ, ਉਦੋਂ ਕਹਿੰਦੇ ਸੀ ਕਿ ਆਪ ਕਿਸਕਾ ਨੰਬਰ ਹੈ। ਜਦੋਂ ਉਸ ਸਮੇਂ ਕਈਆਂ ਸਾਡੇ ਵੀਰਾਂ ਨੇ ਬੜਾ ਸਾਨੂੰ ਕਿਹਾ ਵੀ ਮੈਂ ਕਿਹਾ ਭਾਈ ਜਦੋਂ ਨਾ ਪੂਰੀ ਅੱਤ ਹੁੰਦੀ ਆ, ਸਿੱਖ ਵੀ ਸਿਰੇ ਦਾ ਬੇਰ ਝਾੜਦੇ ਆ ਔਰ ਗੁਰੂ ਕਲਾ ਵਰਤਾਊਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਐਸੀ ਕਲਾ ਵਰਤਾਈ ਹੈ ਕਿ ਹਿੰਦੁਸਤਾਨ ਦੀ ਧਰਤੀ ਤੇ ਜਿਹੜੇ ਇਹਨਾਂ ਦੇ ਚੈਨਲ ਨੇ ਟੋਕੜ ਬੋਝ ਕਹਿੰਦੇ ਸੀ ਅਗਲਾ ਨੰਬਰ ਕਿਸਕਾ ਹੈ, ਅਬ ਹਮ ਜੇ ਕਰ ਦਿਆ। ਓਏ ਅਸੀਂ ਤਾਂ ਤੁਹਾਨੂੰ ਗੱਡੀ ਚਾੜ ਕੇ ਜਰਨ ਬੈਦਿਆਂ ਨੂੰ ਕਿਹਾ ਸੀ ਚੜਾਇਆ, ਅਸੀਂ ਤਾਂ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਠੋਕ ਕੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੇ ਕਿਹਾ ਸੀ ਚਾੜਤੀ ਗੱਡੀ। ਸਾਡੇ ਤਾਂ ਬੇਅੰਤਾ ਬੁੱਚੜ ਭਾਈ ਦਲਾਵਰ ਸਿੰਘ ਨੇ, ਭਾਈ ਲਖਵਿੰਦਰ ਸਿੰਘ ਤੇ ਭਾਈ ਰਾਜੋਵਾਲਾ ਨੇ ਗੱਡੀ ਚੜਾ ਕੇ ਕਿਹਾ ਵੀ ਅਸੀਂ ਚੜਾਈ ਆ। ਜੇ ਤੁਸੀਂ ਆਪਦੀ ਪਿਓ ਦੀ ਲਾ ਦੋ ਤਾਂ ਹੁਣ ਕਹੋ ਪੁੱਤ ਵੀ ਅਸੀਂ ਤੁਹਾਡੇ ਸਿੰਘ ਸ਼ਹੀਦ ਕੀਤੇ ਆ, ਤੁਸੀਂ ਲੋਕੇ ਬੈਠੇ ਹੋ। ਮਹਾਰਾਜ ਨੇ ਐਸੀ ਕਲਾ ਵਰਤਾਈ ਆ। ਅੱਜ 5 ਦੇਸ਼ ਦੁਨੀਆ ਭਰ ਦੇ ਜਿਹੜੇ ਸਿੱਖਾਂ ਦੀ ਪਿੱਠ ਤੇ ਖੜੇ ਹੋ ਗਏ ਨੇ। ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਤਖਤ ਪਰ ਬਹੇਗੀ आप गुरु की फौज, शतर चलेंगे शीश पर, बड़ी करेगी मौज। जिंदाबाद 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 जिंदाबाद
ਸਿਪਾਹੀ ਜਿਨ੍ਹਾਂ ਸੁੱਤੀ ਕੌਮ ਜਗਾਈ ਉਹ ਪਿੰਡਰਾਂ ਵਾਲੇ ਸੰਤ ਸਿਪਾਹੀ ਜਿਨ੍ਹਾਂ ਸੁੱਤੀ ਕੌਮ ਜਗਾਈ what we want ਖਾਲਿਸਤਾਨ what we want ਖਾਲਿਸਤਾਨ India auto ਖਾਲਿਸਤਾਨ India auto ਖਾਲਿਸਤਾਨ ਸਿੱਖ ਮੋੜ ਖਾਲਿਸਤਾਨ ਸਿੱਖ ਮੋੜ ਤਿਹਾੜ ਜੇਲ੍ਹ ਚੋਂ ਆਈ ਆਵਾਜ਼ ਖਾਲਿਸਤਾਨ ਤਿਹਾੜ ਜੇਲ੍ਹ ਚੋਂ ਆਈ ਆਵਾਜ਼ ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਬੋਲੇ ਸੋਨਿਆ ਨਾਂ ਤਾਂ ਅਨਾਉਂਸ ਕਰ ਦਿੰਦੇ। ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸੁਆਣੇ ਹੋਏ। ਇਹ ਸਾਡਾ ਇਤਿਹਾਸ ਜਿਹੜਾ ਮੁਗਲਾਂ ਦੇ ਟਾਈਮ ਤੋਂ ਦੱਸਦਾ। ਉੱਥੇ ਮੁਗਲਾਂ ਨੇ ਰਾਜ ਕੀਤਾ, ਉੱਥੇ ਗੋਰਿਆਂ ਨੇ ਰਾਜ ਕੀਤਾ, ਉਹਦੇ ਤੋਂ ਬਾਅਦ ਤੁਹਾਡਾ ਰਾਜ ਆਇਆ ਵਾ। ਇਹ ਤੁਸੀਂ ਵੇਖਿਆ ਵਾ ਕਿ ਸਿੰਘ ਜਿਹੜੇ ਨੇ ਪੰਜਾਬੀ ਜਿਹੜੇ ਨੇ, ਮੈਂ ਪੰਜਾਬ ਦੀ ਗੱਲ ਕਰਾਂਗਾ, ਦੇਸ਼ ਪੰਜਾਬ ਦੀ ਗੱਲ ਕਰਾਂਗਾ, ਕਿਉਂਕਿ ਤੁਸੀਂ ਵੱਖ-ਵੱਖ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਿੱਖ ਕੌਮ ਤੇ ਤਸ਼ੱਦਦ ਢਾਇਆ। ਬਜਾਏ ਕਿ ਤੁਸੀਂ ਆਪ ਇੱਕ ਅੱਤਵਾਦੀ ਸੀ, ਤੁਸੀਂ ਸਿੱਖ ਕੌਮ ਨੂੰ ਅੱਤਵਾਦੀ ਕਿਹਾ। ਅੱਜ ਸਾਨੂੰ ਲੋੜ ਕੀ ਪਈ ਇੱਥੇ ਆਉਣ ਦੀ? ਕਿਉਂਕਿ ਭਿੰਡਰਾਂ ਵਾਲਿਆਂ ਨੇ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰੋਗੇ, ਜਿਸ ਦਿਨ ਦਰਬਾਰ ਸਾਹਿਬ ਤੇ ਹਿੰਦ ਦੀ ਫੌਜ ਆਏਗੀ, ਉਸ ਦਿਨ ਅਕਾਲ ਤਖਤ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸੋ ਸਾਨੂੰ 1986 ਦੇ ਵਿੱਚ ਖਾਲਸਾ ਪੰਥ ਸਰਬੱਤ ਖਾਲਸਾ ਸਦਕੇ ਉਦੋਂ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ। ਅਸੀਂ ਤੁਹਾਡੇ ਕੋਲ ਭੀਖ ਨਹੀਂ ਮੰਗਦੇ, ਇਹ ਸਾਡੀ ਡਿਮਾਂਡ ਨਹੀਂ ਗੀ, ਇਹ ਸਾਡਾ ਹੱਕ ਆ ਜੋ ਸਾਨੂੰ ਮਿਲਣਾ ਚਾਹੀਦਾ ਵਾ। ਜਦੋਂ ਸਾਡੀ ਤੁਹਾਡੀ ਬਣਦੀ ਨਹੀਂ ਗੀ ਤੇ ਫਿਰ ਇੱਥੇ ਇਕੱਠੇ ਕਿੱਦਾਂ ਪਾ ਰਹਿ ਸਕਦੇ ਆ? ਇਹ ਮੈਸੇਜ ਜਿਹੜਾ ਵਾ ਇਹ ਅਸੀਂ ਇੰਡੀਆ ਗਵਰਨਮੈਂਟ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਕਿਸਾਨ ਮੋਰਚਾ ਲੱਗਾ, ਤਕਰੀਬਨ 13 ਮਹੀਨੇ ਕਿਸਾਨ ਮੋਰਚਾ ਚੱਲਿਆ ਵਾ। ਕਿਸਾਨ ਮੋਰਚੇ ਦੇ ਟਾਈਮ ਤੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਸੀ ਕਿ ਮੈਂ ਜਿਹੜੇ ਬੰਦੀ ਸਿੰਘ ਰਿਹਾ ਕਰਾਂਗਾ। ਖਾਲਸਾ ਜੀ ਆਪਾਂ ਸਾਰੇ ਜਾਣਦੇ ਆ, ਜਿੰਨੇ ਵੀ ਇੱਥੇ ਇਕੱਤਰ ਹੋਏ ਆ ਜਾਂ ਜਿਹੜੇ ਐਮਬੈਸੀ ਦੇ ਵਿੱਚ ਬੈਠੇ ਆ, ਕਿ ਕੀ ਉਹ ਮੋਦੀ ਨੇ ਆਪਣਾ ਬੰਨ ਪੂਰਾ ਕੀਤਾ? ਕਿਉਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ? ਅੱਜ ਉਹਨਾਂ ਨੇ ਆਪਣੀਆਂ ਜਿੰਨੀਆਂ ਸਜ਼ਾਵਾਂ ਸੀ ਡਬਲ ਜਿਹੜੀਆਂ ਉਹਨਾਂ ਭੁਗਤ ਲਈਆਂ ਵਾ ਜੇਲ੍ਹਾਂ ਦੇ ਵਿੱਚ ਬਹਿ ਕੇ, ਤੇ ਅੱਜ ਵੀ ਉਹਨਾਂ ਨੂੰ ਸਾਫ਼ ਨਹੀਂ ਮਿਲ ਰਿਹਾ। ਉਹ ਇੱਕ ਜਿਹੜੇ 2-4 ਸਾਡੇ ਸਰੂਪ ਦੇ ਵਿੱਚ ਜਾਂ ਬਿੱਟਾ ਲਾ ਲਓ ਜਾਂ ਇੱਕ ਤਾਂ ਹੋਰ ਲਾ ਲਓ, ਉਹ ਬੜੀ ਰੌਲੀ ਪਾਉਂਦੇ ਆ ਵੀ ਮਤਲਬ ਇਹ ਜਿਹੜੇ ਬਾਹਰ ਆ ਕੇ ਇਹਨਾਂ ਆਪਣਾ ਦੋਸ਼ ਨਹੀਂ ਕਬੂਲਦੇ। ਦੋਸ਼ ਕਾਹਦਾ ਕਬੂਲਣ? ਦੋਸ਼ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਆ। ਮੰਨ ਲਓ ਜੇ ਉਹਨਾਂ ਨੇ ਕੁਝ ਕੀਤਾ ਤਾਂ ਉਹਦੀ ਸਜ਼ਾ ਉਹਨਾਂ ਨੂੰ ਡਬਲ ਮਿਲ ਗਈ ਆ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਹਮੇਸ਼ਾ ਹੀ ਜਿਹੜਾ ਵਾ ਜਿੱਥੇ ਵੀ ਪੰਜਾਬੀ ਵਸਦਾ ਵਾ, ਉਹ ਇਹਨਾਂ ਐਮਬੈਸੀਆਂ ਦੇ ਮੋਹਰੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਮੁਜ਼ਾਹਰਾ ਕਰਦੇ ਰਹਿਣਗੇ। ਆਪਣੇ ਖਾਸ ਤਰ੍ਹਾਂ ਦੀ ਡਿਮਾਂਡ ਜਿਹੜੀ ਆ ਉਹ ਇਸੇ ਤਰ੍ਹਾਂ ਨਿਰੰਤਰ ਰਹੇਗੀ। ਮੈਂ ਸਮੁੱਚੀਆਂ ਸੰਗਤਾਂ ਦਾ ਇੱਥੇ ਟਰਾਈ ਸਟੇਟ ਦੀਆਂ ਈਸਟ ਕੋਸਟ ਦੀਆਂ ਸਮੁੱਚੀਆਂ ਸੰਗਤਾਂ ਆਈਆਂ, ਉਹਨਾਂ ਦਾ ਸਾਰਿਆਂ ਦਾ ਸਿੱਖ ਸੁਸਾਇਟੀ ਵੱਲੋਂ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡਾ ਆਪਣਾ ਦੇਸ਼ ਰਾਜ ਨਹੀਂ ਮਿਲਦਾ, ਉਦੋਂ ਅਸੀਂ ਇੱਦਾਂ ਹੀ ਸੰਘਰਸ਼ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿੱਚ ਸਾਡੇ ਵੀਰ ਮਨਜੀਤ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਹਨ। ਉਹ 2-4 ਮਿੰਟ ਸੰਗਤਾਂ ਨੂੰ ਸੰਬੋਧਨ ਕਰਨਗੇ। ਉਸ ਤੋਂ ਬਾਅਦ ਸਾਡੀ ਭੈਣ ਜੀ ਪਰਮਜੀਤ ਕੌਰ ਨਿਊਯਾਰਕ ਤੋਂ ਆਏ ਨੇ। ਉਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਵੇਖ ਰਿਹਾ ਕਿ ਇਹ ਜਿੰਨੀ ਸੰਗਤ ਇੱਥੇ ਆਈ ਆ, ਤੇ ਮੇਰਾ ਜਿਹੜਾ ਜਿਗਰਾ ਸੀ ਉਹ ਬਹੁਤ ਖੁਸ਼ ਹੋਇਆ ਇਹ ਸੰਗਤ ਵੇਖ ਕੇ, ਇਹ ਉਹਨਾਂ ਦਾ ਜਜ਼ਬਾ ਵੇਖ ਕੇ, ਨੌਜਵਾਨ ਵੇਖ ਕੇ। ਮੈਂ ਇੱਕ ਪਾਕਿਸਤਾਨੀ ਆ ਤੇ ਮੈਂ ਪਾਕਿਸਤਾਨ ਤੋਂ ਆਇਆ, ਤੇ ਮੈਂ ਇਹਦਾ ਜਿਹੜਾ ਜਜ਼ਬਾ ਸੀਗਾ ਇਹਦਾ ਵੇਖ ਕੇ ਮੈਂ ਬੇਨਤੀ ਕੀਤੀ ਕਿ ਮੈਂ 2 ਮਿੰਟ ਗੱਲ ਕਰਾਂਗਾ ਜ਼ਰੂਰ। ਪਾਕਿਸਤਾਨ ਤੁਹਾਡੇ ਨਾਲ ਹੈਗਾ, ਜਿੱਦੇ ਅਸੀਂ ਸਾਰੇ ਡਾਕਟਰ, ਸਾਡੀ ਐਸੋਸੀਏਸ਼ਨ ਆ ਪਾਕਿਸਤਾਨ ਦੀ ਇੱਥੇ US ਦੇ ਵਿੱਚ, ਉਹ ਵੀ ਤੁਹਾਡੇ ਨਾਲ ਆ। ਤੇ ਜਿੰਨਾ ਇੱਕ ਹੋ ਸਕੇਗਾ ਅਸੀਂ ਆਪਣੇ ਪੰਥ ਦੇ ਵਾਸਤੇ, ਆਪਣੀ ਜ਼ਮੀਨ ਦੇ ਵਾਸਤੇ ਲੜਾਂਗੇ। ਇਹ ਸਾਡੀ ਫਸਟ ਪ੍ਰਾਇੋਰਿਟੀ ਆ। ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਕਰਾਂਗੇ, ਤੇ ਇਸ ਤੋਂ ਬਾਅਦ ਜਿਹੜੀ ਪਿੰਡਰਾਂ ਵਾਲਿਆਂ ਦੀ ਸੋਚ ਹੈਗੀ ਉਹ ਇੱਕ ਦਿਨ ਜ਼ਰੂਰ ਸੱਚ ਹੋਵੇਗੀ ਜੀ। ਬੋਲੇ ਸੋ ਨਿਹਾਲ। ਜੀ ਹੁਣ ਭੈਣ ਜੀ ਪਰਮਜੀਤ ਕੌਰ ਜੋ ਕਿ ਨਿਊਯਾਰਕ ਤੋਂ ਆਏ ਨੇ, ਉਹ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਪਰਮਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਨਿਊਯਾਰਕ ਤੋਂ ਆਏ ਆ ਤੇ ਪਹਿਲਾਂ ਤਾਂ ਮੈਂ ਆਪ ਸਭ ਸੰਗਤਾਂ ਦਾ ਕੋਟ ਧੰਨਵਾਦ ਕਰਦੀ ਆ ਕਿ ਜਿਹੜੀਆਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜੇ ਆ। ਤੁਹਾਨੂੰ ਪਤਾ ਕਿ ਸਿੱਖ ਕੌਮ ਐਸੀ ਕੌਮ ਹੈ ਕਿ ਜੋ ਕਦੇ ਹਾਰਦੀ ਨਹੀਂ ਆ ਤੇ ਜਿਸ ਚੀਜ਼ ਦੇ ਅਸੀਂ ਮਗਰ ਪੈ ਜਾਈਏ ਉਹ ਅਸੀਂ ਆਪਣੀ ਜਿੱਤ ਪ੍ਰਾਪਤ ਹਮੇਸ਼ਾ ਕਰਕੇ ਰਹਿੰਦੇ ਆ। ਠੀਕ ਆ, ਤਾਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਕਿ ਸਾਡੇ ਸਿੱਖਾਂ ਦੇ ਉੱਤੇ ਜੋ ਤਸ਼ੱਦਦ ਹੋ ਰਹੇ ਆ ਉਹ ਨਹੀਂ ਹੋਣੇ ਚਾਹੀਦੇ ਤੇ ਉਹਦੇ ਵਾਸਤੇ ਅਸੀਂ ਇਕਜੁੱਟ ਹੋ ਕੇ ਇੱਥੇ ਇਕੱਠੇ ਇਸੇ ਵਾਸਤੇ ਹੋਇਆ ਕਿ ਅਸੀਂ ਖਾਲਿਸਤਾਨ ਬਣਾਉਣਾ ਆ ਤੇ ਬਣਾ ਕੇ ਰਹਿਣਾ ਆ। ਇਸ ਕਰਕੇ ਸਾਰੀ ਸੰਗਤ ਅਸੀਂ ਇਕਜੁੱਟ ਹੋ ਕੇ ਜੋ ਅਸੀਂ ਚੀਜ਼ ਕਾਮਯਾਬੀ ਵਾਸਤੇ ਇੱਥੇ ਆਏ ਆ ਤਾਂ ਉਹ ਅਸੀਂ ਕਾਮਯਾਬੀ ਪ੍ਰਾਪਤ ਕਰਨੀ ਆ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਖਿਮਾ ਦੀ ਜੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭੈਣ ਜੀ, ਤੁਹਾਡਾ ਆਉਣ ਦਾ ਤੇ ਬੀਬੀਆਂ ਦਾ ਖਾਸ ਕਰਕੇ ਯੋਗਦਾਨ ਬਹੁਤ ਹੈ ਤੁਹਾਡਾ ਤੇ ਅਸੀਂ ਚਾਹਾਂਗੇ ਕਿ ਬੀਬੀਆਂ ਹੋਰ ਵੀ ਸਫ ਹੋਣ। ਹੁਣ ਸਾਡੇ ਵੀਰ ਜਸਪੀਰ ਸਿੰਘ ਜੀ ਨਿਊਯਾਰਕ ਤੋਂ ਜੋ ਕਿ ਸਿੱਖ ਯੂਥ ਆਫ ਅਮਰੀਕਾ ਦੇ ਪ੍ਰਧਾਨ ਵੀ ਨੇ, ਉਹ ਸੰਗਤਾਂ ਨੂੰ ਸੰਬੋਧਨ ਕਰਨਗੇ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਸਾਰੇ ਸਿੰਘ ਇੱਥੇ ਇਕੱਠੇ ਹੋਏ ਆ, ਇਹਨਾਂ ਵਿੱਚ ਹਜ਼ਾਰਾਂ ਬਲਬਲੇ ਜਿਹੜੇ ਨੇ ਸਾਡੇ ਮਨਾਂ ਵਿੱਚ ਪ੍ਰਵੇਲ ਕਰ ਰਹੇ ਨੇ, ਭੱਜੇ ਫਿਰਦੇ ਨੇ। ਪਰ ਇੱਕ ਉੱਚ ਬਲਬਲਾ ਜਿਹੜਾ ਉਹ ਇਹ ਹੈ ਕਿ ਇਹ ਜਿੱਥੇ ਵੀ ਇਹ ਤਿਰੰਗਾ ਝੰਡਾ ਸਾਨੂੰ ਦਿਸਦਾ ਇਹ ਸਾਡੇ ਮਨਾਂ ਨੂੰ ਬਹੁਤ ਅੱਗ ਲਾਉਂਦਾ ਤੇ ਉਹਦੇ ਵਾਸਤੇ ਸਾਨੂੰ ਜਿਹੜੀ ਸਾਡੇ ਗੁਰੂ ਸਾਹਿਬ ਨੇ ਤਿਆਰੀ ਕਰਾਈ ਹੈ ਉਹ ਸਾਡੇ ਆਹ ਪਰਚਮ ਨੇ। ਸੋ ਅਸੀਂ ਇਸ ਗੱਲੋਂ ਬੜੇ ਆਪਣੇ ਆਪ ਨੂੰ ਬੜੇ ਭਾਗੀ ਵੀ ਸਮਝਦੇ ਹਾਂ ਕਿ ਇਹ ਲੜਾਈ ਲੜਦੇ ਹੋਏ ਪਿਛਲੇ 30 ਸਾਲਾਂ ਤੋਂ ਅਸੀਂ ਇਸ ਤਿਰੰਗੇ ਦੀ ਜਿੱਥੇ ਵੀ ਹੈਗਾ ਵੇਖਦੇ ਹਾਂ ਇਹਦੀ ਵਿਰੋਧਤਾ ਇਹਨਾਂ ਝੰਡਿਆਂ ਨਾਲ ਹੀ ਕਰਦੇ ਹਾਂ। ਸੋ ਇੱਕ ਬੇਨਤੀ ਤਾਂ ਇਹ ਹੈ ਵੀ ਜਿਹੜੇ ਨੌਜਵਾਨ ਵੀਰ ਆਏ ਨੇ ਵੀਰੋ, ਇਹ ਜਿਹੜੇ ਝੰਡੇ ਤੁਹਾਡੇ ਮੋਢਿਆਂ ਤੇ ਬਹੁਤ ਸੋਭਦੇ ਨੇ, ਇਹ ਇਦਾਂ ਹੀ ਸੋਭਦੇ ਰਹਿਣੇ ਚਾਹੀਦੇ ਆ ਤੇ ਗੁਰੂ ਸਾਹਿਬ ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹ ਵੀ ਇਹੀ ਹੈ। ਗੁਰੂ ਸਾਹਿਬ ਨੇ ਸਾਨੂੰ ਸਿੱਖ ਨਿਆਂਕਾਰੀ ਮਨੁੱਖ ਦੇ ਰੂਪ ਵਿੱਚ ਪੈਦਾ ਕੀਤਾ ਤੇ ਜੇ ਅਸੀਂ ਆਪਦੇ ਨਾਲ ਨਾ ਨਿਆਂ ਲੈ ਸਕੇ ਤਾਂ ਫਿਰ ਅਸੀਂ ਆਪਦੇ ਜ਼ਿੰਮੇਵਾਰੀ ਤੋਂ ਭਗੌੜੇ ਹੋਵਾਂਗੇ। ਸਿੱਖ ਦਾ ਜਿਹੜਾ ਜੀਵਨ ਆ ਉਹ ਜਾਂ ਜਿਹਨੂੰ ਇੱਕ ਵੱਡੇ ਰੂਪ 'ਚ ਕਿਹਾ ਜਾਂਦਾ ਜਾਂ ਬਾਗੀ ਹੈ ਜਾਂ ਬਾਦਸ਼ਾਹ, ਜਿਹੜੀ ਉਹਦੀ ਐਕਸਪਲੇਨੇਸ਼ਨ ਹੈ ਉਹ ਇਹ ਹੈ ਜਾਂ ਸਿੱਖ ਜੱਦੋਜਹਿਦ 'ਚ ਹੈ ਜਾਂ ਉਹ ਫਿਰ ਪ੍ਰਾਪਤੀ ਦੇ ਮੁੱਢ ਤੇ ਬੈਠਾ। ਸੋ ਅੱਜ ਅਸੀਂ ਜੋ ਜੱਦੋਜਹਿਦ ਦਾ ਰੂਪ ਦੇਖ ਰਹੇ ਹਾਂ ਉਹ ਲੜਾਈ ਸਾਡੀ ਉਸ ਮੁਲਕ ਨਾਲ ਆ ਜਿਹਨੇ ਸਾਡੇ ਨਾਲ ਹਰ ਛਲ ਕਪਟ ਕਰਦਿਆਂ, ਸਾਡੇ ਤੇ ਹਰ ਜ਼ੁਲਮ ਕਰਦਿਆਂ ਸਾਨੂੰ ਆਪਣੇ ਵੱਲੋਂ ਗੁਰੂ ਸਾਜੀ ਕੌਮ ਨੂੰ ਮਿਟਾਉਣ ਦਾ ਯਤਨ ਕੀਤਾ, ਜਿਹਦੇ ਅਨੇਕਾਂ ਰੂਪ ਨੇ। ਬਹੁਤ ਵੱਡੀ ਇੱਕ ਲੰਮੀ ਚੌੜੀ ਵਿਆਖਿਆ ਹੈ, ਪਰ ਇਹ ਕੌਮ ਗੁਰੂ ਪਾਤਸ਼ਾਹ ਦੀ ਸਾਜੀ ਹੋਈ ਕੌਮ, ਇਹ ਇਸ ਬ੍ਰਾਹਮਣੀਕਲੀ ਸਿਸਟਮ ਦੇ ਅਗੇਂਸਟ ਖੜਨ ਵਾਲੀ ਕੌਮ, ਜ਼ੁਲਮ ਜ਼ਬਰ ਦੇ ਵਿਰੁੱਧ ਖੜਨ ਵਾਲੀ ਕੌਮ, ਤੜਨ ਵਾਲੀ ਕੌਮ। ਇਹਦੇ ਸੀਨੇ ਮਹਾਰਾਜ ਨੇ ਬਹੁਤ ਜ਼ੋਰਾਵਰ ਬਣਾਏ ਨੇ ਤੇ ਇਹ ਸੀਨੇ ਸਦਾ ਜ਼ੁਲਮ ਦੇ ਵਿਰੁੱਧ, ਇਸ ਬ੍ਰਾਹਮਣੀਕਲੀ ਸਿਸਟਮ ਦੇ ਵਿਰੁੱਧ ਜੂਝਦੇ ਰਹਿਣਗੇ, ਭਾਵੇਂ ਸ਼ਹਾਦਤਾਂ ਪਾਉਣੀਆਂ ਪੈਣ, ਭਾਵੇਂ ਉਹ ਸਾਨੂੰ ਬਾਹਰ ਆ ਕੇ ਮਾਰਨ ਦੇ ਯਤਨ ਕਰਨ। ਪਰ ਇਹ ਸੀਨੇ ਨੇ ਜਿਹੜੇ ਇਹ ਹੋਰ ਰੂਪ ਵਿੱਚ ਦੂਣੇ ਚੌੜੇ ਸਵਾਏ ਹੋ ਕੇ ਇਸ ਜ਼ੁਲਮ ਦਾ ਟਾਕਰਾ ਕਰਦੇ ਰਹਿਣਗੇ। ਕਿਉਂਕਿ ਇੱਕ ਗੱਲ ਸਾਨੂੰ ਗੁਰੂ ਪਾਤਸ਼ਾਹ ਨੇ ਬੜੀ ਜਿਹੜੀ ਸੁਦ੍ਰਿੜਤਾ ਨਾਲ ਸਾਨੂੰ ਸਾਡੇ ਮਨਾਂ 'ਚ ਪਾਈ ਆ ਕਿ ਸਾਨੂੰ ਲੜਨਾ ਬਹੁਤ ਵਧੀਆ ਸਿਖਾਇਆ ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਲੜਾਈ ਵਿੱਚ ਕਿਤੇ ਨਹੀਂ ਖੜ ਸਕੋਗੇ। ਇਹ ਖਾਲਸਾ ਗੁਰੂ ਸਾਹਿਬ ਨੇ 1.25 ਲੱਖ ਨਾਲ ਲੜਾਉਣ ਦੇ ਕਾਬਲ ਬਣਾਇਆ ਹੋਇਆ। ਇਸ ਵਿੱਚ ਜੋ ਸਪਿਰਿਟ ਹੈ, ਜੰਗੀ ਸਪਿਰਿਟ ਹੈ, ਹੱਕ ਸੱਚ ਲੈਣ ਦੀ ਸਪਿਰਿਟ ਹੈ, ਉਹ ਕਦੇ ਮਾਰੀ ਨਹੀਂ ਜਾ ਸਕੇਗੀ। ਅੱਜ ਜੋ ਰੂਪ ਹੈ ਸਾਡੀ ਲੜਾਈ ਦਾ, ਉਹਦੀ ਪ੍ਰਾਪਤੀ ਸਰਬੱਤ ਦੇ ਭਲੇ ਤੋਂ ਸ਼ੁਰੂ ਹੋ ਕੇ ਅੱਜ ਦੇ ਰੂਪ ਖਾਲਿਸਤਾਨ ਦੀ ਪ੍ਰਾਪਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ। ਸੋ ਅਸੀਂ ਗਾਹੇ ਬਗਾਏ ਜਦੋਂ ਵੀ ਸਾਨੂੰ ਜੋਸ਼ ਪੈਂਦਾ, ਖਾਲਿਸਤਾਨ ਸਾਡੇ ਮੂੰਹ ਅਵੱਸ਼ ਨਿਕਲਣਾ ਚਾਹੀਦਾ। ਇਹ ਨਾਰਾ ਸਦਾ ਬੁਲੰਦ ਰਹੇ। ਇਹ ਪ੍ਰਾਪਤੀ ਸਾਡੇ ਸਮਿਆਂ ਦੀ ਵੱਡੀ ਪ੍ਰਾਪਤੀ ਹੈ ਕਿ ਅਸੀਂ ਇਸ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਇਹ ਲੜਾਈ ਇਸ ਪ੍ਰਾਪਤੀ ਦੀ ਬੁਲੰਦੀ ਤੱਕ ਜਾਰੀ ਰਹੇਗੀ। ਇਹ ਸਾਡਾ ਵਿਸ਼ਵਾਸ ਹੈ, ਇਹ ਸਾਡਾ ਸਿਦਕ ਹੈ, ਇਹ ਸਿੱਖੀ ਦ੍ਰਿੜਤਾ ਤੇ ਗੁਰੂ ਸਾਹਿਬ ਦੇ ਭਰੋਸੇ ਦਾ ਇੱਕ ਬੇਮਿਸਾਲ ਮਿਲਣ ਹੈ। ਅਸੀਂ ਆਸ ਕਰਦੇ ਹਾਂ ਕਿ ਮਹਾਰਾਜ ਸਾਡੇ ਤੋਂ ਸੇਵਾ ਲੈ ਕੇ ਇਸ ਲੜਾਈ ਵਿੱਚ ਸਾਨੂੰ
ਹਮੇਸ਼ਾ ਸ਼ਾਮਲ ਕਰਨ ਦਾ ਵਡਭਾਗੀ ਸਮਾਂ ਬਖਸ਼ਦਾ ਰਹੇ। ਸੋ ਗੁਰੂ ਪਿਆਰਿਓ, ਇਸ ਲੜਾਈ ਦਾ ਜੋ ਮੂਲ ਆਧਾਰ ਹੈ ਉਹ ਨਿਆਂ ਦੀ ਪ੍ਰਾਪਤੀ ਹੈ, ਅਨਿਆਂ ਵਿਰੁੱਧ ਲੜਾਈ ਹੈ, ਜੋ ਗੁਰੂ ਵੱਲੋਂ ਬਖਸ਼ੀ ਸਾਡੇ ਤੇ ਬਹੁਤ ਵੱਡੀ ਨਾਜ਼ਲ ਕੀਤੀ ਹੋਈ ਇੱਕ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਅਸੀਂ ਸਦਾ ਨਿਭਾਉਣਾ ਹੈ, ਚਾਹੇ ਸਾਡਾ ਤਨ ਮਨ ਧਨ ਜੋ ਮਰਜ਼ੀ ਲੱਗ ਜਾਵੇ। ਜਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਇਸ ਲੜਾਈ ਨੂੰ ਜਾਰੀ ਰੱਖਿਆ, ਉਸੇ ਤਰ੍ਹਾਂ ਆਪਾਂ ਵੀ ਇਸ ਲੜਾਈ ਨੂੰ ਜਾਰੀ ਰੱਖਦੇ ਹੋਏ ਆਪਣੇ ਗੁਰੂ ਵੱਲੋਂ ਬਖਸ਼ੇ ਹੋਏ ਆਦੇਸ਼ਾਂ ਨੂੰ ਪ੍ਰਾਪਤੀ ਤੱਕ ਜੂਝਦੇ ਹੋਏ ਆਪਣਾ ਜੀਵਨ ਮੁਕੰਮਲ ਕਰਨਾ ਹੈ। ਸੋ ਕਿਸੇ ਵੀ ਭੁੱਲ ਚੁੱਕ ਦੀ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਸਤਿਕਾਰਯੋਗ ਭਾਈ ਹਿੰਮਤ ਸਿੰਘ ਜੀ, ਵੀਰ ਹਿੰਮਤ ਸਿੰਘ ਜੀ ਇੱਧਰ ਆ ਜੀ, ਕੋਆਰਡੀਨੇਸ਼ਨ ਕਮੇਟੀ ਤੋਂ ਜੋ ਸਤਿਕਾਰਯੋਗ ਹਨ ਉਹ ਪਹੁੰਚ ਚੁੱਕੇ ਹਨ। ਕਿਸੇ ਕਾਰਨ ਉਹ ਥੋੜੇ ਜਿਹੇ ਲੇਟ ਹੋ ਗਏ ਹਨ, ਦੇਰ ਆਏ ਦਰੁਸਤ ਹੈ, ਦੇਰ ਆਏ ਦਰੁਸਤ ਆਏ ਜੀ। ਤੇ ਮੈਂ ਬੇਨਤੀ ਕਰਨਾ ਕਿ ਉਹ ਆਉਣ ਤੇ ਸੰਤਾਂ ਨੂੰ ਸੰਬੋਧਨ ਕਰਨ ਤੇ ਨਾਲ ਹੀ ਆਪਣੇ ਦਿਲਾਂ ਦੇ ਵਲਵਲੇ ਹਨ ਜੋ ਉਹਨਾਂ ਨੂੰ ਵੀ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਹਾ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ ਪੰਥ ਕੀ ਜੀਤ, ਪੰਥ ਕੀ ਜੀਤ। ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ, ਝੂਲ ਤੇ ਨਿਸ਼ਾਨ ਰਹੇ। ਪੰਥ ਮਹਾਰਾਜ ਕੇ। ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ। ਖਾਲਿਸਤਾਨ, What we want, ਖਾਲਿਸਤਾਨ, what we want. ਖਾਲਿਸਤਾਨ। Indian democracy, Shame, shame. Indian democracy, Shame, shame. Indian democracy. Shame, shame. India out, ਖਾਲਿਸਤਾਨ, India out. ਖਾਲਿਸਤਾਨ, ਅਕਾਲ ਤਖਤ ਤੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਅਕਾਲ ਤਖਤ ਤੋਂ ਆਈ ਆਵਾਜ਼। ਖਾਲਿਸਤਾਨ, ਖਾਲਿਸਤਾਨ, ਤਿਹਾੜ ਜੇਲ੍ਹ ਚੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਬੜਾਲ ਜੇਲ੍ਹ ਚੋਂ ਆਈ ਆਵਾਜ਼, ਖਾਲਿਸਤਾਨ, ਖਾਲਿਸਤਾਨ, ਬੜਾਲ ਜੇਲ੍ਹ ਚੋਂ ਆਈ ਆਵਾਜ਼। ਖਾਲਿਸਤਾਨ, ਖਾਲਿਸਤਾਨ। ਪਿੰਡਰਾਂ ਵਾਲੇ ਸੱਤ ਸਿਪਾਹੀ, ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੱਤ ਸਿਪਾਹੀ, ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੱਤ ਸਿਪਾਹੀ। ਜਿੰਨਾ ਸੁੱਤੀ ਕੌਮ ਜਗਾਈ। ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। What we want, ਖਾਲਿਸਤਾਨ, what we want. ਖਾਲਿਸਤਾਨ, India out, ਖਾਲਿਸਤਾਨ, India out. ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਆਪਣੇ ਸਿੰਘਾਂ ਪਾਸੋਂ ਸੰਗਤਾਂ ਪਾਸੋਂ ਮਾਫੀ ਮੰਗਦਾ। ਸਾਡੀ ਆਪਣੀ ਗੱਡੀ ਰਸਤੇ 'ਚ ਖਰਾਬ ਹੋ ਗਈ ਸੀ ਭਾਈ ਬਲਜਿੰਦਰ ਸਿੰਘ ਹੋਰਾਂ ਦੀ, ਤਾਂ ਇਸ ਕਰਕੇ ਲੇਟ ਆਏ ਆ। ਸੋ ਆ ਇੱਕ ਆਪਣੇ ਪਾਸ ਜੋ ਭਾਰਤੀ ਟੈਰਰਿਸਟ ਅੱਤਵਾਦੀ, ਉਹਦੀ ਆ ਪਿਕਚਰ ਆ ਨਰਿੰਦਰ ਮੋਦੀ ਦੀ, ਗਲ ਦੇ ਵਿੱਚ ਛਿੱਤਰਾਂ ਦੇ ਹਾਰ ਪਾਏ ਆ। ਇਹ ਯਾਤਰਾ ਤੁਹਾਡੀ ਤਦੇ ਸਫਲ ਹੋਣੀ ਆ। ਪੰਜ ਪੰਜ ਇਹਦੇ ਛਿੱਤਰ ਲਾ ਕੇ ਜਾਣੀ ਆ ਆਪਾਂ ਨੇ ਸਾਰਿਆਂ ਨੇ। ਜਿਹਨੇ ਹਜ਼ਾਰਾਂ ਦੁਕਾਨਾਂ ਸਾੜ ਕੇ ਭੰਨ ਕੇ ਬਾਬਰੀ ਮਸਜਿਦ ਢਾਹ ਕੇ ਭਾਰਤ ਵਿੱਚ ਜੋ ਜਦੋਂ ਦਾ ਇਹ ਆਇਆ ਉਹ ਤੋਂ ਪਹਿਲਿਆਂ ਨੇ ਜਿਹੜੇ ਆਏ ਆ ਭਾਰਤੀ ਹਕੂਮਤ ਦੇ ਜਿਹੜੇ ਪ੍ਰਾਈਮ ਮਿਨਿਸਟਰ, ਉਹ ਕੋਈ ਵੀ ਹੋਵੇ, ਨਰਿੰਦਰ ਮੋਦੀ ਤੱਕ ਜੋ ਵਿਸ਼ਵਾਸਘਾਤ ਪੰਜਾਬ ਦੇ ਨਾਲ ਧੱਕੇਸ਼ਾਹੀਆਂ ਦਾ ਦੌਰ ਚੱਲਿਆ, ਅੱਜ ਉਹਨਾਂ ਧੱਕੇਸ਼ਾਹੀਆਂ ਦੇ ਖਿਲਾਫ, ਇਸ ਭਾਰਤੀ ਹਕੂਮਤ ਦੇ ਖਿਲਾਫ ਜੋ ਇਹ 26 ਜਨਵਰੀ ਦਾ ਦਿਨ ਸੈਲੀਬ੍ਰੇਸ਼ਨ ਕਰਦੇ ਆ, ਵਿਸ਼ਵਾਸਘਾਤ ਸਿੱਖਾਂ ਦੇ ਨਾਲ ਧੋਖਾ ਜਿਹੜਾ ਹੋਇਆ ਆ, ਅੱਜ ਅਸੀਂ ਇਸ ਭਾਰਤੀ ਹਕੂਮਤ ਨੂੰ ਦੱਸਦੇ ਦੁਨੀਆ ਭਰ ਦੀਆਂ ਏਜੰਸੀਆਂ ਦੇ ਅੱਗੇ ਅੱਜ ਸਿੱਖਾਂ ਦੇ ਜ਼ੋਰਦਾਰ ਵੱਡੇ ਪ੍ਰੋਟੈਸਟ ਹੋ ਰਹੇ ਆ ਥਾਂ ਪਰ ਥਾਂ। ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਆਪਾਂ ਜੁੜੇ ਆ। ਇਸ ਏਜੰਸੀ ਨੂੰ ਅਸੀਂ ਦੂਜੇ ਅੱਖਰਾਂ ਦੇ ਵਿੱਚ ਟੈਰਰ ਹਾਊਸ, ਇਹ ਬੁੱਚੜਖਾਨਾ ਜਿੱਥੋਂ ਸਿੱਖਾਂ ਦੇ ਸਿੱਖ ਨੌਜਵਾਨਾਂ ਦੀਆਂ, ਸਿੱਖ ਐਕਟਿਵਿਸਟ ਦੀਆਂ ਜਿਹੜੀਆਂ
ਪੁਸ਼ਤ ਬਣਾਈਆਂ ਹੁੰਦੀਆਂ, ਕਿਲਿੰਗ ਦੇ ਆਰਡਰ ਜਾਰੀ ਹੁੰਦੇ ਆ। ਜਿਵੇਂ ਪ੍ਰਾਤਨ ਮੁਗਲੀਆ ਸੰਤਨਤ ਦੇ ਵੇਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸੀ, ਇਹ ਬੁੱਚੜਖਾਨਿਆਂ ਦੇ ਵਿੱਚੋਂ ਟੈਰਰ ਹਾਊਸ, ਜਿਹੜਾ ਸਾਹਮਣੇ ਟੈਰਰ ਹਾਊਸ ਆ ਭਾਰਤੀ ਵੈਸੀ, ਜਿੱਥੋਂ ਸਾਡੇ ਸਿੱਖ ਨੌਜਵਾਨ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ ਔਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ, ਕੈਨੇਡਾ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣੀ, ਜਾਂ ਹੁਣ ਅਮਰੀਕਾ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਕਿਲਿੰਗ ਦਾ ਜਿਹੜਾ ਸਾਹਮਣੇ ਆਇਆ, ਹੋਰ ਕਿੰਨੇ ਨਿਸ਼ਾਨੇ ਸੀ ਇਹਨਾਂ ਦਾ। ਜਿਹੜਾ ਜੇਮਸ ਬੌਂਡ, ਨਿਖਲ ਗੁਪਤਾ, ਉਹ ਹੁਣ ਸਾਹਮਣੇ ਆ ਗਿਆ ਆ। ਜਾਂ ਜਿਹੜਾ CC1 ਡਿਪਲੋਮੈਂਟ, ਜਿਹੜੇ ਇਹਨਾਂ ਐਮਬੈਸੀਆਂ ਦੇ ਵਿੱਚ ਬੈਠੇ, ਹੋਰ ਪਤਾ ਨਹੀਂ CC2, CC3, CC4, ਪਤਾ ਨਹੀਂ ਕਿੰਨੇ ਕੁ ਬੈਠੇ ਆ। ਅੱਜ ਇਸ ਭਾਰਤੀ ਹਕੂਮਤ ਇਸ ਐਮਬੈਸੀ ਨੂੰ, ਜਿਹਨਾਂ ਬੰਦਿਆਂ ਨੂੰ ਅਸੀਂ ਨਿਊਯਾਰਕ ਦੀ ਧਰਤੀ ਗੁਰਦੁਆਰਿਆਂ ਦੇ ਵਿੱਚੋਂ ਭਜਾਇਆ, ਖਦੇੜਿਆ, ਉੱਥੋਂ ਇਹ ਸਿੱਖਾਂ ਦੇ ਸਵਾਲਾਂ ਦੇ ਉੱਤਰ ਦੇਣ ਤੋਂ ਭੱਜੇ। ਅੱਜ ਇਹ ਅੰਦਰੋਂ ਬੈਠ ਕੇ ਮੂਵੀਆਂ ਬਣਾਉਂਦੇ ਆ, ਇਹਨਾਂ ਦੀਆਂ ਵੀ ਬਣਾਓ। ਇਹ ਅੱਤਵਾਦੀ ਜੋ ਸਿੱਖ ਨੌਜਵਾਨਾਂ ਨੂੰ ਜਿਹੜੇ ਆ, ਜਿਨ੍ਹਾਂ ਦੀ ਪੁਸ਼ਤ ਬਣਾਈ ਕਰਦੇ ਆ, ਤੁਹਾਨੂੰ ਇਸ ਸਟੇਟ ਦੀ ਜਿਹੜੀ ਏਜੰਸੀਆਂ ਆ, FBI, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਸੋਸ਼ਲ ਮੀਡੀਆ ਤੇ। ਤੁਹਾਨੂੰ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਏਜੰਸੀਆਂ ਦੇ ਏਜੰਟ ਤੁਹਾਡੀ ਕਮਿਊਨਿਟੀ ਦੇ ਵਿੱਚ ਤੁਹਾਡਾ ਪਿੱਛਾ ਕਰਦੇ ਆ, ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ। ਉਹਨਾਂ ਦੀ ਇਤਲਾਹ ਜਿਹੜੀ FBI ਨੂੰ ਦਿਓ। ਇਹ ਹੁਣ ਸਾਡੇ ਮੂਹਰੇ ਨਥਿੰਗ ਆ, ਜ਼ੀਰੋ ਆ। ਲੋਕ ਕੌਮੀ ਘਰ ਖਾਲਿਸਤਾਨ ਦੀ ਲੜਾਈ ਦੁਨੀਆ ਭਰ ਦੇ ਵਿੱਚ ਰੈਫਰੈਂਡਮ ਚੱਲ ਰਿਹਾ ਆ। ਹੁਣ ਆਉਣ ਵਾਲੀ 28 ਤਰੀਕ ਨੂੰ ਕੈਲੀਫੋਰਨੀਆ ਦੀ ਧਰਤੀ ਸੈਨ ਫ੍ਰਾਂਸਿਸਕੋ ਦੇ ਵਿੱਚ ਰੈਫਰੈਂਡਮ ਹੋਣ ਜਾ ਰਿਹਾ। ਦੁਨੀਆ ਭਰ ਤੋਂ ਨੌਜਵਾਨ ਸੰਗਤਾਂ ਜਿਹੜੀਆਂ ਕੈਲੀਫੋਰਨੀਆ ਸਟੇਟ 'ਚ ਪਹੁੰਚ ਰਹੀਆਂ। ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਸਾਡਾ ਆਜ਼ਾਦ ਹੋ ਕੇ ਰਹਿਣਾ ਆ। ਸਾਡੇ ਨੌਜਵਾਨ ਜਾਗ ਚੁੱਕੇ ਆ। ਐਸੇ ਤਰ੍ਹਾਂ ਦੇ ਵੱਡੇ ਪ੍ਰੋਟੈਸਟ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਲੀਕਦੇ ਰਵਾਂਗੇ। ਸਾਨੂੰ ਘਬਰਾਉਣ ਦੀ ਲੋੜ ਨਹੀਂ। ਇਹਨਾਂ ਬੁੱਚੜਖਾਨਿਆਂ ਦੇ ਵਿੱਚ ਜਿਹੜੇ ਬੁੱਚੜ ਬੈਠੇ ਆ, ਬੁੱਚੜ, ਉਹਨਾਂ ਦੇ ਜਿਹੜੇ ਏਜੰਟ ਆ ਗੁਰਦੁਆਰਿਆਂ ਦੇ ਵਿੱਚ, ਜਿਹੜੇ ਇਹਨਾਂ ਨੂੰ ਸੱਦਦੇ ਆ, ਉਹਨਾਂ ਨੂੰ ਵੀ ਨੰਗਾ ਕਰਾਂਗੇ। FBI ਨੇ ਦੱਸਿਆ ਆ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਟੰਗਾਂਗੇ। ਜਿਹੜੇ ਸਿੱਖ ਨੌਜਵਾਨਾਂ ਨੂੰ ਧਮਕਾਉਂਦੇ ਆ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੇ ਆ। ਹੁਣ ਇਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ। ਦੁਨੀਆ ਦੀਆਂ ਕੁੱਲ ਵੱਡੀਆਂ ਕੰਟਰੀਆਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ ਫਾਈਵ ਆਈਜ਼ ਖਲੋ ਗਈਆਂ ਆ। ਕੈਨੇਡਾ ਤੋਂ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਸਪੀਚ ਦੇ ਕੇ ਤੁਹਾਡੇ ਹੱਕ ਦੇ ਵਿੱਚ ਭਾਰਤੀ ਹਕੂਮਤ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਆ ਕਿ ਤੁਸੀਂ ਸਾਡੇ ਸਿਟੀਜ਼ਨ ਦੀ ਜਿਹੜੀ ਸਾਡੀ ਧਰਤੀ ਦੇ ਉੱਤੇ ਉਹਨੂੰ ਮਾਰਿਆ, ਤੇ ਸਾਡੇ ਕੋਲ ਪੁਖਤਾ ਸਬੂਤ ਆ। ਤੇ ਇਸੇ ਤਰ੍ਹਾਂ ਅਮਰੀਕਾ ਤੋਂ ਇਹ ਚੀਜ਼ਾਂ ਜਾਰੀ ਹੋਈਆਂ ਆ। ਕੇਸ ਜਿਹੜਾ ਚੱਲ ਰਿਹਾ ਆ ਕਿ ਨਿਖਲ ਗੁਪਤਾ ਜਾਂ ਹੋਰ ਦੂਜੇ ਤੀਜੇ ਕੰਟਰੀਆਂ ਦੇ ਵਿੱਚ ਏਜੰਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨੰਗੇ ਹੋਣਗੇ। ਮੈਂ ਕਹਿੰਦਾ ਵੀ ਤੁਸੀਂ ਜਿੰਨੇ ਆਏ ਆ, ਐਸ ਬੁੱਚੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਅੱਤਵਾਦੀ, ਜਿਹਨੇ ਅੱਤ ਫੈਲਾਈ ਹੋਈ ਆ, ਅੱਤਵਾਦੀ ਇਹ ਸਿੱਖਾਂ ਦੇ ਨੌਜਵਾਨਾਂ ਨੂੰ ਗਰਦਾਰਦੇ ਸੀ। ਇਹ ਅੱਤਵਾਦੀ ਖੁਦ ਆ, ਅੱਤਵਾਦੀ ਇਸ ਟੈਰਰ ਹਾਊਸ ਦੇ ਵਿੱਚ ਬੈਠੇ ਆ। ਇਹ ਅੱਤਵਾਦੀ ਇਹਨਾਂ ਦਾ ਵੱਡਾ ਸਰਵਣਾ, ਉਹ ਸਾਡੀ ਗ੍ਰਿਫਤ ਦੇ ਵਿੱਚ ਆ। 5-5 ਛੱਤਰ ਮਾਰੋ ਨੌਜਵਾਨੋ, ਇਹਦੇ 5-5 ਛੱਤਰ ਲਾ ਕੇ ਆ ਛੱਤਰ ਵੱਜਦੇ ਦੇਖੋ ਤੁਹਾਡੇ ਜੇਮਸ ਬੌਂਡ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਵਾਂਗੇ ਖਾਲਿਸਤਾਨ, ਪੜ ਕੇ ਰਵੇਗਾ ਖਾਲਿਸਤਾਨ, ਪੜ ਕੇ ਰਵੇਗਾ ਖਾਲਿਸਤਾਨ। ਇੰਡੀਆ ਆਊਟ, ਇੰਡੀਆ ਆਊਟ, ਇੰਡੀਆ ਆਊਟ, ਇੰਡੀਅਨ ਡੈਮੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਡੈਮੋਕ੍ਰੇਸੀ। What we want, Palestine. What we want, Palestine. What we want, Palestine. Hitler Modi, shame, shame. Hitler Modi, shame, shame. Killer Modi, shame, shame. Rapist Modi, shame, shame. Rapist Modi, shame, shame. Killer Modi, shame, shame. Butcher Modi, shame, shame. Hitler Modi, shame, shame. Nazi Modi, shame, shame. India
out! India out! India out! What we want? What we want? What we want? ਲੈ ਕਰਵਾਂਗੇ ਲੈ ਕਰਵਾਂਗੇ ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓਏ ਖੰਡਿਆ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਭਾਈ ਪਰਮਜੀਤ ਸਿੰਘ ਪੰਜਵੜ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓਏ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓਏ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ ਓਏ ਨਿਜਰਾ ਤੇਰੇ ਕਾਤਲ ਕੌਣ ਹਿੰਦੁਸਤਾਨ ਹਿੰਦੁਸਤਾਨ What we want? ਖਾਲਿਸਤਾਨ What we want? ਖਾਲਿਸਤਾਨ India out! ਖਾਲਿਸਤਾਨ India out! ਖਾਲਿਸਤਾਨ India out! ਖਾਲਿਸਤਾਨ ਬਣ ਕੇ ਰਹੇਗਾ ਖਾਲਿਸਤਾਨ ਲੈ ਕਰਵਾਂਗੇ ਖਾਲਿਸਤਾਨ ਲੈ ਕਰਵਾਂਗੇ ਖਾਲਿਸਤਾਨ What we want? ਖਾਲਿਸਤਾਨ India out! ਖਾਲਿਸਤਾਨ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ What we want? ਖਾਲਿਸਤਾਨ ਮਨੂ ਸਾਡੀ ਦਾਤਰੀ ਅਸੀਂ ਮਨੂ ਦੇ ਸੋਏ ਜਿਉਂ-ਜਿਉਂ ਮਨੂ ਵੱਢਦਾ ਅਸੀਂ ਧੂੜ ਸਵਾਏ ਹੋਏ ਇਹ ਜਿੰਨੇ ਮਰਜੀ ਸਾਡੇ ਸਿੰਘਾਂ ਦੀਆਂ ਸਾਜ਼ਿਸ਼ਾਂ ਰਚ ਲੈਣ ਇਹ ਖਾਲਸਾ ਵੱਧਦਾ ਫੁੱਲਦਾ ਰਹੇਗਾ ਔਰ ਤੁਹਾਨੂੰ ਚੁਣੌਤੀਆਂ ਦਿੰਦਾ ਰਹੇਗਾ ਤੁਹਾਡਾ ਇੱਕ ਜੈਜੀ ਸਿੰਘ ਉਹਨੂੰ ਵੀ ਕਿਤੇ ਘੇਰਾਂਗੇ ਅੱਜ ਤੁਹਾਨੂੰ ਕਹਿ ਕੇ ਚੱਲੇ ਉਹਨੂੰ ਘੇਰਾਂਗੇ ਆ ਜਿਹੜੇ ਅੰਬੈਸਡਰ ਆਇਆ ਤੈਨੂੰ ਜਾਂਦੀ ਵਾਰ ਦਾ ਕੱਲ ਨੂੰ ਤੇਰੀ ਰਿਟਾਇਰ ਆ ਤੇਰੀਆਂ ਐਸੇ ਤਰ੍ਹਾਂ ਤੈਨੂੰ ਨਵਿਆਂ ਨੂੰ ਵੀ ਭਜਾਵਾਂਗੇ ਜਿਵੇਂ ਪੁਰਾਣਿਆਂ ਨੂੰ ਭਜਾਉਂਦੇ ਰਹੇ ਆ ਇਸ ਅਵੈਂਸੀ ਅੱਗੇ ਆ ਬੱਸਾਂ ਖੜੀਆਂ ਕਰਕੇ ਇਹਨਾਂ ਦੇ ਪਿੱਛੇ ਲੋਕੇ ਪਰਦਿਆਂ ਦੇ ਪਿੱਛੇ ਲੋਕੇ ਇਹ ਗੱਲ ਨਹੀਂ ਬਣਨੀ ਕੁੱਲ ਦੁਨੀਆ ਦੇ ਵਿੱਚ ਬੈਠੀ ਸਿੱਖ ਸੰਗਤ ਸਿੱਖ ਨੌਜਵਾਨ ਪੰਜਾਬ ਦਾ ਵਸਦਾ ਵਾਸ਼ਨੀਕ ਪੰਜਾਬੀ ਜਾਗ ਚੁੱਕਿਆ ਤੁਹਾਨੂੰ ਹਰ ਕੰਟਰੀ ਦੇ ਵਿੱਚ ਤੁਹਾਡੀ ਝੂਠੀ ਡੈਮੋਕ੍ਰੇਸੀ ਨੂੰ ਨੰਗਾ ਕਰਾਂਗੇ ਤੁਹਾਨੂੰ ਹਰ ਜਗ੍ਹਾ ਤੋਂ ਭਜਾਵਾਂਗੇ ਜਿੱਥੇ ਆੜ ਕੇ ਤੁਸੀਂ ਆਪਣਾ ਭਾਰਤੀ ਪਾਲਿਸੀਆਂ ਏਜੰਡਾ ਤੁਸੀਂ ਏਜੰਸੀਆਂ ਦਾ ਏਜੰਡਾ ਸਾਡੇ ਗੁਰਦੁਆਰਿਆਂ ਦੇ ਵਿੱਚ ਫੈਲਾਉਂਗੇ ਜਾਂ ਸਾਡੀਆਂ ਕਮਿਊਨਿਟੀ ਦੀਆਂ ਪਬਲਿਕ ਪਲੇਸਾਂ ਜਿੱਥੋਂ ਵੀ ਫੈਲਾਉਂਗੇ ਉੱਥੋਂ ਤੁਹਾਨੂੰ ਘੇਰਾਂਗੇ ਤੁਹਾਨੂੰ ਭਜਾਵਾਂਗੇ ਤੁਹਾਡੇ ਨਾਲ ਵਾਅਦਾ ਰਿਹਾ ਤੁਹਾਡੇ ਜਿੰਨੇ ਵੀ ਆਣਗੇ ਏਜੰਸੀਆਂ ਦੇ ਇਨਵੈਸਟਰ ਕੌਂਸੂਲੇਟ ਸਾਰਿਆਂ ਨੂੰ ਸਬਕ ਸਿਖਾਵਾਂਗੇ ਕਿ ਕਿਵੇਂ ਤੁਸੀਂ ਸਿੱਖ ਕੌਮ ਦੇ ਨਾਲ ਮੱਥਾ ਲਾਇਆ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਅੱਲਾਹ ਲਿੱਤਰ ਦੋ ਮਾਰੋ ਸਾਰੇ ਜਾਣੇ ਬੋਲੇ ਸੋਨਿਆ ਗੁਰੂ ਤੇਗ ਸਾਹਿਬ ਜੀ ਹੁਣ ਇਹ ਨਿਊਯਾਰਕ ਤੋਂ ਭਾਈ ਮਸੀ ਜੀ ਹੋਣੀ ਇਹ ਟੈਰਰਿਸਟ ਹੈ ਜੋ ਮੋਦੀ ਹੈ ਜੋ ਸਿੱਖਾਂ ਦਾ ਕਾਤਲ ਹੈ ਜਿਹਨੇ ਸਾਡੇ ਰੀਸੈਂਟਲੀ 4-5 ਸਿੰਘ ਸ਼ਹੀਦ ਕਰਾਏ ਹਨ ਉਹਦਾ ਚਿੱਤਰਾਂ ਦਾ ਹਾਰ ਵਾਲਾ ਤੋੜੋ ਨਾ ਹਲੇ ਤੋੜੋ ਨਾ ਹਲੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਇਸ ਦੇ 5-5 ਛਿੱਤਰ ਮਾਰੇ ਜਾਣ ਤਾਂ ਕਿ ਇਹ ਰਿਕਾਰਡ ਵਿੱਚ ਆਵੇ ਕਿ ਸਿੱਖ ਆਪਣਾ ਰਾਜ ਭਾਗ ਲੈਣ ਜਾਣਦੇ ਹਨ ਸਿੱਖ ਆਪਣਾ ਰਾਜ ਭਾਗ ਲੈਣਗੇ ਅਸੀਂ ਆਪਣਾ ਤੈਨੂੰ ਛਿੱਤਰ ਤੋਂ ਵੀ ਜ਼ਿਆਦਾ ਨਹੀਂ ਛਿੱਤਰ ਤੋਂ ਵੀ ਉੱਪਰ ਨਹੀਂ ਸਮਝਦੇ ਤੋਂ ਆਓ ਸਾਰੇ ਇਕੱਠੇ ਹੋ ਕੇ ਇਹਨੂੰ ਛਿੱਤਰ ਮਾਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੋਈ ਐਕਸਟਰਾ ਛਿੱਤਰ ਨਹੀਂ ਹੈ ਕੋਈ ਐਕਸਟਰਾ ਛਿੱਤਰ ਨਹੀਂ ਛਿੱਤਰ ਆਪਣਾ ਆਪਣਾ ਲਾ ਕੇ ਮਾਰੋ ਸਗੋਂ ਪਤਾ ਲੱਗਿਆ ਉਹਨੂੰ ਬੂਟ ਲਾ ਕੇ ਮਾਰੋ ਸਗੋਂ ਆਪਣਾ ਆਪਣਾ ਦਿਖੋ ਇਹ ਹੱਥ 'ਚ ਰੁਕੋ ਬੂਟ ਮਾਰੋ ਇਹਦੇ ਇਹ ਮਾਰੋ ਇਹਦੇ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਜੋ ਐਕਸ਼ਨ ਹੋ ਰਿਹਾ ਹੈ ਇਹਨੂੰ ਚੱਲਦਾ ਰਹਿਣ ਦਿਓ ਤੇ ਨਾਲ ਹੀ ਆਪਣਾ ਨਾਰਿਆਂ ਦਾ ਜੋ ਹੈ 5-7 ਮਿੰਟ ਹੋ ਰਿਹਾ ਆਪਣੇ ਟਾਈਮ ਹੈ
ਉਹ ਨਾਰੇ ਜਾਰੀ ਰੱਖੋ ਤੇ ਆਓ ਖਾਲਿਸਤਾਨ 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 ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼ what we want what we want ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ ਬਣ ਕੇ ਰਹੇਗਾ ਪਿੰਡਾਂ ਵਾਲਿਆ ਤੇਰੀ ਸੋਚ ਤੇ ਪਿੰਡਾਂ ਵਾਲਿਆ ਤੇਰੀ ਸੋਚ ਤੇ ਅਕਾਲ ਤਖਤ ਤੋਂ ਆਈ ਆਵਾਜ਼ ਅਕਾਲ ਤਖਤ ਤੋਂ ਆਈ ਆਵਾਜ਼ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ ਬਣ ਕੇ ਰਹੇਗਾ ਬਣ ਕੇ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ। ਹਾਂਜੀ ਤੇ ਲਿਖ ਦਿੱਤਾ ਸੀ ਕਿ ਸਿੱਖ ਇਸ ਨੂੰ ਸਾਡੇ ਸਿੱਖ ਬੁੱਧੀਜੀਵੀ ਵੀ ਇਹਦੇ ਮਗਰ ਲੱਗ ਗਏ। ਉਹ ਮੈਂ ਕਿਹਾ ਸੀ ਜਿਵੇਂ ਕੱਕਾ ਰੇਤਾ ਚਮਕਦਾ ਤੇ ਮਿਰਗੋ ਤ੍ਰਿਸ਼ਨਾ ਹੁੰਦੀ ਆ ਉਹ ਪਾਣੀ ਸਮਝ ਕੇ ਕੱਕੇ ਰੇਤੇ ਵੱਲ ਤੁਰ ਪੈਂਦਾ। ਇਹ ਕੇਜਰੀਵਾਲ ਕੱਕਾ ਰੇਤਾ ਆ, ਇਹ ਪਾਣੀ ਨਹੀਂ, ਸਿੱਖਾਂ ਦੀ ਪਿਆਸ ਨਹੀਂ ਬੁਝਾਉਣੀ। ਉਹ ਪਰ ਸਿੱਖ ਨਹੀਂ ਮੰਨੇ, ਪੰਜਾਬੀ ਨਹੀਂ ਮੰਨੇ, ਇਹਨਾਂ ਨੂੰ ਰਾਜ ਭਾਗ ਸੰਭਾਲਤਾ। ਹੁਣ ਰਾਜ ਭਾਗ ਸੰਭਾਲਣ ਤੋਂ ਬਾਅਦ ਵੀ ਮੈਂ ਕਿਹਾ ਸੀ ਮੇਰੇ ਤੋਂ ਲਿਖਾ ਕੇ ਲੈ ਲਓ, ਇਹ ਕੋਈ ਵੀ ਸਿੱਖੀ ਮੁੱਦਾ ਜਾਂ ਪੰਜਾਬ ਦਾ ਮੁੱਦਾ ਕੋਈ ਹੱਲ ਨਹੀਂ ਕਰਨਗੇ। ਹੁਣ ਤੁਸੀਂ ਆਪੇ ਹੀ ਦੇਖ ਲਓ, ਜਿਹੜਾ ਪੰਜਾਬ ਦੀ ਪੰਜਾਬੀਅਤ ਦੀ ਸਿੱਖੀ ਦੀ ਕਿਸਾਨੀ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹ 'ਚ ਠੋਕਦਾ ਤੇ ਨਾਲੇ ਕਹਿੰਦਾ ਮੈਨੂੰ ਵੀਡੀਓ ਬਣਾ ਬਣਾ ਕੇ ਭੇਜੋ। ਐਡੂ ਬੁੱਚੜਪੁਣਾ ਕੋਈ ਹੋਰ ਹੁੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਤੁਸੀਂ ਆਏ ਹੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਜਿਹੜੇ ਨਹੀਂ ਵੀ ਆਏ ਹੋ ਜਿਹੜੇ ਲਿਖਤਾਂ ਦੇ ਵਿੱਚ ਕਰੋ ਉਹ ਫਾਈਨੈਂਸ਼ਲੀ ਮਦਦ ਕਰੋ ਜਥੇਬੰਦੀਆਂ ਦੀ। ਅੱਜ ਸਮਾਂ ਆ ਗਿਆ ਜੇ ਬਾਹਰਲੇ ਦੇਸ਼ ਤੁਹਾਡੇ ਹੱਕਾਂ ਲਈ ਤੁਹਾਡੇ ਨਾਲ ਆਜ਼ਾਦੀ ਦੀ ਗੱਲ ਕਰਨ ਲਈ ਖੜ ਗਏ ਆ, ਤੁਸੀਂ ਵੀ ਆਪਣਾ ਮੂਲ ਪਛਾਣੋ। ਮਨ 'ਚੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਇੰਨੀਆਂ ਹੀ ਬੇਨਤੀਆਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਾਲਸਾ ਜੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ गुरु प्यारी साध संगत जी, संगत जो है पीछे बहुत खड़ी है। मेरी बेनती है कि दूसरे पासे खाली जगह है, उधर आ जाओ प्लीज ਤੁਸੀਂ ਸਾਰੇ। ਨਾਲ ਹੀ ਮੈਂ ਬੇਨਤੀ ਕਰਨੀ ਹੈ ਕਿ ਆਪਣੇ ਕੋਲ ਸਿਰਫ 50 ਮਿੰਟ ਹਨ, 2 ਵਜੇ ਤੱਕ ਸਾਡਾ ਪਰਮਿਟ ਹੈ। ਸੋ ਸਾਰੇ ਪਲੀਜ਼ ਮੁੱਦੇ ਤੇ ਕੇਂਦਰਿਤ ਰਹੋ। ਹੁਣ ਸਾਡੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਨਿਊਯਾਰਕ ਤੋਂ ਆਏ ਹੋਏ ਹਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ ਪਲੀਜ਼। ਸੋ ਸਾਰੇ ਆਪਣਾ ਆਪਣਾ ਬੰਦਾ ਯੋਗਦਾਨ ਪਾਓ, ਲੇਕਿਨ 2 ਵਜੇ ਤੱਕ ਆਪਣੇ ਕੋਲ ਪਰਮਿਟ ਹੈ, 50 ਮਿੰਟ ਹੈ। ਸੋ ਸਾਰੇ ਪਲੀਜ਼ ਅੱਗੇ ਆ ਕੇ ਆਪਣਾ ਯੋਗਦਾਨ ਪਾਓ, ਸਾਰੇ ਅੱਗੇ ਆ ਜਾਓ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੰਡੀਅਨ ਕੌਂਸਲੇਟ ਅੱਗੇ ਇਸ ਕਰਕੇ ਖੜੇ ਨਹੀਂ ਹੋਏ ਕੋਈ ਅਸੀਂ ਇਹਨਾਂ ਤੋਂ ਮੰਗਣ ਆਏ ਹਾਂ। ਅਸੀਂ ਇਹਨਾਂ ਤੋਂ ਕੋਈ ਡਿਮਾਂਡ ਨਹੀਂ ਨਾ ਅੱਗੇ ਰੱਖ ਰਹੇ। ਅਸੀਂ ਸਿਰਫ ਇਹ ਦੱਸਣ ਲਈ ਆਏ ਹਾਂ ਕਿ 26 ਜਨਵਰੀ ਸਾਡੇ ਲਈ ਕਾਲਾ ਦਿਨ ਹੈ, ਬਲੈਕ ਡੇ ਹੈ। ਉਹਦੇ ਕੀ ਕਾਰਨ ਹਨ? ਕਿਉਂਕਿ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਵੀ ਆਦੇਸ਼ ਹੈ ਕਿ ਜੇ ਕੋਈ ਬੰਦਾ ਆਪਣੇ ਧਰਮ ਦੀ ਕਸਮ ਖਾਵੇ ਉਹ ਤੇ ਯਕੀਨ ਕਰ ਲਿਓ। ਕਿਉਂਕਿ 10ਵੇਂ ਪਾਤਸ਼ਾਹ ਨੂੰ ਜਦੋਂ ਅਨੰਦਪੁਰ ਸਾਹਿਬ ਵੀ ਛੱਡਣਾ ਪਿਆ ਉਹਨਾਂ ਨੂੰ ਪਤਾ ਸੀ, ਪਰ ਉਹਨਾਂ ਨੇ ਇਹਨਾਂ ਦੀ ਆਸਥਾ ਦਾ ਖਿਆਲ ਰੱਖਦੇ ਹੋਏ ਕਿਲਾ ਛੱਡ ਦਿੱਤਾ ਸੀ। ਪਰ ਇਹਨਾਂ ਨੇ ਗਊ ਮਾਤਾ ਦੀਆਂ ਆਪਣੀਆਂ ਕਸਮਾਂ ਖਾ ਕੇ ਭੁੱਲ ਗਏ ਸਨ। ਇਸੇ ਤਰ੍ਹਾਂ ਜਿੱਦਣ ਇਹ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਉਦੋਂ ਵੀ ਸਾਡੇ ਸਿੱਖ ਨੁਮਾਇੰਦਿਆਂ ਨੇ ਸਾਈਨ ਨਹੀਂ ਕੀਤੇ ਸਨ,
ਪਰ ਇਹ ਚਾਣਕੀਆ ਨੀਤੀ ਦੇ ਨਾਲ ਇਹਨਾਂ ਨੇ ਉਹ ਨੁਮਾਇੰਦਿਆਂ ਕੋਲੋਂ ਵੀ ਮੁੜ ਕੇ ਸਾਈਨ ਕਰਾ ਰਹੇ ਸਨ। ਸਾਨੂੰ ਅੱਜ ਵੀ ਇਹ ਸਾਡੀ ਲੀਡਰਸ਼ਿਪ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਹਰ ਇੱਕ ਇਹਨਾਂ ਦੀ ਚਾਣਕੀਆ ਨੀਤੀ ਦਾ ਇਹਨਾਂ ਦੇ ਮੁਤਾਬਕ ਸਾਨੂੰ ਜਵਾਬ ਦੇਣਾ ਪਵੇਗਾ। ਉਸ ਸਮੇਂ ਮੋਹਨ ਚੰਦ ਗਾਂਧੀ ਨੇ ਸਾਡੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਇਹ ਗੱਲ ਕਹਿ ਦਿੱਤੀ ਸੀ ਮਾਸਟਰ ਤਾਰਾ ਸਿੰਘ ਨੂੰ, ਮਾਸਟਰ ਤਾਰਾ ਸਿੰਘ ਜੀ, ਜੇ ਤੁਹਾਡੇ ਨਾਲ ਅਸੀਂ ਇਨਸਾਫ ਨਾ ਕੀਤਾ, ਤੁਹਾਡੇ ਪਾਸ ਸ੍ਰੀ ਸਾਹਿਬ ਹੈ, ਤੁਸੀਂ ਦੁਬਾਰਾ ਫੇਰ ਇਹ ਸ੍ਰੀ ਸਾਹਿਬ ਨੂੰ ਵਰਤ ਸਕਦੇ ਹਨ। ਪਰ ਸਾਡੇ ਲੀਡਰਾਂ ਦੀਆਂ ਗਲਤੀਆਂ ਕਰਕੇ ਅਸੀਂ ਜੋ ਸਤਾਪ ਚੱਲ ਰਹੇ ਹਾਂ, ਪਰ ਹੁਣ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ ਜੋ ਇਹ ਲੁੰਬੜ ਚਾਲਾਂ ਚੱਲ ਕੇ ਸਾਡੇ ਸਿੱਖਾਂ ਨੂੰ ਗੁੰਮਰਾਹ ਕਰਦੇ ਹਨ। ਸਾਡੇ ਸਿੱਖ ਲੀਡਰਸ਼ਿਪ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਹੁਣ ਜੋ ਡੈਮੋਕ੍ਰੇਸੀ ਦਾ ਸਮਾਂ ਆ ਗਿਆ ਹੈ, ਕਿਉਂਕਿ ਸਾਨੂੰ ਚਾਹੁੰਦੇ ਨਹੀਂ ਕੋਈ ਵੀ ਸਿੱਖ ਜਿਹੜੇ ਲਹਿਰ ਖੜੀ ਕਰ ਸਕਣ। ਜਦੋਂ ਵੀ ਸਿੱਖ ਕੋਈ ਲਹਿਰ ਖੜੀ ਕਰਦੇ ਹੈ, ਇਹ ਸਾਨੂੰ ਟੈਰੋਰਿਸਟ ਕਰਾਰ ਦਿਵਾਉਣ ਲਈ ਆਪਣੇ ਏਜੰਟ ਸਾਡੇ ਵਿੱਚ ਵਾੜ ਦਿੰਦੇ ਹਨ, ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਕਰਾਉਂਦੇ ਹਨ ਕਿ ਸਿੱਖੀ ਦੀ ਇਮੇਜ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਖਰਾਬ ਹੋ ਜਾਵੇ। ਸੋ ਸਾਨੂੰ ਬਹੁਤ ਸਮਝਦਾਰੀ ਨਾਲ ਇਹਨਾਂ ਦੀ ਹਰ ਇੱਕ ਨੀਤੀ ਨੂੰ ਸਮਝਦਿਆਂ ਹੋਇਆਂ ਉਦਾਂ ਦੇ ਸਾਨੂੰ ਜਵਾਬ ਦੇਣਾ ਹੈ। ਤੇ ਸਾਨੂੰ ਮਾਣ ਹੈ ਜੇ ਅੱਜ USA ਵਰਗੀਆਂ ਕੰਟਰੀਆਂ, ਕੈਨੇਡਾ, ਯੂਰਪ ਇਹ ਸਿੱਖਾਂ ਦੇ ਹੁਣ ਮਾਨਸਿਕਤਾ ਨੂੰ ਸਮਝ ਚੁੱਕਿਆ ਹੈ ਤੇ ਸਾਨੂੰ ਵੀ ਬਹੁਤ ਸੁਚੱਜੇ ਢੰਗ ਨਾਲ ਇਸ ਸਮੇਂ ਦਾ ਫਾਇਦਾ ਲੈਣਾ ਚਾਹੀਦਾ ਹੈ। ਤੇ ਮੇਰੀ ਬੇਨਤੀ ਇਹੀ ਹੈ, ਜੋ ਆਪਣਾ ਹੁਣ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਹਨ, ਜਿਹੜਾ ਵੀ ਬੰਦਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਆਨੰਦਪੁਰ ਸਾਹਿਬ ਦਾ ਵਾਸੀ ਸਮਝਦਾ ਹੈ, ਜਾ ਕੇ ਵੋਟ ਪਾਉਣੀ 28 ਤਰੀਕ ਨੂੰ ਕੈਲੀਫੋਰਨੀਆ ਦੇ ਵਿੱਚ ਪੈ ਰਹੀਆਂ ਹਨ ਤੇ ਉਹ ਤੋਂ ਬਾਅਦ ਆਪਣੇ ਇੱਧਰ ਉਹਨਾਂ ਨੇ ਆ ਜਾਣਾ ਹੈ। ਸੋ ਆਪਾਂ ਨੇ ਵੋਟਾਂ ਪਾਉਣੀਆਂ ਹਨ। ਇਹ ਆਜ਼ਾਦੀ ਦੇ ਜਿਹੜੇ ਸੰਘਰਸ਼ ਨੂੰ ਟਾਈਮ ਜ਼ਰੂਰ ਲੱਗਦੇ ਹਨ, ਪਰ ਜੋ ਗੁਰੂ ਦਾ ਬਚਨ ਹੈ ਪੂਰਾ ਹੋਣਾ ਹੈ, ਪਹਿਲਾਂ ਵੀ ਪੂਰਾ ਹੋਇਆ ਹੈ। ਅਸੀਂ ਰਾਜ ਕੀਤਾ ਹੈ ਪਹਿਲਾਂ ਵੀ ਤੇ ਹੁਣ ਵੀ ਕਰਨਾ। ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਚੰਗੀ ਐਜੂਕੇਸ਼ਨ ਲਓ, ਵੱਡੇ ਜਿਹੜੇ ਅਹੁਦੇ ਉਹਨਾਂ ਤੇ ਪਹੁੰਚੋ, ਪਰ ਆਪਣੇ ਮਕਾਮ ਨੂੰ ਨਾ ਭੁੱਲਿਓ, ਕਿਉਂਕਿ ਹੁਣ ਲੜਾਈ ਜਿਹੜੀ ਕਲਮ ਦੀ ਹੈ, ਜੋ ਹਥਿਆਰਾਂ ਨਾਲੋਂ ਵੀ ਖਤਰਨਾਕ ਹੁੰਦੀ ਹੈ। ਜੇ ਕਲਮ ਚਲਾਉਣੀ ਸਾਨੂੰ ਆ ਗਈ ਤੇ ਰੈਫਰੈਂਡਮ ਦੇ ਜੋ ਲਹਿਰ ਚੱਲ ਰਹੀ ਹੈ, ਇਹਨੂੰ ਸਹਿਯੋਗ ਦਈਏ। ਮੈਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਜੂਸ਼ਾਂ ਦੀ ਗੱਲ ਕਰਦੇ ਹੋ, ਮਾਵਾਂ ਕਹਿੰਦੇ ਸ਼ਾਮ ਨੂੰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸ ਕੇ ਸੌਂਦੀਆਂ ਸਨ ਵੀ ਆਪਾਂ ਗੁਲਾਮ ਹੈ, ਸਵੇਰੇ ਆਜ਼ਾਦੀ ਲੈਣੀ ਹੈ। ਉਹ ਅਸੀਂ ਤਾਂ ਹਰ ਸਮੇਂ ਅਰਦਾਸ ਵਿੱਚ ਗੱਲ ਕਰਦੇ ਆਪਣੀ ਆਜ਼ਾਦੀ ਦੀ। ਇੱਕ ਮਾਂ ਨਹੀਂ, ਅਸੀਂ ਤਾਂ ਸਾਰੇ ਖੜ ਕੇ ਗੁਰੂ ਮਹਾਰਾਜ ਜੀ ਦਾ ਪਰਨ ਕਰਦੇ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸੇ ਨੇ ਰਾਜ ਕੀਤਾ ਤੇ ਕਰਨਾ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਬਸ ਇਕੱਠੇ ਹੋਣ ਦੀ ਲੋੜ ਹੈ। ਜਦੋਂ ਖਾਲਸਾ ਇਕੱਠਾ ਹੋ ਗਿਆ, ਰਾਹ ਸਾਡੇ ਚਰਨਾਂ ਵਿੱਚ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਮੈਂ ਜਿਸ ਤਰ੍ਹਾਂ ਅੱਗੇ ਦੱਸਿਆ ਹੈ ਕਿ ਆਪਣੇ ਕੋਲ ਬਹੁਤ ਥੋੜਾ ਸਮਾਂ ਹੈ, 50 ਮਿੰਟ ਹੈ। ਅਸੀਂ 2 ਵਜੇ ਸਮਾਪਤੀ ਕਰਨੀ ਹੈ, 2 ਵਜੇ ਤੱਕ ਸਾਡਾ ਪਰਮਿਟ ਹੈ। ਬੁਲਾਰਿਆਂ ਨੂੰ ਬੇਨਤੀ ਹੈ ਕਿ ਸਾਰਾ ਸੰਯੋਗ 'ਚ ਰਹਿਣ। ਤੇ ਇਹ ਹੈ ਕਿ ਅੱਜ ਅਸੀਂ ਇੱਥੇ ਐਮਬੈਸੀ ਸਾਹਮਣੇ ਇਕੱਠੇ ਹੋਏ ਹਾਂ, ਐਮਬੈਸੀ ਨੂੰ ਇਹ ਦੱਸਣ ਵਾਸਤੇ ਕਿ 26 ਜਨਵਰੀ ਜੋ ਹੈ ਉਹ ਸਾਡਾ ਰਿਪਬਲਿਕ ਡੇ ਨਹੀਂ ਹੈ। 26 ਜਨਵਰੀ ਸਿੱਖਾਂ ਦਾ ਧੋਖਾ ਦਿਵਸ ਹੈ। ਸਿੱਖਾਂ ਨਾਲ ਇਸ ਦਿਨ ਧੋਖਾ ਹੋਇਆ ਸੀ। ਸੋ ਐਮਬੈਸੀ ਨੂੰ ਸੰਬੋਧਨ ਕਰੋ, ਐਮਬੈਸੀ ਨੂੰ ਦੱਸੋ ਕਿ ਸਿੱਖਾਂ ਦੀਆਂ ਕੀ ਡਿਮਾਂਡਸ ਹਨ, ਡਿਮਾਂਡਸ ਨਹੀਂ, ਸਿੱਖਾਂ ਦੇ ਕੀ ਹੱਕ ਹਨ। ਅਸੀਂ ਆਪਣੇ ਹੱਕ ਲੈਣਾ ਹਨ ਤੇ ਸਾਡਾ ਕਾਰਨ ਮੇਨ ਹੈ ਕਿ ਅਸੀਂ ਆਪਣਾ ਰਾਜ ਭਾਗ ਲੈਣਾ ਹੈ। ਸਾਨੂੰ ਆਪਣਾ ਰਾਜ ਭਾਗ, ਆਪਣਾ ਆਜ਼ਾਦ ਮੁਲਕ ਖਾਲਿਸਤਾਨ ਚਾਹੀਦਾ ਹੈ। ਹਾਂਜੀ, ਮੈਂ ਹੁਣ ਦਲਵਿੰਦਰ ਸਿੰਘ ਨਿਊਯਾਰਕ ਤੋਂ ਆਏ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ 2-4 ਮਿੰਟ ਆਪਣੀ ਹਾਜ਼ਰੀ ਹੋਣ।
कोई किसी को राज न दे है, जो ले है निज बल से ले है। सारियां जथेबंदियां दे चरणों च बेनती है, ਉਹਨਾਂ ਨੇ ਸਾਡੇ ਕੋਲ ਖੋਇਆ ਹੈ। ਸਾਡਾ ਸਿੱਖ ਰਾਜ ਅਸੀਂ ਲੈ ਕੇ ਛੱਡਾਂਗੇ। ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਹਮਲਾ ਮਾਰਨ। ਜੇ ਬਲਾਤਕਾਰੀ ਸਾਧ ਹਰ ਮਹੀਨੇ ਬਾਅਦ ਪੈਰੋਲ ਤੇ ਆ ਸਕਦਾ ਹੈ, ਸਾਲ 'ਚ 6-6 ਮਹੀਨੇ 2-2 ਮਹੀਨੇ ਪੈਰੋਲ ਕੱਟ ਸਕਦਾ ਹੈ, 32-32 35-35 ਸਾਲ ਤੋਂ ਸਜ਼ਾਵਾਂ ਪੂਰੀਆਂ ਕਰ ਸਕੇ ਸਿੰਘ ਕਿਉਂ ਨਹੀਂ ਬਾਹਰ ਆ ਸਕਦੇ? ਇਸੇ ਕਰਕੇ ਸਾਨੂੰ ਖਾਲਸਾ ਦੀ ਲੋੜ ਪਈ ਹੈ। ਜੇ ਸਾਡੀ ਬਰੋਬਰ ਦੀ ਬਰੋਬਰਤਾ ਰੱਖਦੇ, ਜੋ ਇਹਨਾਂ ਸਾਡੇ ਨਾਲ ਇਨਸਾਫ ਕੀਤਾ ਸੀ ਵੀ ਬਰੋਬਰ ਚੱਲਾਂਗੇ, ਫਿਰ ਸਾਨੂੰ ਕੋਈ ਖਾਲਿਸਤਾਨ ਦੀ ਲੋੜ ਨਹੀਂ ਸੀ ਪੈਣੀ। ਸਾਡੇ ਜਦੋਂ ਬਿਲਕੁਲ ਪੈਰ ਸੜਨ ਲੱਗੇ ਹਨ ਤੇ ਸਾਡੇ ਹੱਕ ਮੰਗਣ ਦਾ ਟਾਈਮ ਆਇਆ ਹੈ। ਇਸ ਟਾਈਮ ਖਾਲਿਸਤਾਨ ਦੀ ਜੋ ਲਹਿਰ ਸਿਖਰਾਂ ਤੇ ਪਹੁੰਚੀ ਹੈ, ਸਭ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਜਿੱਦਾਂ ਅੱਜ ਹਮਲਾ ਮਾਰਿਆ ਹੈ, ਸਾਰੇ ਇਕਜੁੱਟ ਹੋਈਏ, ਖਾਲਿਸਤਾਨ ਦੀ ਪ੍ਰਾਪਤੀ ਵੱਲ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बोले सो निहाल। What we want, what we want, what we want, what we want, लेके रहेंगे, लेके रहेंगे, लेके रहेंगे, बन के रहेगा, बन के रहेगा, बन के रहेगा। ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਇੰਡੀਆ ਆਊਟ ਆਫ ਇੰਡੀਆ ਆਊਟ ਆਫ ਇੰਡੀਆ ਆਊਟ ਆਫ ਹੂ ਇਜ਼ ਦਾ ਕਿਲਰ? ਇੰਡੀਅਨ ਗਵਰਨਮੈਂਟ। ਹੂ ਇਜ਼ ਦਾ ਕਿਲਰ? ਇੰਡੀਅਨ ਗਵਰਨਮੈਂਟ। ਹੂ ਇਜ਼ ਦਾ ਬੁਚਰ? ਇੰਡੀਅਨ ਗਵਰਨਮੈਂਟ। ਹੂ ਇਜ਼ ਦਾ ਮਰਡਰਸ? ਇੰਡੀਅਨ ਗਵਰਨਮੈਂਟ। ਹੂ ਇਜ਼ ਦਾ ਮਰਡਰਸ? ਇੰਡੀਅਨ ਗਵਰਨਮੈਂਟ। ਅਕਾਲ ਤਖਤ ਤੋਂ आई आवाज, खालिस्तान खालिस्तान। अकाल तख्त तो आई आवाज, खालिस्तान खालिस्तान। अकाल तख्त तो आई आवाज, खालिस्तान खालिस्तान। पिंडा वालिया तेरी सोच ते पैरा देंगे ठोक के, पिंडा वालिया तेरी सोच ते पैरा देंगे ठोक के, पिंडा वालिया तेरी सोच ते पैरा देंगे ठोक के। अकाल तख्त तो आई आवाज, खालिस्तान खालिस्तान। लेके रहेंगे खालिस्तान, लेके रहेंगे खालिस्तान, लेके रहेंगे खालिस्तान। बन के रहेगा खालिस्तान, बन के रहेगा खालिस्तान। इंडिया आउट ऑफ खालिस्तान, इंडिया आउट ऑफ खालिस्तान, इंडिया आउट ऑफ खालिस्तान। लॉन्ग लिव खालिस्तान, लॉन्ग लिव खालिस्तान। डाउन डाउन इंडिया, डाउन डाउन इंडिया, डाउन डाउन इंडिया, डाउन डाउन इंडिया। लेके रहेंगे लेके रहेंगे, लेके रहेंगे, बन के रहेगा, बन के रहेगा। ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਾਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਾਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਾਂਗੇ ਠੋਕ ਕੇ। ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕ ਕੇ, ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਤੇਰੀ ਸੋਚ ਤੇ ਪੈਰਾ ਦੇਾਂਗੇ ਠੋਕ ਕੇ। ਪਿੰਡਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਪਿੰਡਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੈਂ ਹੁਣ ਬੇਨਤੀ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਖੜੌਤ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਈ ਨਹੀਂ, ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਆਪਣੀ ਹਾਜ਼ਰੀ ਹੋਣ। ਪਰਮ ਸਤਿਕਾਰਯੋਗ ਗੁਰੂ ਰੂਪ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਆਪਾਂ ਜਿੱਥੇ ਕਿਉਂ ਆਏ ਆ। ਜਿਹੜਾ ਭਾਰਤ ਦਾ ਸੰਵਿਧਾਨ ਹੈ 26 ਜਨਵਰੀ 1950 ਨੂੰ ਜਦੋਂ ਲਾਗੂ ਕੀਤਾ ਤਾਂ ਸਿੱਖਾਂ ਦੇ ਜਿਹੜੇ ਨੁਮਾਇੰਦੇ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ,
ਉਸ ਵੇਲੇ ਵਾਕਆਊਟ ਕਰ ਗਿਆ ਸੀ। ਜਿਹੜਾ ਇਹਨਾਂ ਦਾ ਰੀਅਲ ਖਰੜਾ ਉਹਦੇ ਉੱਤੇ ਸਿੱਖਾਂ ਦੇ ਸਾਈਨ ਨਹੀਂ, ਪਰ ਅੰਡਰ ਪ੍ਰੋਟੈਸਟ ਮਜਬੂਰਨ ਬਸ ਸਿੱਖ ਇਹਦੇ ਥੱਲੇ ਸੰਘਰਸ਼ ਵੀ ਕਰਦੇ ਆ ਰਹੇ ਨੇ ਤੇ ਇਹ ਥੱਲੇ ਕੰਮ ਕਰਦੇ ਵੀ ਆ ਰਹੇ ਨੇ। ਇਸੇ ਤਰ੍ਹਾਂ 47 ਤੋਂ ਪਹਿਲਾਂ ਬਰਤਾਨੀਆ ਸਰਕਾਰ ਦੇ ਸੰਵਿਧਾਨ ਥੱਲੇ ਸਿੱਖਾਂ ਨੇ ਸ਼ਹਾਦਤਾਂ ਵੀ ਦਿੱਤੀਆਂ ਤੇ ਕੰਮ ਵੀ ਕੀਤਾ। ਤੇ ਆਪਾਂ ਆ ਜਿਹੜਾ ਮੇਰੇ ਪਿੱਛੇ ਬੁੱਤ ਲੱਗਾ ਮਹਾਤਮਾ ਗਾਂਧੀ ਦਾ, ਇਸ ਮਹਾਤਮਾ ਗਾਂਧੀ ਨੇ ਆਪਾਂ ਨੂੰ ਪਤਾ ਕਿ ਆਪਣੀ ਸਿੱਖ ਲੀਡਰਸ਼ਿਪ ਦੇ ਨਾਲ ਜੋ ਵਾਅਦਾ ਕੀਤਾ ਸੀ, ਸੀਸਗੰਜ ਸਾਹਿਬ ਗੁਰਦੁਆਰਾ ਵੀ ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਜਿੱਥੇ ਹੋਈ ਇਹਨਾਂ ਲੋਕਾਂ ਵਾਸਤੇ ਕਿ ਸਿੱਖ ਆਪਣੀ ਕਿਰਪਾਨ ਦੇ ਜ਼ੋਰ ਦੇ ਨਾਲ ਰਾਜ ਲੈ ਲੈਣਗੇ ਜੇ ਸਿੱਖਾਂ ਦੇ ਨਾਲ ਬੇਇਨਸਾਫੀ ਹੋਈ। ਸਾਧ ਸੰਗਤ, ਸਾਡਾ ਆਪਣੇ ਰਾਜ ਭਾਗ ਤੋਂ ਬਗੈਰ, ਸਟੇਟ ਤੋਂ ਬਗੈਰ ਸਰਵਾਈਵਲ ਨਹੀਂ ਹੋਣੀ। ਸਾਡਾ 2.5 ਲੱਖ ਬੰਦਾ ਇਹਨਾਂ ਨੇ ਮਾਰ ਸੁੱਟਿਆ। ਉਹਦਾ ਇੱਕੋ ਇੱਕ ਕੰਮ ਹੈ, ਜਿੰਨੀ ਦੇਰ ਸਾਡੇ ਕੋਲ ਸਟੇਟ ਨਹੀਂ ਹੁੰਦੀ। ਸਟੇਟ ਲੈਣ ਦਾ ਪ੍ਰੋਸੈਸ ਕੀ ਆ? ਇੱਕ ਪ੍ਰੋਸੈਸ ਹੈ ਜਿਹੜਾ ਬਾਹਰ ਰੈਫਰੈਂਡਮ ਹੋ ਰਿਹਾ, ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਓ। ਦੂਜਾ ਪ੍ਰੋਸੈਸ ਇਹ ਆ ਕਿ ਅਸੀਂ ਮਜਬੂਰਨ ਬਸ ਇੰਡੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ ਆ ਰਹੇ ਹਾਂ। ਸਾਨੂੰ ਉਹ ਜਗ੍ਹਾ ਕਦੇ ਵੀ ਖਾਲੀ ਨਹੀਂ ਛੱਡਣੀ ਚਾਹੀਦੀ। ਇੱਕ ਪਿੰਡ ਦਾ ਸਰਪੰਚ ਜਿਹੜਾ ਸਾਰਾ ਪਿੰਡ ਉਹਦੇ ਨਾਲ ਵੱਜਾ ਹੁੰਦਾ। ਕੱਲ ਨੂੰ ਯੂਨਾਈਟਿਡ ਨੇਸ਼ਨ ਨੇ ਇਹ ਗੱਲ ਕਹਿ ਦਿੱਤੀ, ਇੰਡੀਆ ਮੰਨ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਰੈਫਰੈਂਡਮ ਕਰਾਇਆ ਜਾ ਸਕਦਾ, ਪਲੇਬਿਸਾਈਟ ਕਰਾਇਆ ਜਾ ਸਕਦਾ। ਜਿੰਨੀ ਦੇਰ ਅਸੀਂ ਉਹ ਜਗ੍ਹਾ, ਸਾਨੂੰ ਕੋਈ ਸਪੇਸ ਖਾਲੀ ਨਹੀਂ ਛੱਡਣਾ ਚਾਹੀਦਾ। ਜੇ ਅਸੀਂ ਬਰਤਾਨੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜੇ ਆ, ਸਾਨੂੰ ਦੋ ਰਸਤੇ ਕਦੇ ਵੀ ਬੰਦ ਨਹੀਂ ਕਰਨੇ ਚਾਹੀਦੇ। ਨਾ ਸਿੱਧੀ ਲੜਾਈ, ਨਾ ਉੱਥੇ ਦਾ ਸਪੇਸ ਪੰਜਾਬ ਦਾ ਜਿਹੜਾ ਇਲੈਕਸ਼ਨਾਂ ਦਾ। ਜੇ ਤੁਸੀਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ, ਉਹਨਾਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਐਕਸਪੋਜ਼ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਲੀਡਰਸ਼ਿਪ ਖਤਮ ਕੀਤੀ ਆ, ਉਹਨਾਂ ਦੀ ਗੱਲ ਉਹਨਾਂ ਨੇ ਪਾਰਲੀਮੈਂਟ ਵਿੱਚ ਠੋਕ ਵਜਾ ਕੇ ਕੀਤੀ, ਜਿਹੜੀ ਗੱਲ ਬਾਹਰਲੀਆਂ ਹਕੂਮਤਾਂ ਤੱਕ ਪਹੁੰਚੀ। ਅੱਜ ਤੁਹਾਡਾ ਮੈਂਬਰ ਪਾਰਲੀਮੈਂਟ ਸਰਦਾਰ ਮਾਨ ਜੇ ਉੱਥੇ ਬੋਲਦਾ, ਉਹਦੀ ਇੱਕ ਇੱਕ ਗੱਲ ਬਾਹਰਲੀਆਂ ਹਕੂਮਤਾਂ ਦੇ ਕੋਲ ਜਾਂਦੀ ਆ। ਸੋ ਅਸੀਂ ਉਹ ਸਪੇਸ ਵੀ ਖਾਲੀ ਨਹੀਂ ਛੱਡਣਾ, ਅਸੀਂ ਰੈਫਰੈਂਡਮ ਵਾਲਾ ਸਪੇਸ ਵੀ ਖਾਲੀ ਨਹੀਂ ਛੱਡਣਾ। ਸਾਨੂੰ ਇਹੀ ਦੇਖਣਾ ਪਊਗਾ 543 ਮੈਂਬਰ ਪਾਰਲੀਮੈਂਟ ਦੇ ਵਿੱਚ ਜੇ ਅਸੀਂ 13 ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿੰਦੇ ਤਾਂ ਵੀ ਸਾਡੀ ਭੁਗਤ ਕੋਈ ਨਹੀਂ, ਪਰ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਉੱਥੇ ਖੜ ਕੇ ਗੱਲ ਕਰਨਗੇ, ਉਹ ਗੱਲ ਦੁਨੀਆ ਤੱਕ ਜਾਊਗੀ, ਉਹ ਗੱਲ ਯੂਨਾਈਟਿਡ ਨੇਸ਼ਨ ਤੱਕ ਜਾਊਗੀ। ਸੋ ਅਸੀਂ ਦੋਨੇ ਰਸਤੇ ਜਿਹੜੇ ਆ ਉਹ ਸੰਭਾਲ ਕੇ ਰੱਖੀਏ। ਇੱਥੇ ਰੈਫਰੈਂਡਮ ਦੀ ਵੋਟ ਠੋਕ ਕੇ ਪਾਈਏ ਤੇ ਪਿੱਛੇ ਪੰਜਾਬ ਪਰਿਵਾਰਾਂ ਨੂੰ ਇਹ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇੱਕ ਪੋਲੀਟੀਕਲ ਪਾਰਟੀ ਆ, ਖਾਲਿਸਤਾਨੀ ਪਾਰਟੀ ਆ, ਉਹਦੇ ਹੱਥ ਮਜ਼ਬੂਤ ਕਰੀਏ। ਬਾਕੀ ਜਥੇਬੰਦੀਆਂ ਵੀ ਸਾਥ ਦੇਣ ਤਾਂ ਕਿ ਸਾਡੀ ਗੱਲ ਜਿਹੜੀ ਦੁਨੀਆ ਤੱਕ ਜਾਵੇ। ਜਦੋਂ ਤੁਹਾਡਾ ਇਲੈਕਟਡ ਅਫੀਸ਼ੀਅਲ ਬਾਹਰਲੀਆਂ ਹਕੂਮਤਾਂ ਨਾਲ ਗੱਲ ਕਰਦਾ, ਉਹਦੀ ਗੱਲ ਦਾ ਅਸਰ ਮੰਨਿਆ ਜਾਂਦਾ ਸਾਧ ਸੰਗਤ। ਸੋ ਇਹ ਗੁਰੂ ਦੀ ਕਲਾ ਵਰਤਣੀ ਆ। ਆਪਣਾ ਸਮਾਂ ਬਹੁਤੀ ਦੂਰ ਨਹੀਂ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਡੁੱਲਿਆ ਖੂਨ ਕਦੇ ਵੀ ਜਾਇਆ ਨਹੀਂ ਜਾਂਦਾ। ਇਹ ਇੱਕ ਦਿਨ ਜ਼ਰੂਰ ਰੰਗ ਲਿਆਊਗਾ। ਜਿਹੜੇ ਤੁਸੀਂ ਇੱਥੇ ਸਾਰੇ ਆਏ ਆ ਕਦਮ ਕਦਮ ਕਰਕੇ, ਅਮਰੀਕਾ ਦੀ ਹਿਸਟਰੀ ਇੱਕ ਦਿਨ ਕੰਪਾਇਲ ਹੋਣੀ ਆ ਜਿਹਦੇ ਵਿੱਚ ਤੁਹਾਡੇ ਨਾਂ ਦਰਜ ਹੋਣਗੇ। ਸੋ ਮੈਂ ਕਹਿੰਦਾ ਤੁਹਾਡੇ ਮਨਾਂ ਨੂੰ ਸਕੂਨ ਮਿਲੂਗਾ ਇਹ ਜਦੋਂ ਤੁਸੀਂ ਆਪਣੇ ਘਰਾਂ ਨੂੰ ਵਾਪਸ ਜਾਓਗੇ। ਜਦੋਂ ਵੀ ਪ੍ਰੋਟੈਸਟ ਮਾਰਚ ਹੁੰਦੇ ਆ ਭਾਈ, ਉੱਥੇ ਜ਼ਰੂਰ ਪਹੁੰਚਿਆ ਕਰੋ। ਇਹ ਗੁਰੂ ਦੇ ਘਰ ਜਿਹੜੀ ਤੁਹਾਡੀ ਹਾਜ਼ਰੀ ਲੱਗਦੀ ਆ, ਕਿਉਂਕਿ ਬਹੁਤ ਵੱਡਾ ਸਾਡਾ ਕਤਲ ਹੋਇਆ, ਵੱਡੀਆਂ ਸ਼ਹਾਦਤਾਂ ਹੋਈਆਂ। ਖਾਸ ਕਰਕੇ ਅਸੀਂ ਬੀਬੀਆਂ ਭੈਣਾਂ ਦੇ ਬਹੁਤ ਧੰਨਵਾਦੀ ਆ, ਜਿਹੜੀਆਂ ਬੀਬੀਆਂ ਵੀ ਖਾਸ ਕਰਕੇ ਪਹੁੰਚੀਆਂ ਨੇ। ਸੋ ਮੈਂ ਖਾਸ ਕਰਕੇ ਇੱਥੋਂ ਚੱਠਾ ਸਾਹਿਬ ਦਾ, ਭਾਊ ਨਰਿੰਦਰ ਸਿੰਘ ਹੋਣਾ ਦਾ, ਸਾਰੇ ਜਿੱਥੋਂ ਵੀ ਪ੍ਰਬੰਧਕ ਨਿਊਯਾਰਕ ਤੋਂ ਬੱਸਾਂ ਲੈ ਕੇ ਆਏ ਨੇ, ਚੱਠਾ ਸਾਹਿਬ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਮੈਂ ਬਿਹਾਫ ਆਫ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਹੁਤ ਵੱਡੇ ਵਰਕਰ ਵੱਡੀ ਤਾਦਾਦ ਦੇ ਵਿੱਚ ਆਏ ਨੇ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਖਰੋੜ ਸਾਹਿਬ। ਮੈਂ ਇੱਕ ਵਾਰ ਫਿਰ ਨੌਜਵਾਨ ਸਾਡੇ ਬੱਚੇ ਵੀਰ ਭੈਣ ਭਰਾ ਵਾਹਵਾ ਗਿਣਤੀ 'ਚ ਆਏ ਨੇ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪਿਛਲੇ 40 ਸਾਲ ਤੋਂ ਆਪਣਾ ਰਾਜ ਭਾਗ ਲੈਣ ਦਾ ਜੋ ਇਹ ਪ੍ਰੋਜੈਕਟ ਹੈ, ਜੋ ਇਹ ਸੰਘਰਸ਼ ਹੈ, ਉਸ ਨੂੰ ਚਲਾ ਰਹੇ ਹਾਂ। ਲੇਕਿਨ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕੰਮ ਨੂੰ ਸੰਭਾਲੋ। ਅਸੀਂ ਤੁਹਾਡੇ ਨਾਲ ਪਿੱਛੇ ਖੜ ਕੇ ਮਦਦ ਕਰਾਂਗੇ, ਜੇ ਵੀ ਸਾਡੀ ਮਦਦ ਦੀ ਲੋੜ ਹੋਏ, ਕਿਸੇ ਤਰ੍ਹਾਂ ਦੀ ਵੀ ਲੋੜ ਹੋਏ। ਲੇਕਿਨ ਸਾਡੀ ਇਹ ਬੇਨਤੀ ਹੈ ਸਾਰੇ ਯੂਥ ਨੂੰ, ਸਾਰਿਆਂ ਨੂੰ ਹੀ, ਕਿ ਇਹ ਤੁਹਾਡਾ ਫਰਜ਼ ਹੈ, ਤੁਹਾਡੀ ਕੌਮ ਨਾਲ ਤੁਸਾਂ ਰਾਜ ਕਰਨਾ ਹੈ। ਸੋ ਤੁਸੀਂ ਪਲੀਜ਼ ਅੱਗੇ ਆਇਆ ਕਰੋ, ਅੱਗੇ ਆ ਕੇ ਆਪਣੀ ਜ਼ਿੰਮੇਵਾਰੀਆਂ ਸੰਭਾਲੋ,
ਆਪਣੇ ਸਾਰੇ ਜੋ ਕਾਰਜ ਹੈ ਇਸੇ ਤਰ੍ਹਾਂ ਕਰੋ ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਿੱਖਾਂ ਦਾ ਆਪਣਾ ਰਾਜ ਭਾਗ ਖਾਲਿਸਤਾਨ ਬਹੁਤ ਛੇਤੀ ਮਿਲੇਗਾ ਤੇ ਤੁਸੀਂ ਆਜ਼ਾਦ ਫਿਜ਼ਾ ਦੇ ਵਿੱਚ ਦੁਨੀਆ ਦੇ ਵਿੱਚ ਸਿੱਖ ਜੋ ਹਨ ਆਜ਼ਾਦੀ ਦੇ ਸੰਗ ਮਾਣ ਸਕਣਗੇ, ਆਜ਼ਾਦੀ ਨਾਲ ਸਾਹ ਨਾਲ ਰਹਿ ਸਕਣਗੇ। ਹੁਣ ਮੈਂ ਬੇਨਤੀ ਕਰਾਂਗਾ ਭਾਈ ਨਰਿੰਦਰ ਸਿੰਘ ਜੀ ਹੁਣੀ ਜੇ ਹੋਰ ਕੋਈ ਬੁਲਾਰੇ ਸਾਡੇ ਬਾਹਰੋਂ ਆਏ ਹਨ, ਕੋਈ ਖੜੌਸ ਸਾਹਿਬ ਕੋਈ ਹੋਰ ਹੋਵੇ ਸਿੰਘ ਕਿਸੇ ਨੂੰ ਤੇ ਆ ਜਾਓ। ਅਸੀਂ ਸਾਡੇ ਕੋਲ ਅੱਧਾ ਘੰਟਾ ਹੈਗਾ, ਪਲੇਟਫਾਰਮ ਖੁੱਲ੍ਹਾ ਹੈ ਜੀ। ਸੋ ਸਾਰਿਆਂ ਨੂੰ ਬੇਨਤੀ ਹੈ। ਹਾਂਜੀ ਲਾਕਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਵਰਕਰ ਅਸੀਂ ਪਹੁੰਚੇ ਆ ਇਸ ਧਰਤੀ ਤੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਿੰਘੋ ਨੌਜਵਾਨੋ, ਤੁਹਾਨੂੰ ਦੱਸਣਾ ਚਾਹੁੰਦੇ ਆ ਤਾਂ ਜਿਹੜੇ ਮੇਰੇ ਵੀਰ ਮੇਰੇ ਬਰਾਬਰ ਖੜੇ ਨੇ ਚਿੱਟਿਆਂ ਦਾੜਿਆਂ ਵਾਲੇ, ਅਸੀਂ 1990 ਦੇ ਦਹਾਕੇ ਦੇ ਵਿੱਚ ਇੱਥੇ ਪਹੁੰਚੇ ਸੀ, ਪਰ ਉਦੋਂ ਵੀ 10-10 ਹਜ਼ਾਰ ਦਾ ਇਕੱਠ ਹੁੰਦਾ ਸੀ। ਆਪਾਂ ਉਹ ਸ਼ਹੀਦਾਂ ਦਾ ਖੂਨ ਡੁੱਲਿਆ, ਉਹਦੇ ਕਰਕੇ ਅਮਰੀਕਾ ਦੇ ਵਿੱਚ 90 ਤੋਂ ਪਹਿਲਾਂ ਜਦੋਂ ਬੰਦਾ ਆਉਂਦਾ ਸੀ ਸ਼ਾਮ ਨੂੰ ਜਹਾਜ਼ ਚਾੜ ਦਿੰਦੇ ਸੀ। 1990 ਦੇ ਵਿੱਚ ਇਹ ਲਾ ਬਣਿਆ ਵੀ ਸਿੱਖਾਂ ਨੂੰ ਪੋਲੀਟੀਕਲ ਸੈੱਲ ਮਿਲੇ, ਸਾਨੂੰ ਮਿਲੀ, ਸਾਡੇ ਪਰਿਵਾਰ ਆਏ, ਬਹੁਤਾਂ ਦੇ ਪਰਿਵਾਰ ਆਏ, ਪਰ ਬਹੁਤ ਬੰਦੇ ਜਦੋਂ ਸੈਟਅਪ ਹੋ ਜਾਂਦੇ ਨੇ ਕਿਰਤ ਘਣ ਹੋ ਜਾਂਦੇ ਨੇ। ਪਰ ਸਿੰਘੋ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਔਰ ਸ਼ਹੀਦਾਂ ਦੇ ਦੇਣਦਾਰ ਹਾਂ, ਜਿਨ੍ਹਾਂ ਦੇ ਖੂਨ ਦਾ ਅਸੀਂ ਮੁੱਲ ਵੱਟ ਰਹੇ ਹਾਂ। ਭੁੱਲਿਆ ਨਾ ਕਰੋ ਆਪਣਾ ਦਸਵੰਧ। ਉਸ ਧਰਤੀ ਤੇ ਜਿਹੜੇ ਪਰਿਵਾਰ ਆਪਣੇ ਪਰਿਵਾਰ ਸ਼ਹੀਦ ਹੋਏ ਨੇ, ਸ਼ਹੀਦ ਪਰਿਵਾਰਾਂ ਦੇ ਭਚੰਗੀਆਂ ਨੇ ਆਪਣੇ ਸਿਰ ਖਾਲਿਸਤਾਨ ਲਈ ਲਾਏ ਨੇ, ਉਹਨਾਂ ਪਰਿਵਾਰਾਂ ਦੀ ਰੱਖਿਆ ਕਰੋ ਆਪਦੇ ਪਿੰਡਾਂ ਵਿੱਚ, ਆਪਦੇ ਜ਼ਿਲ੍ਹੇ ਦੇ ਵਿੱਚ। ਇਹ ਸਾਡਾ ਇੱਕ ਲਾਖੀ ਫਰਜ਼ ਆ। ਜਿਵੇਂ ਤੁਸੀਂ ਅੱਜ ਆਏ ਹੋ, ਜ਼ਿੰਦਗੀ ਭਰ ਇੱਥੇ ਆਉਂਦੇ ਰਹਿਣਾ। ਇਹ ਸੂਰਾ ਸੋ ਪਹਿਚਾਨੀ ਹੈ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਵਾਲੀ ਗੱਲ ਹੈ। ਜਦੋਂ ਪਿੱਛੇ ਸਾਡਾ ਭਾਈ ਪੰਜਵੜ, ਭਾਈ ਖੰਡਾ ਤੇ ਜਦੋਂ ਨਿੱਜਰ ਸ਼ਹੀਦ ਕੀਤੇ ਆ ਨਾ, ਉਦੋਂ ਇੱਥੇ ਉਸ ਦਿਨ ਅਸੀਂ ਮੁਜ਼ਾਹਰਾ ਕੀਤਾ ਸੀ। ਪਰ ਜਿਹੜੇ ਅਸੀਂ ਪੁਰਾਣੇ ਸਿੰਘ ਪਹੁੰਚੇ ਸੀ, ਕਿਹਾ ਨੇ ਬਦਲਦਾ ਕਿਹਾ ਆਹ ਕਰੋ, ਹਰਪ੍ਰੀਤ PhD ਸਾਡੇ ਸਿੰਘ ਜਿਹੜੇ ਸ਼ਹੀਦ ਕੀਤੇ ਆ ਪਾਕਿਸਤਾਨ ਦੇ ਵਿੱਚ, ਉਦੋਂ ਕਹਿੰਦੇ ਸੀ ਕਿ ਆਪ ਕਿਸ ਦਾ ਨੰਬਰ ਹੈ। ਜਦੋਂ ਉਸ ਸਮੇਂ ਕਈਆਂ ਸਾਡੇ ਵੀਰਾਂ ਨੇ ਬੜਾ ਸਾਨੂੰ ਕਿਹਾ ਵੀ ਮੈਂ ਕਿਹਾ ਭਾਈ ਜਦੋਂ ਨਾ ਪੂਰੀ ਹੱਤ ਹੁੰਦੀ ਆ, ਸਿੱਖ ਵੀ ਸਿਰੇ ਦਾ ਬੇਰ ਝਾੜਦੇ ਆ ਔਰ ਗੁਰੂ ਕਲਾ ਵਰਤਾਊਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਐਸੀ ਕਲਾ ਵਰਤਾਈ ਹੈ ਕਿ ਹਿੰਦੁਸਤਾਨ ਦੀ ਧਰਤੀ ਤੇ ਜਿਹੜੇ ਇਹਨਾਂ ਦੇ ਚੈਨਲ ਨੇ ਟੋਕੜ ਬੋਝ ਕਹਿੰਦੇ ਸੀ ਅਗਲਾ ਨੰਬਰ ਕਿਸਕਾ ਹੈ, ਅਬ ਹਮ ਜੇ ਕਰ ਦਿਆ। ਓਏ ਅਸੀਂ ਤਾਂ ਤੁਹਾਨੂੰ ਗੱਡੀ ਚਾੜ ਕੇ ਜਰਨ ਬੈਲਦਿਆਂ ਨੂੰ ਕਿਹਾ ਸੀ ਚੜਾਇਆ। ਅਸੀਂ ਤਾਂ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਠੋਕ ਕੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੇ ਕਿਹਾ ਸੀ ਚਾੜਤੀ ਗੱਡੀ। ਸਾਡੇ ਤਾਂ ਬੇਅੰਤਾ ਬੁੱਚੜ ਭਾਈ ਦਲਾਵਰ ਸਿੰਘ ਨੇ, ਭਾਈ ਲਖਵਿੰਦਰ ਸਿੰਘ ਤੇ ਭਾਈ ਰਾਜੋਵਾਲਾ ਨੇ ਗੱਡੀ ਚੜਾ ਕੇ ਕਿਹਾ ਵੀ ਅਸੀਂ ਚੜਾਈ ਆ। ਜੇ ਤੁਸੀਂ ਆਪਦੀ ਪਿਓ ਦੀ ਲਾ ਦੋ ਤਾਂ ਹੁਣ ਕਹੋ ਪੁੱਤ ਵੀ ਅਸੀਂ ਤੁਹਾਡੇ ਸਿੰਘ ਸ਼ਹੀਦ ਕੀਤੇ ਆ, ਤੁਸੀਂ ਲੋਕੇ ਬੈਠੇ ਹੋ। ਮਹਾਰਾਜ ਨੇ ਐਸੀ ਕਲਾ ਵਰਤਾਈ ਆ। ਅੱਜ 5 ਦੇਸ਼ ਦੁਨੀਆ ਭਰ ਦੇ ਜਿਹੜੇ ਸਿੱਖਾਂ ਦੀ ਪਿੱਠ ਤੇ ਖੜੇ ਹੋ ਗਏ ਨੇ। ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਤਖਤ ਪਰ ਬਹੇਗੀ आप गुरु की फौज, शतर चलेंगे शीश पर, बड़ी करेगी मौज। जिंदाबाद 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 जिंदाबाद। बात की राज करेगा, राज करेगा अकाल तख्त तो आई आवाज। खालिस्तान खालिस्तान पिंड राम वाले संत सिपाही, सुती कौम जगाई। पिंड राम वाले संत सिपाही, सुती कौम जगाई। What we want, Khalistan. What we want, Khalistan. India out of Khalistan. India out of Khalistan. Sheikh Khadimot, Khalistan. Sheikh Khadimot, Khalistan. तिहाड़ जेल चो आई आवाज, Khalistan. Khalistan. तिहाड़ जेल
ਤੁਹਾਡੀ ਆਵਾਜ਼ ਸਿੰਘੋ ਤੁਹਾਡੀ ਸੋਚ ਤੇ ਸਿੰਘੋ ਤੁਹਾਡੀ ਸੋਚ ਤੇ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਬੋਲੇ ਸੋਨਿਆ ਅਨਾਉਂਸ ਕਰ ਦਿੰਦਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ ਮੰਨੂ ਵੱਢਦਾ ਅਸੀਂ ਦੂਣ ਸੁਆਣੇ ਹੋਏ। ਇਹ ਸਾਡਾ ਇਤਿਹਾਸ ਜਿਹੜਾ ਮੁਗਲਾਂ ਦੇ ਟਾਈਮ ਤੋਂ ਦੱਸਦਾ। ਉੱਥੇ ਮੁਗਲਾਂ ਨੇ ਰਾਜ ਕੀਤਾ, ਉੱਥੇ ਗੋਰਿਆਂ ਨੇ ਰਾਜ ਕੀਤਾ, ਉਹਦੇ ਤੋਂ ਬਾਅਦ ਤੁਹਾਡਾ ਰਾਜ ਆਇਆ ਵਾ। ਇਹ ਤੁਸੀਂ ਵੇਖਿਆ ਵਾ ਕਿ ਸਿੰਘ ਜਿਹੜੇ ਨੇ ਪੰਜਾਬੀ ਜਿਹੜੇ ਨੇ, ਮੈਂ ਪੰਜਾਬ ਦੀ ਗੱਲ ਕਰਾਂਗਾ, ਪ੍ਰਦੇਸ਼ ਪੰਜਾਬ ਦੀ ਗੱਲ ਕਰਾਂਗਾ, ਕਿਉਂਕਿ ਤੁਸੀਂ ਵੱਖ-ਵੱਖ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਿੱਖ ਕੌਮ ਤੇ ਤਸ਼ੱਦਦ ਢਾਇਆ। ਬਜਾਏ ਕਿ ਤੁਸੀਂ ਆਪ ਇੱਕ ਅੱਤਵਾਦੀ ਸੀ, ਤੁਸੀਂ ਸਿੱਖ ਕੌਮ ਨੂੰ ਅੱਤਵਾਦੀ ਕਿਹਾ। ਅੱਜ ਸਾਨੂੰ ਲੋੜ ਕੀ ਪਈ ਇੱਥੇ ਆਉਣ ਦੀ? ਕਿਉਂਕਿ ਭਿੰਡਰਾਂਵਾਲੇ ਨੇ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰੋਗੇ, ਜਿਸ ਦਿਨ ਦਰਬਾਰ ਸਾਹਿਬ ਤੇ ਹਿੰਦ ਦੀ ਫੌਜ ਆਏਗੀ, ਉਸ ਦਿਨ ਅਕਾਲ ਤਖਤ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸੋ ਸਾਨੂੰ 1986 ਦੇ ਵਿੱਚ ਖਾਲਸਾ ਪੰਥ ਸਰਬੱਤ ਖਾਲਸਾ ਸੱਦ ਕੇ ਉਦੋਂ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ। ਅਸੀਂ ਤੁਹਾਡੇ ਕੋਲ ਭੀਖ ਨਹੀਂ ਮੰਗਦੇ, ਇਹ ਸਾਡੀ ਡਿਮਾਂਡ ਨਹੀਂ ਗੀ, ਇਹ ਸਾਡਾ ਹੱਕ ਆ ਜੋ ਸਾਨੂੰ ਮਿਲਣਾ ਚਾਹੀਦਾ ਵਾ। ਜਦੋਂ ਸਾਡੀ ਤੁਹਾਡੀ ਬਣਦੀ ਨਹੀਂ ਗੀ ਤੇ ਫਿਰ ਇੱਥੇ ਇਕੱਠੇ ਕਿੱਦਾਂ ਆਪਾਂ ਰਹਿ ਸਕਦੇ ਆ? ਇਹ ਮੈਸੇਜ ਜਿਹੜਾ ਵਾ ਇਹ ਅਸੀਂ ਇੰਡੀਆ ਗਵਰਨਮੈਂਟ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਕਿਸਾਨ ਮੋਰਚਾ ਲੱਗਾ, ਤਕਰੀਬਨ 13 ਮਹੀਨੇ ਕਿਸਾਨ ਮੋਰਚਾ ਚੱਲਿਆ ਵਾ। ਕਿਸਾਨ ਮੋਰਚੇ ਦੇ ਟਾਈਮ ਤੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਸੀ ਕਿ ਮੈਂ ਜਿਹੜੇ ਬੰਦੀ ਸਿੰਘ ਰਿਹਾ ਕਰਾਂਗਾ। ਖਾਲਸਾ ਜੀ ਆਪਾਂ ਸਾਰੇ ਜਾਣਦੇ ਆ, ਜਿੰਨੇ ਵੀ ਇੱਥੇ ਇਕੱਤਰ ਹੋਏ ਆ ਜਾਂ ਜਿਹੜੇ ਐਮਬੈਸੀ ਦੇ ਵਿੱਚ ਬੈਠੇ ਆ, ਕਿ ਕੀ ਉਹ ਮੋਦੀ ਨੇ ਆਪਣਾ ਬੰਦ ਪੂਰਾ ਕੀਤਾ? ਕਿਉਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ? ਅੱਜ ਉਹਨਾਂ ਨੇ ਆਪਣੀਆਂ ਜਿੰਨੀਆਂ ਸਜ਼ਾਵਾਂ ਸੀ ਡਬਲ ਜਿਹੜੀਆਂ ਉਹਨਾਂ ਭੁਗਤ ਲਈਆਂ ਵਾ ਜੇਲ੍ਹਾਂ ਦੇ ਵਿੱਚ ਬਹਿ ਕੇ, ਤੇ ਅੱਜ ਵੀ ਉਹਨਾਂ ਨੂੰ ਸਾਫ਼ ਨਹੀਂ ਮਿਲ ਰਿਹਾ। ਉਹ ਇੱਕ ਜਿਹੜੇ 2-4 ਸਾਡੇ ਸਰੂਪ ਦੇ ਵਿੱਚ ਜਾਂ ਬਿੱਟਾ ਲਾ ਲਓ ਜਾਂ ਇੱਕ ਤਾਂ ਹੋਰ ਲਾ ਲਓ, ਉਹ ਬੜੀ ਰੌਲੀ ਪਾਉਂਦੇ ਆ ਵੀ ਮਤਲਬ ਇਹ ਜਿਹੜੇ ਬਾਹਰ ਆ ਕੇ ਇਹਨਾਂ ਆਪਣਾ ਦੋਸ਼ ਨਹੀਂ ਕਬੂਲਦੇ। ਦੋਸ਼ ਕਾਹਦਾ ਕਬੂਲਣ? ਦੋਸ਼ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਆ। ਮੰਨ ਲਓ ਜੇ ਉਹਨਾਂ ਨੇ ਕੁਝ ਕੀਤਾ ਤਾਂ ਉਹਦੀ ਸਜ਼ਾ ਉਹਨਾਂ ਨੂੰ ਡਬਲ ਮਿਲ ਗਈ ਆ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਹਮੇਸ਼ਾ ਹੀ ਜਿਹੜਾ ਵਾ ਜਿੱਥੇ ਵੀ ਪੰਜਾਬੀ ਵੱਸਦਾ ਵਾ, ਉਹ ਇਹਨਾਂ ਐਮਬੈਸੀਆਂ ਦੇ ਮੋਹਰੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਮੁਜ਼ਾਹਰਾ ਕਰਦੇ ਰਹਿਣਗੇ। ਆਪਣੇ ਖਾਲਿਸਤਾਨ ਦੀ ਡਿਮਾਂਡ ਜਿਹੜੀ ਆ ਉਹ ਇਸੇ ਤਰ੍ਹਾਂ ਨਿਰੰਤਰ ਰਹੇਗੀ। ਮੈਂ ਸਮੁੱਚੀਆਂ ਸੰਗਤਾਂ ਦਾ ਇੱਥੇ ਟਰਾਈ ਸਟੇਟ ਦੀਆਂ ਈਸਟ ਕੋਸਟ ਦੀਆਂ ਸਮੁੱਚੀਆਂ ਸੰਗਤਾਂ ਆਈਆਂ, ਉਹਨਾਂ ਦਾ ਸਾਰਿਆਂ ਦਾ ਸਿੱਖ ਸੁਸਾਇਟੀ ਵੱਲੋਂ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡਾ ਆਪਣਾ ਦੇਸ਼ ਰਾਜ ਨਹੀਂ ਮਿਲਦਾ, ਉਦੋਂ ਅਸੀਂ ਇੱਦਾਂ ਹੀ ਸੰਘਰਸ਼ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿੱਚ ਸਾਡੇ ਵੀਰ ਮਨਜੀਤ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਹਨ, ਉਹ 2-4 ਮਿੰਟ ਸੰਗਤਾਂ ਸੰਬੋਧਨ ਕਰਨਗੇ। ਉਸ ਤੋਂ ਬਾਅਦ ਸਾਡੀ ਭੈਣ ਜੀ ਪਰਮਜੀਤ ਕੌਰ ਨਿਊਯਾਰਕ ਤੋਂ ਆਏ ਨੇ, ਉਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਵੇਖ ਰਿਹਾ ਕਿ ਇਹ ਜਿੰਨੀ ਸੰਗਤ ਇੱਥੇ ਆਈ ਆ, ਤੇ ਮੇਰਾ ਜਿਹੜਾ ਜਿਗਰਾ ਸੀ ਉਹ ਬਹੁਤ ਖੁਸ਼ ਹੋਇਆ ਇਹ ਸੰਗਤ ਵੇਖ ਕੇ, ਇਹ ਉਹਨਾਂ ਦਾ ਜਜ਼ਬਾ ਵੇਖ ਕੇ, ਨੌਜਵਾਨ ਵੇਖ ਕੇ। ਮੈਂ ਇੱਕ ਪਾਕਿਸਤਾਨੀ ਆ ਤੇ ਮੈਂ ਪਾਕਿਸਤਾਨ ਤੋਂ ਆਇਆ, ਤੇ ਮੈਂ ਇੱਦਾਂ ਜਿਹੜਾ ਜਜ਼ਬਾ ਸੀਗਾ ਇਹਦਾ ਵੇਖ ਕੇ ਮੈਂ ਬੇਨਤੀ ਕੀਤੀ ਕਿ ਮੈਂ 2 ਮਿੰਟ ਗੱਲ ਕਰਾਂਗਾ ਜ਼ਰੂਰ। ਪਾਕਿਸਤਾਨ ਤੁਹਾਡੇ ਨਾਲ ਹੈਗਾ, ਜਿੱਦੇ ਅਸੀਂ ਸਾਰੇ ਡਾਕਟਰ, ਸਾਡੀ ਐਸੋਸੀਏਸ਼ਨ ਆ ਪਾਕਿਸਤਾਨ ਦੀ ਇੱਥੇ US ਦੇ ਵਿੱਚ, ਉਹ ਵੀ ਤੁਹਾਡੇ ਨਾਲ ਆ। ਤੇ ਜਿੰਨਾ ਇੱਕ ਹੋ ਸਕੇਗਾ ਅਸੀਂ ਆਪਣੇ ਪੰਥ ਦੇ ਵਾਸਤੇ, ਆਪਣੀ ਜ਼ਮੀਨ ਦੇ ਵਾਸਤੇ ਲੜਾਂਗੇ। ਇਹ ਸਾਡੀ ਫਸਟ ਪ੍ਰਾਇੋਰਿਟੀ ਆ। ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਕਰਾਂਗੇ, ਤੇ ਇਸ ਤੋਂ ਬਾਅਦ ਜਿਹੜੀ ਭਿੰਡਰਾਂਵਾਲਿਆਂ ਦੀ ਸੋਚ ਹੈਗੀ ਉਹ ਇੱਕ ਦਿਨ ਜ਼ਰੂਰ ਸੱਚ ਹੋਵੇਗੀ ਜੀ। ਬੋਲੇ ਸੋ ਨਿਹਾਲ। ਜੀ ਹੁਣ ਭੈਣ ਜੀ ਪਰਮਜੀਤ ਕੌਰ ਜੋ ਕਿ ਨਿਊਯਾਰਕ ਤੋਂ ਆਏ ਨੇ, ਉਹ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਪਰਮਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿਊਯਾਰਕ ਤੋਂ ਆਏ ਹਾਂ ਤੇ ਪਹਿਲਾਂ ਤਾਂ ਮੈਂ ਆਪ ਸਭ ਸੰਗਤਾਂ ਦਾ ਕੋਟ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜੇ ਆ। ਤੁਹਾਨੂੰ ਪਤਾ ਕਿ ਸਿੱਖ ਕੌਮ ਐਸੀ ਕੌਮ ਹੈ ਕਿ ਜੋ ਕਦੇ ਹਾਰਦੀ ਨਹੀਂ ਆ, ਤੇ ਜਿਸ ਚੀਜ਼ ਦੇ ਅਸੀਂ ਮਗਰ ਪੈ ਜਾਈਏ ਉਹ ਅਸੀਂ ਆਪਣੀ ਜਿੱਤ ਪ੍ਰਾਪਤ ਹਮੇਸ਼ਾ ਕਰਕੇ ਰਹਿੰਦੇ ਆ। ਠੀਕ ਆ, ਤਾਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤਾ ਕਿ ਸਾਡੇ ਸਿੱਖਾਂ ਦੇ ਉੱਤੇ ਜੋ ਤਸ਼ੱਦਦ ਹੋ ਰਹੇ ਆ,
ਉਹ ਨਹੀਂ ਹੋਣੇ ਚਾਹੀਦੇ ਤੇ ਉਹਦੇ ਵਾਸਤੇ ਅਸੀਂ ਇਕਜੁੱਟ ਹੋ ਕੇ ਇੱਥੇ ਇਕੱਠੇ ਇਸੇ ਵਾਸਤੇ ਹੋਇਆ ਕਿ ਅਸੀਂ ਖਾਲਿਸਤਾਨ ਬਣਾਉਣਾ ਆ ਤੇ ਬਣਾ ਕੇ ਰਹਿਣਾ ਆ। ਇਸ ਕਰਕੇ ਸਾਰੀ ਸੰਗਤ ਅਸੀਂ ਇਕਜੁੱਟ ਹੋ ਕੇ ਜੋ ਅਸੀਂ ਚੀਜ਼ ਕਾਮਯਾਬੀ ਵਾਸਤੇ ਇੱਥੇ ਆਏ ਆ ਤਾਂ ਉਹ ਅਸੀਂ ਕਾਮਯਾਬੀ ਪ੍ਰਾਪਤ ਕਰਨੀ ਆ। ਸੋ ਇੰਨੀਆਂ ਗੱਲਾਂ ਕਹਿੰਦੀ ਹੋਈ ਮੈਂ ਖਿਮਾ ਦੀ ਜੱਜ ਗਿਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭੈਣ ਜੀ ਤੁਹਾਡਾ ਆਉਣ ਦਾ ਤੇ ਬੀਬੀਆਂ ਦਾ ਖਾਸ ਕਰਕੇ ਯੋਗਦਾਨ ਬਹੁਤ ਹੈ ਤੁਹਾਡਾ ਤੇ ਅਸੀਂ ਚਾਹਾਂਗੇ ਕਿ ਬੀਬੀਆਂ ਹੋਰ ਵੀ ਸਫਲ ਹੋਣ। ਹੁਣ ਸਾਡੇ ਵੀਰ ਜਸਪੀਰ ਸਿੰਘ ਜੀ ਨਿਊਯਾਰਕ ਤੋਂ ਜੋ ਕਿ ਸਿੱਖ ਯੂਥ ਆਫ ਅਮਰੀਕਾ ਦੇ ਪ੍ਰਧਾਨ ਵੀ ਨੇ, ਉਹ ਸੰਗਤਾਂ ਨੂੰ ਸੰਬੋਧਨ ਕਰਨਗੇ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਸਾਰੇ ਸਿੰਘ ਇੱਥੇ ਇਕੱਠੇ ਹੋਏ ਆ, ਇਹਨਾਂ ਵਿੱਚ ਹਜ਼ਾਰਾਂ ਵਲਵਲੇ ਜਿਹੜੇ ਨੇ ਸਾਡੇ ਮਨਾਂ ਵਿੱਚ ਪ੍ਰਵੇਲ ਕਰ ਰਹੇ ਨੇ, ਭੱਜੇ ਫਿਰਦੇ ਨੇ। ਪਰ ਇੱਕ ਉੱਚ ਵਲਵਲਾ ਜਿਹੜਾ ਉਹ ਇਹ ਹੈ ਕਿ ਇਹ ਜਿੱਥੇ ਵੀ ਇਹ ਤਿਰੰਗਾ ਝੰਡਾ ਸਾਨੂੰ ਦਿਸਦਾ, ਇਹ ਸਾਡੇ ਮਨਾਂ ਨੂੰ ਬਹੁਤ ਅੱਗ ਲਾਉਂਦਾ ਤੇ ਉਹਦੇ ਵਾਸਤੇ ਸਾਨੂੰ ਜਿਹੜੀ ਸਾਡੇ ਗੁਰੂ ਸਾਹਿਬ ਨੇ ਤਿਆਰੀ ਕਰਾਈ ਆ ਉਹ ਸਾਡੇ ਆਹ ਪਰਚਮ ਨੇ। ਸੋ ਅਸੀਂ ਇਸ ਗੱਲੋਂ ਬੜੇ ਆਪਣੇ ਆਪ ਨੂੰ ਬੜੇ ਭਾਗੀ ਵੀ ਸਮਝਦੇ ਹਾਂ ਕਿ ਇਹ ਲੜਾਈ ਲੜਦੇ ਹੋਏ ਪਿਛਲੇ 30 ਸਾਲਾਂ ਤੋਂ ਅਸੀਂ ਇਸ ਤਿਰੰਗੇ ਦੀ ਜਿੱਥੇ ਵੀ ਹੈਗਾ ਵੇਖਦੇ ਹਾਂ ਇਹਦੀ ਵਿਰੋਧਤਾ ਇਹਨਾਂ ਝੰਡਿਆਂ ਨਾਲ ਹੀ ਕਰਦੇ ਹਾਂ। ਸੋ ਇੱਕ ਬੇਨਤੀ ਤਾਂ ਇਹ ਆ ਵੀ ਜਿਹੜੇ ਨੌਜਵਾਨ ਵੀਰ ਆਏ ਨੇ ਵੀਰੋ, ਇਹ ਜਿਹੜੇ ਝੰਡੇ ਤੁਹਾਡੇ ਮੋਢਿਆਂ ਤੇ ਬਹੁਤ ਸੋਭਦੇ ਨੇ, ਇਹ ਇਦਾਂ ਹੀ ਸੋਭਦੇ ਰਹਿਣੇ ਚਾਹੀਦੇ ਆ। ਤੇ ਗੁਰੂ ਸਾਹਿਬ ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹ ਵੀ ਇਹੀ ਹੈ। ਗੁਰੂ ਸਾਹਿਬ ਨੇ ਸਾਨੂੰ ਸਿੱਖ ਨਿਆਂਕਾਰੀ ਮਨੁੱਖ ਦੇ ਰੂਪ ਵਿੱਚ ਪੈਦਾ ਕੀਤਾ ਤੇ ਜੇ ਅਸੀਂ ਆਪਦੇ ਨਾਲ ਨਾ ਨਿਆਂ ਲੈ ਸਕੇ ਤਾਂ ਫਿਰ ਅਸੀਂ ਆਪਦੇ ਜ਼ਿੰਮੇਵਾਰੀ ਤੋਂ ਭਗੌੜੇ ਹੋਵਾਂਗੇ। ਸਿੱਖ ਦਾ ਜਿਹੜਾ ਜੀਵਨ ਆ ਉਹ ਜਾਂ ਜਿਹਨੂੰ ਇੱਕ ਵੱਡੇ ਰੂਪ 'ਚ ਕਿਹਾ ਜਾਂਦਾ ਜਾਂ ਬਾਗੀ ਹੈ ਜਾਂ ਬਾਦਸ਼ਾਹ, ਜਿਹੜੀ ਉਹਦੀ ਐਕਸਪਲੇਨੇਸ਼ਨ ਹੈ ਉਹ ਇਹ ਹੈ ਜਾਂ ਸਿੱਖ ਜੱਦੋਜਹਿਦ 'ਚ ਹੈ ਜਾਂ ਉਹ ਫਿਰ ਪ੍ਰਾਪਤੀ ਦੇ ਮੁੱਢ ਤੇ ਬੈਠਾ। ਸੋ ਅੱਜ ਅਸੀਂ ਜੋ ਜੱਦੋਜਹਿਦ ਦਾ ਰੂਪ ਦੇਖ ਰਹੇ ਹਾਂ, ਉਹ ਲੜਾਈ ਸਾਡੀ ਉਸ ਮੁਲਕ ਨਾਲ ਆ ਜਿਹਨੇ ਸਾਡੇ ਨਾਲ ਹਰ ਛਲ ਕਪਟ ਕਰਦਿਆਂ, ਸਾਡੇ ਤੇ ਹਰ ਜ਼ੁਲਮ ਕਰਦਿਆਂ ਸਾਨੂੰ ਆਪਣੇ ਵੱਲੋਂ ਗੁਰੂ ਸਾਜੀ ਕੌਮ ਨੂੰ ਮਿਟਾਉਣ ਦਾ ਯਤਨ ਕੀਤਾ, ਜਿਹਦੇ ਅਨੇਕਾਂ ਰੂਪ ਨੇ। ਬਹੁਤ ਵੱਡੀ ਇੱਕ ਲੰਮੀ ਚੌੜੀ ਵਿਆਖਿਆ ਹੈ, ਪਰ ਇਹ ਕੌਮ ਗੁਰੂ ਪਾਤਸ਼ਾਹ ਦੀ ਸਾਜੀ ਹੋਈ ਕੌਮ, ਇਹ ਇਸ ਬ੍ਰਾਹਮਣੀਕਲੀ ਸਿਸਟਮ ਦੇ ਅਗੇਂਸਟ ਖੜਨ ਵਾਲੀ ਕੌਮ, ਜ਼ੁਲਮ ਜ਼ਬਰ ਦੇ ਵਿਰੁੱਧ ਖੜਨ ਵਾਲੀ ਕੌਮ, ਤੜਨ ਵਾਲੀ ਕੌਮ। ਇਹਦੇ ਸੀਨੇ ਮਹਾਰਾਜ ਨੇ ਬਹੁਤ ਜ਼ੋਰਾਵਰ ਬਣਾਏ ਨੇ ਤੇ ਇਹ ਸੀਨੇ ਸਦਾ ਜ਼ੁਲਮ ਦੇ ਵਿਰੁੱਧ, ਇਸ ਬ੍ਰਾਹਮਣੀਕਲੀ ਸਿਸਟਮ ਦੇ ਵਿਰੁੱਧ ਜੂਝਦੇ ਰਹਿਣਗੇ, ਭਾਵੇਂ ਸ਼ਹਾਦਤਾਂ ਪਾਉਣੀਆਂ ਪੈਣ, ਭਾਵੇਂ ਉਹ ਸਾਨੂੰ ਬਾਹਰ ਆ ਕੇ ਮਾਰਨ ਦੇ ਯਤਨ ਕਰਨ। ਪਰ ਇਹ ਸੀਨੇ ਨੇ ਜਿਹੜੇ ਇਹ ਹੋਰ ਰੂਪ ਵਿੱਚ ਦੂਣੇ ਚੌੜੇ ਸਵਾਏ ਹੋ ਕੇ ਇਸ ਜ਼ੁਲਮ ਦਾ ਟਾਕਰਾ ਕਰਦੇ ਰਹਿਣਗੇ। ਕਿਉਂਕਿ ਇੱਕ ਗੱਲ ਸਾਨੂੰ ਗੁਰੂ ਪਾਤਸ਼ਾਹ ਨੇ ਬੜੀ ਜਿਹੜੀ ਸੁਦ੍ਰਿੜਤਾ ਨਾਲ ਸਾਨੂੰ ਸਾਡੇ ਮਨਾਂ 'ਚ ਪਾਈ ਆ ਕਿ ਸਾਨੂੰ ਲੜਨਾ ਬਹੁਤ ਵਧੀਆ ਸਿਖਾਇਆ। ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਲੜਾਈ ਵਿੱਚ ਕਿਤੇ ਨਹੀਂ ਖੜ ਸਕੋਗੇ। ਇਹ ਖਾਲਸਾ ਗੁਰੂ ਸਾਹਿਬ ਨੇ 1.25 ਲੱਖ ਨਾਲ ਲੜਾਉਣ ਦੇ ਕਾਬਲ ਬਣਾਇਆ ਹੋਇਆ। ਇਸ ਵਿੱਚ ਜੋ ਸਪਿਰਿਟ ਹੈ, ਜੰਗੀ ਸਪਿਰਿਟ ਹੈ, ਹੱਕ ਸੱਚ ਲੈਣ ਦੀ ਸਪਿਰਿਟ ਹੈ, ਉਹ ਕਦੇ ਮਾਰੀ ਨਹੀਂ ਜਾ ਸਕੇਗੀ। ਅੱਜ ਜੋ ਰੂਪ ਹੈ ਸਾਡੀ ਲੜਾਈ ਦਾ, ਉਹਦੀ ਪ੍ਰਾਪਤੀ ਸਰਬੱਤ ਦੇ ਭਲੇ ਤੋਂ ਸ਼ੁਰੂ ਹੋ ਕੇ ਅੱਜ ਦੇ ਰੂਪ ਖਾਲਿਸਤਾਨ ਦੀ ਪ੍ਰਾਪਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ। ਸੋ ਅਸੀਂ ਗਾਹੇ ਬਗਾਏ ਜਦੋਂ ਵੀ ਸਾਨੂੰ ਜੋਸ਼ ਪੈਂਦਾ, ਖਾਲਿਸਤਾਨ ਸਾਡੇ ਮੂੰਹ ਅਵੱਸ਼ ਨਿਕਲਣਾ ਚਾਹੀਦਾ। ਇਹ ਨਾਰਾ ਸਦਾ ਬੁਲੰਦ ਰਹੇ। ਇਹ ਪ੍ਰਾਪਤੀ ਸਾਡੇ ਸਮਿਆਂ ਦੀ ਵੱਡੀ ਪ੍ਰਾਪਤੀ ਹੈ ਕਿ ਅਸੀਂ ਇਸ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਇਹ ਲੜਾਈ ਇਸ ਪ੍ਰਾਪਤੀ ਦੀ ਬੁਲੰਦੀ ਤੱਕ ਜਾਰੀ ਰਹੇਗੀ। ਇਹ ਸਾਡਾ ਵਿਸ਼ਵਾਸ ਹੈ, ਇਹ ਸਾਡਾ ਸਿਦਕ ਹੈ, ਇਹ ਸਿੱਖੀ ਦ੍ਰਿੜਤਾ ਤੇ ਗੁਰੂ ਸਾਹਿਬ ਦੇ ਭਰੋਸੇ ਦਾ ਇੱਕ ਬੇਮਿਸਾਲ ਮਿਲਣ ਹੈ। ਅਸੀਂ ਆਸ ਕਰਦੇ ਹਾਂ ਕਿ ਮਹਾਰਾਜ ਸਾਡੇ ਤੋਂ ਸੇਵਾ ਲੈ ਕੇ ਇਸ ਲੜਾਈ ਵਿੱਚ ਸਾਨੂੰ ਹਮੇਸ਼ਾ ਸ਼ਾਮਲ ਕਰਨ ਦਾ ਵਡਭਾਗੀ ਸਮਾਂ ਬਖਸ਼ਦਾ ਰਹੇ। ਸੋ ਗੁਰੂ ਪਿਆਰਿਓ, ਇਸ ਲੜਾਈ ਦਾ ਜੋ ਮੂਲ ਆਧਾਰ ਹੈ ਉਹ ਨਿਆਂ ਦੀ ਪ੍ਰਾਪਤੀ ਹੈ, ਅਨਿਆਂ ਵਿਰੁੱਧ ਲੜਾਈ ਹੈ, ਜੋ ਗੁਰੂ ਵੱਲੋਂ ਬਖਸ਼ੀ ਸਾਡੇ ਤੇ ਬਹੁਤ ਵੱਡੀ ਨਾਜ਼ਲ ਕੀਤੀ ਹੋਈ ਇੱਕ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਅਸੀਂ ਸਦਾ ਨਿਭਾਉਣਾ ਹੈ, ਚਾਹੇ ਸਾਡਾ ਤਨ ਮਨ ਧਨ ਜੋ ਮਰਜ਼ੀ ਲੱਗ ਜਾਵੇ। ਜਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਇਸ ਲੜਾਈ ਨੂੰ ਜਾਰੀ ਰੱਖਿਆ, ਉਸੇ ਤਰ੍ਹਾਂ ਆਪਾਂ ਵੀ
ਇਸ ਲੜਾਈ ਨੂੰ ਜਾਰੀ ਰੱਖਦੇ ਹੋਏ ਆਪਣੇ ਗੁਰੂ ਵੱਲੋਂ ਬਖਸ਼ੇ ਹੋਏ ਆਦੇਸ਼ਾਂ ਨੂੰ ਪ੍ਰਾਪਤੀ ਤੱਕ ਜੂਝਦੇ ਹੋਏ ਆਪਣਾ ਜੀਵਨ ਮੁਕੰਮਲ ਕਰਨਾ ਹੈ। ਸੋ ਕਿਸੇ ਵੀ ਭੁੱਲ ਚੁੱਕ ਦੀ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਸਤਿਕਾਰਯੋਗ ਭਾਈ ਹਿੰਮਤ ਸਿੰਘ ਜੀ, ਵੀਰ ਹਿੰਮਤ ਸਿੰਘ ਜੀ ਇੱਧਰ ਆ ਜੀ ਕੋਆਰਡੀਨੇਸ਼ਨ ਕਮੇਟੀ ਤੋਂ ਜੋ ਸਤਿਕਾਰਯੋਗ ਹਨ ਉਹ ਪਹੁੰਚ ਚੁੱਕੇ ਹਨ। ਕਿਸੇ ਕਾਰਨ ਉਹ ਥੋੜੇ ਜਿਹੇ ਲੇਟ ਹੋ ਗਏ ਹਨ। ਦੇਰ ਆਏ ਦਰੁਸਤ ਹੈ, ਦੇਰ ਆਏ ਦਰੁਸਤ ਆਏ ਜੀ। ਤੇ ਮੈਂ ਬੇਨਤੀ ਕਰਨਾ ਕਿ ਉਹ ਆਉਣ ਤੇ ਸੰਗਤਾਂ ਨੂੰ ਸੰਬੋਧਨ ਕਰਨ ਤੇ ਨਾਲ ਹੀ ਆਪਣੇ ਦਿਲਾਂ ਦੇ ਵਲਵਲੇ ਹਨ ਜੋ ਉਹਨਾਂ ਨੂੰ ਵੀ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਹਾ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ ਪੰਥ ਕੀ ਜੀਤ, ਪੰਥ की चूल ते निशान रहे, पंथ महाराज के चूल ते निशान रहे, पंथ महाराज के। इंडिया आउट ऑफ खालिस्तान, इंडिया आउट ऑफ खालिस्तान, इंडिया आउट ऑफ खालिस्तान। What we want, खालिस्तान, what we want, खालिस्तान। Indian democracy, Shame, shame, Indian democracy, shame, shame, Indian democracy, shame, shame। India out of खालिस्तान, India out of खालिस्तान, अकाल तख्त तो आई आवाज, खालिस्तान, खालिस्तान, अकाल तख्त तो आई आवाज, खालिस्तान, खालिस्तान, तिहाड़ जेल चो आई आवाज, खालिस्तान, खालिस्तान, बुढ़ान जेल चो आई आवाज, खालिस्तान, खालिस्तान, बुढ़ान जेल चो आई आवाज, खालिस्तान, खालिस्तान। पिंडरा वाले सत सिपाही, जिन्ना सुती कौम जगाई, पिंडरा वाले सत सिपाही, जिन्ना सुती कौम जगाई, पिंडरा वाले सत सिपाही, जिन्ना सुती कौम जगाई। ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। what we want, खालिस्तान, what we want, खालिस्तान, India out of खालिस्तान, India out of खालिस्तान। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਆਪਣੇ ਸਿੰਘਾਂ ਪਾਸੋਂ ਸੰਗਤਾਂ ਪਾਸੋਂ ਮਾਫੀ ਮੰਗਦਾ। ਸਾਡੀ ਆਪਣੀ ਗੱਡੀ ਰਸਤੇ 'ਚ ਖਰਾਬ ਹੋ ਗਈ ਸੀ ਭਾਈ ਬਲਜਿੰਦਰ ਸਿੰਘ ਉਹਨਾਂ ਦੀ, ਤਾਂ ਇਸ ਕਰਕੇ ਲੇਟ ਆਏ ਆ। ਸੋ ਆ ਇੱਕ ਆਪਣੇ ਪਾਸ ਜੋ ਭਾਰਤੀ ਟੈਰਰਿਸਟ ਅੱਤਵਾਦੀ ਉਹਦੀ ਆ ਪਿਕਚਰ ਆ ਨਰਿੰਦਰ ਮੋਦੀ ਦੀ, ਗਲ ਦੇ ਵਿੱਚ ਛਿੱਤਰਾਂ ਦੇ ਹਾਰ ਪਾਏ ਆ। ਇਹ ਯਾਤਰਾ ਤੁਹਾਡੀ ਤਦੇ ਸਫਲ ਹੋਣੀ ਆ। 5-5 ਇਹਦੇ ਛਿੱਤਰ ਲਾ ਕੇ ਜਾਣੀ ਆ ਆਪਾਂ ਨੇ ਸਾਰਿਆਂ ਨੇ। ਜਿਹਨੇ ਹਜ਼ਾਰਾਂ ਦੁਕਾਨਾਂ ਸਾੜ ਕੇ ਭੰਨ ਕੇ ਬਾਬਰੀ ਮਸਜਿਦ ਢਾਹ ਕੇ ਭਾਰਤ ਵਿੱਚ ਜੋ ਜਦੋਂ ਦਾ ਇਹ ਆਇਆ ਉਹ ਤੋਂ ਪਹਿਲਿਆਂ ਨੇ ਜਿਹੜੇ ਆਏ ਆ ਭਾਰਤੀ ਹਕੂਮਤ ਦੇ ਜਿਹੜੇ ਪ੍ਰਾਈਮ ਮਿਨਿਸਟਰ, ਉਹ ਕੋਈ ਵੀ ਹੋਵੇ, ਨਰਿੰਦਰ ਮੋਦੀ ਤੱਕ ਜੋ ਵਿਸ਼ਵਾਸਘਾਤ ਪੰਜਾਬ ਦੇ ਨਾਲ ਧੱਕੇਸ਼ਾਹੀਆਂ ਦਾ ਦੌਰ ਚੱਲਿਆ, ਅੱਜ ਉਹਨਾਂ ਧੱਕੇਸ਼ਾਹੀਆਂ ਦੇ ਖਿਲਾਫ, ਇਸ ਭਾਰਤੀ ਹਕੂਮਤ ਦੇ ਖਿਲਾਫ ਜੋ ਇਹ 26 ਜਨਵਰੀ ਦਾ ਦਿਨ ਸੈਲੀਬ੍ਰੇਸ਼ਨ ਕਰਦੇ ਆ, ਵਿਸ਼ਵਾਸਘਾਤ ਸਿੱਖਾਂ ਦੇ ਨਾਲ ਧੋਖਾ ਜਿਹੜਾ ਹੋਇਆ ਆ, ਅੱਜ ਅਸੀਂ ਇਸ ਭਾਰਤੀ ਹਕੂਮਤ ਨੂੰ ਦੱਸਦੇ ਦੁਨੀਆ ਭਰ ਦੀਆਂ ਐਮਬੈਸੀਆਂ ਦੇ ਅੱਗੇ ਅੱਜ ਸਿੱਖਾਂ ਦੇ ਜ਼ੋਰਦਾਰ ਵੱਡੇ ਪ੍ਰੋਟੈਸਟ ਹੋ ਰਹੇ ਆ ਥਾਂ ਪਰ ਥਾਂ। ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਆਪਾਂ ਜੁੜੇ ਆ। ਇਸ ਐਮਬੈਸੀ ਨੂੰ ਅਸੀਂ ਦੂਜੇ ਅੱਖਰਾਂ ਦੇ ਵਿੱਚ ਟੈਰਰ ਹਾਊਸ, ਇਹ ਬੁੱਚੜਖਾਨਾ ਜਿੱਥੋਂ ਸਿੱਖਾਂ ਦੇ ਸਿੱਖ ਨੌਜਵਾਨਾਂ ਦੀਆਂ, ਸਿੱਖ ਐਕਟੀਵਿਸਟ ਦੀਆਂ ਜਿਹੜੀਆਂ ਪੁਸ਼ਤ ਬਣਾਈਆਂ ਹੁੰਦੀਆਂ, ਕਿਲਿੰਗ ਦੇ ਆਰਡਰ ਜਾਰੀ ਹੁੰਦੇ ਆ। ਜਿਵੇਂ ਪ੍ਰਾਤਨ ਮੁਗਲਿਆ ਸੰਤਨਤ ਦੇ ਵੇਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸੀ, ਇਹ ਬੁੱਚੜਖਾਨਿਆਂ ਦੇ ਵਿੱਚੋਂ ਟੈਰਰ ਹਾਊਸ, ਜਿਹੜਾ ਸਾਹਮਣੇ ਟੈਰਰ ਹਾਊਸ ਆ ਭਾਰਤੀ ਐਮਬੈਸੀ, ਜਿੱਥੋਂ ਸਾਡੇ ਸਿੱਖ ਨੌਜਵਾਨ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ ਔਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ, ਕੈਨੇਡਾ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣੀ,
ਜਾਂ ਹੁਣ ਅਮਰੀਕਾ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਕਿਲਿੰਗ ਦਾ ਜਿਹੜਾ ਸਾਹਮਣੇ ਆਇਆ, ਹੋਰ ਕਿੰਨੇ ਨਿਸ਼ਾਨੇ ਸੀ ਇਹਨਾਂ ਦਾ, ਜਿਹੜਾ ਜੇਮਸ ਬੌਂਡ, ਨਿਖਿਲ ਗੁਪਤਾ ਉਹ ਹੁਣ ਸਾਹਮਣੇ ਆ ਗਿਆ ਆ, ਜਾਂ ਜਿਹੜਾ CC1 ਡਿਪਲੋਮੈਂਟ ਜਿਹੜੇ ਇਹਨਾਂ ਏਜੰਸੀਆਂ ਦੇ ਵਿੱਚ ਬੈਠੇ, ਹੋਰ ਪਤਾ ਨਹੀਂ CC2 CC3 CC4 ਪਤਾ ਨਹੀਂ ਕਿੰਨੇ ਕੁ ਬੈਠੇ ਆ। ਅੱਜ ਇਸ ਭਾਰਤੀ ਹਕੂਮਤ ਇਸ ਏਜੰਸੀ ਨੂੰ, ਜਿਹਨਾਂ ਬੰਦਿਆਂ ਨੂੰ ਅਸੀਂ ਨਿਊਯਾਰਕ ਦੀ ਧਰਤੀ ਗੁਰਦੁਆਰਿਆਂ ਦੇ ਵਿੱਚੋਂ ਭਜਾਇਆ ਖਦੇੜਿਆ, ਉੱਥੋਂ ਇਹ ਸਿੱਖਾਂ ਦੇ ਸਵਾਲਾਂ ਦੇ ਉੱਤਰ ਦੇਣ ਤੋਂ ਭੱਜੇ, ਅੱਜ ਇਹ ਅੰਦਰੋਂ ਬੈਠ ਕੇ ਮੂਵੀਆਂ ਬਣਾਉਂਦੇ ਆ। ਇਹਨਾਂ ਦੀਆਂ ਵੀ ਬਣਾਓ। ਇਹ ਅੱਤਵਾਦੀ ਜੋ ਸਿੱਖ ਨੌਜਵਾਨਾਂ ਨੂੰ ਜਿਹੜੇ ਆ ਜਿਨ੍ਹਾਂ ਦੀ ਪੁਸ਼ਤ ਬਣਾਈ ਕਰਦੇ ਆ, ਤੁਹਾਨੂੰ ਇਸ ਸਟੇਟ ਦੀ ਜਿਹੜੀ ਏਜੰਸੀਆਂ ਆ FBI, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਸੋਸ਼ਲ ਮੀਡੀਆ ਤੇ। ਤੁਹਾਨੂੰ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਏਜੰਸੀਆਂ ਦੇ ਏਜੰਟ ਤੁਹਾਡੀ ਕਮਿਊਨਿਟੀ ਦੇ ਵਿੱਚ ਤੁਹਾਡਾ ਪਿੱਛਾ ਕਰਦੇ ਆ, ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ। ਉਹਨਾਂ ਦੀ ਇਤਲਾਹ ਜਿਹੜੀ FBI ਨੂੰ ਦਿਓ। ਇਹ ਹੁਣ ਸਾਡੇ ਮੂਹਰੇ ਨਥਿੰਗ ਆ, ਜ਼ੀਰੋ ਆ ਲੋਕ। ਕੌਮੀ ਘਰ ਖਾਲਿਸਤਾਨ ਦੀ ਲੜਾਈ ਦੁਨੀਆ ਭਰ ਦੇ ਵਿੱਚ ਰੈਫਰੈਂਡਮ ਚੱਲ ਰਿਹਾ ਆ। ਹੁਣ ਆਉਣ ਵਾਲੀ 28 ਤਰੀਕ ਨੂੰ ਕੈਲੀਫੋਰਨੀਆ ਦੀ ਧਰਤੀ ਸੈਨ ਫਰਾਂਸਿਸਕੋ ਦੇ ਵਿੱਚ ਰੈਫਰੈਂਡਮ ਹੋਣ ਜਾ ਰਿਹਾ। ਦੁਨੀਆ ਭਰ ਤੋਂ ਨੌਜਵਾਨ ਸੰਗਤਾਂ ਜਿਹੜੀਆਂ ਕੈਲੀਫੋਰਨੀਆ ਸਟੇਟ 'ਚ ਪਹੁੰਚ ਰਹੀਆਂ। ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਸਾਡਾ ਆਜ਼ਾਦ ਹੋ ਕੇ ਰਹਿਣਾ ਆ। ਸਾਡੇ ਨੌਜਵਾਨ ਜਾਗ ਚੁੱਕੇ ਆ। ਐਸੇ ਤਰ੍ਹਾਂ ਦੇ ਵੱਡੇ ਪ੍ਰੋਟੈਸਟ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਲੀਕਦੇ ਰਵਾਂਗੇ। ਸਾਨੂੰ ਘਬਰਾਉਣ ਦੀ ਲੋੜ ਨਹੀਂ। ਇਹਨਾਂ ਬੁੱਚੜਖਾਨਿਆਂ ਦੇ ਵਿੱਚ ਜਿਹੜੇ ਬੁੱਚੜ ਬੈਠੇ ਆ, ਬੁੱਚੜ, ਉਹਨਾਂ ਦੇ ਜਿਹੜੇ ਏਜੰਟ ਆ ਗੁਰਦੁਆਰਿਆਂ ਦੇ ਵਿੱਚ ਜਿਹੜੇ ਇਹਨਾਂ ਨੂੰ ਸੱਦਦੇ ਆ, ਉਹਨਾਂ ਨੂੰ ਵੀ ਨੰਗਾ ਕਰਾਂਗੇ। FBI ਨੇ ਦੱਸਿਆ ਆ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਟੰਗਾਂਗੇ। ਜਿਹੜੇ ਸਿੱਖ ਨੌਜਵਾਨਾਂ ਨੂੰ ਧਮਕਾਉਂਦੇ ਆ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੇ ਆ। ਹੁਣ ਇਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ। ਦੁਨੀਆ ਦੀਆਂ ਕੁੱਲ ਵੱਡੀਆਂ ਕੰਟਰੀਆਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ ਫਾਈਵ ਆਈ ਖਲੋ ਗਈਆਂ ਆ। ਕੈਨੇਡਾ ਤੋਂ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਸਪੀਚ ਦੇ ਕੇ ਤੁਹਾਡੇ ਹੱਕ ਦੇ ਵਿੱਚ ਭਾਰਤੀ ਹਕੂਮਤ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਆ ਕਿ ਤੁਸੀਂ ਸਾਡੇ ਸਿਟੀਜ਼ਨ ਦੀ ਜਿਹੜੀ ਸਾਡੀ ਧਰਤੀ ਦੇ ਉੱਤੇ ਉਹਨੂੰ ਮਾਰਿਆ, ਤੇ ਸਾਡੇ ਕੋਲ ਪੁਖਤਾ ਸਬੂਤ ਆ। ਤੇ ਇਸੇ ਤਰ੍ਹਾਂ ਅਮਰੀਕਾ ਤੋਂ ਇਹ ਚੀਜ਼ਾਂ ਜਾਰੀ ਹੋਈਆਂ ਆ। ਕੇਸ ਜਿਹੜਾ ਚੱਲ ਰਿਹਾ ਆ ਕਿ ਨਿਖਿਲ ਗੁਪਤਾ ਜਾਂ ਹੋਰ ਦੂਜੇ ਤੀਜੇ ਕੰਟਰੀਆਂ ਦੇ ਵਿੱਚ ਏਜੰਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨੰਗੇ ਹੋਣਗੇ। ਮੈਂ ਕਹਿੰਦਾ ਵੀ ਤੁਸੀਂ ਜਿੰਨੇ ਆਏ ਆ, ਐਸ ਬੁੱਚੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਅੱਤਵਾਦੀ, ਜਿਹਨੇ ਅੱਤ ਫੈਲਾਈ ਹੋਈ ਆ, ਅੱਤਵਾਦੀ ਇਹ ਸਿੱਖਾਂ ਦੇ ਨੌਜਵਾਨਾਂ ਨੂੰ ਗਰਦਾਰਦੇ ਸੀ। ਇਹ ਅੱਤਵਾਦੀ ਖੁਦ ਆ। ਅੱਤਵਾਦੀ ਇਸ ਟੈਰਰ ਹਾਊਸ ਦੇ ਵਿੱਚ ਬੈਠੇ ਆ। ਇਹ ਅੱਤਵਾਦੀ ਇਹਨਾਂ ਦਾ ਵੱਡਾ ਸਰਵਰਾ, ਉਹ ਸਾਡੀ ਗ੍ਰਿਫਤ ਦੇ ਵਿੱਚ ਆ। 5-5 ਛੱਤਰ ਮਾਰੋ ਨੌਜਵਾਨੋ, ਇਹਦੇ 5-5 ਛੱਤਰ ਲਾ ਕੇ ਆ ਛੱਤਰ ਵੱਜਦੇ ਦੇਖੋ ਤੁਹਾਡੇ ਜੇਮਸ ਬੌਂਡ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕਰਵਾਂਗੇ ਖਾਲਿਸਤਾਨ, ਪੜ ਕੇ ਰਹੇਗਾ ਖਾਲਿਸਤਾਨ, ਪੜ ਕੇ ਰਹੇਗਾ ਖਾਲਿਸਤਾਨ। ਇੰਡੀਆ ਆਊਟ, ਇੰਡੀਆ ਆਊਟ, ਇੰਡੀਆ ਆਊਟ, ਇੰਡੀਅਨ ਡੈਮੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਡੈਮੋਕ੍ਰੇਸੀ। What we want, Palestine. What we want, Palestine. What we want, Palestine. Hitler Modi, shame, shame. Hitler Modi, shame, shame. Killer Modi, shame, shame. Rapist Modi, shame, shame. Rapist Modi, shame, shame. Killer Modi, shame, shame. Butcher Modi, shame, shame. Hitler Modi, shame, shame. Nazi Modi, shame, shame. India out, Palestine. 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 What we want, Palestine. What we want, Palestine. What we want, Palestine. ਲੈ ਕਰਵਾਂਗੇ Palestine, ਲੈ ਕਰਵਾਂਗੇ Palestine। ਸ਼ਹੀਦਾਂ ਤੁਹਾਡੀ ਸੋਚ ਤੇ ਦੇਾਂਗੇ ਠੋਕ ਕੇ, ਸਿੰਘਾਂ ਤੁਹਾਡੀ ਸੋਚ
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, ਓਏ ਖੰਡਿਆ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, ਭਾਈ ਪਰਮਜੀਤ ਸਿੰਘ ਪੰਜਵੜ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, ਓਏ ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, ਓਏ ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, ਓਏ ਨਿਜਰਾ ਤੇਰੇ ਕਾਤਲ ਕੌਣ? ਹਿੰਦੁਸਤਾਨ ਹਿੰਦੁਸਤਾਨ, What do we want? ਖਾਲਿਸਤਾਨ, What do we want? ਖਾਲਿਸਤਾਨ, India out! ਖਾਲਿਸਤਾਨ, India out! ਖਾਲਿਸਤਾਨ, इंडिया आउट बढ़ के रहेगा, लेके रवांगे, लेके रवांगे। What we want? इंडिया आउट राज करेगा, राज करेगा, राज करेगा, राज करेगा। What we want? मनु साडी दातरी, असी मनु दे सोए, ਜਿਉਂ ਜਿਉਂ ਮਨੂੰ ਵੱਢਦਾ ਅਸੀਂ ਧੂੜ ਸਵਾਏ ਹੋਏ। ਇਹ ਜਿੰਨੇ ਮਰਜੀ ਸਾਡੇ ਸਿੰਘਾਂ ਦੀਆਂ ਸਾਜ਼ਿਸ਼ਾਂ ਰਚ ਲੈਣ, ਇਹ ਖਾਲਸਾ ਵੱਧਦਾ ਫੁੱਲਦਾ ਰਹੇਗਾ ਔਰ ਤੁਹਾਨੂੰ ਚੁਣੌਤੀਆਂ ਦਿੰਦਾ ਰਹੇਗਾ। ਤੁਹਾਡਾ ਇੱਕ ਜੈਜੀ ਸਿੰਘ, ਉਹਨੂੰ ਵੀ ਕਿਤੇ ਘੇਰਾਂਗੇ। ਅੱਜ ਤੁਹਾਨੂੰ ਕਹਿ ਕੇ ਚੱਲੇ ਉਹਨੂੰ ਘੇਰਾਂਗੇ। ਆ ਜਿਹੜਾ ਅੰਬੈਸਡਰ ਆਇਆ ਤੈਨੂੰ ਜਾਂਦੀ ਵਾਰ ਦਾ, ਕੱਲ ਨੂੰ ਤੇਰੀ ਰਿਟਾਇਰ ਆ, ਤੇਰੀਆਂ ਐਸੇ ਤਰ੍ਹਾਂ ਤੈਨੂੰ ਨਵਿਆਂ ਨੂੰ ਵੀ ਭਜਾਵਾਂਗੇ ਜਿਵੇਂ ਪੁਰਾਣਿਆਂ ਨੂੰ ਭਜਾਉਂਦੇ ਰਹੇ ਆ। ਇਸ ਅਵੈਂਸੀ ਅੱਗੇ ਆ ਬੱਸਾਂ ਖੜੀਆਂ ਕਰਕੇ ਇਹਨਾਂ ਦੇ ਪਿੱਛੇ ਲੋਕੇ, ਪਰਦਿਆਂ ਦੇ ਪਿੱਛੇ ਲੋਕੇ, ਇਹ ਗੱਲ ਨਹੀਂ ਬਣਨੀ। ਕੁੱਲ ਦੁਨੀਆ ਦੇ ਵਿੱਚ ਬੈਠੀ ਸਿੱਖ ਸੰਗਤ, ਸਿੱਖ ਨੌਜਵਾਨ, ਪੰਜਾਬ ਦਾ ਵੱਸਦਾ ਵਾਸ਼ਨੀਕ ਪੰਜਾਬੀ ਜਾਗ ਚੁੱਕਿਆ। ਤੁਹਾਨੂੰ ਹਰ ਕੰਟਰੀ ਦੇ ਵਿੱਚ ਤੁਹਾਡੀ ਝੂਠੀ ਡੈਮੋਕ੍ਰੇਸੀ ਨੂੰ ਨੰਗਾ ਕਰਾਂਗੇ। ਤੁਹਾਨੂੰ ਹਰ ਜਗ੍ਹਾ ਤੋਂ ਭਜਾਵਾਂਗੇ ਜਿੱਥੇ ਆੜ ਕੇ ਤੁਸੀਂ ਆਪਣਾ ਭਾਰਤੀ ਪਾਲਿਸੀਆਂ ਏਜੰਡਾ, ਤੁਸੀਂ ਏਜੰਸੀਆਂ ਦਾ ਏਜੰਡਾ ਸਾਡੇ ਗੁਰਦੁਆਰਿਆਂ ਦੇ ਵਿੱਚ ਫੈਲਾਉਂਗੇ ਜਾਂ ਸਾਡੀਆਂ ਕਮਿਊਨਿਟੀ ਦੀਆਂ ਪਬਲਿਕ ਪਲੇਸਾਂ ਜਿੱਥੋਂ ਵੀ ਫੈਲਾਉਂਗੇ, ਉੱਥੋਂ ਤੁਹਾਨੂੰ ਘੇਰਾਂਗੇ, ਤੁਹਾਨੂੰ ਭਜਾਵਾਂਗੇ। ਤੁਹਾਡੇ ਨਾਲ ਵਾਅਦਾ ਰਿਹਾ। ਤੁਹਾਡੇ ਜਿੰਨੇ ਵੀ ਆਣਗੇ ਏਜੰਸੀਆਂ ਦੇ ਇਨਵੈਸਟਰ, ਕੌਂਸੂਲੇਟ, ਸਾਰਿਆਂ ਨੂੰ ਸਬਕ ਸਿਖਾਵਾਂਗੇ ਕਿ ਕਿਵੇਂ ਤੁਸੀਂ ਸਿੱਖ ਕੌਮ ਦੇ ਨਾਲ ਮੱਥਾ ਲਾਇਆ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਅੱਲਾਹ ਲਿੱਤਰ ਦੋ ਦੋ ਮਾਰੋ ਸਾਰੇ ਜਣੇ। ਬੋਲੇ ਸੋਨਿਆ। ਗੁਰੂ ਤੇਗ ਸਾਹਿਬ ਜੀ ਹੁਣ ਇਹ ਨਿਊਯਾਰਕ ਤੋਂ ਭਾਈ ਮਸੀ ਜੀ ਹੋਣੀ, ਇਹ ਟੈਰਰਿਸਟ ਹੈ ਜੋ ਮੋਦੀ ਹੈ, ਜੋ ਸਿੱਖਾਂ ਦਾ ਕਾਤਲ ਹੈ, ਜਿਹਨੇ ਸਾਡੇ ਰੀਸੈਂਟਲੀ 4-5 ਸਿੰਘ ਸ਼ਹੀਦ ਕਰਾਏ ਹਨ। ਉਹਦਾ ਸਿੱਖਾਂ ਦਾ ਹਾਰ ਵਾਲਾ ਤੋੜੋ ਨਾ ਹਲੇ, ਤੋੜੋ ਨਾ ਹਲੇ। ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਇਸ ਦੇ 5-5 ਛਿੱਤਰ ਮਾਰੇ ਜਾਣ ਤਾਂ ਕਿ ਇਹ ਰਿਕਾਰਡ ਵਿੱਚ ਆਵੇ ਕਿ ਸਿੱਖ ਆਪਣਾ ਰਾਜ ਭਾਗ ਲੈਣ ਜਾਣਦੇ ਹਨ। ਸਿੱਖ ਆਪਣਾ ਰਾਜ ਭਾਗ ਲੈਣਗੇ। ਅਸੀਂ ਆਪਣਾ 3 ਛਿੱਤਰ ਤੋਂ ਵੀ ਜ਼ਿਆਦਾ ਨਹੀਂ, ਛਿੱਤਰ ਤੋਂ ਵੀ ਉੱਪਰ ਨਹੀਂ ਸਮਝਦੇ। ਤੋਂ ਆਓ ਸਾਰੇ ਇਕੱਠੇ ਹੋ ਕੇ ਇਹਨੂੰ ਛਿੱਤਰ ਮਾਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੋਈ ਐਕਸਟਰਾ ਛਿੱਤਰ ਨਹੀਂ ਹੈ, ਕੋਈ ਐਕਸਟਰਾ ਛਿੱਤਰ ਨਹੀਂ। ਛਿੱਤਰ ਆਪਣਾ ਆਪਣਾ ਲਾ ਕੇ ਮਾਰੋ ਸਗੋਂ ਪਤਾ ਲੱਗੇ ਉਹਨੂੰ। ਬੂਟ ਲਾ ਕੇ ਮਾਰੋ ਸਗੋਂ ਆਪਣਾ ਆਪਣਾ ਦਿਖੋ ਇਹ ਹੱਥ 'ਚ। ਰੁਕੋ ਰੁਕੋ, ਬੂਟ ਮਾਰੋ ਇਹਦੇ, ਇਹ ਮਾਰੋ ਇਹਦੇ। ਮਾਰੋ ਜੀ ਸਾਰੇ ਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਐਕਸ਼ਨ ਹੋ ਰਿਹਾ ਹੈ ਇਹਨੂੰ ਚੱਲਦਾ ਰਹਿਣ ਤੇ ਨਾਲ ਹੀ ਆਪਣਾ ਨਾਰਿਆਂ ਦਾ ਜੋ ਹੈ 5-7 ਮਿੰਟ ਹੋ ਰਿਹਾ ਤੱਕ ਟਾਈਮ ਹੈ, ਉਹ ਨਾਰੇ ਜਾਰੀ ਰੱਖੋ ਤੇ ਆਓ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਬਣ ਕੇ ਰਹੇਗਾ, ਬਣ ਕੇ ਰਹੇਗਾ।
तख्त तो आई आवाज, खालिस्तान खालिस्तान अकाल तख्त तो आई आवाज, खालिस्तान खालिस्तान अकाल तख्त तो आई आवाज। खालिस्तान खालिस्तान What we want, खालिस्तान what we want, खालिस्तान लेके रहेंगे, खालिस्तान लेके रहेंगे, खालिस्तान लेके रहेंगे, खालिस्तान बन के रहेगा, खालिस्तान बन के रहेगा। खालिस्तान पिंडों वाले तेरी सोच ते, लहरा देंगे ठोक के, पिंडों वाले तेरी सोच ते, लहरा देंगे ठोक के। अकाल तख्त तो आई आवाज, खालिस्तान खालिस्तान अकाल तख्त तो आई आवाज। खालिस्तान खालिस्तान लेके रहेंगे, लेके रहेंगे, बन के रहेगा, खालिस्तान बन के रहेगा, खालिस्तान बन के रहेगा। खालिस्तान वाहिगुरू जी का खालसा, वाहिगुरू जी फतेह। हाँ जी मुझसे जी। ਤੇ ਲਿਖ ਦਿੱਤਾ ਸੀ ਕਿ ਸਿੱਖ ਇਸ ਨੂੰ ਸਾਡੇ ਸਿੱਖ ਬੁੱਧੀਜੀਵੀ ਵੀ ਇਹਦੇ ਮਗਰ ਲੱਗ ਗਏ। ਉਹ ਮੈਂ ਕਿਹਾ ਸੀ ਜਿਵੇਂ ਕੱਕਾ ਰੇਤਾ ਚਮਕਦਾ ਤੇ ਮਿਰਗੋ ਤ੍ਰਿਸ਼ਨਾ ਹੁੰਦੀ ਆ, ਉਹ ਪਾਣੀ ਸਮਝ ਕੇ ਕੱਕੇ ਰੇਤੇ ਵੱਲ ਤੁਰ ਪੈਂਦਾ। ਇਹ ਕੇਜਰੀਵਾਲ ਕੱਕਾ ਰੇਤਾ ਆ, ਇਹ ਪਾਣੀ ਨਹੀਂ, ਸਿੱਖਾਂ ਦੀ ਪਿਆਸ ਨਹੀਂ ਬੁਝਾਉਣੀ। ਉਹ ਪਰ ਸਿੱਖ ਨਹੀਂ ਮੰਨੇ, ਪੰਜਾਬੀ ਨਹੀਂ ਮੰਨੇ, ਇਹਨਾਂ ਨੂੰ ਰਾਜ ਭਾਗ ਸੰਭਾਲਤਾ। ਹੁਣ ਰਾਜ ਭਾਗ ਸੰਭਾਲਣ ਤੋਂ ਬਾਅਦ ਵੀ ਮੈਂ ਕਿਹਾ ਸੀ ਮੇਰੇ ਤੋਂ ਲਿਖਾ ਕੇ ਲੈ ਲਓ, ਇਹ ਕੋਈ ਵੀ ਸਿੱਖੀ ਮੁੱਦਾ ਜਾਂ ਪੰਜਾਬ ਦਾ ਮੁੱਦਾ ਕੋਈ ਹੱਲ ਨਹੀਂ ਕਰਨਗੇ। ਹੁਣ ਤੁਸੀਂ ਆਪੇ ਹੀ ਦੇਖ ਲਓ, ਜਿਹੜਾ ਪੰਜਾਬ ਦੀ ਪੰਜਾਬੀਅਤ ਦੀ, ਸਿੱਖੀ ਦੀ, ਕਿਸਾਨੀ ਦੀ ਗੱਲ ਕਰਦਾ ਉਹਨੂੰ ਚੱਕ ਕੇ ਜੇਲ੍ਹ 'ਚ ਠੋਕਦਾ ਤੇ ਨਾਲੇ ਕਹਿੰਦਾ ਮੈਨੂੰ ਵੀਡੀਓ ਬਣਾ ਬਣਾ ਕੇ ਭੇਜੋ। ਐਦੂ ਬੁੱਚੜਪੁਣਾ ਕੋਈ ਹੋਰ ਹੁੰਦਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਤੁਸੀਂ ਆਏ ਹੋ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਹੋ, ਜਿਹੜੇ ਨਹੀਂ ਵੀ ਆਏ ਹੋ, ਜਿਹੜੇ ਲਿਖਤਾਂ ਦੇ ਵਿੱਚ ਕਰੋ, ਉਹ ਫਾਈਨੈਂਸ਼ਲੀ ਮਦਦ ਕਰੋ ਜਥੇਬੰਦੀਆਂ ਦੀ। ਅੱਜ ਸਮਾਂ ਆ ਗਿਆ, ਜੇ ਬਾਹਰਲੇ ਦੇਸ਼ ਤੁਹਾਡੇ ਹੱਕਾਂ ਲਈ, ਤੁਹਾਡੇ ਨਾਲ ਆਜ਼ਾਦੀ ਦੀ ਗੱਲ ਕਰਨ ਲਈ ਖੜ ਗਏ ਆ, ਤੁਸੀਂ ਵੀ ਆਪਣਾ ਮੂਲ ਪਛਾਣੋ। ਮਨ 'ਚੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੰਨੀਆਂ ਹੀ ਬੇਨਤੀਆਂ ਦੇ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਾਲਸਾ ਜੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ गुरु प्यारी साध संगत जी, संगत जो है पीछे बहुत खड़ी है। मेरी बेनती है कि आ दूसरे पासे खाली जगह है, उधर आ जाओ प्लीज ਤੁਸੀਂ ਸਾਰੇ। ਨਾਲ ਹੀ ਮੈਂ ਬੇਨਤੀ ਕਰਨੀ ਹੈ ਕਿ ਆਪਣੇ ਕੋਲ ਸਿਰਫ 50 ਮਿੰਟ ਹਨ, 2 ਵਜੇ ਤੱਕ ਸਾਡਾ ਪਰਮਿਟ ਹੈ। ਸੋ ਸਾਰੇ ਪਲੀਜ਼ ਮੁੱਦੇ ਤੇ ਕੇਂਦਰਿਤ ਰਹੋ। ਹੁਣ ਸਾਡੇ ਵਿੱਚ ਸਰਦਾਰ ਰਜਿੰਦਰ ਸਿੰਘ ਜੀ ਨਿਊਯਾਰਕ ਤੋਂ ਆਏ ਹੋਏ ਹਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਆਪਣੀ ਹਾਜ਼ਰੀ ਲਵਾਉਣ ਪਲੀਜ਼। ਸੋ ਸਾਰੇ ਆਪਣਾ ਆਪਣਾ ਬੰਦਾ ਯੋਗਦਾਨ ਪਾਓ, ਲੇਕਿਨ 2 ਵਜੇ ਤੱਕ ਆਪਣੇ ਕੋਲ ਪਰਮਿਟ ਹੈ, 50 ਮਿੰਟ ਹੈ। ਸੋ ਸਾਰੇ ਪਲੀਜ਼ ਅੱਗੇ ਆ ਕੇ ਆਪਣਾ ਯੋਗਦਾਨ ਪਾਓ, ਸਾਰੇ ਅੱਗੇ ਆ ਜਾਓ ਪਲੀਜ਼। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇੰਡੀਅਨ ਕੌਂਸਲੇਟ ਅੱਗੇ ਇਸ ਕਰਕੇ ਖੜੇ ਨਹੀਂ ਹੋਏ, ਕੋਈ ਅਸੀਂ ਇਹਨਾਂ ਤੋਂ ਮੰਗਣ ਆਏ ਹਾਂ। ਅਸੀਂ ਇਹਨਾਂ ਤੋਂ ਕੋਈ ਡਿਮਾਂਡ ਨਹੀਂ ਨਾ ਅੱਗੇ ਰੱਖ ਰਹੇ। ਅਸੀਂ ਸਿਰਫ ਇਹ ਦੱਸਣ ਲਈ ਆਏ ਹਾਂ ਕਿ 26 ਜਨਵਰੀ ਸਾਡੇ ਲਈ ਕਾਲਾ ਦਿਨ ਹੈ, ਬਲੈਕ ਡੇ ਹੈ। ਉਹਦੇ ਕੀ ਕਾਰਨ ਹਨ? ਕਿਉਂਕਿ ਸਾਡੇ ਗੁਰੂ ਸਾਹਿਬ ਜੀ ਦਾ ਸਾਨੂੰ ਵੀ ਆਦੇਸ਼ ਹੈ ਕਿ ਜੇ ਕੋਈ ਬੰਦਾ ਆਪਣੇ ਧਰਮ ਦੀ ਕਸਮ ਖਾਵੇ ਉਤੇ ਯਕੀਨ ਕਰ ਲਿਓ। ਕਿਉਂਕਿ 10ਵੇਂ ਪਾਤਸ਼ਾਹ ਨੂੰ ਜਦੋਂ ਅਨੰਦਪੁਰ ਸਾਹਿਬ ਹੀ ਛੱਡਣਾ ਪਿਆ, ਉਹਨਾਂ ਨੂੰ ਪਤਾ ਸੀ, ਪਰ ਉਹਨਾਂ ਨੇ ਇਹਨਾਂ ਦੀ ਆਸਥਾ ਦਾ ਖਿਆਲ ਰੱਖਦੇ ਹੋਏ ਕਿਲਾ ਛੱਡ ਦਿੱਤਾ ਸੀ। ਪਰ ਇਹਨਾਂ ਨੇ ਗਊ ਮਾਤਾ ਦੀਆਂ ਆਪਣੀਆਂ ਕਸਮਾਂ ਖਾ ਕੇ ਭੁੱਲ ਗਏ ਸਨ। ਇਸੇ ਤਰ੍ਹਾਂ ਜਿੱਦਣ ਇਹ ਸੰਵਿਧਾਨ ਲਾਗੂ ਹੋਇਆ 26 ਜਨਵਰੀ 1950 ਨੂੰ, ਉਦੋਂ ਵੀ ਸਾਡੇ ਸਿੱਖ ਨੁਮਾਇੰਦਿਆਂ ਨੇ ਸਾਈਨ ਨਹੀਂ ਕੀਤੇ ਸਨ, ਪਰ ਇਹ ਚਾਣਕੀਆਂ ਨੀਤੀ ਦੇ ਨਾਲ ਇਹਨਾਂ ਨੇ ਉਹ ਨੁਮਾਇੰਦਿਆਂ ਕੋਲੋਂ ਵੀ ਮੁੜ ਕੇ ਸਾਈਨ ਕਰਾ ਰਹੇ ਸਨ। ਸਾਨੂੰ ਅੱਜ ਵੀ ਇਹ ਸਾਡੀ ਲੀਡਰਸ਼ਿਪ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਸਾਨੂੰ ਹਰ ਇੱਕ ਇਹਨਾਂ ਦੀ ਚਾਣਕੀਆਂ ਨੀਤੀ ਦਾ ਇਹਨਾਂ ਦੇ ਮੁਤਾਬਕ ਸਾਨੂੰ ਜਵਾਬ ਦੇਣਾ ਪਵੇਗਾ। ਉਸ ਸਮੇਂ ਮੋਹਨ ਚੰਦ ਗਾਂਧੀ ਨੇ
ਸਾਡੇ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਇਹ ਗੱਲ ਕਹਿ ਦਿੱਤੀ ਸੀ ਮਾਸਟਰ ਤਾਰਾ ਸਿੰਘ ਨੂੰ, ਮਾਸਟਰ ਤਾਰਾ ਸਿੰਘ ਜੀ, ਜੇ ਤੁਹਾਡੇ ਨਾਲ ਅਸੀਂ ਇਨਸਾਫ ਨਾ ਕੀਤਾ, ਤੁਹਾਡੇ ਪਾਸ ਸ੍ਰੀ ਸਾਹਿਬ ਹੈ, ਤੁਸੀਂ ਦੁਬਾਰਾ ਫੇਰ ਇਹ ਸ੍ਰੀ ਸਾਹਿਬ ਨੂੰ ਵਰਤ ਸਕਦੇ ਹਨ, ਪਰ ਸਾਡੇ ਲੀਡਰਾਂ ਦੀਆਂ ਗਲਤੀਆਂ ਕਰਕੇ ਅਸੀਂ ਜੋ ਸਤਾਪ ਚੱਲ ਰਹੇ ਹਾਂ, ਪਰ ਹੁਣ ਅਸੀਂ ਇਹਨਾਂ ਦੀਆਂ ਚਾਲਾਂ ਵਿੱਚ ਨਹੀਂ ਆਉਣਾ ਜੋ ਇਹ ਲੁੰਬੜ ਚਾਲਾਂ ਚੱਲ ਕੇ ਸਾਡੇ ਸਿੱਖਾਂ ਨੂੰ ਗੁੰਮਰਾਹ ਕਰਦੇ ਹਨ। ਸਾਡੇ ਸਿੱਖ ਲੀਡਰਸ਼ਿਪ ਨੂੰ ਵੀ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਹੁਣ ਜੋ ਡੈਮੋਕ੍ਰੇਸੀ ਦਾ ਸਮਾਂ ਆ ਗਿਆ ਹੈ, ਕਿਉਂਕਿ ਸਾਨੂੰ ਚਾਹੁੰਦੇ ਨਹੀਂ ਕੋਈ ਵੀ ਸਿੱਖ ਜਿਹੜੇ ਲਹਿਰ ਖੜੀ ਕਰ ਸਕਣ। ਜਦੋਂ ਵੀ ਸਿੱਖ ਕੋਈ ਲਹਿਰ ਖੜੀ ਕਰਦੇ ਹੈ, ਇਹ ਸਾਨੂੰ ਟੈਰੋਰਿਸਟ ਕਰਾਰ ਦਿਵਾਉਣ ਲਈ ਆਪਣੇ ਏਜੰਟ ਸਾਡੇ ਵਿੱਚ ਵਾੜ ਦਿੰਦੇ ਹਨ, ਕੋਈ ਨਾ ਕੋਈ ਇਹੋ ਜਿਹੀਆਂ ਹਰਕਤਾਂ ਕਰਾਉਂਦੇ ਹਨ ਕਿ ਸਿੱਖੀ ਦੀ ਇਮੇਜ ਜਿਹੜੀ ਇੰਟਰਨੈਸ਼ਨਲ ਪੱਧਰ ਤੇ ਖਰਾਬ ਹੋ ਜਾਵੇ। ਸੋ ਸਾਨੂੰ ਬਹੁਤ ਸਮਝਦਾਰੀ ਨਾਲ ਇਹਨਾਂ ਦੀ ਹਰ ਇੱਕ ਨੀਤੀ ਨੂੰ ਸਮਝਦਿਆਂ ਹੋਇਆਂ ਉਦਾਂ ਦੇ ਸਾਨੂੰ ਜਵਾਬ ਦੇਣਾ ਹੈ। ਤੇ ਸਾਨੂੰ ਮਾਣ ਹੈ ਜੇ ਅੱਜ USA ਵਰਗੀਆਂ ਕੰਟਰੀਆਂ, ਕੈਨੇਡਾ, ਯੂਰਪ ਇਹ ਸਿੱਖਾਂ ਦੇ ਹੁਣ ਮਾਨਸਿਕਤਾ ਨੂੰ ਸਮਝ ਚੁੱਕਿਆ ਹੈ, ਤੇ ਸਾਨੂੰ ਵੀ ਬਹੁਤ ਸੁਚੱਜੇ ਢੰਗ ਨਾਲ ਇਸ ਸਮੇਂ ਦਾ ਫਾਇਦਾ ਲੈਣਾ ਚਾਹੀਦਾ ਹੈ। ਤੇ ਮੇਰੀ ਬੇਨਤੀ ਇਹੀ ਹੈ, ਜੋ ਆਪਣਾ ਹੁਣ ਰੈਫਰੈਂਡਮ ਦੀਆਂ ਵੋਟਾਂ ਹੋ ਰਹੀਆਂ ਹਨ, ਜਿਹੜਾ ਵੀ ਬੰਦਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਆਨੰਦਪੁਰ ਸਾਹਿਬ ਦਾ ਵਾਸੀ ਸਮਝਦਾ ਹੈ, ਜਾ ਕੇ ਵੋਟ ਪਾਉਣੀ। 28 ਤਰੀਕ ਨੂੰ ਕੈਲੀਫੋਰਨੀਆ ਦੇ ਵਿੱਚ ਪੈ ਰਹੀਆਂ ਹਨ, ਤੇ ਉਹ ਤੋਂ ਬਾਅਦ ਆਪਣੇ ਇੱਧਰ ਉਹਨਾਂ ਨੇ ਆ ਜਾਣਾ ਹੈ। ਸੋ ਆਪਾਂ ਨੇ ਵੋਟਾਂ ਪਾਉਣੀਆਂ ਹਨ। ਇਹ ਆਜ਼ਾਦੀ ਦੇ ਜਿਹੜੇ ਸੰਘਰਸ਼ ਨੂੰ ਟਾਈਮ ਜ਼ਰੂਰ ਲੱਗਦੇ ਹਨ, ਪਰ ਜੋ ਗੁਰੂ ਦਾ ਬਚਨ ਹੈ ਪੂਰਾ ਹੋਣਾ ਹੈ, ਪਹਿਲਾਂ ਵੀ ਪੂਰਾ ਹੋਇਆ ਹੈ। ਅਸੀਂ ਰਾਜ ਕੀਤਾ ਹੈ ਪਹਿਲਾਂ ਵੀ, ਤੇ ਹੁਣ ਵੀ ਕਰਨਾ। ਤੇ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਚੰਗੀ ਐਜੂਕੇਸ਼ਨ ਲਓ, ਵੱਡੇ ਜਿਹੜੇ ਅਹੁਦੇ ਉਹਨਾਂ ਤੇ ਪਹੁੰਚੋ, ਪਰ ਆਪਣੇ ਮਕਾਮ ਨੂੰ ਨਾ ਭੁੱਲਿਓ, ਕਿਉਂਕਿ ਹੁਣ ਲੜਾਈ ਜਿਹੜੀ ਕਲਮ ਦੀ ਹੈ, ਜੋ ਹਥਿਆਰਾਂ ਨਾਲੋਂ ਵੀ ਖਤਰਨਾਕ ਹੁੰਦੀ ਹੈ। ਜੇ ਕਲਮ ਚਲਾਉਣੀ ਸਾਨੂੰ ਆ ਗਈ, ਤੇ ਰੈਫਰੈਂਡਮ ਦੇ ਜੋ ਲਹਿਰ ਚੱਲ ਰਹੀ ਹੈ, ਇਹਨੂੰ ਸਹਿਯੋਗ ਦਈਏ। ਮੈਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਸੁਸਾਇਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਜੇ ਜੂਸ਼ਾਂ ਦੀ ਗੱਲ ਕਰਦੇ ਹੋ, ਮਾਵਾਂ ਕਹਿੰਦੇ ਸ਼ਾਮ ਨੂੰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਦੱਸ ਕੇ ਸੌਂਦੀਆਂ ਸਨ ਵੀ ਆਪਾਂ ਗੁਲਾਮ ਹੈ, ਸਵੇਰੇ ਆਜ਼ਾਦੀ ਲੈਣੀ ਹੈ। ਉਹ ਅਸੀਂ ਤਾਂ ਹਰ ਸਮੇਂ ਅਰਦਾਸ ਵਿੱਚ ਗੱਲ ਕਰਦੇ ਆਪਣੀ ਆਜ਼ਾਦੀ ਦੀ। ਇੱਕ ਮਾਂ ਨਹੀਂ, ਅਸੀਂ ਤਾਂ ਸਾਰੇ ਖੜ ਕੇ ਗੁਰੂ ਮਹਾਰਾਜ ਜੀ ਦਾ ਪਰਨ ਕਰਦੇ ਕਿ ਰਾਜ ਕਰੇਗਾ ਖਾਲਸਾ, ਤੇ ਖਾਲਸੇ ਨੇ ਰਾਜ ਕੀਤਾ ਤੇ ਕਰਨਾ। ਇਹ ਵਿੱਚ ਕੋਈ ਦੋ ਰਾਵਾਂ ਨਹੀਂ, ਬਸ ਇਕੱਠੇ ਹੋਣ ਦੀ ਲੋੜ ਹੈ। ਜਦੋਂ ਖਾਲਸਾ ਇਕੱਠਾ ਹੋ ਗਿਆ, ਰਾਹ ਸਾਡੇ ਚਰਨਾਂ ਵਿੱਚ ਹੈ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਮੈਂ ਜਿਸ ਤਰ੍ਹਾਂ ਅੱਗੇ ਦੱਸਿਆ ਕਿ ਆਪਣੇ ਕੋਲ ਬਹੁਤ ਥੋੜਾ ਸਮਾਂ ਹੈ, 50 ਮਿੰਟ ਹੈ। ਅਸੀਂ 2 ਵਜੇ ਸਮਾਪਤੀ ਕਰਨੀ ਹੈ, 2 ਵਜੇ ਤੱਕ ਸਾਡਾ ਪਰਮਿਟ ਹੈ। ਬੁਲਾਰਿਆਂ ਨੂੰ ਬੇਨਤੀ ਹੈ ਕਿ ਸਾਰਾ ਸੰਯੋਗ 'ਚ ਰਹਿਣ। ਤੇ ਇਹ ਹੈ ਕਿ ਅੱਜ ਅਸੀਂ ਇੱਥੇ ਐਮਬੈਸੀ ਸਾਹਮਣੇ ਇਕੱਠੇ ਹੋਏ ਹਾਂ, ਐਮਬੈਸੀ ਨੂੰ ਇਹ ਦੱਸਣ ਵਾਸਤੇ ਕਿ 26 ਜਨਵਰੀ ਜੋ ਹੈ ਉਹ ਸਾਡਾ ਰਿਪਬਲਿਕ ਡੇ ਨਹੀਂ ਹੈ। 26 ਜਨਵਰੀ ਸਿੱਖਾਂ ਦਾ ਧੋਖਾ ਦਿਵਸ ਹੈ। ਸਿੱਖਾਂ ਨਾਲ ਇਸ ਦਿਨ ਧੋਖਾ ਹੋਇਆ ਸੀ। ਸੋ ਐਮਬੈਸੀ ਨੂੰ ਸੰਬੋਧਨ ਕਰੋ, ਐਮਬੈਸੀ ਨੂੰ ਦੱਸੋ ਕਿ ਸਿੱਖਾਂ ਦੀਆਂ ਕੀ ਡਿਮਾਂਡਸ ਹਨ। ਡਿਮਾਂਡਸ ਨਹੀਂ, ਸਿੱਖਾਂ ਦੇ ਕੀ ਹੱਕ ਹਨ। ਅਸੀਂ ਆਪਣੇ ਹੱਕ ਲੈਣਾ ਹੈ, ਤੇ ਸਾਡਾ ਕਾਰਨ ਮੇਨ ਹੈ ਕਿ ਅਸੀਂ ਆਪਣਾ ਰਾਜ ਭਾਗ ਲੈਣਾ ਹੈ। ਸਾਨੂੰ ਆਪਣਾ ਰਾਜ ਭਾਗ, ਆਪਣਾ ਆਜ਼ਾਦ ਮੁਲਕ ਖਾਲਿਸਤਾਨ ਚਾਹੀਦਾ ਹੈ। ਹਾਂਜੀ, ਮੈਂ ਹੁਣ ਦਲਵਿੰਦਰ ਸਿੰਘ ਨਿਊਯਾਰਕ ਤੋਂ ਆਏ ਹਨ, ਉਹਨਾਂ ਨੂੰ ਬੇਨਤੀ ਕਰਾਂਗਾ ਕਿ 2-4 ਮਿੰਟ ਆਪਣੀ ਹਾਜ਼ਰੀ ਹੋਣ। कोई किसी को राज न दे है, जो ले है निज बल से ले है। सारियां जथेबंदियां दे चरणों च बेनती है
ਉਹਨਾਂ ਨੇ ਸਾਡੇ ਕੋਲ ਖੋਇਆ ਹੈ। ਸਾਡਾ ਸਿੱਖ ਰਾਜ ਅਸੀਂ ਲੈ ਕੇ ਛੱਡਾਂਗੇ। ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਹਮਲਾ ਮਾਰਨ। ਜੇ ਬਲਾਤਕਾਰੀ ਸਾਧ ਹਰ ਮਹੀਨੇ ਬਾਅਦ ਪੈਰੋਲ ਤੇ ਆ ਸਕਦਾ ਹੈ, ਸਾਲ 'ਚ 6-6 ਮਹੀਨੇ 2-2 ਮਹੀਨੇ ਪੈਰੋਲ ਕੱਟ ਸਕਦਾ ਹੈ, 32-32 35-35 ਸਾਲ ਤੋਂ ਸਜ਼ਾਵਾਂ ਪੂਰੀਆਂ ਕਰ ਸਕੇ ਸਿੰਘ ਕਿਉਂ ਨਹੀਂ ਬਾਹਰ ਆ ਸਕਦੇ? ਇਸੇ ਕਰਕੇ ਸਾਨੂੰ ਖਾਲਸਾ ਦੀ ਲੋੜ ਪਈ ਹੈ। ਜੇ ਸਾਡੀ ਬਰੋਬਰ ਦੀ ਬਰੋਬਰਤਾ ਰੱਖਦੇ, ਜੋ ਇਹਨਾਂ ਸਾਡੇ ਨਾਲ ਇਨਸਾਫ ਕੀਤਾ ਸੀ ਵੀ ਬਰੋਬਰ ਚੱਲਾਂਗੇ, ਫਿਰ ਸਾਨੂੰ ਕੋਈ ਖਾਲਿਸਤਾਨ ਦੀ ਲੋੜ ਨਹੀਂ ਸੀ ਪੈਣੀ। ਸਾਡੇ ਜਦੋਂ ਬਿਲਕੁਲ ਪੈਰ ਸੜਨ ਲੱਗੇ ਹਨ ਤੇ ਸਾਡੇ ਹੱਕ ਮੰਗਣ ਦਾ ਟਾਈਮ ਆਇਆ ਹੈ। ਇਸ ਟਾਈਮ ਖਾਲਿਸਤਾਨ ਦੀ ਜੋ ਲਹਿਰ ਹੈ ਸਿਖਰਾਂ ਤੇ ਪਹੁੰਚੀ ਹੈ। ਸਭ ਵੀਰਾਂ ਦੇ ਚਰਨਾਂ 'ਚ ਬੇਨਤੀ ਹੈ, ਜਿੱਦਾਂ ਅੱਜ ਹਮਲਾ ਮਾਰਿਆ ਹੈ, ਸਾਰੇ ਇਕਜੁੱਟ ਹੋਈਏ, ਖਾਲਿਸਤਾਨ ਦੀ ਪ੍ਰਾਪਤੀ ਵੱਲ ਵਧੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। What we want, what we want, what we want, what we want, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਬਣ ਕੇ ਰਹੇਗਾ, ਬਣ ਕੇ ਰਹੇਗਾ, ਬਣ ਕੇ ਰਹੇਗਾ। ਸਿੰਘੋ ਤੁਹਾਡੀ ਸੋਚ ਤੇ, ਸਿੰਘੋ ਤੁਹਾਡੀ ਸੋਚ ਤੇ, India out of Palestine, India out of Palestine, India out of Palestine. Who's the killer? Indian government. Who's the killer? Indian government. Who's the butcher? Indian government. Who's the murderers? Indian government. Who's the murderers? Indian government. अकाल तख्त तो आई आवाज, Palestine, Palestine. अकाल तख्त तो आई आवाज, Palestine, Palestine. अकाल तख्त तो आई आवाज, Palestine, Palestine. पिंडरा वालिया तेरी सोच ते पैरा देंगे ठोक के, पिंडरा वालिया तेरी सोच ते पैरा देंगे ठोक के, पिंडरा वालिया तेरी सोच ते पैरा देंगे ठोक के। अकाल तख्त तो आई आवाज, Palestine, Palestine. लेके रहेंगे, Palestine. लेके रहेंगे, Palestine. लेके रहेंगे, Palestine. बन के रहेगा, Palestine. बन के रहेगा, Palestine. India out of Palestine. India out of Palestine. India out of Palestine. Long live Palestine. Long live Palestine. Down, down India. Down, down India. Down, down India. Down, down India. लेके रहेंगे, Palestine. लेके रहेंगे, Palestine. लेके रहेंगे, Palestine. बन के रहेगा, Palestine. बन के रहेगा, Palestine. ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਂਗੇ ਠੋਕ ਕੇ, ਸਿੰਘੋ ਤੁਹਾਡੀ ਸੋਚ ਤੇ ਪੈਰਾ ਦੇਂਗੇ ਠੋਕ ਕੇ। ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਤੇਰੀ ਸੋਚ ਤੇ ਪੈਰਾ ਦੇਂਗੇ ਠੋਕ ਕੇ, ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ ਤੇਰੀ ਸੋਚ ਤੇ ਪੈਰਾ ਦੇਂਗੇ ਠੋਕ ਕੇ। ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ, ਪਿੰਡਰਾਂ ਵਾਲੇ ਸੰਤ ਸਿਪਾਹੀ ਜਿੰਨਾ ਸੁੱਤੀ ਕੌਮ ਜਗਾਈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮੈਂ ਹੁਣ ਬੇਨਤੀ ਕਰਦਾ ਹਾਂ ਸਰਦਾਰ ਬੂਟਾ ਸਿੰਘ ਜੀ ਖੜੌਤ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੋਈ ਨਹੀਂ, ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਆਪਣੀ ਹਾਜ਼ਰੀ ਦਿਵਾਉਣ। ਪਰਮ ਸਤਿਕਾਰਯੋਗ ਗੁਰੂ ਰੂਪ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਆਪਾਂ ਜਿੱਥੇ ਕਿਉਂ ਆਏ ਆ। ਜਿਹੜਾ ਭਾਰਤ ਦਾ ਸੰਵਿਧਾਨ ਹੈ 26 ਜਨਵਰੀ 1950 ਨੂੰ ਜਦੋਂ ਲਾਗੂ ਕੀਤਾ ਤਾਂ ਸਿੱਖਾਂ ਦੇ ਜਿਹੜੇ ਨੁਮਾਇੰਦੇ ਸਰਦਾਰ ਹੁਕਮ ਸਿੰਘ ਤੇ ਸਰਦਾਰ ਭੁਪਿੰਦਰ ਸਿੰਘ ਮਾਨ ਉਸ ਵੇਲੇ ਵਾਕਆਊਟ ਕਰ ਗਏ ਸੀ। ਜਿਹੜਾ ਇਹਨਾਂ ਦਾ ਰੀਅਲ ਖਰੜਾ ਉਹਦੇ ਉੱਤੇ ਸਿੱਖਾਂ ਦੇ ਸਾਈਨ ਨਹੀਂ, ਪਰ ਅੰਡਰ ਪ੍ਰੋਟੈਸਟ ਮਜਬੂਰਨ ਬਸ ਸਿੱਖ ਇਹਦੇ ਥੱਲੇ ਸੰਘਰਸ਼ ਵੀ ਕਰਦੇ ਆ ਰਹੇ ਨੇ ਤੇ ਇਹ ਥੱਲੇ ਕੰਮ ਕਰਦੇ ਵੀ ਆ ਰਹੇ ਨੇ। ਇਸੇ ਤਰ੍ਹਾਂ 47 ਤੋਂ ਪਹਿਲਾਂ ਬਰਤਾਨੀਆ ਸਰਕਾਰ ਦੇ ਸੰਵਿਧਾਨ ਥੱਲੇ ਸਿੱਖਾਂ ਨੇ ਸ਼ਹਾਦਤਾਂ ਵੀ ਦਿੱਤੀਆਂ ਤੇ ਕੰਮ ਵੀ ਕੀਤਾ। ਤੇ ਆਪਾਂ ਆ ਜਿਹੜਾ ਮੇਰੇ ਪਿੱਛੇ ਬੁੱਤ ਲੱਗਾ ਮਹਾਤਮਾ ਗਾਂਧੀ ਦਾ, ਇਸ ਮਹਾਤਮਾ ਗਾਂਧੀ ਨੇ ਆਪਾਂ ਨੂੰ ਪਤਾ
ਕਿ ਆਪਣੀ ਸਿੱਖ ਲੀਡਰਸ਼ਿਪ ਦੇ ਨਾਲ ਜੋ ਵਾਅਦਾ ਕੀਤਾ ਸੀ ਸੀਸਗੰਜ ਸਾਹਿਬ ਗੁਰਦੁਆਰਾ ਵੀ ਉਹ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਜਿੱਥੇ ਹੋਈ ਇਹਨਾਂ ਲੋਕਾਂ ਵਾਸਤੇ ਕਿ ਸਿੱਖ ਆਪਣੀ ਕਿਰਪਾਨ ਦੇ ਜ਼ੋਰ ਦੇ ਨਾਲ ਰਾਜ ਲੈ ਲੈਣਗੇ ਜੇ ਸਿੱਖਾਂ ਦੇ ਨਾਲ ਬੇਇਨਸਾਫੀ ਹੋਈ। ਸਾਧ ਸੰਗਤ, ਸਾਡਾ ਆਪਣੇ ਰਾਜ ਭਾਗ ਤੋਂ ਬਗੈਰ, ਸਟੇਟ ਤੋਂ ਬਗੈਰ ਸਰਵਾਈਵਲ ਨਹੀਂ ਹੋਣੀ। ਸਾਡਾ 2.5 ਲੱਖ ਬੰਦਾ ਇਹਨਾਂ ਨੇ ਮਾਰ ਸੁੱਟਿਆ। ਉਹਦਾ ਇੱਕੋ ਇੱਕ ਕੰਮ ਹੈ, ਜਿੰਨੀ ਦੇਰ ਸਾਡੇ ਕੋਲ ਸਟੇਟ ਨਹੀਂ ਹੁੰਦੀ। ਸਟੇਟ ਲੈਣ ਦਾ ਪ੍ਰੋਸੈਸ ਕੀ ਆ? ਇੱਕ ਪ੍ਰੋਸੈਸ ਹੈ ਜਿਹੜਾ ਬਾਹਰ ਰੈਫਰੈਂਡਮ ਹੋ ਰਿਹਾ, ਇਹਦੇ ਵਿੱਚ ਵੱਧ ਚੜ ਕੇ ਹਿੱਸਾ ਪਾਓ। ਦੂਜਾ ਪ੍ਰੋਸੈਸ ਇਹ ਆ ਕਿ ਅਸੀਂ ਮਜਬੂਰਨ ਬਸ ਇੰਡੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜਦੇ ਆ ਰਹੇ ਹਾਂ। ਸਾਨੂੰ ਉਹ ਜਗ੍ਹਾ ਕਦੇ ਵੀ ਖਾਲੀ ਨਹੀਂ ਛੱਡਣੀ ਚਾਹੀਦੀ। ਇੱਕ ਪਿੰਡ ਦਾ ਸਰਪੰਚ ਜਿਹੜਾ ਸਾਰਾ ਪਿੰਡ ਉਹਦੇ ਨਾਲ ਵੱਜਿਆ ਹੁੰਦਾ, ਕੱਲ ਨੂੰ ਯੂਨਾਈਟਿਡ ਨੇਸ਼ਨ ਨੇ ਇਹ ਗੱਲ ਕਹਿ ਦਿੱਤੀ, ਇੰਡੀਆ ਮੰਨ ਗਿਆ ਕਿ ਪੰਜਾਬ ਦੇ ਵਿੱਚ ਜਿਹੜਾ ਰੈਫਰੈਂਡਮ ਕਰਾਇਆ ਜਾ ਸਕਦਾ, ਪਲੇਬਿਸਾਈਟ ਕਰਾਇਆ ਜਾ ਸਕਦਾ, ਜਿੰਨੀ ਦੇਰ ਅਸੀਂ ਉਹ ਜਗ੍ਹਾ, ਸਾਨੂੰ ਕੋਈ ਸਪੇਸ ਖਾਲੀ ਨਹੀਂ ਛੱਡਣਾ ਚਾਹੀਦਾ। ਜੇ ਅਸੀਂ ਬਰਤਾਨੀਆ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜੇ ਆ, ਸਾਨੂੰ ਦੋ ਰਸਤੇ ਕਦੇ ਵੀ ਬੰਦ ਨਹੀਂ ਕਰਨੇ ਚਾਹੀਦੇ, ਨਾ ਸਿੱਧੀ ਲੜਾਈ, ਨਾ ਉੱਥੇ ਦਾ ਸਪੇਸ ਪੰਜਾਬ ਦਾ ਜਿਹੜਾ ਇਲੈਕਸ਼ਨਾਂ ਦਾ। ਜੇ ਤੁਸੀਂ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਣਾਇਆ, ਉਹਨਾਂ ਨੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਦੇ ਐਕਸਪੋਜ਼ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਅੰਤਰਰਾਸ਼ਟਰੀ ਪੱਧਰ ਤੇ ਸਾਡੀ ਲੀਡਰਸ਼ਿਪ ਖਤਮ ਕੀਤੀ ਆ, ਉਹਨਾਂ ਦੀ ਗੱਲ ਉਹਨਾਂ ਨੇ ਪਾਰਲੀਮੈਂਟ ਵਿੱਚ ਥੋਕ ਵਜਾ ਕੇ ਕੀਤੀ, ਜਿਹੜੀ ਗੱਲ ਬਾਹਰਲੀਆਂ ਹਕੂਮਤਾਂ ਤੱਕ ਪਹੁੰਚੀ। ਅੱਜ ਤੁਹਾਡਾ ਮੈਂਬਰ ਪਾਰਲੀਮੈਂਟ ਸਰਦਾਰ ਮਾਨ ਜੇ ਉੱਥੇ ਬੋਲਦਾ, ਉਹਦੀ ਇੱਕ ਇੱਕ ਗੱਲ ਬਾਹਰਲੀਆਂ ਹਕੂਮਤਾਂ ਦੇ ਕੋਲ ਜਾਂਦੀ ਆ। ਸੋ ਅਸੀਂ ਉਹ ਸਪੇਸ ਵੀ ਖਾਲੀ ਨਹੀਂ ਛੱਡਣਾ, ਅਸੀਂ ਰੈਫਰੈਂਡਮ ਵਾਲਾ ਸਪੇਸ ਵੀ ਖਾਲੀ ਨਹੀਂ ਛੱਡਣਾ। ਸਾਨੂੰ ਇਹੀ ਦੇਖਣਾ ਪਊਗਾ 543 ਮੈਂਬਰ ਪਾਰਲੀਮੈਂਟ ਦੇ ਵਿੱਚ ਜੇ ਅਸੀਂ 13 ਮੈਂਬਰ ਪਾਰਲੀਮੈਂਟ ਬਣਾ ਕੇ ਭੇਜ ਦਿੰਦੇ ਤਾਂ ਵੀ ਸਾਡੀ ਭੁਗਤ ਕੋਈ ਨਹੀਂ, ਪਰ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਉੱਥੇ ਖੜ ਕੇ ਗੱਲ ਕਰਨਗੇ, ਉਹ ਗੱਲ ਦੁਨੀਆ ਤੱਕ ਜਾਊਗੀ, ਉਹ ਗੱਲ ਯੂਨਾਈਟਿਡ ਨੇਸ਼ਨ ਤੱਕ ਜਾਊਗੀ। ਸੋ ਅਸੀਂ ਦੋਨੇ ਰਸਤੇ ਜਿਹੜੇ ਆ ਉਹ ਸੰਭਾਲ ਕੇ ਰੱਖੀਏ। ਇੱਥੇ ਰੈਫਰੈਂਡਮ ਦੀ ਵੋਟ ਠੋਕ ਕੇ ਪਾਈਏ ਤੇ ਪਿੱਛੇ ਪੰਜਾਬ ਪਰਿਵਾਰਾਂ ਨੂੰ ਇਹ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਇੱਕ ਪੋਲੀਟੀਕਲ ਪਾਰਟੀ ਆ, ਖਾਲਿਸਤਾਨੀ ਪਾਰਟੀ ਆ, ਉਹਦੇ ਹੱਥ ਮਜ਼ਬੂਤ ਕਰੀਏ, ਬਾਕੀ ਜਥੇਬੰਦੀਆਂ ਵੀ ਸਾਥ ਦੇਣ ਤਾਂ ਕਿ ਸਾਡੀ ਗੱਲ ਜਿਹੜੀ ਦੁਨੀਆ ਤੱਕ ਜਾਵੇ। ਜਦੋਂ ਤੁਹਾਡਾ ਇਲੈਕਟਡ ਅਫੀਸ਼ੀਅਲ ਬਾਹਰਲੀਆਂ ਹਕੂਮਤਾਂ ਨਾਲ ਗੱਲ ਕਰਦਾ, ਉਹਦੀ ਗੱਲ ਦਾ ਅਸਰ ਮੰਨਿਆ ਜਾਂਦਾ ਸਾਧ ਸੰਗਤ। ਸੋ ਇਹ ਗੁਰੂ ਦੀ ਕਲਾ ਵਰਤਣੀ ਆ। ਆਪਣਾ ਸਮਾਂ ਬਹੁਤੀ ਦੂਰ ਨਹੀਂ, ਬਹੁਤ ਵੱਡੀਆਂ ਸ਼ਹਾਦਤਾਂ ਹੋਈਆਂ, ਡੁੱਲਿਆ ਖੂਨ ਕਦੇ ਵੀ ਜਾਇਆ ਨਹੀਂ ਜਾਂਦਾ। ਇਹ ਇੱਕ ਦਿਨ ਜ਼ਰੂਰ ਰੰਗ ਲਿਆਊਗਾ। ਜਿਹੜੇ ਤੁਸੀਂ ਇੱਥੇ ਸਾਰੇ ਆਏ ਆ ਕਦਮ ਕਦਮ ਕਰਕੇ, ਅਮਰੀਕਾ ਦੀ ਹਿਸਟਰੀ ਇੱਕ ਦਿਨ ਕੰਪਾਈਲ ਹੋਣੀ ਆ, ਜਿਹਦੇ ਵਿੱਚ ਤੁਹਾਡੇ ਨਾਂ ਦਰਜ ਹੋਣਗੇ। ਸੋ ਮੈਂ ਕਹਿੰਦਾ ਤੁਹਾਡੇ ਮਨਾਂ ਨੂੰ ਸਕੂਨ ਮਿਲੂਗਾ ਇਹ ਜਦੋਂ ਤੁਸੀਂ ਆਪਣੇ ਘਰਾਂ ਨੂੰ ਵਾਪਸ ਜਾਓਗੇ। ਜਦੋਂ ਵੀ ਪ੍ਰੋਟੈਸਟ ਮਾਰਚ ਹੁੰਦੇ ਆ ਭਾਈ, ਉੱਥੇ ਜ਼ਰੂਰ ਪਹੁੰਚਿਆ ਕਰੋ। ਇਹ ਗੁਰੂ ਦੇ ਘਰ ਜਿਹੜੀ ਤੁਹਾਡੀ ਹਾਜ਼ਰੀ ਲੱਗਦੀ ਆ, ਕਿਉਂਕਿ ਬਹੁਤ ਵੱਡਾ ਸਾਡਾ ਕਤਲ ਹੋਇਆ, ਵੱਡੀਆਂ ਸ਼ਹਾਦਤਾਂ ਹੋਈਆਂ। ਖਾਸ ਕਰਕੇ ਅਸੀਂ ਬੀਬੀਆਂ ਭੈਣਾਂ ਦੇ ਬਹੁਤ ਧੰਨਵਾਦੀ ਆ, ਜਿਹੜੀਆਂ ਬੀਬੀਆਂ ਵੀ ਖਾਸ ਕਰਕੇ ਪਹੁੰਚੀਆਂ ਨੇ। ਸੋ ਮੈਂ ਖਾਸ ਕਰਕੇ ਇੱਥੋਂ ਚੱਠਾ ਸਾਹਿਬ ਦਾ, ਭਾਊ ਨਰਿੰਦਰ ਸਿੰਘ ਹੋਣਾ ਦਾ, ਸਾਰੇ ਜਿੱਥੋਂ ਵੀ ਪ੍ਰਬੰਧਕ ਨਿਊਯਾਰਕ ਤੋਂ ਬੱਸਾਂ ਲੈ ਕੇ ਆਏ ਨੇ, ਚੱਠਾ ਸਾਹਿਬ ਸਾਰਿਆਂ ਦਾ ਧੰਨਵਾਦ ਵੀ ਕਰਨਗੇ। ਮੈਂ ਬਿਹਾਫ ਆਫ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਬਹੁਤ ਵੱਡੇ ਵਰਕਰ ਵੱਡੀ ਤਾਦਾਦ ਦੇ ਵਿੱਚ ਆਏ ਨੇ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਖਰੋੜ ਸਾਹਿਬ। ਮੈਂ ਇੱਕ ਵਾਰ ਫਿਰ ਨੌਜਵਾਨ ਸਾਡੇ ਬੱਚੇ ਵੀਰ ਭੈਣ ਭਰਾ ਵਾਹਵਾ ਗਿਣਤੀ 'ਚ ਆਏ ਨੇ, ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪਿਛਲੇ 40 ਸਾਲ ਤੋਂ ਆਪਣਾ ਰਾਜ ਭਾਗ ਲੈਣ ਦਾ ਜੋ ਇਹ ਪ੍ਰੋਜੈਕਟ ਹੈ, ਜੋ ਇਹ ਸੰਘਰਸ਼ ਹੈ, ਉਸ ਨੂੰ ਚਲਾ ਰਹੇ ਹਾਂ। ਲੇਕਿਨ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਇਸ ਕੰਮ ਨੂੰ ਸੰਭਾਲੋ। ਅਸੀਂ ਤੁਹਾਡੇ ਨਾਲ ਪਿੱਛੇ ਖੜ ਕੇ ਮਦਦ ਕਰਾਂਗੇ, ਜੋ ਵੀ ਸਾਡੀ ਮਦਦ ਦੀ ਲੋੜ ਹੋਏ, ਜਿਸੇ ਤਰ੍ਹਾਂ ਦੀ ਵੀ ਲੋੜ ਹੋਏ। ਲੇਕਿਨ ਸਾਡੀ ਇਹ ਬੇਨਤੀ ਹੈ ਸਾਰੇ ਯੂਥ ਨੂੰ, ਸਾਰਿਆਂ ਨੂੰ ਹੀ, ਕਿ ਇਹ ਤੁਹਾਡਾ ਫਰਜ਼ ਹੈ, ਤੁਹਾਡੀ ਕੌਮ ਨਾਲ ਤੁਸੀਂ ਰਾਜ ਕਰਨਾ ਹੈ। ਸੋ ਤੁਸੀਂ ਪਲੀਜ਼ ਅੱਗੇ ਆਇਆ ਕਰੋ, ਅੱਗੇ ਆ ਕੇ ਆਪਣੀ ਜ਼ਿੰਮੇਵਾਰੀਆਂ ਸੰਭਾਲੋ, ਆਪਣੇ ਸਾਰੇ ਜੋ ਕਾਰਜ ਹੈ ਇਸੇ ਤਰ੍ਹਾਂ ਕਰੋ। ਤੇ ਉਹ ਦਿਨ ਦੂਰ ਨਹੀਂ ਜਿਸ ਦਿਨ ਸਿੱਖਾਂ ਦਾ ਆਪਣਾ ਰਾਜ ਭਾਗ ਖਾਲਿਸਤਾਨ ਬਹੁਤ ਛੇਤੀ ਮਿਲੇਗਾ ਤੇ ਤੁਸੀਂ ਆਜ਼ਾਦ ਫਿਜ਼ਾ ਦੇ ਵਿੱਚ, ਦੁਨੀਆ ਦੇ ਵਿੱਚ ਸਿੱਖ ਜੋ ਹਨ ਆਜ਼ਾਦੀ ਦੇ ਸੰਗ ਮਾਣ ਸਕਣਗੇ, ਆਜ਼ਾਦੀ ਨਾਲ ਸਾਹ ਨਾਲ ਰਹਿ ਸਕਣਗੇ। ਹੁਣ ਮੈਂ ਬੇਨਤੀ ਕਰਾਂਗਾ ਭਾਈ ਨਰਿੰਦਰ ਸਿੰਘ ਜੀ ਹੁਣੀ, ਜੇ ਹੋਰ ਕੋਈ ਬੁਲਾਰੇ ਸਾਡੇ ਬਾਹਰੋਂ ਆਏ ਹਨ, ਕੋਈ ਖਰੋੜ ਸਾਹਿਬ ਕੋਈ ਹੋਰ ਹੋਵੇ ਸਿੰਘ ਕਿਸੇ ਨੂੰ, ਤੇ ਆ ਜਾਓ। ਅਸੀਂ ਸਾਡੇ ਕੋਲ ਅੱਧਾ ਘੰਟਾ ਹੈਗਾ, ਪਲੇਟਫਾਰਮ ਖੁੱਲ੍ਹਾ ਹੈ ਜੀ।
ਸੋ ਸਾਰਿਆਂ ਨੂੰ ਬੇਨਤੀ ਹੈ। ਹਾਂਜੀ ਲਾਕਾ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਵਰਕਰ ਅਸੀਂ ਪਹੁੰਚੇ ਆ ਇਸ ਧਰਤੀ ਤੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਿੰਘੋ ਨੌਜਵਾਨੋ, ਤੁਹਾਨੂੰ ਦੱਸਣਾ ਚਾਹੁੰਦੇ ਆ ਤਾਂ ਜਿਹੜੇ ਮੇਰੇ ਵੀਰ ਮੇਰੇ ਬਰਾਬਰ ਖੜੇ ਨੇ ਚਿੱਟਿਆਂ ਦਾੜਿਆਂ ਵਾਲੇ, ਅਸੀਂ 1990 ਦੇ ਦਹਾਕੇ ਦੇ ਵਿੱਚ ਇੱਥੇ ਪਹੁੰਚੇ ਸੀ, ਪਰ ਉਦੋਂ ਵੀ 10-10 ਹਜ਼ਾਰ ਦਾ ਇਕੱਠ ਹੁੰਦਾ ਸੀ। ਆਪਾਂ ਉਹ ਸ਼ਹੀਦਾਂ ਦਾ ਖੂਨ ਡੁੱਲਿਆ, ਉਹਦੇ ਕਰਕੇ ਅਮਰੀਕਾ ਦੇ ਵਿੱਚ 90 ਤੋਂ ਪਹਿਲਾਂ ਜਦੋਂ ਬੰਦਾ ਆਉਂਦਾ ਸੀ ਸ਼ਾਮ ਨੂੰ ਜਹਾਜ਼ ਚਾੜ ਦਿੰਦੇ ਸੀ। 1990 ਦੇ ਵਿੱਚ ਇਹ ਲਾ ਬਣਿਆ ਵੀ ਸਿੱਖਾਂ ਨੂੰ ਪੋਲੀਟੀਕਲ ਸੈੱਲ ਮਿਲੇ, ਸਾਨੂੰ ਮਿਲੀ, ਸਾਡੇ ਪਰਿਵਾਰ ਆਏ, ਬਹੁਤਾਂ ਦੇ ਪਰਿਵਾਰ ਆਏ, ਪਰ ਬਹੁਤ ਬੰਦੇ ਜਦੋਂ ਸੈਟਅਪ ਹੋ ਜਾਂਦੇ ਨੇ ਕਿਰਤਕਣ ਹੋ ਜਾਂਦੇ ਨੇ। ਪਰ ਸਿੰਘੋ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਔਰ ਸ਼ਹੀਦਾਂ ਦੇ ਦੇਣਦਾਰ ਹਾਂ, ਜਿਨ੍ਹਾਂ ਦੇ ਖੂਨ ਦਾ ਅਸੀਂ ਮੁੱਲ ਵੱਟ ਰਹੇ ਹਾਂ। ਭੁੱਲਿਆ ਨਾ ਕਰੋ ਆਪਣਾ ਦਸਵੰਧ। ਉਸ ਧਰਤੀ ਤੇ ਜਿਹੜੇ ਪਰਿਵਾਰ ਆਪਣੇ ਪਰਿਵਾਰ ਸ਼ਹੀਦ ਹੋਏ ਨੇ, ਸ਼ਹੀਦ ਪਰਿਵਾਰਾਂ ਦੇ ਭੁਚੰਗੀਆਂ ਨੇ ਆਪਣੇ ਸਿਰ ਖਾਲਿਸਤਾਨ ਲਈ ਲਾਏ ਨੇ, ਉਹਨਾਂ ਪਰਿਵਾਰਾਂ ਦੀ ਰੱਖਿਆ ਕਰੋ ਆਪਦੇ ਪਿੰਡਾਂ ਵਿੱਚ, ਆਪਦੇ ਜ਼ਿਲ੍ਹੇ ਦੇ ਵਿੱਚ। ਇਹ ਸਾਡਾ ਇੱਕ ਲਾਖੀ ਫਰਜ਼ ਆ। ਜਿਵੇਂ ਤੁਸੀਂ ਅੱਜ ਆਏ ਹੋ, ਜ਼ਿੰਦਗੀ ਭਰ ਇੱਥੇ ਆਉਂਦੇ ਰਹਿਣਾ। ਇਹ ਸੂਰਾ ਸੋ ਪਹਿਚਾਨੀ ਹੈ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਵਾਲੀ ਗੱਲ ਹੈ। ਜਦੋਂ ਪਿੱਛੇ ਸਾਡਾ ਭਾਈ ਪੰਜਵੜ, ਭਾਈ ਖੰਡਾ ਤੇ ਜਦੋਂ ਨਿੱਜਰ ਸ਼ਹੀਦ ਕੀਤੇ ਆ ਨਾ, ਉਦੋਂ ਇੱਥੇ ਉਸ ਦਿਨ ਅਸੀਂ ਮੁਜ਼ਾਹਰਾ ਕੀਤਾ ਸੀ। ਪਰ ਜਿਹੜੇ ਅਸੀਂ ਪੁਰਾਣੇ ਸਿੰਘ ਪਹੁੰਚੇ ਸੀ, ਕਿਹਾ ਨੇ ਬਦਵਲਾ ਕਿਹਾ ਆਹ ਕਰੋ, ਹਰਪ੍ਰੀਤ PhD ਸਾਡੇ ਸਿੰਘ ਜਿਹੜੇ ਸ਼ਹੀਦ ਕੀਤੇ ਆ ਪਾਕਿਸਤਾਨ ਦੇ ਵਿੱਚ, ਉਦੋਂ ਕਹਿੰਦੇ ਸੀ ਕਿ ਆਪ ਕਿਸਕਾ ਨੰਬਰ ਹੈ। ਜਦੋਂ ਉਸ ਸਮੇਂ ਕਈਆਂ ਸਾਡੇ ਵੀਰਾਂ ਨੇ ਬੜਾ ਸਾਨੂੰ ਕਿਹਾ ਵੀ ਮੈਂ ਕਿਹਾ ਭਾਈ ਜਦੋਂ ਨਾ ਪੂਰੀ ਹੱਤ ਹੁੰਦੀ ਆ, ਸਿੱਖ ਵੀ ਸਿਰੇ ਦਾ ਬੇਰ ਝਾੜਦੇ ਆ ਔਰ ਗੁਰੂ ਕਲਾ ਵਰਤਾਊਗਾ। ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਐਸੀ ਕਲਾ ਵਰਤਾਈ ਹੈ ਕਿ ਹਿੰਦੁਸਤਾਨ ਦੀ ਧਰਤੀ ਤੇ ਜਿਹੜੇ ਇਹਨਾਂ ਦੇ ਚੈਨਲ ਨੇ ਟੋਕੜ ਬੋਝ ਕਹਿੰਦੇ ਸੀ ਅਗਲਾ ਨੰਬਰ ਕਿਸਕਾ ਹੈ, ਅਬ ਹਮ ਜੇ ਕਰ ਦਿਆ। ਓਏ ਅਸੀਂ ਤਾਂ ਤੁਹਾਨੂੰ ਗੱਡੀ ਚਾੜ ਕੇ ਜਰਨ ਬੈਲਦਿਆਂ ਨੂੰ ਕਿਹਾ ਸੀ ਚੜਾਇਆ। ਅਸੀਂ ਤਾਂ ਦਿੱਲੀ ਦੇ ਵਿੱਚ ਇੰਦਰਾ ਗਾਂਧੀ ਠੋਕ ਕੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਨੇ ਕਿਹਾ ਸੀ ਚਾੜਤੀ ਗੱਡੀ। ਸਾਡੇ ਤਾਂ ਬੇਅੰਤਾ ਬੁੱਚੜ, ਭਾਈ ਦਲਾਵਰ ਸਿੰਘ ਨੇ, ਭਾਈ ਲਖਵਿੰਦਰ ਸਿੰਘ ਤੇ ਭਾਈ ਰਾਜੋਆਣਾ ਨੇ ਗੱਡੀ ਚੜਾ ਕੇ ਕਿਹਾ ਵੀ ਅਸੀਂ ਚੜਾਈ ਆ। ਜੇ ਤੁਸੀਂ ਆਪਦੀ ਪਿਓ ਦੀ ਲਾ ਦੋ ਤਾਂ ਹੁਣ ਕਹੋ ਪੁੱਤ ਵੀ ਅਸੀਂ ਤੁਹਾਡੇ ਸਿੰਘ ਸ਼ਹੀਦ ਕੀਤੇ ਆ, ਤੁਸੀਂ ਲੋਕੇ ਬੈਠੇ ਹੋ। ਮਹਾਰਾਜ ਨੇ ਐਸੀ ਕਲਾ ਵਰਤਾਈ ਆ। ਅੱਜ 5 ਦੇਸ਼ ਦੁਨੀਆ ਭਰ ਦੇ ਜਿਹੜੇ ਸਿੱਖਾਂ ਦੀ ਪਿੱਠ ਤੇ ਖੜੇ ਹੋ ਗਏ ਨੇ। ਉਹ ਦਿਨ ਦੂਰ ਨਹੀਂ ਜਦੋਂ ਦਿੱਲੀ ਤਖਤ ਪਰ ਬਹੇਗੀ आप गुरु की फौज, शब्द चलेंगे शीश पर, बड़ी करेगी मौज। जिंदाबाद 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 जिंदाबाद। बात की राज करेगा, राज करेगा अकाल तख्त तो आई आवाज। खालिस्तान खालिस्तान पिंडरा वाले संत सिपाही, सुत्ती कौम जगाई। पिंडरा वाले संत सिपाही, सुत्ती कौम जगाई। What we want, Khalistan. What we want, Khalistan. India out of Khalistan. India out of Khalistan. Sheikh Khatimot, Khalistan. Sheikh Khatimot, Khalistan. तिहाड़ जेल चो आई आवाज, खालिस्तान खालिस्तान। तिहाड़ जेल चो आई आवाज, खालिस्तान। सिंधो ताड़ी सोच ते पहला देंगे ठोक, सिंधो ताड़ी सोच ते पहला देंगे ठोक। खालिस्तान जिंदाबाद, खालिस्तान जिंदाबाद, खालिस्तान जिंदाबाद। बोले सोनिया ਮੰਨੂ ਸਾਡੀ ਦਾਤਰੀ,
ਅਸੀਂ ਮਨੂੰ ਦੇ ਸੋਏ ਜਿਉਂ ਮਨੂੰ ਵੱਢਦਾ ਅਸੀਂ ਦੂਣ ਸੁਆਣੇ ਹੋਏ। ਇਹ ਸਾਡਾ ਇਤਿਹਾਸ ਜਿਹੜਾ ਮੁਗਲਾਂ ਦੇ ਟਾਈਮ ਤੋਂ ਦੱਸਦਾ। ਉੱਥੇ ਮੁਗਲਾਂ ਨੇ ਰਾਜ ਕੀਤਾ, ਉੱਥੇ ਗੋਰਿਆਂ ਨੇ ਰਾਜ ਕੀਤਾ, ਉਹਦੇ ਤੋਂ ਬਾਅਦ ਤੁਹਾਡਾ ਰਾਜ ਆਇਆ ਵਾ। ਇਹ ਤੁਸੀਂ ਵੇਖਿਆ ਵਾ ਕਿ ਸਿੰਘ ਜਿਹੜੇ ਨੇ ਪੰਜਾਬੀ ਜਿਹੜੇ ਨੇ, ਮੈਂ ਪੰਜਾਬ ਦੀ ਗੱਲ ਕਰਾਂਗਾ, ਪ੍ਰਦੇਸ਼ ਪੰਜਾਬ ਦੀ ਗੱਲ ਕਰਾਂਗਾ, ਕਿਉਂਕਿ ਤੁਸੀਂ ਵੱਖ-ਵੱਖ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਸਿੱਖ ਕੌਮ ਤੇ ਤਸ਼ੱਦਦ ਢਾਇਆ, ਬਜਾਏ ਕਿ ਤੁਸੀਂ ਆਪ ਇੱਕ ਅੱਤਵਾਦੀ ਸੀ, ਤੁਸੀਂ ਸਿੱਖ ਕੌਮ ਨੂੰ ਅੱਤਵਾਦੀ ਕਿਹਾ। ਅੱਜ ਸਾਨੂੰ ਲੋੜ ਕੀ ਪਈ ਇੱਥੇ ਆਉਣ ਦੀ? ਕਿਉਂਕਿ ਭਿੰਡਰਾਂਵਾਲੇ ਨੇ ਇੱਕ ਗੱਲ ਕਹੀ ਸੀ ਕਿ ਜਿਸ ਦਿਨ ਤੁਸੀਂ ਦਰਬਾਰ ਸਾਹਿਬ ਤੇ ਅਟੈਕ ਕਰੋਗੇ, ਜਿਸ ਦਿਨ ਦਰਬਾਰ ਸਾਹਿਬ ਤੇ ਹਿੰਦ ਦੀ ਫੌਜ ਆਏਗੀ, ਉਸ ਦਿਨ ਅਕਾਲ ਤਖਤ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸੋ ਸਾਨੂੰ 1986 ਦੇ ਵਿੱਚ ਖਾਲਸਾ ਪੰਥ ਸਬੱਤ ਖਾਲਸਾ ਸਦਕੇ ਉਦੋਂ ਖਾਲਸਾ ਰਾਜ ਦੀ ਨੀਂਹ ਰੱਖ ਦਿੱਤੀ ਗਈ ਸੀ। ਅਸੀਂ ਤੁਹਾਡੇ ਕੋਲ ਭੀਖ ਨਹੀਂ ਮੰਗਦੇ, ਇਹ ਸਾਡੀ ਡਿਮਾਂਡ ਨਹੀਂ ਗੀ, ਇਹ ਸਾਡਾ ਹੱਕ ਆ ਜੋ ਸਾਨੂੰ ਮਿਲਣਾ ਚਾਹੀਦਾ ਵਾ। ਜਦੋਂ ਸਾਡੀ ਤੁਹਾਡੀ ਬਣਦੀ ਨਹੀਂ ਗੀ ਤੇ ਫਿਰ ਇੱਥੇ ਇਕੱਠੇ ਕਿੱਦਾਂ ਆਪਾਂ ਰਹਿ ਸਕਦੇ ਆ? ਇਹ ਮੈਸੇਜ ਜਿਹੜਾ ਵਾ ਇਹ ਅਸੀਂ ਇੰਡੀਆ ਗਵਰਨਮੈਂਟ ਨੂੰ ਦੇਣਾ ਚਾਹੁੰਦੇ ਆ, ਕਿਉਂਕਿ ਕਿਸਾਨ ਮੋਰਚਾ ਲੱਗਾ, ਤਕਰੀਬਨ 13 ਮਹੀਨੇ ਕਿਸਾਨ ਮੋਰਚਾ ਚੱਲਿਆ ਵਾ। ਕਿਸਾਨ ਮੋਰਚੇ ਦੇ ਟਾਈਮ ਤੇ ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹੀ ਸੀ ਕਿ ਮੈਂ ਜਿਹੜੇ ਬੰਦੀ ਸਿੰਘ ਰਿਹਾ ਕਰਾਂਗਾ। ਖਾਲਸਾ ਜੀ ਆਪਾਂ ਸਾਰੇ ਜਾਣਦੇ ਆ, ਜਿੰਨੇ ਵੀ ਇੱਥੇ ਇਕੱਤਰ ਹੋਏ ਆ ਜਾਂ ਜਿਹੜੇ ਐਮਬੈਸੀ ਦੇ ਵਿੱਚ ਬੈਠੇ ਆ, ਕਿ ਕੀ ਉਹ ਮੋਦੀ ਨੇ ਆਪਣਾ ਬੰਨ ਪੂਰਾ ਕੀਤਾ? ਕਿਉਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ? ਅੱਜ ਉਹਨਾਂ ਨੇ ਆਪਣੀਆਂ ਜਿੰਨੀਆਂ ਸਜ਼ਾਵਾਂ ਸੀ ਡਬਲ ਜਿਹੜੀਆਂ ਉਹਨਾਂ ਭੁਗਤ ਲਈਆਂ ਵਾ ਜੇਲ੍ਹਾਂ ਦੇ ਵਿੱਚ ਬਹਿ ਕੇ, ਤੇ ਅੱਜ ਵੀ ਉਹਨਾਂ ਨੂੰ ਸਾਫ਼ ਨਹੀਂ ਮਿਲ ਰਿਹਾ। ਉਹ ਇੱਕ ਜਿਹੜੇ 2-4 ਸਾਡੇ ਸਰੂਪ ਦੇ ਵਿੱਚ ਜਾਂ ਬਿੱਟਾ ਲਾ ਲਓ ਜਾਂ ਇੱਕ ਤਾਂ ਹੋਰ ਲਾ ਲਓ, ਉਹ ਬੜੀ ਰੌਲੀ ਪਾਉਂਦੇ ਆ ਵੀ ਮਤਲਬ ਇਹ ਜਿਹੜੇ ਬਾਹਰ ਆ ਕੇ ਇਹਨਾਂ ਆਪਣਾ ਦੋਸ਼ ਨਹੀਂ ਕਬੂਲਦੇ। ਦੋਸ਼ ਕਾਹਦਾ ਕਬੂਲਣ? ਦੋਸ਼ ਦੀ ਉਹਨਾਂ ਨੂੰ ਸਜ਼ਾ ਮਿਲ ਗਈ ਆ। ਮੰਨ ਲਓ ਜੇ ਉਹਨਾਂ ਨੇ ਕੁਝ ਕੀਤਾ ਤਾਂ ਉਹਦੀ ਸਜ਼ਾ ਉਹਨਾਂ ਨੂੰ ਡਬਲ ਮਿਲ ਗਈ ਆ। ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਹ ਹਮੇਸ਼ਾ ਹੀ ਜਿਹੜਾ ਵਾ ਜਿੱਥੇ ਵੀ ਪੰਜਾਬੀ ਵਸਦਾ ਵਾ, ਉਹ ਇਹਨਾਂ ਐਮਬੈਸੀਆਂ ਦੇ ਮੋਹਰੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਮੁਜ਼ਾਹਰਾ ਕਰਦੇ ਰਹਿਣਗੇ। ਆਪਣੇ ਖਾਲਿਸਤਾਨ ਦੀ ਡਿਮਾਂਡ ਜਿਹੜੀ ਆ ਉਹ ਇਸੇ ਤਰ੍ਹਾਂ ਨਿਰੰਤਰ ਰਹੇਗੀ। ਮੈਂ ਸਮੁੱਚੀਆਂ ਸੰਗਤਾਂ ਦਾ ਇੱਥੇ ਟਰਾਈ ਸਟੇਟ ਦੀਆਂ ਈਸਟ ਕੋਸਟ ਦੀਆਂ ਸਮੁੱਚੀਆਂ ਸੰਗਤਾਂ ਆ, ਉਹਨਾਂ ਦਾ ਸਾਰਿਆਂ ਦਾ ਸਿੱਖ ਸੁਸਾਇਟੀ ਵੱਲੋਂ ਧੰਨਵਾਦ ਕਰਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਦੋਂ ਵੀ ਸਾਡਾ ਆਪਣਾ ਦੇਸ਼ ਰਾਜ ਨਹੀਂ ਮਿਲਦਾ, ਉਦੋਂ ਅਸੀਂ ਇੱਦਾਂ ਹੀ ਸੰਘਰਸ਼ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡੇ ਵਿੱਚ ਸਾਡੇ ਵੀਰ ਮਨਜੀਤ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਹਨ, ਉਹ 2-4 ਮਿੰਟ ਸੰਗਤਾਂ ਸੰਬੋਧਨ ਕਰਨਗੇ। ਉਸ ਤੋਂ ਬਾਅਦ ਸਾਡੀ ਭੈਣ ਜੀ ਪਰਮਜੀਤ ਕੌਰ ਨਿਊਯਾਰਕ ਤੋਂ ਆਏ ਨੇ, ਉਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇਹ ਵੇਖ ਰਿਹਾ ਕਿ ਇਹ ਜਿੰਨੀ ਸੰਗਤ ਇੱਥੇ ਆਈ ਆ, ਤੇ ਮੇਰਾ ਜਿਹੜਾ ਜਿਗਰਾ ਸੀ ਉਹ ਬਹੁਤ ਖੁਸ਼ ਹੋਇਆ ਇਹ ਸੰਗਤ ਵੇਖ ਕੇ, ਇਹ ਉਹਨਾਂ ਦਾ ਜਜ਼ਬਾ ਵੇਖ ਕੇ, ਨੌਜਵਾਨ ਵੇਖ ਕੇ। ਮੈਂ ਇੱਕ ਪਾਕਿਸਤਾਨੀ ਆ ਤੇ ਮੈਂ ਪਾਕਿਸਤਾਨ ਤੋਂ ਆਇਆ, ਤੇ ਮੈਂ ਇਹਦਾ ਜਿਹੜਾ ਜਜ਼ਬਾ ਸੀਗਾ ਇਹਦਾ ਵੇਖ ਕੇ ਮੈਂ ਬੇਨਤੀ ਕੀਤੀ ਕਿ ਮੈਂ 2 ਮਿੰਟ ਗੱਲ ਕਰਾਂਗਾ ਜ਼ਰੂਰ। ਪਾਕਿਸਤਾਨ ਤੁਹਾਡੇ ਨਾਲ ਹੈਗਾ, ਜਿੱਦੇ ਅਸੀਂ ਸਾਰੇ ਡਾਕਟਰ, ਸਾਡੀ ਐਸੋਸੀਏਸ਼ਨ ਆ ਪਾਕਿਸਤਾਨ ਦੀ ਇੱਥੇ US ਦੇ ਵਿੱਚ, ਉਹ ਵੀ ਤੁਹਾਡੇ ਨਾਲ ਆ। ਤੇ ਜਿੰਨਾ ਇੱਕ ਹੋ ਸਕੇਗਾ ਅਸੀਂ ਆਪਣੇ ਪੰਥ ਦੇ ਵਾਸਤੇ, ਆਪਣੀ ਜ਼ਮੀਨ ਦੇ ਵਾਸਤੇ ਲੜਾਂਗੇ। ਇਹ ਸਾਡੀ ਫਸਟ ਪ੍ਰਾਇੋਰਿਟੀ ਆ। ਸਭ ਤੋਂ ਪਹਿਲਾਂ ਅਸੀਂ ਇਹੀ ਕੰਮ ਕਰਾਂਗੇ, ਤੇ ਇਸ ਤੋਂ ਬਾਅਦ ਜਿਹੜੀ ਭਿੰਡਰਾਂਵਾਲਿਆਂ ਦੀ ਸੋਚ ਹੈਗੀ ਉਹ ਇੱਕ ਦਿਨ ਜ਼ਰੂਰ ਸੱਚ ਹੋਵੇਗੀ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਹੁਣ ਭੈਣ ਜੀ ਪਰਮਜੀਤ ਕੌਰ ਜੋ ਕਿ ਨਿਊਯਾਰਕ ਤੋਂ ਆਏ ਨੇ, ਉਹ ਸੰਗਤਾਂ ਨੂੰ ਸੰਬੋਧਨ ਹੋਣਗੇ ਜੀ। ਪਰਮਜੀਤ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿਊਯਾਰਕ ਤੋਂ ਆਏ ਹਾਂ ਤੇ ਪਹਿਲਾਂ ਤਾਂ ਮੈਂ ਆਪ ਸਭ ਸੰਗਤਾਂ ਦਾ ਕੋਟ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਮੋਢੇ ਨਾਲ ਮੋਢਾ ਲਾ ਕੇ ਸਾਰੇ ਖੜੇ ਆ। ਤੁਹਾਨੂੰ ਪਤਾ ਕਿ ਸਿੱਖ ਕੌਮ ਐਸੀ ਕੌਮ ਹੈ ਕਿ ਜੋ ਕਦੇ ਹਾਰਦੀ ਨਹੀਂ ਆ, ਤੇ ਜਿਸ ਚੀਜ਼ ਦੇ ਅਸੀਂ ਮਗਰ ਪੈ ਜਾਈਏ ਉਹ ਅਸੀਂ ਆਪਣੀ ਜਿੱਤ ਪ੍ਰਾਪਤ ਹਮੇਸ਼ਾ ਕਰਕੇ ਰਹਿੰਦੇ ਆ। ਠੀਕ ਆ, ਤਾਂ ਸੋ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਤੁਹਾਨੂੰ ਪਤਾ ਕਿ ਸਾਡੇ ਸਿੱਖਾਂ ਦੇ ਉੱਤੇ ਜੋ ਤਸ਼ੱਦਦ ਹੋ ਰਹੇ ਆ ਉਹ ਨਹੀਂ ਹੋਣੇ ਚਾਹੀਦੇ, ਤੇ ਉਹਦੇ ਵਾਸਤੇ ਅਸੀਂ ਇਕਜੁੱਟ ਹੋ ਕੇ ਇੱਥੇ ਇਕੱਠੇ ਇਸੇ ਵਾਸਤੇ ਹੋਇਆ ਕਿ ਅਸੀਂ ਖਾਲਿਸਤਾਨ ਬਣਾਉਣਾ ਆ ਤੇ ਬਣਾ ਕੇ ਰਹਿਣਾ ਆ। ਇਸ ਕਰਕੇ ਸਾਰੀ ਸੰਗਤ ਅਸੀਂ ਇਕਜੁੱਟ ਹੋ ਕੇ ਜੋ ਅਸੀਂ ਚੀਜ਼ ਕਾਮਯਾਬੀ ਵਾਸਤੇ ਇੱਥੇ ਆਏ ਆ ਤਾਂ ਉਹ ਅਸੀਂ ਕਾਮਯਾਬੀ ਪ੍ਰਾਪਤ ਕਰਨੀ ਆ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੈਂ ਖਿਮਾ ਦੀ ਜੱਜ ਕੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭੈਣ ਜੀ ਤੁਹਾਡਾ ਆਉਣ ਦਾ।
ਤੇ ਬੀਬੀਆਂ ਦਾ ਖਾਸ ਕਰਕੇ ਯੋਗਦਾਨ ਬਹੁਤ ਹੈ ਤੁਹਾਡਾ, ਤੇ ਅਸੀਂ ਚਾਹਾਂਗੇ ਕਿ ਬੀਬੀਆਂ ਹੋਰ ਵੀ ਸਫਲ ਹੋਣ। ਹੁਣ ਸਾਡੇ ਵੀਰ ਜਸਪੀਰ ਸਿੰਘ ਜੀ ਨਿਊਯਾਰਕ ਤੋਂ, ਜੋ ਕਿ ਸਿੱਖ ਯੂਥ ਆਫ ਅਮਰੀਕਾ ਦੇ ਪ੍ਰਧਾਨ ਵੀ ਨੇ, ਉਹ ਸੰਗਤਾਂ ਨੂੰ ਸੰਬੋਧਨ ਕਰਨਗੇ। ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਸਾਰੇ ਸਿੰਘ ਇੱਥੇ ਇਕੱਠੇ ਹੋਏ ਆ, ਇਹਨਾਂ ਵਿੱਚ ਹਜ਼ਾਰਾਂ ਬਲਬਲੇ ਜਿਹੜੇ ਨੇ ਸਾਡੇ ਮਨਾਂ ਵਿੱਚ ਪ੍ਰਵੇਲ ਕਰ ਰਹੇ ਨੇ, ਭੱਜੇ ਫਿਰਦੇ ਨੇ। ਪਰ ਇੱਕ ਉੱਚ ਬਲਬਲਾ ਜਿਹੜਾ ਉਹ ਇਹ ਹੈ ਕਿ ਇਹ ਜਿੱਥੇ ਵੀ ਇਹ ਤਿਰੰਗਾ ਝੰਡਾ ਸਾਨੂੰ ਦਿਸਦਾ, ਇਹ ਸਾਡੇ ਮਨਾਂ ਨੂੰ ਬਹੁਤ ਅੱਗ ਲਾਉਂਦਾ ਤੇ ਉਹਦੇ ਵਾਸਤੇ ਸਾਨੂੰ ਜਿਹੜੀ ਸਾਡੇ ਗੁਰੂ ਸਾਹਿਬ ਨੇ ਤਿਆਰੀ ਕਰਾਈ ਹੈ, ਉਹ ਸਾਡੇ ਆਹ ਪਰਚਮ ਨੇ। ਸੋ ਅਸੀਂ ਇਸ ਗੱਲੋਂ ਬੜੇ ਆਪਣੇ ਆਪ ਨੂੰ ਬੜੇ ਭਾਗੀ ਵੀ ਸਮਝਦੇ ਹਾਂ ਕਿ ਇਹ ਲੜਾਈ ਲੜਦੇ ਹੋਏ ਪਿਛਲੇ 30 ਸਾਲਾਂ ਤੋਂ ਅਸੀਂ ਇਸ ਤਿਰੰਗੇ ਦੀ ਜਿੱਥੇ ਵੀ ਹੈਗਾ ਵੇਖਦੇ ਹਾਂ ਹੀ ਇਹਦੀ ਵਿਰੋਧਤਾ ਇਹਨਾਂ ਝੰਡਿਆਂ ਨਾਲ ਹੀ ਕਰਦੇ ਹਾਂ। ਸੋ ਇੱਕ ਬੇਨਤੀ ਤਾਂ ਇਹ ਆ ਵੀ ਜਿਹੜੇ ਨੌਜਵਾਨ ਵੀਰ ਆਏ ਨੇ ਵੀਰੋ, ਇਹ ਜਿਹੜੇ ਝੰਡੇ ਤੁਹਾਡੇ ਮੋਢਿਆਂ ਤੇ ਬਹੁਤ ਸੋਭਦੇ ਨੇ, ਇਹ ਇਦਾਂ ਹੀ ਸੋਭਦੇ ਰਹਿਣੇ ਚਾਹੀਦੇ ਆ। ਤੇ ਗੁਰੂ ਸਾਹਿਬ ਵੱਲੋਂ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹ ਵੀ ਇਹੀ ਹੈ। ਗੁਰੂ ਸਾਹਿਬ ਨੇ ਸਾਨੂੰ ਸਿੱਖ ਨਿਆਂਕਾਰੀ ਮਨੁੱਖ ਦੇ ਰੂਪ ਵਿੱਚ ਪੈਦਾ ਕੀਤਾ, ਤੇ ਜੇ ਅਸੀਂ ਆਪਦੇ ਨਾਲ ਨਾ ਨਿਆਂ ਲੈ ਸਕੇ ਤਾਂ ਫਿਰ ਅਸੀਂ ਆਪਦੇ ਜ਼ਿੰਮੇਵਾਰੀ ਤੋਂ ਭਗੌੜੇ ਹੋਵਾਂਗੇ। ਸਿੱਖ ਦਾ ਜਿਹੜਾ ਜੀਵਨ ਆ ਉਹ ਜਾਂ ਜਿਹਨੂੰ ਇੱਕ ਵੱਡੇ ਰੂਪ 'ਚ ਕਿਹਾ ਜਾਂਦਾ ਜਾਂ ਬਾਗੀ ਹੈ ਜਾਂ ਬਾਦਸ਼ਾਹ, ਜਿਹੜੀ ਉਹਦੀ ਐਕਸਪਲੇਨੇਸ਼ਨ ਹੈ ਉਹ ਇਹ ਹੈ, ਜਾਂ ਸਿੱਖ ਜੱਦੋਜਹਿਦ 'ਚ ਹੈ ਜਾਂ ਉਹ ਫਿਰ ਪ੍ਰਾਪਤੀ ਦੇ ਮੁੱਢ ਤੇ ਬੈਠਾ ਹੈ। ਸੋ ਅੱਜ ਅਸੀਂ ਜੋ ਜੱਦੋਜਹਿਦ ਦਾ ਰੂਪ ਦੇਖ ਰਹੇ ਹਾਂ, ਉਹ ਲੜਾਈ ਸਾਡੀ ਉਸ ਮੁਲਕ ਨਾਲ ਆ ਜਿਹਨੇ ਸਾਡੇ ਨਾਲ ਹਰ ਛਲ ਕਪਟ ਕਰਦਿਆਂ, ਸਾਡੇ ਤੇ ਹਰ ਜ਼ੁਲਮ ਕਰਦਿਆਂ ਸਾਨੂੰ ਆਪਣੇ ਵੱਲੋਂ ਗੁਰੂ ਸਾਜੀ ਕੌਮ ਨੂੰ ਮਿਟਾਉਣ ਦਾ ਯਤਨ ਕੀਤਾ, ਜਿਹਦੇ ਅਨੇਕਾਂ ਰੂਪ ਨੇ। ਬਹੁਤ ਵੱਡੀ ਇੱਕ ਲੰਮੀ ਚੌੜੀ ਵਿਆਖਿਆ ਹੈ, ਪਰ ਇਹ ਕੌਮ ਗੁਰੂ ਪਾਤਸ਼ਾਹ ਦੀ ਸਾਜੀ ਹੋਈ ਕੌਮ, ਇਹ ਇਸ ਬ੍ਰਾਹਮਣੀਕਲੀ ਸਿਸਟਮ ਦੇ ਅਗੇਂਸਟ ਖੜਨ ਵਾਲੀ ਕੌਮ, ਜ਼ੁਲਮ ਜ਼ਬਰ ਦੇ ਵਿਰੁੱਧ ਖੜਨ ਵਾਲੀ ਕੌਮ, ਤੜਨ ਵਾਲੀ ਕੌਮ। ਇਹਦੇ ਸੀਨੇ ਮਹਾਰਾਜ ਨੇ ਬਹੁਤ ਜ਼ੋਰਾਵਰ ਬਣਾਏ ਨੇ, ਤੇ ਇਹ ਸੀਨੇ ਸਦਾ ਜ਼ੁਲਮ ਦੇ ਵਿਰੁੱਧ, ਇਸ ਬ੍ਰਾਹਮਣੀਕਲੀ ਸਿਸਟਮ ਦੇ ਵਿਰੁੱਧ ਜੂਝਦੇ ਰਹਿਣਗੇ, ਭਾਵੇਂ ਸ਼ਹਾਦਤਾਂ ਪਾਉਣੀਆਂ ਪੈਣ, ਭਾਵੇਂ ਉਹ ਸਾਨੂੰ ਬਾਹਰ ਆ ਕੇ ਮਾਰਨ ਦੇ ਯਤਨ ਕਰਨ। ਪਰ ਇਹ ਸੀਨੇ ਨੇ ਜਿਹੜੇ ਇਹ ਹੋਰ ਰੂਪ ਵਿੱਚ ਦੂਣੇ ਚੌੜੇ ਸਵਾਏ ਹੋ ਕੇ ਇਸ ਜ਼ੁਲਮ ਦਾ ਟਾਕਰਾ ਕਰਦੇ ਰਹਿਣਗੇ। ਕਿਉਂਕਿ ਇੱਕ ਗੱਲ ਸਾਨੂੰ ਗੁਰੂ ਪਾਤਸ਼ਾਹ ਨੇ ਬੜੀ ਜਿਹੜੀ ਸੁਦ੍ਰਿੜਤਾ ਨਾਲ ਸਾਨੂੰ ਸਾਡੇ ਮਨਾਂ 'ਚ ਪਾਈ ਆ ਕਿ ਸਾਨੂੰ ਲੜਨਾ ਬਹੁਤ ਵਧੀਆ ਸਿਖਾਇਆ, ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਡੇ ਨਾਲ ਲੜਾਈ ਵਿੱਚ ਕਿਤੇ ਨਹੀਂ ਖੜ ਸਕੋਗੇ। ਇਹ ਖਾਲਸਾ ਗੁਰੂ ਸਾਹਿਬ ਨੇ 1.25 ਲੱਖ ਨਾਲ ਲੜਾਉਣ ਦੇ ਕਾਬਲ ਬਣਾਇਆ ਹੋਇਆ। ਇਸ ਵਿੱਚ ਜੋ ਸਪਿਰਿਟ ਹੈ, ਜੰਗੀ ਸਪਿਰਿਟ ਹੈ, ਹੱਕ ਸੱਚ ਲੈਣ ਦੀ ਸਪਿਰਿਟ ਹੈ, ਉਹ ਕਦੇ ਮਾਰੀ ਨਹੀਂ ਜਾ ਸਕੇਗੀ। ਅੱਜ ਜੋ ਰੂਪ ਹੈ ਸਾਡੀ ਲੜਾਈ ਦਾ, ਉਹਦੀ ਪ੍ਰਾਪਤੀ ਸਰਬੱਤ ਦੇ ਭਲੇ ਤੋਂ ਸ਼ੁਰੂ ਹੋ ਕੇ ਅੱਜ ਦੇ ਰੂਪ ਖਾਲਿਸਤਾਨ ਦੀ ਪ੍ਰਾਪਤੀ ਦੇ ਰੂਪ ਵਿੱਚ ਸਾਡੇ ਸਾਹਮਣੇ ਹੈ। ਸੋ ਅਸੀਂ ਗਾਹੇ ਬਗਾਏ ਜਦੋਂ ਵੀ ਸਾਨੂੰ ਜੋਸ਼ ਪੈਂਦਾ, ਖਾਲਿਸਤਾਨ ਸਾਡੇ ਮੂੰਹ ਅਵੱਸ਼ ਨਿਕਲਣਾ ਚਾਹੀਦਾ। ਇਹ ਨਾਰਾ ਸਦਾ ਬੁਲੰਦ ਰਹੇ। ਇਹ ਪ੍ਰਾਪਤੀ ਸਾਡੇ ਸਮਿਆਂ ਦੀ ਵੱਡੀ ਪ੍ਰਾਪਤੀ ਹੈ ਕਿ ਅਸੀਂ ਇਸ ਲੜਾਈ ਨੂੰ ਜਾਰੀ ਰੱਖ ਰਹੇ ਹਾਂ। ਇਹ ਲੜਾਈ ਇਸ ਪ੍ਰਾਪਤੀ ਦੀ ਬੁਲੰਦੀ ਤੱਕ ਜਾਰੀ ਰਹੇਗੀ। ਇਹ ਸਾਡਾ ਵਿਸ਼ਵਾਸ ਹੈ, ਇਹ ਸਾਡਾ ਸਿਦਕ ਹੈ, ਇਹ ਸਿੱਖੀ ਦ੍ਰਿੜਤਾ ਤੇ ਗੁਰੂ ਸਾਹਿਬ ਦੇ ਭਰੋਸੇ ਦਾ ਇੱਕ ਬੇਮਿਸਾਲ ਮਿਲਣ ਹੈ। ਅਸੀਂ ਆਸ ਕਰਦੇ ਹਾਂ ਕਿ ਮਹਾਰਾਜ ਸਾਡੇ ਤੋਂ ਸੇਵਾ ਲੈ ਕੇ ਇਸ ਲੜਾਈ ਵਿੱਚ ਸਾਨੂੰ ਹਮੇਸ਼ਾ ਸ਼ਾਮਲ ਕਰਨ ਦਾ ਵਡਭਾਗੀ ਸਮਾਂ ਬਖਸ਼ਦਾ ਰਹੇ। ਸੋ ਗੁਰੂ ਪਿਆਰਿਓ, ਇਸ ਲੜਾਈ ਦਾ ਜੋ ਮੂਲ ਆਧਾਰ ਹੈ ਉਹ ਨਿਆਂ ਦੀ ਪ੍ਰਾਪਤੀ ਹੈ, ਅਨਿਆਂ ਵਿਰੁੱਧ ਲੜਾਈ ਹੈ, ਜੋ ਗੁਰੂ ਵੱਲੋਂ ਬਖਸ਼ੀ ਸਾਡੇ ਤੇ ਬਹੁਤ ਵੱਡੀ ਨਾਜ਼ਲ ਕੀਤੀ ਹੋਈ ਇੱਕ ਜ਼ਿੰਮੇਵਾਰੀ ਹੈ। ਇਸ ਜ਼ਿੰਮੇਵਾਰੀ ਨੂੰ ਅਸੀਂ ਸਦਾ ਨਿਭਾਉਣਾ ਹੈ, ਚਾਹੇ ਸਾਡਾ ਤਨ ਮਨ ਧਨ ਜੋ ਮਰਜ਼ੀ ਲੱਗ ਜਾਵੇ। ਜਿਸ ਤਰ੍ਹਾਂ ਸਾਡੇ ਪੁਰਖਿਆਂ ਨੇ ਇਸ ਲੜਾਈ ਨੂੰ ਜਾਰੀ ਰੱਖਿਆ, ਉਸੇ ਤਰ੍ਹਾਂ ਆਪਾਂ ਵੀ ਇਸ ਲੜਾਈ ਨੂੰ ਜਾਰੀ ਰੱਖਦੇ ਹੋਏ ਆਪਣੇ ਗੁਰੂ ਵੱਲੋਂ ਬਖਸ਼ੇ ਹੋਏ ਆਦੇਸ਼ਾਂ ਨੂੰ ਪ੍ਰਾਪਤੀ ਤੱਕ ਜੂਝਦੇ ਹੋਏ ਆਪਣਾ ਜੀਵਨ ਮੁਕੰਮਲ ਕਰਨਾ ਹੈ। ਸੋ ਕਿਸੇ ਵੀ ਭੁੱਲ ਚੁੱਕ ਦੀ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ
ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਵਿੱਚ ਸਾਡੇ ਸਤਿਕਾਰਯੋਗ ਭਾਈ ਹਿੰਮਤ ਸਿੰਘ ਜੀ, ਵੀਰ ਹਿੰਮਤ ਸਿੰਘ ਜੀ ਇੱਧਰ ਆ ਜੀ ਕੋਆਰਡੀਨੇਸ਼ਨ ਕਮੇਟੀ ਤੋਂ ਜੋ ਸਤਿਕਾਰਯੋਗ ਹਨ ਉਹ ਪਹੁੰਚ ਚੁੱਕੇ ਹਨ। ਕਿਸੇ ਕਾਰਨ ਉਹ ਥੋੜੇ ਜਿਹੇ ਲੇਟ ਹੋ ਗਏ ਹਨ। ਦੇਰ ਆਏ ਦਰੁਸਤ ਹੈ ਦਰੁਸਤ ਹੈ ਜੀ। ਤੇ ਮੈਂ ਬੇਨਤੀ ਕਰਨਾ ਕਿ ਉਹ ਆਉਣ ਤੇ ਸੰਗਤਾਂ ਨੂੰ ਸੰਬੋਧਨ ਕਰਨ ਤੇ ਨਾਲ ਹੀ ਆਪਣੇ ਦਿਲਾਂ ਦੇ ਵਲਵਲੇ ਹਨ ਜੋ ਉਹਨਾਂ ਨੂੰ ਵੀ ਕਰਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਹਾ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਦੇਖ ਦੇਖ ਪੰਥ ਕੀ जीत, पंथ की चूल ते निशान रहे, पंथ महाराज के, चूल ते निशान रहे। पंथ महाराज के। इंडिया आउट, खालिस्तान, इंडिया आउट, खालिस्तान, इंडिया आउट। खालिस्तान, What we want, खालिस्तान, what we want, खालिस्तान। Indian democracy, Shame, shame, Indian democracy, shame, shame, Indian democracy, shame, shame। India out, खालिस्तान, India out। खालिस्तान, अकाल तख्त तो आई आवाज, खालिस्तान, खालिस्तान, अकाल तख्त तो आई आवाज। खालिस्तान, खालिस्तान, तिहाड़ जेल चो आई आवाज, खालिस्तान, खालिस्तान, बुढ़ान जेल चो आई आवाज, खालिस्तान, खालिस्तान, बुढ़ान जेल चो आई आवाज। खालिस्तान, खालिस्तान। पिंडरा वाले सत सिपाही, जिन्ना सुती कौम जगाई, पिंडरा वाले सत सिपाही, जिन्ना सुती कौम जगाई, पिंडरा वाले सत सिपाही। जिन्ना सुती कौम जगाई। ਸਿੰਘੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। what we want, ਖਾਲਿਸਤਾਨ, what we want, ਖਾਲਿਸਤਾਨ, ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ। ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਰੀ ਆਪਣੇ ਸਿੰਘਾਂ ਪਾਸੋਂ ਸੰਗਤਾਂ ਪਾਸੋਂ ਮਾਫੀ ਮੰਗਦਾ। ਸਾਡੀ ਆਪਣੀ ਗੱਡੀ ਰਸਤੇ 'ਚ ਖਰਾਬ ਹੋ ਗਈ ਸੀ ਭਾਈ ਬਲਜਿੰਦਰ ਸਿੰਘ ਉਹਨਾਂ ਦੀ, ਤਾਂ ਇਸ ਕਰਕੇ ਲੇਟ ਆਏ ਆ। ਸੋ ਆ ਇੱਕ ਆਪਣੇ ਪਾਸ ਜੋ ਭਾਰਤੀ ਟੈਰਰਿਸਟ ਅੱਤਵਾਦੀ ਉਹਦੀ ਆ ਪਿਕਚਰ ਆ ਨਰਿੰਦਰ ਮੋਦੀ ਦੀ, ਗਲ ਦੇ ਵਿੱਚ ਛਿੱਤਰਾਂ ਦੇ ਹਾਰ ਪਾਏ ਆ। ਇਹ ਯਾਤਰਾ ਤੁਹਾਡੀ ਤਦੇ ਸਫਲ ਹੋਣੀ ਆ। ਪੰਜ ਪੰਜ ਇਹਦੇ ਛਿੱਤਰ ਲਾ ਕੇ ਜਾਣੀ ਆ ਆਪਾਂ ਨੇ ਸਾਰਿਆਂ ਨੇ। ਜਿਹਨੇ ਹਜ਼ਾਰਾਂ ਦੁਕਾਨਾਂ ਸਾੜ ਕੇ ਭੰਨ ਕੇ ਬਾਬਰੀ ਮਸਜਿਦ ਢਾਹ ਕੇ ਭਾਰਤ ਵਿੱਚ ਜੋ ਜਦੋਂ ਦਾ ਇਹ ਆਇਆ ਉਹ ਤੋਂ ਪਹਿਲਿਆਂ ਨੇ ਜਿਹੜੇ ਆਏ ਆ ਭਾਰਤੀ ਹਕੂਮਤ ਦੇ ਜਿਹੜੇ ਪ੍ਰਾਈਮ ਮਿਨਿਸਟਰ, ਉਹ ਕੋਈ ਵੀ ਹੋਵੇ, ਨਰਿੰਦਰ ਮੋਦੀ ਤੱਕ ਜੋ ਵਿਸ਼ਵਾਸਘਾਤ ਪੰਜਾਬ ਦੇ ਨਾਲ ਧੱਕੇਸ਼ਾਹੀਆਂ ਦਾ ਦੌਰ ਚੱਲਿਆ, ਅੱਜ ਉਹਨਾਂ ਧੱਕੇਸ਼ਾਹੀਆਂ ਦੇ ਖਿਲਾਫ, ਇਸ ਭਾਰਤੀ ਹਕੂਮਤ ਦੇ ਖਿਲਾਫ ਜੋ ਇਹ 26 ਜਨਵਰੀ ਦਾ ਦਿਨ ਸੈਲੀਬ੍ਰੇਸ਼ਨ ਕਰਦੇ ਆ, ਵਿਸ਼ਵਾਸਘਾਤ ਸਿੱਖਾਂ ਦੇ ਨਾਲ ਧੋਖਾ ਜਿਹੜਾ ਹੋਇਆ ਆ, ਅੱਜ ਅਸੀਂ ਇਸ ਭਾਰਤੀ ਹਕੂਮਤ ਨੂੰ ਦੱਸਦੇ ਦੁਨੀਆ ਭਰ ਦੀਆਂ ਏਜੰਸੀਆਂ ਦੇ ਅੱਗੇ ਅੱਜ ਸਿੱਖਾਂ ਦੇ ਜ਼ੋਰਦਾਰ ਵੱਡੇ ਪ੍ਰੋਟੈਸਟ ਹੋ ਰਹੇ ਆ ਥਾਂ ਪਰ ਥਾਂ। ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਆਪਾਂ ਜੁੜੇ ਆ। ਇਸ ਏਜੰਸੀ ਨੂੰ ਅਸੀਂ ਦੂਜੇ ਅੱਖਰਾਂ ਦੇ ਵਿੱਚ ਟੈਰਰ ਹਾਊਸ, ਇਹ ਬੁੱਚੜਖਾਨਾ ਜਿੱਥੋਂ ਸਿੱਖਾਂ ਦੇ ਸਿੱਖ ਨੌਜਵਾਨਾਂ ਦੀਆਂ, ਸਿੱਖ ਐਕਟੀਵਿਸਟ ਦੀਆਂ ਜਿਹੜੀਆਂ ਪੁਸ਼ਤ ਬਣਾਈਆਂ ਹੁੰਦੀਆਂ, ਕਿਲਿੰਗ ਦੇ ਆਰਡਰ ਜਾਰੀ ਹੁੰਦੇ ਆ। ਜਿਵੇਂ ਪ੍ਰਾਤਨ ਮੁਗਲਿਆ ਸੰਤਨਤ ਦੇ ਵੇਲੇ ਸਿੰਘਾਂ ਦੇ ਸਿਰਾਂ ਦੇ ਮੁੱਲ ਰੱਖੇ ਜਾਂਦੇ ਸੀ, ਇਹ ਬੁੱਚੜਖਾਨਿਆਂ ਦੇ ਵਿੱਚੋਂ ਟੈਰਰ ਹਾਊਸ, ਜਿਹੜਾ ਸਾਹਮਣੇ ਟੈਰਰ ਹਾਊਸ ਆ ਭਾਰਤੀ ਏਜੰਸੀ, ਜਿੱਥੋਂ ਸਾਡੇ ਸਿੱਖ ਨੌਜਵਾਨ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵਾੜ ਔਰ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖੰਡਾ, ਕੈਨੇਡਾ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਹੋਣੀ, ਜਾਂ ਹੁਣ ਅਮਰੀਕਾ ਦੇ ਵਿੱਚ ਜਿਹੜੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਭਾਈ ਗੁਰਪਤਵੰਤ ਸਿੰਘ ਪੰਨੂ ਦੀ ਕਿਲਿੰਗ ਦਾ ਜਿਹੜਾ ਸਾਹਮਣੇ ਆਇਆ, ਹੋਰ ਕਿੰਨੇ ਨਿਸ਼ਾਨੇ ਸੀ ਇਹਨਾਂ ਦਾ। ਜਿਹੜਾ ਜੇਮਸ ਬੌਂਡ, ਨਿਖਿਲ ਗੁਪਤਾ, ਉਹ ਹੁਣ ਸਾਹਮਣੇ ਆ ਗਿਆ ਆ। ਜਾਂ ਜਿਹੜਾ CC1 ਡਿਪਲੋਮੈਂਟ ਜਿਹੜੇ ਇਹਨਾਂ ਏਜੰਸੀਆਂ ਦੇ ਵਿੱਚ ਬੈਠੇ, ਹੋਰ ਪਤਾ ਨਹੀਂ CC2, CC3,
CC4 ਪਤਾ ਨਹੀਂ ਕਿੰਨੇ ਕੁ ਬੈਠੇ ਆ। ਅੱਜ ਇਸ ਭਾਰਤੀ ਹਕੂਮਤ ਇਸ ਏਜੰਸੀ ਨੂੰ, ਜਿਨ੍ਹਾਂ ਬੰਦਿਆਂ ਨੂੰ ਅਸੀਂ ਨਿਊਯਾਰਕ ਦੀ ਧਰਤੀ ਗੁਰਦੁਆਰਿਆਂ ਦੇ ਵਿੱਚੋਂ ਭਜਾਇਆ ਖਦੇੜਿਆ, ਉੱਥੋਂ ਇਹ ਸਿੱਖਾਂ ਦੇ ਸਵਾਲਾਂ ਦੇ ਉੱਤਰ ਦੇਣ ਤੋਂ ਭੱਜੇ। ਅੱਜ ਇਹ ਅੰਦਰੋਂ ਬੈਠ ਕੇ ਮੂਵੀਆਂ ਬਣਾਉਂਦੇ ਆ, ਇਹਨਾਂ ਦੀਆਂ ਵੀ ਬਣਾਓ। ਇਹ ਅੱਤਵਾਦੀ ਜੋ ਸਿੱਖ ਨੌਜਵਾਨਾਂ ਨੂੰ ਜਿਹੜੇ ਆ ਜਿਨ੍ਹਾਂ ਦੀ ਪੁਸ਼ਤ ਬਣਾਈ ਕਰਦੇ ਆ, ਤੁਹਾਨੂੰ ਇਸ ਸਟੇਟ ਦੀ ਜਿਹੜੀ ਏਜੰਸੀਆਂ ਆ FBI, ਉਹਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਸੋਸ਼ਲ ਮੀਡੀਆ ਤੇ। ਤੁਹਾਨੂੰ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਏਜੰਸੀਆਂ ਦੇ ਏਜੰਟ ਤੁਹਾਡੀ ਕਮਿਊਨਿਟੀ ਦੇ ਵਿੱਚ ਤੁਹਾਡਾ ਪਿੱਛਾ ਕਰਦੇ ਆ, ਤੁਹਾਨੂੰ ਤੰਗ ਪਰੇਸ਼ਾਨ ਕਰਦੇ ਆ। ਉਹਨਾਂ ਦੀ ਇਤਲਾਹ ਜਿਹੜੀ FBI ਨੂੰ ਦਿਓ। ਇਹ ਹੁਣ ਸਾਡੇ ਮੂਹਰੇ ਨਥਿੰਗ ਆ, ਜ਼ੀਰੋ ਆ ਲੋਕ। ਕੌਮੀ ਘਰ ਖਾਲਿਸਤਾਨ ਦੀ ਲੜਾਈ ਦੁਨੀਆ ਭਰ ਦੇ ਵਿੱਚ ਰੈਫਰੈਂਡਮ ਚੱਲ ਰਿਹਾ ਆ। ਹੁਣ ਆਉਣ ਵਾਲੀ 28 ਤਰੀਕ ਨੂੰ ਕੈਲੀਫੋਰਨੀਆ ਦੀ ਧਰਤੀ ਸੈਨ ਫ੍ਰਾਂਸਿਸਕੋ ਦੇ ਵਿੱਚ ਰੈਫਰੈਂਡਮ ਹੋਣ ਜਾ ਰਿਹਾ। ਦੁਨੀਆ ਭਰ ਤੋਂ ਨੌਜਵਾਨ ਸੰਗਤਾਂ ਜਿਹੜੀਆਂ ਕੈਲੀਫੋਰਨੀਆ ਸਟੇਟ 'ਚ ਪਹੁੰਚ ਰਹੀਆਂ। ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਸਾਡਾ ਆਜ਼ਾਦ ਹੋ ਕੇ ਰਹਿਣਾ ਆ। ਸਾਡੇ ਨੌਜਵਾਨ ਜਾਗ ਚੁੱਕੇ ਆ। ਐਸੇ ਤਰ੍ਹਾਂ ਦੇ ਵੱਡੇ ਪ੍ਰੋਟੈਸਟ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਲੀਕਦੇ ਰਵਾਂਗੇ। ਸਾਨੂੰ ਘਬਰਾਉਣ ਦੀ ਲੋੜ ਨਹੀਂ। ਇਹਨਾਂ ਬੁੱਚੜਖਾਨਿਆਂ ਦੇ ਵਿੱਚ ਜਿਹੜੇ ਬੁੱਚੜ ਬੈਠੇ ਆ, ਬੁੱਚੜ, ਉਹਨਾਂ ਦੇ ਜਿਹੜੇ ਏਜੰਟ ਆ ਗੁਰਦੁਆਰਿਆਂ ਦੇ ਵਿੱਚ ਜਿਹੜੇ ਇਹਨਾਂ ਨੂੰ ਸੱਦਦੇ ਆ, ਉਹਨਾਂ ਨੂੰ ਵੀ ਨੰਗਾ ਕਰਾਂਗੇ। FBI ਨੇ ਦੱਸਿਆ ਆ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਨੂੰ ਵੀ ਟੰਗਾਂਗੇ। ਜਿਹੜੇ ਸਿੱਖ ਨੌਜਵਾਨਾਂ ਨੂੰ ਧਮਕਾਉਂਦੇ ਆ, ਉਹਨਾਂ ਨੂੰ ਮਾਰਨ ਦੀਆਂ ਸਾਜ਼ਿਸ਼ਾਂ ਰਚਦੇ ਆ। ਹੁਣ ਇਹ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਆ। ਦੁਨੀਆ ਦੀਆਂ ਕੁੱਲ ਵੱਡੀਆਂ ਕੰਟਰੀਆਂ ਜਿਹੜੀਆਂ ਤੁਹਾਡੇ ਹੱਕ ਦੇ ਵਿੱਚ 5 ਆਈ ਖਲੋ ਗਈਆਂ ਆ। ਕੈਨੇਡਾ ਤੋਂ ਪਾਰਲੀਮੈਂਟ ਦੇ ਵਿੱਚ ਜਸਟਿਨ ਟਰੂਡੋ ਨੇ ਸਪੀਚ ਦੇ ਕੇ ਤੁਹਾਡੇ ਹੱਕ ਦੇ ਵਿੱਚ ਭਾਰਤੀ ਹਕੂਮਤ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਆ ਕਿ ਤੁਸੀਂ ਸਾਡੇ ਸਿਟੀਜ਼ਨ ਦੀ ਜਿਹੜੀ ਸਾਡੀ ਧਰਤੀ ਦੇ ਉੱਤੇ ਉਹਨੂੰ ਮਾਰਿਆ ਤੇ ਸਾਡੇ ਕੋਲ ਪੁਖਤਾ ਸਬੂਤ ਆ। ਤੇ ਇਸੇ ਤਰ੍ਹਾਂ ਅਮਰੀਕਾ ਤੋਂ ਇਹ ਚੀਜ਼ਾਂ ਜਾਰੀ ਹੋਈਆਂ ਆ। ਕੇਸ ਜਿਹੜਾ ਚੱਲ ਰਿਹਾ ਆ ਕਿ ਨਿਖਿਲ ਗੁਪਤਾ ਜਾਂ ਹੋਰ ਦੂਜੇ ਤੀਜੇ ਕੰਟਰੀਆਂ ਦੇ ਵਿੱਚ ਏਜੰਟ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਨੰਗੇ ਹੋਣਗੇ। ਮੈਂ ਕਹਿੰਦਾ ਵੀ ਤੁਸੀਂ ਜਿੰਨੇ ਆਏ ਆ, ਐਸ ਬੁੱਚੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਅੱਤਵਾਦੀ, ਜਿਹਨੇ ਅੱਤ ਫੈਲਾਈ ਹੋਈ ਆ, ਅੱਤਵਾਦੀ ਇਹ ਸਿੱਖਾਂ ਦੇ ਨੌਜਵਾਨਾਂ ਨੂੰ ਗਰਦਾਰਦੇ ਸੀ। ਇਹ ਅੱਤਵਾਦੀ ਖੁਦ ਆ। ਅੱਤਵਾਦੀ ਇਸ ਟੈਰਰ ਹਾਊਸ ਦੇ ਵਿੱਚ ਬੈਠੇ ਆ। ਇਹ ਅੱਤਵਾਦੀ ਇਹਨਾਂ ਦਾ ਵੱਡਾ ਸਰਵਰਾ, ਉਹ ਸਾਡੀ ਗ੍ਰਿਫਤ ਦੇ ਵਿੱਚ ਆ। 5-5 ਛੱਤਰ ਮਾਰੋ ਨੌਜਵਾਨੋ, ਇਹਦੇ 5-5 ਛੱਤਰ ਲਾ ਕੇ ਆ ਛੱਤਰ ਵੱਜਦੇ ਦੇਖੋ ਤੁਹਾਡੇ ਜੇਮਸ ਬੌਂਡ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਵਾਂਗੇ ਖਾਲਿਸਤਾਨ, ਪੜ ਕੇ ਰਵੇਗਾ ਖਾਲਿਸਤਾਨ, ਪੜ ਕੇ ਰਵੇਗਾ ਖਾਲਿਸਤਾਨ। ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ, ਖਾਲਿਸਤਾਨ, ਇੰਡੀਆ ਆਊਟ, ਖਾਲਿਸਤਾਨ। ਇੰਡੀਅਨ ਡੈਮੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, ਇੰਡੀਅਨ ਠਗੋਕ੍ਰੇਸੀ, Indian democracy, Indian democracy. What we want, Palestine. What we want, Palestine. What we want, Palestine. Hitler Modi, shame, shame. Hitler Modi, shame, shame. Killer Modi, shame, shame. Rapist Modi, shame, shame. Rapist Modi, shame, shame. Killer Modi, shame, shame. Butcher Modi, shame, shame. Hitler Modi, shame, shame. Nazi Modi, shame, shame. India out, Palestine. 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 What we want, Palestine. What we want, Palestine. What we want, Palestine. ਲੈ ਕਰਵਾਂਗੇ Palestine, ਲੈ ਕਰਵਾਂਗੇ Palestine. ਸ਼ਹੀਦਾਂ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਸਿੰਘਾਂ ਤੁਹਾਡੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਪਿੰਡਰਾਂ ਵਾਲੇ
संत सिपाही जिन्ना सुती कौम जगाई पिंडरा वाले संत सिपाही जिन्ना सुती कौम जगाई पिंडरा वाले संत सिपाही जिन्ना सुती कौम जगाई ਸਿੰਘੋ ਤੁਹਾਡੀ ਸੋਚ ਤੇ पहरा देंगे ठोक के ਸਿੰਘੋ ਤੁਹਾਡੀ ਸੋਚ ਤੇ पहरा देंगे ठोक के ਸ਼ਹੀਦੋ ਤੁਹਾਡੀ ਸੋਚ ਤੇ पहरा देंगे ठोक के ਨਿਜਰਾ ਤੇਰੇ ਕਾਤਲ ਕੌਣ हिंदुस्तान हिंदुस्तान ਨਿਜਰਾ ਤੇਰੇ ਕਾਤਲ ਕੌਣ हिंदुस्तान हिंदुस्तान ਓ ਖੰਡਿਆ ਤੇਰੇ ਕਾਤਲ ਕੌਣ हिंदुस्तान हिंदुस्तान ਭਾਈ ਪਰਮਜੀਤ ਸਿੰਘ ਪੰਜਵੜ ਤੇਰੇ ਕਾਤਲ ਕੌਣ हिंदुस्तान हिंदुस्तान ਓ ਨਿਜਰਾ ਤੇਰੇ ਕਾਤਲ ਕੌਣ हिंदुस्तान हिंदुस्तान ਓ ਨਿਜਰਾ ਤੇਰੇ ਕਾਤਲ ਕੌਣ हिंदुस्तान हिंदुस्तान ਓ ਨਿਜਰਾ ਤੇਰੇ ਕਾਤਲ ਕੌਣ हिंदुस्तान हिंदुस्तान What do we want? खालिस्तान What do we want? खालिस्तान India out! खालिस्तान India out! खालिस्तान India out! खालिस्तान बन के रहेगा खालिस्तान लेके रवांगे खालिस्तान लेके रवांगे खालिस्तान What we want? खालिस्तान India out! खालिस्तान राज करेगा खालसा राज करेगा खालसा राज करेगा खालसा राज करेगा खालसा What we want? खालिस्तान ਮਨੂ ਸਾਡੀ ਦਾਤਰੀ ਅਸੀਂ ਮਨੂ ਦੇ ਸੋਏ ਜਿਉਂ-ਜਿਉਂ ਮਨੂ ਵੱਢਦਾ ਅਸੀਂ ਦੂਰ ਸਵਾਏ ਹੋਏ ਇਹ ਜਿੰਨੇ ਮਰਜੀ ਸਾਡੇ ਸਿੰਘਾਂ ਦੀਆਂ ਸਾਜ਼ਿਸ਼ਾਂ ਰਚ ਲੈਣ ਇਹ ਖਾਲਸਾ ਵੱਧਦਾ ਫੁੱਲਦਾ ਰਹੇਗਾ ਔਰ ਤੁਹਾਨੂੰ ਚੁਣੌਤੀਆਂ ਦਿੰਦਾ ਰਹੇਗਾ ਤੁਹਾਡਾ ਇੱਕ ਜੈਜੀ ਸਿੰਘ ਉਹਨੂੰ ਵੀ ਕਿਤੇ ਘੇਰਾਂਗੇ ਅੱਜ ਤੁਹਾਨੂੰ ਕਹਿ ਕੇ ਚੱਲੇ ਉਹਨੂੰ ਘੇਰਾਂਗੇ ਆ ਜਿਹੜਾ ਅੰਬੈਸਡਰ ਆਇਆ ਤੈਨੂੰ ਜਾਂਦੀ ਵਾਰਦਾ ਕੱਲ ਨੂੰ ਤੇਰੀ ਰਿਟਾਇਰ ਆ ਤੇਰੀਆਂ ਐਸੇ ਤਰ੍ਹਾਂ ਤੈਨੂੰ ਨਵਿਆਂ ਨੂੰ ਵੀ ਭਜਾਵਾਂਗੇ ਜਿਵੇਂ ਪੁਰਾਣਿਆਂ ਨੂੰ ਭਜਾਉਂਦੇ ਰਹੇ ਆ ਇਸ ਅਵੈਂਸੀ ਅੱਗੇ ਆ ਬੱਸਾਂ ਖੜੀਆਂ ਕਰਕੇ ਇਹਨਾਂ ਦੇ ਪਿੱਛੇ ਲੋਕ ਕੇ ਪਰਦਿਆਂ ਦੇ ਪਿੱਛੇ ਲੋਕ ਕੇ ਇਹ ਗੱਲ ਨਹੀਂ ਬਣਨੀ ਕੁੱਲ ਦੁਨੀਆ ਦੇ ਵਿੱਚ ਬੈਠੀ ਸਿੱਖ ਸੰਗਤ ਸਿੱਖ ਨੌਜਵਾਨ ਪੰਜਾਬ ਦਾ ਵਸਦਾ ਵਾਸ਼ਨੀਕ ਪੰਜਾਬੀ ਜਾਗ ਚੁੱਕਿਆ ਤੁਹਾਨੂੰ ਹਰ ਕੰਟਰੀ ਦੇ ਵਿੱਚ ਤੁਹਾਡੀ ਝੂਠੀ ਡੈਮੋਕ੍ਰੇਸੀ ਨੂੰ ਨੰਗਾ ਕਰਾਂਗੇ ਤੁਹਾਨੂੰ ਹਰ ਜਗ੍ਹਾ ਤੋਂ ਭਜਾਵਾਂਗੇ ਜਿੱਥੇ ਆੜ ਕੇ ਤੁਸੀਂ ਆਪਣਾ ਭਾਰਤੀ ਪਾਲਿਸੀਆਂ ਏਜੰਡਾ ਤੁਸੀਂ ਏਜੰਸੀਆਂ ਦਾ ਏਜੰਡਾ ਸਾਡੇ ਗੁਰਦੁਆਰਿਆਂ ਦੇ ਵਿੱਚ ਫੈਲਾਉਂਗੇ ਜਾਂ ਸਾਡੀਆਂ ਕਮਿਊਨਿਟੀ ਦੀਆਂ ਪਬਲਿਕ ਪਲੇਸਾਂ ਜਿੱਥੋਂ ਵੀ ਫੈਲਾਉਂਗੇ ਉੱਥੋਂ ਤੁਹਾਨੂੰ ਘੇਰਾਂਗੇ ਤੁਹਾਨੂੰ ਭਜਾਵਾਂਗੇ ਤੁਹਾਡੇ ਨਾਲ ਵਾਅਦਾ ਰਿਹਾ ਤੁਹਾਡੇ ਜਿੰਨੇ ਵੀ ਆਣਗੇ ਏਜੰਸੀਆਂ ਦੇ ਇਨਵੈਸਟਰ ਕੌਂਸੂਲੇਟ ਸਾਰਿਆਂ ਨੂੰ ਸਬਕ ਸਿਖਾਵਾਂਗੇ ਕਿ ਕਿਵੇਂ ਤੁਸੀਂ ਸਿੱਖ ਕੌਮ ਦੇ ਨਾਲ ਮੱਥਾ ਲਾਇਆ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਅੱਲਾਹ ਲਿੱਤਰ ਦੋ ਮਾਰੋ ਸਾਰੇ ਜਾਣੇ ਬੋਲੇ ਸੋਨਿਆ ਗੁਰੂ ਤੇਗ ਸਾਹਿਬ ਜੀ ਹੁਣ ਇਹ ਨਿਊਯਾਰਕ ਤੋਂ ਭਾਈ ਮਸੀ ਜੀ ਹੋਣੀ ਹੈ ਟੈਰਰਿਸਟ ਹੈ ਜੋ ਮੋਦੀ ਹੈ ਜੋ ਸਿੱਖਾਂ ਦਾ ਕਾਤਲ ਹੈ ਜਿਹਨੇ ਸਾਡੇ ਰੀਸੈਂਟਲੀ 4-5 ਸਿੰਘ ਸ਼ਹੀਦ ਕਰਾਏ ਹਨ ਉਹਦਾ ਚਿੱਤਰਾਂ ਦਾ ਹਾਰ ਵਾਲਾ ਉਹ ਤੋੜੋ ਨਾ ਹਲੇ ਤੋੜੋ ਨਾ ਹਲੇ ਸਾਰੇ ਸਿੰਘਾਂ ਨੂੰ ਬੇਨਤੀ ਹੈ ਕਿ ਇਸ ਦੇ 5-5 ਛਿੱਤਰ ਮਾਰੇ ਜਾਣ ਤਾਂ ਕਿ ਇਹ ਰਿਕਾਰਡ ਵਿੱਚ ਆਵੇ ਕਿ ਸਿੱਖ ਆਪਣਾ ਰਾਜ ਭਾਗ ਲੈਣ ਜਾਂਦੇ ਹਨ ਸਿੱਖ ਆਪਣਾ ਰਾਜ ਭਾਗ ਲੈਣਗੇ ਅਸੀਂ ਆਪਣਾ 3 ਛਿੱਤਰ ਤੋਂ ਵੀ ਜ਼ਿਆਦਾ ਨਹੀਂ ਛਿੱਤਰ ਤੋਂ ਵੀ ਉੱਪਰ ਨਹੀਂ ਸਮਝਦੇ ਤੋਂ ਆਓ ਸਾਰੇ ਇਕੱਠੇ ਹੋ ਕੇ ਇਹਨੂੰ ਛਿੱਤਰ ਮਾਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੋਈ ਐਕਸਟਰਾ ਛਿੱਤਰ ਨਹੀਂ ਹੈ ਕੋਈ ਐਕਸਟਰਾ ਛਿੱਤਰ ਨਹੀਂ ਐਕਸਟਰਾ ਛਿੱਤਰ ਆਪਣਾ ਆਪਣਾ ਲਾ ਕੇ ਮਾਰੋ ਸਗੋਂ ਪਤਾ ਲੱਗੇ ਉਹਨੂੰ ਬੂਟ ਲਾ ਕੇ ਮਾਰੋ ਸਗੋਂ ਆਪਣਾ ਆਪਣਾ ਦਿਖੋ ਇਹ ਹੱਥ 'ਚ ਰੁਕੋ ਬੂਟ ਮਾਰੋ ਇਹਦੇ ਇਹ ਮਾਰੋ ਇਹਦੇ ਮਾਰੋ ਜੀ ਸਾਰੇ ਹੀ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਜੋ ਐਕਸ਼ਨ ਹੋ ਰਿਹਾ ਹੈ ਇਹਨੂੰ ਚੱਲਦਾ ਰਹਿਣ ਦਿਓ ਤੇ ਨਾਲ ਹੀ ਆਪਣਾ ਨਾਰਿਆਂ ਦਾ ਜੋ ਹੈ 5-7 ਮਿੰਟ ਹੋ ਰਿਹਾ ਆਪਣੇ ਕੋਲ ਟਾਈਮ ਹੈ ਉਹ ਨਾਰੇ ਜਾਰੀ ਰੱਖੋ ਤੇ ਆਓ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਖਾਲਿਸਤਾਨ ਜਿੰਦਾਬਾਦ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਲੈ ਕੇ ਰਹਾਂਗੇ ਬਣ ਕੇ ਰਹੇਗਾ बन के रहेगा बन के रहेगा बन के रहेगा अकाल तख्त आई आवाज
तख्त तो आई आवाज, खालिस्तान खालिस्तान अकाल तख्त तो आई आवाज। खालिस्तान खालिस्तान What we want, खालिस्तान what we want, खालिस्तान लेके रहेंगे, खालिस्तान लेके रहेंगे, खालिस्तान लेके रहेंगे, खालिस्तान बन के रहेगा, खालिस्तान बन के रहेगा। खालिस्तान पिंडों वाले तेरी सोच पे, लहरा देंगे ठोक के, पिंडों वाले तेरी सोच पे, लहरा देंगे ठोक के। अकाल तख्त तो आई आवाज, खालिस्तान खालिस्तान अकाल तख्त तो आई आवाज। खालिस्तान खालिस्तान लेके रहेंगे, लेके रहेंगे, बन के रहेगा, खालिस्तान बन के रहेगा, खालिस्तान बन के रहेगा। खालिस्तान वाहिगुरू जी का खालसा, वाहिगुरू जी फतेह। ਹਾਂਜੀ ਮਸੀਹ ਚਾਹੁੰਦੇ ਬਣਾ ਲਓ ਤੁਸੀਂ ਇਹਨੂੰ ਬੈਨ ਕਰ ਦਿਓ ਮੈਸੇਜ ਨੂੰ। ਹਾਂਜੀ ਥੋੜਾ ਇੱਧਰ ਨੂੰ ਹੋ ਜਾਓ ਨਾ ਭਾਜੀ, ਫੋਟੋ ਤੇ ਆ ਜਾਓ ਤੁਹਾਡੀ ਸਾਰੀ। ਹਾਂਜੀ ਪਿੱਛੇ ਨੂੰ ਕਰ ਲਓ ਇੱਕ ਮਿੰਟ ਝੰਡੇ ਚੱਕ ਲਿਓ ਤਾਂ ਸਾਰੇ ਜਾਣੇ ਇੱਧਰ ਪਿੱਛੇ ਲਿਆਓ ਝੰਡੇ ਥੋੜੇ ਜਿਹੇ ਉਧਰ ਹੋ ਜਾਓ, ਇੱਧਰ ਮਿਡਲ ਦੇ ਪਿੱਛੇ ਲਿਆਓ। ਝੰਡੇ ਵਾਲੇ ਪਿੱਛੇ ਆ ਜਾਓ। ਇੱਕ ਨਾ ਜਿਹੜੇ ਬਣਾ ਸਕਦੇ ਨਾ ਫੁੱਲਾਂ ਦੇ ਮੁੰਡੇ ਕੋਈ ਬੈਰਨ ਕਰਨ ਵਾਲੀਆਂ ਕੋਈ ਕਰ ਦਿਓ, ਸਾਰਿਆਂ ਨੂੰ ਬੇਨਤੀ ਹੈ ਜਿਹਨੇ ਬਣਾ ਸਕਦੇ। ਹਾਂਜੀ ਬੋਲੇ ਸੋਨਿਹਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਭਰ ਦੇ ਵਿੱਚ ਵਸਦੇ ਸਿੱਖਾਂ ਅੱਗੇ ਅਪੀਲ ਬੇਨਤੀ ਆ, ਜਿਵੇਂ ਕਿ ਆਪ ਜੀ ਨੂੰ ਪਤਾ ਆ ਕੈਲੀਫੋਰਨੀਆ ਦੀ ਧਰਤੀ ਸੈਨ ਫ੍ਰਾਂਸਿਸਕੋ ਦੇ ਵਿੱਚ 28 ਤਰੀਕ ਦਿਨ ਐਤਵਾਰ ਨੂੰ ਜਿਹੜੀਆਂ ਕੌਮੀ ਘਰ ਖਾਲਿਸਤਾਨ ਵਾਸਤੇ ਭਾਰਤੀ ਕਬਜ਼ੇ ਦੇ ਵਿੱਚੋਂ ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ ਰੈਫਰੈਂਡਮ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ ਆ, ਹਰ ਇੱਕ ਬੱਚੇ ਦਾ ਜਿਨ੍ਹਾਂ ਨੇ ਸਿੱਖਾਂ ਦੇ ਘਰ ਦੇ ਵਿੱਚ ਜਨਮ ਲਿਆ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਜਨਮ ਲਿਆ, ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ, ਅੰਨ ਛਕਿਆ, ਉਹਨਾਂ ਸਾਰਿਆਂ ਅੱਗੇ ਬੇਨਤੀ ਆ ਕਿ ਆਪਣੀ ਸਰਜ਼ਮੀਨ ਪੰਜਾਬ ਦੇ ਨਾਲ, ਸਿੱਖ ਹੋਮਲੈਂਡ ਦੇ ਨਾਲ ਵਫਾ ਕਮਾਈਏ, ਜਗ੍ਹਾ ਨਾ ਕਮਾਈਏ। ਆਪਾਂ ਸਾਰੇ ਜਾਣੇ ਵੱਧ ਚੜ ਕੇ ਪਰਿਵਾਰਾਂ ਦੇ ਨਾਲ ਅਸੀਂ ਪਹੁੰਚੀਏ ਰੈਫਰੈਂਡਮ ਦੇ ਵਿੱਚ ਜਾ ਕੇ। ਅਸੀਂ ਰੈਫਰੈਂਡਮ ਵਾਸਤੇ, ਕੌਮੀ ਘਰ ਪੰਜਾਬ ਵਾਸਤੇ, ਖਾਲਿਸਤਾਨ ਵਾਸਤੇ ਵੋਟਾਂ ਪਾਈਏ। ਵੱਧ ਤੋਂ ਵੱਧ ਸਾਰੀਆਂ ਈਸਟ ਕੋਸਟ ਅਮਰੀਕਾ ਦੀਆਂ ਜਿਹੜੀਆਂ ਜਥੇਬੰਦੀਆਂ ਅੱਜ ਵਾਸ਼ਿੰਗਟਨ ਡੀਸੀ ਦੇ ਵਿੱਚ ਭਾਰਤੀ ਗੁੱਟਲਖਾਨੇ ਐਮਬੈਸੀ ਦੇ ਅੱਗੇ ਖੜ ਕੇ ਜਿੱਥੇ ਪ੍ਰੋਟੈਸਟ ਕਰ ਰਹੇ ਆ, ਉੱਥੇ ਦੁਨੀਆ ਭਰ ਦੇ ਵੱਸਦੇ ਸਿੱਖਾਂ ਨੂੰ, ਅਮਰੀਕਾ ਭਰ ਦੇ ਸਿੱਖਾਂ ਨੂੰ ਬੇਨਤੀ ਆ 28 ਤਰੀਕ ਦਿਨ ਐਤਵਾਰ ਕੈਲੀਫੋਰਨੀਆ ਸਟੇਟ ਦੇ ਵਿੱਚ ਸੈਨ ਫ੍ਰਾਂਸਿਸਕੋ ਦੀ ਧਰਤੀ ਤੇ ਜਿਹੜੀਆਂ ਕੌਮੀ ਖਾਲਿਸਤਾਨ ਵਾਸਤੇ ਵੱਧ ਤੋਂ ਵੱਧ ਵੋਟਾਂ ਪਾਓ ਤਾਂ ਕਿ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਕਰਾ ਸਕੀਏ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਬਣ ਕੇ ਰਹੇਗਾ ਖਾਲਿਸਤਾਨ। ਬੋਲੇ ਸੋਨਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਸਾਧ ਸੰਗਤ ਜੀ, ਬੈਠੇ ਰਹੋ ਭਾਈ, ਫੋਟੋ ਖਿਚਾ ਲਓ ਹਾਲੇ। ਮੈਂ ਵਾਸ਼ਿੰਗਟਨ ਡੀਸੀ ਵਿੱਚ ਜੋ ਸੰਗਤਾਂ ਆਈਆਂ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿੰਨੀ ਵੀ ਹਾਂ। ਸੰਗਤ ਆਈ ਆ, ਬਹੁਤ ਬਹੁਤ ਧੰਨਵਾਦ। ਐਤਵਾਰ ਸੈਨ ਫ੍ਰਾਂਸਿਸਕੋ ਦੇ ਵਿੱਚ ਜੋ ਰੈਫਰੈਂਡਮ ਹੋ ਰਿਹਾ, ਉਸ ਵਿੱਚ ਹਰ ਇੱਕ ਵੀ ਸਿੱਖ ਨੂੰ ਵੋਟ ਪਾਉਣੀ ਚਾਹੀਦੀ ਹੈ, ਨਹੀਂ ਤੇ ਜ਼ਿੰਦਗੀ 'ਚ ਪਛਤਾਵਾ ਰਹਿ ਜਾਏਗਾ। ਜਿਹੜੇ ਰਿਸ਼ਤੇਦਾਰ ਸਾਡੇ ਉੱਥੇ, ਜਿਹੜੇ ਬੰਦੇ ਨਹੀਂ ਜਾ ਸਕਦੇ ਇੱਥੋਂ, ਵੀਰ ਜਿਨ੍ਹਾਂ ਦੇ ਰਿਸ਼ਤੇਦਾਰ ਹੈ ਉਹਨਾਂ ਨੂੰ ਕਾਲਾ ਕਰੋ। ਇਹ ਮੌਕਾ ਵਾਰ-ਵਾਰ ਨਹੀਂ ਆਉਂਦਾ। ਇਹ ਜਿਹਨੇ ਵੋਟ ਉੱਥੇ ਰਹਿੰਦੇ ਆ ਜਾਂ ਇੱਥੇ ਰਹਿੰਦੇ ਨਾ ਪਾਈ, ਉਹਦਾ ਬਲੈਕ ਅੱਖਰਾਂ ਵਿੱਚ ਨਾਂ ਲਿਖਿਆ ਜਾਊ ਤੇ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਣਾ ਜਦੋਂ ਕੌਮ ਨੂੰ ਖਾਤਰ ਮਿਲਿਆ। ਇਹ ਤੁਹਾਡੀ ਸਭ ਦੀ ਗਿਣਤੀ ਹੋਣੀ ਆ। ਮਿਹਨਤੀ ਕਹਿੰਦੇ ਵੋਟ ਪਾਈ, ਕਹਿੰਦੇ ਨਹੀਂ ਪਾਈ। ਇਸ ਕਰਕੇ ਚੰਗੇ ਪਾਸੇ ਆਪਦਾ ਨਾਂ ਲਿਖਾਓ ਤੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਾਲ ਕਰੋ ਕਿ ਐਤਵਾਰ ਮਿਸ ਨਹੀਂ ਕਰਨਾ। ਆਪਦਾ ਟਾਈਮ ਕੱਢ ਕੇ ਸੈਨ ਫ੍ਰਾਂਸਿਸਕੋ ਵਿੱਚ ਆਪਦੀ ਹਾਜ਼ਰੀ ਲਾਓ। ਅੱਜ ਆਪਾਂ ਬਹੁਤ ਵੱਡਾ ਇੱਥੇ ਇਕੱਠ ਕੀਤਾ ਜਿਹੜਾ ਹੈਗਾ ਆ
ਇਹ ਖਾਲਸਤਾਨ ਆਪਾਂ ਨੂੰ ਫੇਰ ਹੀ ਮਿਲਣਾ ਆ। ਖਾਲਸਤਾਨ ਜਿਹੜਾ ਅੱਜ ਆਪਾਂ ਕਲਮ ਦੇ ਨਾਲ ਸਰਦਾਰ ਸਿੰਘ ਜੀ ਸੁਮਾਨ ਪੰਜਾਬ ਦੇ ਵਿੱਚ ਕਲਮ ਦੇ ਨਾਲ ਲੜਾਈ ਆਪਦੀ ਲੜਦੇ ਨੇ, ਤੇ ਇੱਥੇ ਆਪਾਂ ਸਾਰੇ ਲੜਾਈ ਜਿਹੜੀ ਹੈਗੀ ਆ ਇੱਕ ਰਫੰਡਮ ਦੇ ਰੂਪ ਵਿੱਚ ਕਲਮ ਦੇ ਨਾਲ ਜਿਹਦੀ ਬਹੁਤ ਵੱਡੀ ਜਿੱਤ ਹੋਈ ਅੱਜ ਦੇ ਦਿਹਾੜੇ ਵਿੱਚ। ਕਿਉਂਕਿ ਸਾਨੂੰ ਜਿਹੜੇ 5 ਆਈ ਕੰਟਰੀ ਸੀ, ਜਦੋਂ 40 ਸਾਲ ਸਾਨੂੰ ਹੋਏ ਲੜਾਈ ਲੜਦੇ, ਅੱਜ ਤੱਕ ਰੈਕੋਗਨਾਈਜ਼ ਨਹੀਂ ਹੋਏ ਸੀ। ਅੱਜ ਸਾਨੂੰ ਦੁਨੀਆ ਦੇ ਕੌਮ ਦੇ ਦੁਨੀਆ ਦੇ ਵਿੱਚ ਸਾਨੂੰ ਅੱਜ ਜਿਹੜੇ ਲੋਕ ਟੈਰੋਰਿਸਟ ਕਹਿੰਦੇ ਸੀ, ਉਹ ਝੰਡੇ ਵਾਲੇ ਜਿਹੜੇ ਐਮਐਸਸੀ ਵਾਲੇ, ਉਹ ਅੱਜ ਟੈਰੋਰਿਸਟ ਹੋ ਗਏ ਹਨ। ਤੇ ਸਿੱਖਾਂ ਨੂੰ ਅੱਜ ਬੜਾ ਹੀ ਮਾਣ ਮਿਲ ਰਿਹਾ ਦੁਨੀਆ ਦੇ ਵਿੱਚ ਕਿ ਸਿੱਖ ਕੌਮ ਇੱਕ ਸੱਚੀ ਸੁੱਚੀ ਕੌਮ ਆ। ਤੇ ਵੱਡੇ ਤੋਂ ਵੱਡੇ ਕੰਟਰੀ ਜਿਹੜੇ ਅਮਰੀਕਾ ਵਰਗੇ ਕੰਟਰੀ, ਉਹ ਸਿੱਖਾਂ ਦੇ ਪਿੱਛੇ ਖੜੇ ਹੋ ਗਏ ਹਨ। ਇਸ ਕਰਕੇ ਆਪਾਂ ਹੁਣ ਕਿਸ ਨੇ ਵੀ ਮੌਕਾ ਨਹੀਂ ਗਵਾਉਣਾ। ਜਿੱਥੇ ਵੀ ਕੌਮ ਦਾ ਕੋਈ ਵੀ ਦਿਹਾੜਾ ਆਉਂਦਾ, ਕੋਈ ਵੀ ਪ੍ਰੋਗਰਾਮ ਆਉਂਦਾ, ਤੇ ਤੁਸੀਂ ਸਾਰਿਆਂ ਨੇ ਆਪਣੀ ਜਿਸ ਤਰ੍ਹਾਂ ਅੱਜ ਹਾਜ਼ਰੀ ਲਾਈ ਆ, ਹਾਜ਼ਰੀ ਲਾਉਣੀ। ਯੂਥ ਨੂੰ ਮੇਰੀ ਖਾਸ ਕਰਕੇ ਅਪੀਲ ਆ ਕਿ ਅਸੀਂ ਵੀ ਜਦੋਂ ਇਸ ਕੰਟਰੀ ਦੇ ਵਿੱਚ 22-23 ਸਾਲ ਦੇ ਆਏ ਸੀ, ਉਸ ਟਾਈਮ ਹੀ ਅਕਾਲ ਤਖਤ ਨੂੰ ਢਾਇਆ ਗਿਆ। ਉਸ ਸਮੇਂ ਤੋਂ ਅਸੀਂ ਅੱਜ ਤੱਕ ਤੁਹਾਡੇ ਸਾਹਮਣੇ ਖੜੇ ਆ, ਉਹ ਲੜਾਈ ਲੜਦੇ, ਇਹ ਲੜਾਈ ਨੂੰ ਅੱਗੇ ਲਗਾਏ ਆ। ਹੁਣ ਮੌਕਾ ਤੁਹਾਡੇ ਕੋਲ ਹੈਗਾ, ਇਹ ਮੌਕਾ ਤੁਸੀਂ ਨਾ ਗਵਾਓ। ਇਹ ਮੌਕਾ ਕਦੀ ਕਦੀ ਮਿਲਦਾ ਆ। ਤੇ ਸਿੱਖ ਜਾਂ ਬਾਕੀ ਤਾਂ ਜਾਂ ਰਾਜਾ, ਇਹ ਵਿੱਚ ਵਿਚਾਲੇ ਗੱਲ ਨਹੀਂ ਕੋਈ ਰੱਖਦਾ। ਸਿੱਖ ਹੁਣ ਖਾਲਸਤਾਨ ਤੋਂ ਬਿਨਾਂ ਕੋਈ ਗੱਲ ਨਹੀਂ। ਅਸੀਂ ਆਪਣਾ 84 ਦੇ ਵਿੱਚ ਲੀਕ ਕਰ ਦਿੱਤੀ ਦੁਨੀਆ ਦੇ ਵਿੱਚ ਕਿ ਜਿੰਨੇ ਤੱਕ ਖਾਲਸਤਾਨ ਨਹੀਂ ਬਣਦਾ ਉਹਨੇ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ। ਕਿ ਅੱਜ ਸਾਰੀ ਕੌਮ ਤਖਤ ਪਾ ਰਿਹਾ, ਤੇ ਮੈਂ ਸਾਰੀ ਕੌਮ ਨੂੰ ਵਧਾਈ ਦਿੰਦਾ ਆ। ਤੁਸੀਂ ਜਿੰਨੀ ਵੀ ਕੌਮ ਨੇ ਇੱਥੇ ਮਿਹਨਤ ਕੀਤੀ ਆ, ਕੋਈ ਵੀ ਜਥੇਬੰਦੀ ਆ, ਉਹ ਮੁਬਾਰਕਬਾਦ ਆ। ਉਹਨੇ ਆਪਣੀ ਆਪਣੀ ਜਗ੍ਹਾ ਮਿਹਨਤ ਕਰਕੇ ਇਕੱਠੇ ਹੋ ਕੇ ਅੱਜ ਅਸੀਂ ਇਸ ਜਗ੍ਹਾ ਤੇ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਹੁਣ 2 ਵੱਜ ਚੁੱਕੇ ਨੇ, ਸਾਡੇ ਕੋਲ 2 ਵਜੇ ਦਾ ਟਾਈਮ ਸੀ। ਤਾਂ ਆਪ ਸਾਰੀ ਸਿੰਘ ਸੰਗਤ ਪਲੀਜ਼ 2 ਮਿੰਟ ਬੈਠੇ ਰਹੋ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਵਾਸ਼ਿੰਗਟਨ ਡੀਸੀ ਤੇ ਪਹੁੰਚਣ ਦਾ। ਮੇਰੇ ਵੱਲੋਂ ਬਲਵਿੰਦਰ ਸਿੰਘ ਚੱਠਾ, ਭਾਈ ਨਰਿੰਦਰ ਸਿੰਘ, ਊਧਮ ਸਿੰਘ ਜੀ, ਬਖਸ਼ੀਰ ਸਿੰਘ ਜੀ, ਸਤਪਾਲ ਸਿੰਘ ਜੀ ਤੇ ਦਵਿੰਦਰ ਸਿੰਘ ਜੀ ਦਿਓ ਤੇ ਸਿੰਘ ਸਭਾ ਗੁਰਦੁਆਰਾ ਫੇਅਰਫੈਕਸ ਵਰਜੀਨੀਆ, ਜਿਨ੍ਹਾਂ ਨੇ ਆਪ ਸਾਰਿਆਂ ਵਾਸਤੇ ਇਹ ਲੰਗਰ ਦਾ ਪ੍ਰਬੰਧ ਕੀਤਾ ਹੈ। ਔਰ ਉਸ ਗੁਰਦੁਆਰਾ ਸਾਹਿਬ ਸਿੰਘ ਸਭਾ ਗੁਰਦੁਆਰਾ ਫੇਅਰਫੈਕਸ ਵਰਜੀਨੀਆ, ਜਿਨ੍ਹਾਂ ਦੀ ਪ੍ਰਬੰਧਕ ਕਮੇਟੀ ਸਦਾ ਹੀ ਸਿੱਖ ਕੌਮ ਦੀ ਕਾਜ਼ ਜੋ ਹਨ, ਸਿੱਖ ਕੌਮ ਦੇ ਜੋ ਹੱਕ ਹਨ, ਸਿੱਖ ਕੌਮ ਦੀ ਆਵਾਜ਼ ਬਣ ਕੇ ਖਲੋਤੀ ਹੋਈ ਹੈ। ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਪ ਸਾਰੇ ਜੋ ਇੱਥੇ ਪਹੁੰਚੇ ਹੋ ਦੂਰੋਂ ਨੇੜਿਓਂ, ਆਪ ਸਾਰੇ ਦਾ ਜੋ ਇੱਕ ਇੱਕ ਕਦਮ ਪੁੱਟਿਆ ਹੋਇਆ ਹੈ, ਉਹ ਹਿੰਦੁਸਤਾਨ ਦੀ ਇਸ ਮੌਤ ਦੇ ਵਿੱਚ ਇੱਕ ਕਿੱਲ ਕੱਢੇਗਾ ਤੇ ਸਿੱਖਾਂ ਦੀ ਆਜ਼ਾਦੀ, ਖਾਲਿਸਤਾਨ ਪ੍ਰਾਪਤ ਕਰਨ ਵਿੱਚ ਇੱਕ ਹੋਰ ਕਦਮ ਸਹਾਈ ਹੋਏਗਾ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਪ ਨੂੰ ਮੈਸੇਜ ਦਿੱਤਾ ਜਾ ਚੁੱਕਾ ਹੈ ਕਿ 28 ਜਨਵਰੀ ਦਿਨ ਐਤਵਾਰ ਨੂੰ ਸੈਨ ਫਰਾਂਸਿਸਕੋ ਵਿਖੇ ਰੈਫਰੈਂਡਮ ਪੰਜਾਬ ਆਜ਼ਾਦੀ ਹੀ ਹੱਲ ਹੈ, ਉਸ ਦੀਆਂ ਵੋਟਾਂ ਪੈ ਰਹੀਆਂ ਹਨ। ਆਪ ਸਾਰੇ ਉਸ ਵਿੱਚ ਹੋਮਾ ਮਾ ਕੇ ਵੋਟਾਂ ਪਾਓ, ਆਪਣੀ ਸਹਾਇਤਾ ਕਰੋ। ਤੇ ਨਾਲ ਹੀ ਜਦੋਂ ਕਿ ਇੱਥੇ ਰੈਫਰੈਂਡਮ ਦੀਆਂ ਵੋਟਾਂ ਆਉਣਗੀਆਂ ਈਸਟ ਕੋਸਟ ਦੇ ਵਿੱਚ, ਉਸ ਦੀਆਂ ਵੀ ਤਿਆਰੀਆਂ ਕਰੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਫਿਰ ਇੱਕ ਵਾਰ ਆਪ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਲੈ ਕੇ ਰਹਾਂਗੇ, ਖਾਲਿਸਤਾਨ ਲੈ ਕੇ ਰਹਾਂਗੇ, ਖਾਲਿਸਤਾਨ ਲੈ ਕੇ ਰਹਾਂਗੇ। ਖਾਲਿਸਤਾਨ ਬਣ ਕੇ ਰਹੇਗਾ, ਖਾਲਿਸਤਾਨ ਬਣ ਕੇ ਰਹੇਗਾ, ਖਾਲਿਸਤਾਨ ਬਣ ਕੇ ਰਹੇਗਾ। ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਲੰਗਰ ਛਕ ਕੇ ਜਾਣਾ ਪਲੀਜ਼, ਲੰਗਰ ਬਹੁਤ ਹੈ। ਸਾਰੇ ਵੀਰਾਂ ਭੈਣਾਂ ਨੂੰ, ਜਥੇਬੰਦੀਆਂ ਨੂੰ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ 26 ਜਨਵਰੀ 2024 ਨੂੰ ਵਾਸ਼ਿੰਗਟਨ ਡੀਸੀ ਮੈਸੇਚਿਉਸਟਸ ਐਵੇਨਿਊ ਦੇ ਸਾਹਮਣੇ ਜਰਨੈਲ ਸਿੰਘ ਜਿਹੜੀਆਂ ਸਮੂਹ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਅੱਜ ਇੰਡੀਅਨ ਕੌਂਸੂਲੇਟ ਦੇ ਸਾਹਮਣੇ ਇੱਕ ਡੈਮੋਨਸਟ੍ਰੇਸ਼ਨ ਕੀਤਾ ਆ। ਵਾਹਿਗੁਰੂ ਜੀ ਕਾ ਅਸੀਂ ਇਸ ਡੈਮੋਨਸਟ੍ਰੇਸ਼ਨ ਦਾ ਜਿਹੜਾ ਮੇਨ ਕਾਰਨ ਆ ਉਹ ਇਹ ਆ ਕਿ ਇੰਡੀਅਨ ਸਟੇਟ ਜਿਹੜੀ ਆ ਉਹ ਇਸ ਵੇਲੇ ਜਿਹੜੇ ਨੌਜਵਾਨ ਸਿੱਖ ਨੇ ਜਾਂ ਸਿੱਖ ਆਗੂ ਨੇ ਵਿਦੇਸ਼ਾਂ ਦੇ ਵਿੱਚ, ਉਹਨਾਂ ਨੂੰ ਕਤਲ ਕਰਕੇ ਸਿੱਖਾਂ ਨੂੰ ਡਰਾਉਣਾ ਚਾਹੁੰਦੀ ਆ।
ਤੇ ਅੱਜ ਜਿੱਥੇ ਅੱਗੇ ਉਹਨਾਂ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹਜ਼ਾਰਾਂ ਸਿੰਘਾਂ ਸਿੰਘਣੀਆਂ ਬੱਚਿਆਂ ਨੂੰ ਸ਼ਹੀਦ ਕੀਤਾ, ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ, ਤੇ ਸਿੱਖ ਜਿਹੜੇ ਡਰੇ ਨਹੀਂ, ਸਿੱਖ ਆਪਣੀ ਆਜ਼ਾਦੀ ਦੀ ਜਿਹੜੀ ਜੰਗ ਆ ਲੜ ਰਹੇ ਨੇ। ਅੱਜ ਵੀ ਜਿਹੜਾ ਸਾਡਾ ਸੁਨੇਹਾ ਆ ਇੰਡੀਅਨ ਸਟੇਟ ਨੂੰ ਇਹੀ ਆ ਕਿ ਜੇ ਤੁਸੀਂ ਸਿੱਖਾਂ ਨੂੰ ਡਰਾਉਣਾ ਚਾਹੁੰਦੇ ਹੋ, ਮਾਰਨਾ ਚਾਹੁੰਦੇ ਹੋ ਤਾਂ ਮਾਰ ਸਕਦੇ ਹੋ, ਪਰ ਸਿੱਖਾਂ ਨੂੰ ਡਰਾ ਨਹੀਂ ਸਕਦੇ। ਸਿੱਖ ਜਿਹੜੇ ਆ ਆਪਣੀ ਆਜ਼ਾਦੀ ਜਿਹੜੀ ਲੜਾਈ ਆ ਉਹ ਲੜਦੇ ਰਹਿਣਗੇ। ਸਿੱਖਾਂ ਲਈ ਆਜ਼ਾਦੀ ਜਿਹੜੀ ਆ ਆਪਣੀ ਜਾਨ ਤੋਂ ਜ਼ਿਆਦਾ ਕੀਮਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਇੱਥੇ ਇਕੱਤਰ ਹੋਏ ਹਾਂ, ਆਪਾਂ ਇਸ ਵਿਸ਼ੇ ਨੂੰ 26 ਜਨਵਰੀ ਜੋ ਇਹਨਾਂ ਗਣਤੰਤਰ ਦਿਵਸ ਆਪਾਂ ਇਹਨੂੰ ਨਹੀਂ ਮੰਨਦੇ, ਕਿਉਂਕਿ ਆਪਾਂ ਹਿੰਦੁਸਤਾਨ ਦੇ ਸੰਵਿਧਾਨ ਨੂੰ ਨਹੀਂ ਮੰਨਦੇ ਜਿਹੜਾ ਇਹਨਾਂ ਜ਼ਾਲਮ ਸਰਕਾਰਾਂ ਨੇ ਸਿੱਖਾਂ ਤੇ ਕਹਿਰ ਕੀਤੇ ਹਨ। ਕੋਈ ਵੀ ਇਨਸਾਫ ਸਿੱਖਾਂ ਨੂੰ ਅੱਜ ਤੱਕ ਨਹੀਂ ਮਿਲਿਆ। 35 32 ਸਾਲ ਜੇਲ੍ਹਾਂ ਵਿੱਚ ਸਿੰਘ ਗੁਜ਼ਾਰ ਚੁੱਕੇ ਹਨ। ਉਹਨਾਂ ਨੂੰ ਕੋਈ ਪਰੋਲ ਨਹੀਂ, ਕੋਈ ਉਹਨਾਂ ਦੀ ਅਪੀਲ ਜਲੀਲ ਨਹੀਂ ਸੁਣੀ ਜਾ ਰਹੀ। ਉਲਟਾ ਹੋਰ ਸਿੰਘਾਂ ਨੂੰ ਫੜ ਜੇਲ੍ਹਾਂ ਵਿੱਚ ਡੱਬੜੂਗੜ੍ਹ ਵਾਲੀਆਂ ਜੇਲ੍ਹਾਂ 'ਚ ਸੁੱਟਿਆ ਗਿਆ ਹੈ। ਜਿਹੜੇ ਕੌਮ ਨੂੰ ਸਿੱਧੀ ਸੇਧ ਦਿੰਦੇ ਹਨ, ਭਾਈ ਅਮਰਪਾਲ ਸਿੰਘ ਵਰਗੇ, ਦੀਪ ਸਿੱਧੂ ਵਰਗੇ, ਭਾਈ ਸੰਦੀਪ ਸਿੰਘ ਵਰਗੇ, ਭਾਈ ਸ਼ੁਭਦੀਪ ਸਿੰਘ ਵਰਗੇ, ਜਿਹਨੂੰ ਸਿੱਧੂ ਮੂਸੇਵਾਲਾ ਕਹਿੰਦੇ ਨੇ, ਉਹਨਾਂ ਦੇ ਕਤਲ ਕਰਵਾ ਦਿੱਤੇ ਜਾਂਦੇ ਹਨ। ਤੇ ਜਿਹੜੇ ਬਲਾਤਕਾਰੀ ਸਾਧ ਨੇ ਉਹਨਾਂ ਨੂੰ ਹਰ ਸਾਲ 'ਚ 2-2 4-4 ਵਾਰੀ 2-2 ਮਹੀਨੇ ਦੀਆਂ ਪਰੋਲਾਂ ਮਿਲ ਰਹੀਆਂ ਹਨ। ਆਪਾਂ ਇਸੇ ਕਰਕੇ ਸਭ ਸਿੱਖਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਹੋਮ ਹਮਾ ਕੇ ਸਾਰੀਆਂ ਜਥੇਬੰਦੀਆਂ ਇਕਜੁੱਟ ਹੋਈਏ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ। ਜਿਹੜਾ ਰੈਫਰੈਂਡਮ ਇਸ ਟਾਈਮ ਸ਼ੁਰੂ ਕੀਤਾ ਹੈ, ਸਾਰੇ ਉਹਦਾ ਸੰਯੋਗ ਕਰੀਏ। ਆਉਣ ਵਾਲੇ ਐਤਵਾਰ 28 ਜਨਵਰੀ ਨੂੰ ਰੈਫਰੈਂਡਮ ਦੀਆਂ ਵੋਟਾਂ ਸੈਨ ਫਰਾਂਸਿਸਕੋ 'ਚ ਹੋ ਰਹੀਆਂ ਹਨ। ਸਾਰੇ ਆਪਣੇ ਰਿਸ਼ਤੇਦਾਰਾਂ ਨਾਲ ਗੱਲਾਂ ਕਰੋ, ਜਿਹੜੇ ਜਾ ਸਕਦੇ ਹਨ ਉੱਥੇ ਪਹੁੰਚ ਗਏ, ਹੋਮ ਹਮਾ ਕੇ ਹਮਲਾ ਮਾਰੀਏ ਤੇ ਆਪਣਾ ਜਿਹੜਾ ਆਜ਼ਾਦ ਘਰ ਖਾਲਿਸਤਾਨ ਦੀ ਪ੍ਰਾਪਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਭੇਜ ਸਿੰਘ ਵਡੈਲ, ਸਿੱਖ ਕਲਚਰ ਸੁਸਾਇਟੀ ਨਿਊਯਾਰਕ ਤੋਂ। ਅੱਜ ਅਸੀਂ ਇੱਥੇ ਵਾਸ਼ਿੰਗਟਨ ਡੀਸੀ ਦੇ ਵਿੱਚ ਅਮਰੀਕਨ ਐਮਬੈਸੀ ਦੇ ਸਾਹਮਣੇ 4-5 ਸਟੇਟ ਈਸਟ ਕੋਸਟ ਦੇ ਅਮਰੀਕਾ ਤੋਂ ਅਸੀਂ ਇਕੱਠੇ ਹੋਏ ਹਾਂ। ਅੱਜ 26 ਜਨਵਰੀ ਦਾ ਦਿਨ ਹੈ। ਹਿੰਦੁਸਤਾਨ ਭਾਰਤ ਸਰਕਾਰ ਜਿਹੜੀ ਹੈ 26 ਜਨਵਰੀ ਦਾ ਦਿਨ ਐਜ ਏ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾ ਰਹੀ ਹੈ, ਪਰ ਸਾਡੇ ਸਿੱਖ ਕੌਮ ਵਾਸਤੇ ਇਹ ਕਾਲਾ ਦਿਨ ਹੈ। ਸਾਨੂੰ ਅੱਜ ਕੋਈ ਖੁਸ਼ੀ ਨਹੀਂ, ਕਿਉਂਕਿ ਭਾਰਤ ਦੇ ਵਿੱਚ ਜਿਹੜੀ ਇੰਡੀਅਨ ਟੈਰਰਿਸਟ ਹਿੰਦੂ ਸਟੇਟ ਹੈ ਉਹ ਸਿੱਖਾਂ ਨਾਲ ਖਾਸ ਕਰਕੇ ਔਰ ਬਾਕੀ ਘੱਟ ਗਿਣਤੀਆਂ ਦੇ ਨਾਲ ਆਪਣੀ ਤਾਨਾਸ਼ਾਹੀ ਦੇ ਨਾਲ ਸਾਰਿਆਂ ਨੂੰ ਦਬਾ ਰਹੀ ਹੈ। ਉਹਨਾਂ ਦੇ ਹੱਕ ਖੋਏ ਜਾ ਰਹੇ ਨੇ, ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀਆਂ ਨੇ। ਔਰ ਪੰਜਾਬ ਦੇ ਵਿੱਚ ਵੀ ਆਪਣੇ ਹੱਥ ਠੋਕੇ ਨਾਚੇ ਕਿਸਮ ਦੇ ਜਿਹੜੇ ਸੀਐਮ ਵਰਗੇ ਜਿਹੜੇ ਲੋਕ ਉਹਨਾਂ ਨੂੰ ਉੱਚੇ ਅਹੁਦੇ ਦੇ ਕੇ ਔਰ ਭਾਰਤ ਦੇ ਹੋਰ ਹਿੰਦੂ ਬ੍ਰਾਹਮਣ ਬਾਣੀਆਂ ਲਿਆ ਕੇ ਉੱਥੇ ਜਿਹੜੇ ਨੇ IAS ਔਰ IPS ਵਗੈਰਾ ਜਿਹੜੇ ਅਫਸਰ ਲਾ ਕੇ ਸਿੱਖਾਂ ਦਾ ਘਾਣ ਕਰ ਰਹੀ ਹੈ। ਇਸ ਕਰਕੇ ਅਸੀਂ ਅਮਰੀਕਾ ਦੇ ਇੱਥੇ DCA ਦੀ ਰਾਜਧਾਨੀ ਦੇ ਵਿੱਚ ਅਮਰੀਕਾ ਦੇ ਲੋਕਾਂ ਨੂੰ ਦੱਸਣ ਵਾਸਤੇ ਆਏ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਜਿਹੜੇ ਖਾਸ ਕਰਕੇ 5 ਕੰਟਰੀਜ਼ ਨੇ, ਉੱਥੋਂ ਦੇ ਸਾਡੇ ਜਿਹੜੇ ਖਾਸ ਜਿਹੜੇ ਸਿੱਖ ਆਗੂ ਸੀ, ਇਹਨਾਂ ਦੀ ਏਜੰਸੀਆਂ ਦੁਆਰਾ ਉਹਨਾਂ ਨੂੰ ਕਤਲ ਕੀਤਾ ਗਿਆ ਹੈ ਔਰ ਉਹਦਾ ਸਾਰਾ ਪਤਾ ਲੱਗ ਗਿਆ, ਉਹਦਾ ਪਰਦਾਫਾਸ਼ ਹੋ ਗਿਆ ਹੈ। ਹੁਣ ਸਾਰੇ ਇਹ ਜਿਹੜਾ ਹੈਗਾ ਹੈ ਉਸ ਚੀਜ਼ ਦਾ ਕੇਸ ਜਿਹੜਾ ਹੈ ਅਮਰੀਕਾ ਦੇ ਫੈਡਰਲ ਕੋਰਟ ਨਿਊਯਾਰਕ ਦੇ ਸਾਊਦਰਨ ਡਿਸਟ੍ਰਿਕਟ ਦੇ ਵਿੱਚ ਵੀ ਹੈ। ਔਰ ਨਿਖਿਲ ਗੁਪਤਾ ਜਿਹੜਾ ਪੈਸੇ ਦੇ ਕੇ ਮਾਰਨ ਦੀ ਸਾਜ਼ਿਸ਼ ਰਚ ਰਿਹਾ ਸੀ, ਉਹ ਕੁਝ ਬੰਦੇ ਉਹਨੇ ਮਰਵਾਏ ਵੀ ਸੀ, ਉਹ ਸਾਰਾ ਜਿਹੜਾ ਉਹਨਾਂ ਦਾ ਪੋਲ ਖੁੱਲ੍ਹ ਗਿਆ ਹੈ। ਸਾਡੀ ਡਿਮਾਂਡ ਹੈ ਕਿ ਅਸੀਂ ਜਿੰਨਾ ਚਿਰ ਆਪਣਾ ਖਾਲਿਸਤਾਨ, ਆਪਣਾ ਰਾਜ ਕਾਇਮ ਨਹੀਂ ਕਰ ਲੈਂਦੇ, ਉਹਨਾਂ ਚਿਰ ਅਸੀਂ ਕਿਸੇ ਤੋਂ ਕੋਈ ਤਵੱਕੋ ਨਹੀਂ ਕਰ ਸਕਦੇ ਕਿ ਸਾਡੇ ਰਾਈਟ, ਸਾਨੂੰ ਜਿਹੜੀ ਇਹ ਫਰੀडम ਔਰ ਸਾਡਾ ਜਿਹੜਾ ਆਜ਼ਾਦ ਵਿਰਸਾ ਜਿਹੜਾ ਉਹ ਅਸੀਂ ਨਹੀਂ ਮਾਣ ਸਕਦੇ। ਤੋ ਇਸ ਕਰਕੇ ਲਗਾਤਾਰਤਾ ਦੇ ਨਾਲ ਅਸੀਂ 1978 ਤੋਂ ਲੈ ਕੇ ਆਪਣੇ ਰਾਜ ਭਾਗ ਦੇ ਵਾਸਤੇ ਸਟਰਗਲ ਕਰ ਰਹੇ ਹਾਂ। ਜਿੰਨਾ ਚਿਰ ਅਸੀਂ ਰਾਜ ਭਾਗ ਆਪਣਾ ਕੰਮ ਨਹੀਂ ਕਰ ਲੈਂਦੇ, ਉਹਨਾਂ ਚਿਰ ਸਾਡੀ ਸਟਰਗਲ ਜਿਹੜੇ ਜਾਰੀ ਰਹੇਗੀ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬੂਟਾ ਸਿੰਘ ਖੜੌਦ, ਕਨਵੀਨਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੇਰੇ ਨਾਲ ਸਰਦਾਰ ਦਵਿੰਦਰ ਸਿੰਘ ਦਿਓ ਜਿਹੜੇ ਸਾਡੇ ਜਨਰਲ ਸੈਕਟਰੀ ਨੇ, ਤੇ ਸਰਦਾਰ ਸਰਜੀਤ ਸਿੰਘ ਕਲਾਰ ਜਿਹੜੇ ਸਾਡੇ ਪ੍ਰਧਾਨ ਨੇ, ਤੇ ਨਾਲ ਬਰਜਿੰਦਰ ਸਿੰਘ ਮੋਰਜੰਟ ਜਿਹੜੇ ਸਾਡੇ ਜਨਰਲ ਸੈਕਟਰੀ ਨੇ ਨਿਊਯਾਰਕ ਤੋਂ, ਉਹ ਵੀ ਸਾਡੇ ਨਾਲ ਨੇ। ਅੱਜ ਅਸੀਂ ਜਿਹੜਾ 26 ਜਨਵਰੀ 1950 ਦਾ ਰਿਪਬਲਿਕ ਡੇ ਜਿਹਨੂੰ ਮਨਾ ਰਿਹਾ ਇੰਡੀਆ, ਬਿਲਕੁਲ ਐਮਬੈਸੀ ਦੇ ਸਾਹਮਣੇ ਅਸੀਂ ਅੱਜ ਬਹੁਤ ਵੱਡਾ ਪ੍ਰੋਟੈਸਟ ਮਾਰਚ ਇੱਥੇ ਹੋਇਆ। ਤੇ ਮੈਂ ਸਮਝਦਾ ਕਿ ਕਾਫੀ ਲੰਬੇ ਅਰਸੇ ਬਾਅਦ
ਐਡੀ ਵੱਡੀ ਸੰਗਤ ਦੀ ਸ਼ਮੂਲੀਅਤ ਹੋਈ ਆ। ਇੱਥੇ ਦੱਸਣਾ ਜ਼ਰੂਰੀ ਆ ਕਿ 26 ਜਨਵਰੀ 1950 ਨੂੰ ਜਦੋਂ ਭਾਰਤ ਨੇ ਸੰਵਿਧਾਨ ਨੂੰ ਠੋਕਿਆ, ਉਸ ਵੇਲੇ ਵੀ ਸਿੱਖਾਂ ਦੇ ਜਿਹੜੇ 2 ਨੁਮਾਇੰਦੇ ਸਰਦਾਰ ਭੁਪਿੰਦਰ ਸਿੰਘ ਮਾਨ ਅਤੇ ਸਰਦਾਰ ਹੁਕਮ ਸਿੰਘ ਨੇ ਇਹਨੂੰ ਰਿਜੈਕਟ ਕਰ ਦਿੱਤਾ ਸੀ। ਅਸੀਂ ਅੰਡਰ ਪ੍ਰੋਟੈਸਟ ਇਸ ਸੰਵਿਧਾਨ ਨੂੰ ਮੰਨਦੇ ਆ ਰਹੇ ਹਾਂ, ਭਾਵੇਂ ਅਸੀਂ ਇਲੈਕਸ਼ਨ ਲੜ ਰਹੇ ਹਾਂ, ਚਾਹੇ ਅਸੀਂ ਉੱਥੇ ਰਹਿ ਰਹੇ ਹਾਂ। ਪਰ ਸਿੱਖਾਂ ਨੂੰ ਗੁਰੂ ਸਾਹਿਬ ਨੇ ਇੱਕ ਵੱਖਰਾ ਧਰਮ ਮਾਰਿਆ, ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਨੇ ਇਹਨੂੰ ਇੱਕ ਵੱਖਰਾ ਧਰਮ ਥਾਪਿਆ। ਸਾਡਾ ਰਾਜ ਭਾਗ ਉਸ ਖਿੱਤੇ ਦੇ ਵਿੱਚ ਰਿਹਾ। ਮੈਂ ਇੱਥੇ ਦੱਸਣਾ ਜ਼ਰੂਰੀ ਸਮਝਦਾ ਕਿ ਸਿੱਖਾਂ ਨੇ ਪੰਜਾਬ ਦੇ ਖਿੱਤੇ ਤੇ ਘੱਟੋ ਘੱਟ 85 ਤੋਂ 87 ਸਾਲ ਰਾਜ ਕੀਤਾ। 34 ਸਾਲ ਮਿਸਲਾਂ ਨੇ, 50 ਸਾਲ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤੇ 2-3 ਸਾਲ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ। ਅੱਜ ਦੀ ਜਿਹੜੀ ਹਿੰਦੂ ਇੰਡੀਆ ਆ, ਇਹਦੇ ਨਾਲੋਂ ਵੱਧ ਤੁਹਾਡੇ ਵੱਡੇ ਵਡੇਰੇ ਉਸ ਖਿੱਤੇ ਦੇ ਉੱਤੇ ਰਾਜ ਕਰ ਚੁੱਕੇ ਆ। ਜਿਸ ਖਿੱਤੇ ਦਾ ਕਲਚਰ ਜਿਹੜਾ ਉਹ ਜਮਨਾ ਪਾਰ ਦੇ ਨਾਲ ਨਹੀਂ ਮਿਲਦਾ। ਇਹਨਾਂ ਨੇ ਸਾਡਾ 2.5 ਲੱਖ ਬੰਦਾ ਜਿਹੜਾ ਆ 47 ਤੋਂ ਬਾਅਦ ਮਾਰ ਦਿੱਤਾ। ਸਾਡੀ ਬੀਬੀਆਂ ਨਾਲ ਰੇਪ ਕੀਤੇ। ਹੁਣ ਵੀ ਰੀਸੈਂਟਲੀ ਇਹਨਾਂ ਨੇ ਇੰਟਰਨੈਸ਼ਨਲ ਪੱਧਰ ਤੇ ਆ ਕੇ ਸਾਡੀ ਲੀਡਰਸ਼ਿਪ ਮਾਰੀ, ਸਾਡੀ ਲੀਡਰਸ਼ਿਪ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਇੱਦਾਂ ਇਹਨਾਂ ਨੇ ਖਾੜਕੂ ਮੂਵਮੈਂਟ ਦੇ ਵਿੱਚ ਸਾਨੂੰ ਲੀਡਰਲੈਸ ਕੀਤਾ। ਸੋ ਅੱਜ ਅਸੀਂ ਇੰਡੀਅਨ ਮੈਸੀ ਦੇ ਸਾਹਮਣੇ ਬਹੁਤ ਵੱਡਾ ਪ੍ਰੋਟੈਸਟ ਕੀਤਾ। ਇਹਨਾਂ ਦਾ ਫੇਸ ਆ ਜਿਹੜਾ ਉਹ ਅਸੀਂ ਦੁਨੀਆ ਦੇ ਸਾਹਮਣੇ ਐਕਸਪੋਜ਼ ਕੀਤਾ। ਬੈਟਰ ਇਹ ਆ ਕਿ ਇੰਡੀਆ ਜਿਹੜਾ ਆ ਉਹ ਖਾਲਿਸਤਾਨ ਲਿਬਰੇਟ ਆਪਣੇ ਹੱਥੀਂ ਕਰਾ ਦੇਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਇਹ ਖਾਲਿਸਤਾਨ ਤਾਂ ਅਸੀਂ ਲੈਣਾ ਨਾਲ ਅਸੀਂ ਇਹਨਾਂ ਦਾ ਇੰਡੀਆ ਵੀ ਪੂਰਾ ਤੜਾਵਾਂਗੇ। ਖਾਲਿਸਤਾਨ ਖਾਲਿਸਤਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲ ਅਸੀਂ ਟੈਲੀਵਿਜ਼ਨ 84 ਦੇ ਬਹੁਤ ਧੰਨਵਾਦੀ ਹਾਂ। ਇਸ ਟੈਲੀਵਿਜ਼ਨ ਦੀ ਇਕਨੋਮਿਕਲੀ ਮਦਦ ਕਰਿਆ ਕਰੋ ਭਾਈ। ਇਹ ਕੌਮੀਅਤ ਦਾ ਟੈਲੀਵਿਜ਼ਨ ਆ ਜਿਹੜਾ ਤੁਹਾਡੀ ਕੌਮ ਦੀ ਗੱਲ ਕਰਦਾ। ਸੋ ਮੈਂ ਤੁਹਾਡਾ ਸਾਰਿਆਂ ਦਾ, ਸਾਰੀਆਂ ਜਥੇਬੰਦੀਆਂ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਵੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੰਡੀਅਨ ਮੈਸੀ ਦੇ ਅੱਗੇ ਨਿਊਯਾਰਕ, ਨਿਊ ਜਰਸੀ, ਕਨੈਟੀਕਟ, ਵਾਸ਼ਿੰਗਟਨ, ਵਰਜੀਨੀਆ, ਸਾਰੀਆਂ ਸਟੇਟਾਂ ਤੋਂ ਸਾਰਾ ਪੰਥ ਆਇਆ ਹੋਇਆ ਆ। ਇਹਨੂੰ ਦੱਸਣ ਆਇਆ ਕਿ ਤੁਸੀਂ ਸਾਡੇ ਨਾਲ ਹਰ ਜਗ੍ਹਾ ਵਧੀਕੀਆਂ ਕੀਤੀਆਂ। ਤੁਸੀਂ 1984 ਦੇ ਵਿੱਚ ਸਾਡਾ ਅਕਾਲ ਤਖਤ ਢਾਇਆ, ਪਰ ਉਸ ਤੋਂ ਬਾਅਦ ਤੁਸੀਂ ਸਾਡੇ ਲੱਖਾਂ ਸਿੰਘ ਸ਼ਹੀਦ ਕੀਤੇ ਤੇ ਤੁਸੀਂ ਬੰਦੀ ਬਣਾ ਕੇ ਤੁਸੀਂ ਅੱਜ ਤੱਕ ਛੱਡ ਨਹੀਂ ਰਹੇ। ਤੇ ਖਾਲਸੇ ਨੇ ਹੁਣ ਇਹ ਫੈਸਲਾ ਲੈ ਲਿਆ ਆ, ਲੀਕ ਖਿੱਚ ਦਿੱਤੀ 1984 ਤੋਂ ਕਿ ਅਸੀਂ ਖਾਲਿਸਤਾਨ ਤੋਂ ਬਿਨਾਂ ਖਾਲਸੇ ਦਾ ਗੁਜ਼ਾਰਾ ਨਹੀਂ। ਅਸੀਂ ਇੰਡੀਆ ਸਟੇਟ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਹੁਣ ਤੱਕ ਕਰਦੇ ਰਹੇ ਆ, ਹੁਣ ਦੁਨੀਆ ਦੇ ਵਿੱਚ ਉਹ ਨੰਗਾ ਹੋ ਚੁੱਕਾ ਆ ਕਿ ਤੁਸੀਂ ਸਿੱਖਾਂ ਨੂੰ ਅੱਜ ਤੱਕ ਟੈਰੋਰਿਸਟ ਕਹਿੰਦੇ ਰਹੇ ਆ, ਪਰ ਅੱਜ ਦੁਨੀਆ ਤੁਹਾਨੂੰ ਟੈਰੋਰਿਸਟ ਕਹਿ ਰਹੀ ਆ। ਤੁਸੀਂ ਲੁਕੇ ਪਏ ਆ, ਗੁਪਤੇ ਵਰਗੇ ਜਿਨ੍ਹਾਂ ਨੇ ਇੰਨੇ ਕੰਮ ਕਰਾਏ ਉਹ ਲੁਕੇ ਫਿਰਦੇ ਆ, ਤੁਸੀਂ ਛੁਪਾਉਣਾ ਚਾਹੁੰਦੇ ਉਹਨਾਂ ਨੂੰ। ਤੇ ਅੱਜ ਤੁਹਾਡਾ ਫੇਸ ਦੁਨੀਆ ਦੇ ਸਾਹਮਣੇ, ਅੱਜ ਜਿਹੜੇ ਕੰਟਰੀ ਹੈਗੇ ਨੇ ਉਹਨਾਂ ਦੇ ਸਾਹਮਣੇ ਆ ਗਿਆ ਵੀ ਤੁਸੀਂ ਟੈਰੋਰਿਸਟ ਹੋ। ਤੇ ਅੱਜ ਸਿੱਖ ਕੌਮ ਦੇ ਪਿੱਛੇ ਉਹ ਖੜੇ ਹਨ। ਤੇ ਸਾਡਾ ਇਹੀ ਸੁਨੇਹਾ ਕਿ ਤੁਸੀਂ ਆਪਣੇ ਆਪ ਬੰਦੇ ਬਣ ਜਾਓ ਤੇ ਸਾਡਾ ਜੋ ਬਣਦਾ ਹੱਕ ਆ, ਜੋ 47 ਦੇ ਵਿੱਚ ਸਾਡੇ ਨਾਲ ਤੁਸੀਂ ਧੋਖਾ ਕੀਤਾ, ਉਹ ਧੋਖੇ ਨੂੰ ਸੋਚਦੇ ਹੋਏ ਸਮਝਦੇ ਹੋਏ ਸਿੱਖਾਂ ਦਾ ਜੋ ਹੱਕ ਬਣਦਾ ਖਾਲਿਸਤਾਨ, ਉਹ ਆਜ਼ਾਦੀ ਦੇ ਦਿਓ ਤੇ ਚੰਗੇ ਰਹੋਗੇ। ਨਹੀਂ ਤਾਂ ਹੁਣ ਸਮਾਂ ਇਦਾਂ ਦਾ ਆ ਰਿਹਾ ਅੱਗੇ ਤੋਂ ਕਿ ਜਿਸ ਤਰ੍ਹਾਂ ਤੁਸੀਂ ਉਹ ਮਸਜਿਦ ਢਾਹ ਕੇ ਤੇ ਉੱਥੇ ਮੰਦਿਰ ਬਣਾਏ ਆ, ਉਹਨਾਂ ਨੂੰ ਵੀ ਬੱਤੀ ਲੱਗ ਜਾਊਗੀ, ਉਹ ਵੀ ਜਾਗ ਪੈਣਗੇ ਤੇ ਤੁਹਾਡਾ ਜਿਹੜਾ ਇੰਡੀਆ ਜਿਹੜਾ ਉਹ ਖੇਰੋ ਹੋ ਜਾਊਗਾ। ਅੱਜ ਮੈਂ ਸਾਰੀ ਕੌਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਕਿ 100 ਦੀ ਗਿਣਤੀ ਵਿੱਚ ਇੱਥੇ ਮੀਂਹ ਦੇ ਵਿੱਚ ਆਏ ਹਨ। ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਮਰੀਕਾ ਦੇ ਜੋ ਟੀਮ ਹੈ ਸਾਰੀ ਅੱਜ ਇੱਥੇ ਪਹੁੰਚੀ ਆ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਕਰਕੇ 84 ਚੈਨਲ ਜੋ ਕਿ ਖਾਲਿਸਤਾਨ ਦੀ ਗੱਲ ਹਰ ਵੇਲੇ ਕਰਦਾ ਆ। ਸਾਨੂੰ ਇਹਨਾਂ ਦੀ ਸਦਾ ਸਪੋਰਟ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਸ਼ਿੰਗਟਨ ਡੀਸੀ ਵਿਖੇ ਭਾਰਤੀ ਐਮਬੈਸੀ ਦੇ ਫਰੰਟ ਤੇ ਅਸੀਂ ਖਲੋਤੇ ਹਾਂ। ਜਿੱਥੇ ਇਹਨਾਂ ਨੇ ਅੱਜ 26 ਜਨਵਰੀ ਵਿਸ਼ਵਾਸਘਾਤ ਡੇ ਜਿਹੜਾ ਉਹ ਸਿੱਖ ਮਨਾਉਂਦੇ ਆ ਇਸ ਦਿਨ ਨੂੰ, ਇਹ ਸੈਲੀਬ੍ਰੇਸ਼ਨ ਕਰਦੇ ਆ। ਤੇ ਅੱਜ ਅਸੀਂ ਪ੍ਰੋਟੈਸਟ ਕੀਤਾ ਇਸ ਐਮਬੈਸੀ ਬੁੱਚੜਖਾਨੇ ਦੇ ਅੱਗੇ, ਕਿਉਂਕਿ ਜਿੰਨੀਆਂ ਵੀ ਭਾਰਤੀ ਐਮਬੈਸੀਆਂ ਵਿਦੇਸ਼ਾਂ ਦੇ ਵਿੱਚ ਡਾਇਸਪੋਰਾ ਦੇ ਵਿੱਚ ਆ, ਅੱਜ ਹਰ ਜਗ੍ਹਾ ਦੇ ਉੱਤੇ ਸਿੱਖਾਂ ਨੇ ਬਹੁਤ ਵੱਡੇ ਪ੍ਰੋਟੈਸਟ ਕੀਤੇ ਆ। ਕਾਰਨ ਹੈਗਾ ਰੀਸੈਂਟਲੀ ਜਿਹੜੀਆਂ ਕਿਲਿੰਗ ਸਿੱਖ ਐਕਟੀਵਿਸਟ ਦੀਆਂ ਹੋਈਆਂ, ਉਹ ਪਾਕਿਸਤਾਨ ਦੇ ਵਿੱਚ ਪੰਜਵਾੜ ਭਾਈ ਪਰਮਜੀਤ ਸਿੰਘ ਪੰਜਵਾੜ ਤੇ ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਜੀ ਖਾਂਡਾ
ਕੈਨੇਡਾ ਦੇ ਵਿੱਚ ਭਾਈ ਹਰਦੀਪ ਸਿੰਘ ਜੀ ਨਿੱਜਰ ਤੇ ਅਮਰੀਕਾ ਦੇ ਵਿੱਚ ਵੀ ਬਹੁਤ ਸਾਰੇ ਐਕਟਿਵਿਸਟ ਦੀਆਂ ਜਿਹੜੀਆਂ ਉਹਨਾਂ ਨੇ ਸ਼ਾਸਤਰਾਂ ਰਚੀਆਂ ਕਿਲਿੰਗ ਦੀਆਂ, ਜਿਨ੍ਹਾਂ ਦੇ ਵਿੱਚ ਪ੍ਰਮੁੱਖ ਭਾਈ ਗੁਰਪਤਵੰਤ ਸਿੰਘ ਪੰਨੂ ਦਾ ਜਿਹੜਾ ਕੇਸ ਸਾਹਮਣੇ ਆਇਆ ਨਿਊਯਾਰਕ ਦੀ ਧਰਤੀ ਤੋਂ। ਤਾਂ ਅੱਜ ਇਸ ਬੁੱਚੜਖਾਨੇ ਦੇ ਵਿੱਚ ਜਿਹੜੇ ਬੁੱਚੜ ਬੈਠੇ ਆ ਅੰਬੈਸਡਰ ਜਾਂ ਉਹਨਾਂ ਦੇ ਕੌਂਸਲੇਟ, ਅਲੱਗ-ਅਲੱਗ ਜਗ੍ਹਾ ਤੇ ਕੌਂਸਲੇਟ ਖਾਨੇ ਖੁੱਲੇ ਹੋਏ ਆ, ਉਹਨਾਂ ਦੇ ਅੱਗੇ ਸਿੱਖਾਂ ਨੇ ਬਹੁਤ ਵੱਡੀ ਤਾਦਾਦ ਵਿੱਚ ਅੱਜ ਪ੍ਰੋਟੈਸਟ, ਜ਼ੋਰਦਾਰ ਪ੍ਰੋਟੈਸਟ ਜਿਹੜੇ ਕੀਤੇ ਆ। ਸਿੱਖਾਂ ਦੇ ਵਿੱਚ ਰੋਹ ਆ ਔਰ ਪੰਜਾਬ ਨੂੰ ਭਾਰਤੀ ਕਬਜ਼ੇ ਵਿੱਚੋਂ ਆਜ਼ਾਦ ਕਰਾਉਣ ਦੀ ਮੁਹਿੰਮ ਜਿਹੜੀ ਆ ਕੁੱਲ ਦੁਨੀਆ ਦੇ ਵਿੱਚ ਸਿੱਖ ਚਲਾ ਰਹੇ ਆ। ਉਸ ਪ੍ਰੋਟੈਸਟ ਵਾਸਤੇ ਅਸੀਂ ਜੁੜੇ ਹੋਏ ਸੀ। ਸੋ ਜਿੰਨੀਆਂ ਵੀ ਸੰਗਤਾਂ ਅੱਜ ਆਈਆਂ, ਉਹ ਇੱਕ ਰੋਹ, ਉਹਨਾਂ ਦੇ ਵਿੱਚ ਇੱਕ ਰੋਹ ਆ ਇਹਨਾਂ ਦੇ ਪ੍ਰਤੀ ਔਰ ਆਪਣੇ ਕੌਮੀ ਘਰ ਖਾਲਿਸਤਾਨ ਪ੍ਰਤੀ ਪਿਆਰ, ਹਮਦਰਦੀ ਔਰ ਉਸ ਪੰਜਾਬ ਨੂੰ ਭਾਰਤੀ ਕਬਜ਼ੇ ਵਿੱਚੋਂ ਆਜ਼ਾਦ ਕਰਾਉਣ ਦੀ ਜਿਹੜੀ ਇੱਕ ਤਾਂਘ, ਇੱਕ ਜਜ਼ਬਾ ਲੈ ਕੇ ਇਸ ਓਫੈਂਸੀ ਦੇ ਅੱਗੇ ਇੱਕ ਅਹਿਦ ਉਹਨਾਂ ਨੂੰ ਇੱਕ ਇਹ ਅਹਿਸਾਸ ਕਰਾਇਆ ਕਿ ਸਿੱਖ ਉਦੋਂ ਤੱਕ ਟਿਕ ਕੇ ਨਹੀਂ ਬੈਠਣਗੇ ਜਦੋਂ ਤੱਕ ਪੰਜਾਬ ਨੂੰ ਭਾਰਤੀ ਕਬਜ਼ੇ ਦੇ ਵਿੱਚੋਂ ਆਜ਼ਾਦ ਨਹੀਂ ਕਰਾ ਲੈਂਦੇ। ਅੱਜ ਇਹ ਪ੍ਰੋਟੈਸਟ ਹੋਇਆ, ਆਉਣ ਵਾਲੇ ਸਮਿਆਂ ਦੇ ਵਿੱਚ ਵੀ ਪ੍ਰੋਟੈਸਟ ਹੁੰਦੇ ਰਹਿਣਗੇ। ਇਹਨਾਂ ਦੇ ਜਿੱਥੇ ਵੀ ਗੁਰਦੁਆਰਿਆਂ ਦੇ ਵਿੱਚ ਕੌਂਸਲੇਟ, ਇਹਨਾਂ ਦੇ ਏਜੰਸੀਆਂ ਦੇ ਨੁਮਾਇੰਦੇ ਜਾਂ ਅੰਬੈਸਡਰ ਜਿੱਥੇ ਵੀ ਆਣਗੇ, ਉੱਥੇ ਇਹਨਾਂ ਨੂੰ ਸਵਾਲ ਹੋਣਗੇ, ਇਹਨਾਂ ਨੂੰ ਪੁੱਛਿਆ ਜਾਏਗਾ, ਉਹਨਾਂ ਨੂੰ ਬਿਲਕੁਲ ਵੀ ਵੈਲਕਮ ਨਹੀਂ ਹੋਏਗੀ। ਸੋ ਇਹ ਮੈਸੇਜ ਅੱਜ ਇੱਥੇ ਅਸੀਂ ਦਿੱਤਾ ਸਮੁੱਚੀਆਂ ਜਥੇਬੰਦੀਆਂ ਸਿੱਖ ਸੰਗਤਾਂ ਦਾ, ਜਿਨ੍ਹਾਂ ਨੇ ਅੱਜ ਸਮਾਂ ਕੱਢਿਆ, ਔਰ ਉਹਨਾਂ ਦਾ ਸਾਰਿਆਂ ਦਾ ਧੰਨਵਾਦ। TV 84 ਦਾ ਧੰਨਵਾਦ, ਸਾਡਾ ਆਪਣਾ ਪੰਥ ਦਾ ਪੰਥਕ ਚੈਨਲ ਜਿਹੜਾ ਹਮੇਸ਼ਾ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰਦਾ ਜੀ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਭੁੱਲਾਂ ਚੁੱਕਾਂ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੰਡੀਅਨ ਅੰਬੈਸੀ ਦੇ ਸਾਹਮਣੇ ਵਾਸ਼ਿੰਗਟਨ DC 2107 ਮੈਸਾਚੂਸੇਟਸ ਐਵੀਨਿਊ ਤੇ ਸਮੁੱਚੀਆਂ ਅਮਰੀਕਾ ਦੀਆਂ, ਨਾਰਥ ਅਮਰੀਕਾ ਦੀਆਂ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਇਕੱਠਿਆਂ ਹੋ ਕੇ ਇੱਕ ਸੁਰ ਵਿੱਚ ਹਿੰਦੁਸਤਾਨ ਨੂੰ ਇਹ ਆਵਾਜ਼ ਦਿੱਤੀ ਹੈ, ਦੱਸ ਦਿੱਤਾ ਹੈ ਕਿ ਇੱਕੋ ਇੱਕ ਹੀ ਹੱਲ ਹੈ ਸਾਡਾ, ਖਾਲਿਸਤਾਨ। ਔਰ ਖਾਲਿਸਤਾਨ ਦੀ ਪ੍ਰਾਪਤੀ ਅਸੀਂ 1947 ਤੋਂ ਬਾਅਦ, ਚਾਹੇ ਉਹ ਭਾਈ ਮਹਾਰਾਜ ਸਿੰਘ ਸੀ ਜਿਨ੍ਹਾਂ ਨੇ 1948 ਤੋਂ ਹੀ ਸੰਘਰਸ਼ ਆਰੰਭ ਦਿੱਤਾ ਸੀ, ਉਸ ਤੋਂ ਅੱਜ ਤੱਕ ਜਿਹੜਾ ਹੈ ਉਹ ਖਾਲਿਸਤਾਨ ਦੀ ਪ੍ਰਾਪਤੀ ਲਈ ਸਿੱਖ ਜਿਹੜੇ ਨੇ ਆਪਣੀ ਜਦੋਜਹਿਦ ਕਰ ਰਹੇ ਨੇ। ਕਿਉਂਕਿ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਸੀ, ਉਸ ਵੇਲੇ 15 ਅਗਸਤ ਨੂੰ ਆਜ਼ਾਦੀ ਤੋਂ ਬਾਅਦ 10 ਅਕਤੂਬਰ 1947 ਨੂੰ ਹਿੰਦੁਸਤਾਨ ਦੀ ਸਰਕਾਰ ਨੇ ਜਿਹੜਾ ਹੈ ਉਹ ਸਿੱਖਾਂ ਦੇ ਖਿਲਾਫ ਇੱਕ ਜਿਹੜਾ ਹੈ ਉਹ ਜਾਰੀ ਕੀਤਾ ਸੀਗਾ ਕਿ ਸਿੱਖ ਜਿਹੜੇ ਹਨ ਇਹ ਅੱਤਵਾਦੀ ਕਬੀਲਾ ਹੈ, ਟੈਰਰਿਸਟ ਟਰਾਈਬ ਹੈ। ਔਰ ਉਸ ਤੋਂ ਬਾਅਦ ਜਦੋਂ ਸਿੱਖਾਂ ਨੇ ਪੰਜਾਬ ਵਿੱਚ ਸਿਰਫ ਆਪਣੀ ਪੰਜਾਬੀ ਹੀ ਲਾਗੂ ਕਰਾਉਣੀ ਚਾਹੀ ਤਾਂ ਹਜ਼ਾਰਾਂ 56-57 ਹਜ਼ਾਰ ਸਿੱਖ ਜਿਹੜੇ ਨੇ ਉਹ ਜੇਲ੍ਹਾਂ ਵਿੱਚ ਤੁੰਨ ਦਿੱਤੇ ਗਏ। ਔਰ ਜਦੋਂ 1966 ਵਿੱਚ ਇਹਨਾਂ ਨੇ ਹਰਿਆਣਾ ਤੇ ਹਿਮਾਚਲ ਜਿਹੜਾ ਹੈ ਉਹ ਪੰਜਾਬ ਨੂੰ ਤੋੜ ਕੇ ਬਣਾ ਦਿੱਤਾ ਗਿਆ। ਉਸ ਤੋਂ ਬਾਅਦ ਸਿੱਖਾਂ ਨੇ ਜਿਹੜੀ ਹੈ ਆਪਣੀ ਆਜ਼ਾਦੀ ਦੀ ਲਹਿਰ ਨੂੰ ਹੌਲੀ ਹੌਲੀ ਪ੍ਰਚੰਡ ਕਰਦੇ ਰਹੇ। ਜਦੋਂ 1977 ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲਿਆਂ ਨੇ ਟਕਸਾਲ ਦੀ ਕਮਾਂਡ ਸੰਭਾਲੀ ਔਰ ਉਹਨਾਂ ਨੇ ਸਿੱਖਾਂ ਨੂੰ ਜਾਗਰੂਕ ਕੀਤਾ ਕਿ ਸਾਡੇ ਨਾਲ ਭਾਰਤ ਵਿੱਚ ਜਿਹੜਾ ਹੈ ਉਹ ਦੂਜੇ ਸ਼ਹਿਰੀ ਦਾ ਵਿਵਹਾਰ ਜਿਹੜਾ ਹੈ ਹੋ ਰਿਹਾ ਹੈ, ਅਸੀਂ ਗੁਲਾਮ ਹਾਂ। 1947 ਵਿੱਚ ਟੋਪੀ ਆਜ਼ਾਦ ਹੋਈ ਹੈ ਔਰ ਹੁਣ ਅਸਾਂ ਆਪਣੀ ਜਿਹੜੀ ਹੈ ਪੱਗ ਆਜ਼ਾਦ ਕਰਾਉਣੀ ਹੈ। ਉਸ ਸਮੇਂ ਵੀ ਜੋ ਸਿੱਖਾਂ ਵਾਸਤੇ ਕਾਨੂੰਨ ਸਨ ਉਹ ਹੋਰ ਸਨ, ਜੋ ਹਿੰਦੂਆਂ ਵਾਸਤੇ ਕਾਨੂੰਨ ਸਨ ਹੋਰ ਸਨ। ਉਸ ਤੋਂ ਸੰਤਾਂ ਦੇ ਆਉਣ ਨਾਲ, ਸੰਤਾਂ ਦੀ ਆਵਾਜ਼ ਬੁਲੰਦ ਹੋਣ ਨਾਲ ਜਦੋਂ ਨੌਜਵਾਨੀ ਜਿਹੜੀ ਆ ਉਹ ਜਾਗ ਚੁੱਕੀ ਸੀ, ਇਹਨਾਂ ਨੇ ਫਿਰ ਜੋ ਇਹਨਾਂ ਦਾ ਮੁਹਾਸ਼ਾ ਅਖਬਾਰ ਸੀਗਾ, ਮੁਹਾਸ਼ਾ ਅਖਬਾਰ ਜਿਹੜਾ ਸੀ ਜਗਬਾਣੀ ਇਹਨਾਂ ਦਾ, ਉਹਨਾਂ ਦਾ ਜਿਹੜਾ ਰਾਜ ਨਰੈਣ ਸੀਗਾ ਜਲੰਧਰ ਵਿੱਚ, ਉਹਨੇ ਉਹ ਜ਼ਹਿਰ ਉਗਲਣਾ ਸ਼ੁਰੂ ਕੀਤਾ। ਉਹਦੀਆਂ ਫੋਟੋ 10ਵੇਂ ਪਾਤਸ਼ਾਹ ਦੇ ਬਰਾਬਰ ਲਾ ਕੇ ਇਹਨਾਂ ਨੇ ਅੱਤ ਫਲਾਈ ਔਰ ਉਸ ਨੂੰ ਸਿੰਘਾਂ ਨੇ ਗੱਡੀ ਚੜਾਇਆ। ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲਿਆਂ ਨੂੰ ਉਹਦੇ ਵਿੱਚ ਗ੍ਰਿਫਤਾਰ ਕੀਤਾ ਔਰ ਜਿਸ ਦਾ ਅੱਜ ਕੇ ਨਾਂ ਨਹੀਂ ਸਾਡੇ ਕੋਲੋਂ ਪਹਿਲਾਂ ਲਿਆਇਆ ਗਿਆ, ਭਾਈ ਗਜਿੰਦਰ ਸਿੰਘ ਜੀ ਖਾਲਸਾ,
ਜਿਨ੍ਹਾਂ ਨੇ ਕਿ 1970-71 ਵਿੱਚ ਹੀ ਜਦੋਂ ਇੰਦਰਾ ਗਾਂਧੀ ਭਾਰਤ ਵਿੱਚ ਆਈ ਪੰਜਾਬ ਵਿੱਚ ਆਈ ਸੀ ਔਰ ਉਦੋਂ ਸਿੱਖ ਹੋਮਲੈਂਡ ਦੇ ਜਿਹੜੇ ਹਨ 70 ਵਿੱਚ ਇਹਨਾਂ ਨੇ ਸਾਡੇ 13 ਸਿੰਘ ਸ਼ਹੀਦ ਕੀਤੇ। ਇਹਨਾਂ ਨੇ ਜੋ ਨਰਕ ਧਾਰੀਆ ਡੰਪ ਜਿਹੜਾ ਹੈ ਉਹ ਖੜਾ ਕੀਤਾ। 1978 ਤੋਂ ਬਾਅਦ ਜਦੋਂ ਸਿੰਘ ਹੋਰ ਜਾਗਰੂਕ ਹੋਏ ਜਰਨੈਲ ਸਿੰਘ ਭਿੰਡਰਾਂ ਦੀ ਕਮਾਂਡ ਥੱਲੇ ਔਰ ਇਹਨਾਂ ਨੇ 1984 ਜੂਨ ਦਾ ਘੱਲੂਘਾਰਾ ਵਰਤਾਇਆ ਜਦੋਂ ਸਾਡੇ ਯੋਧਿਆਂ ਨੇ ਭਾਈ ਸਤਵੰਤ ਸਿੰਘ ਭਾਈ ਬੇਅੰਤ ਸਿੰਘ ਨੇ ਉਹਦਾ ਬਦਲਾ ਲੈ ਕੇ ਜਿਹੜਾ ਹੈ ਉਹ ਇੰਦਰਾ ਗਾਂਧੀ ਨੂੰ ਸੋਧਿਆ ਔਰ ਇਹਨਾਂ 31 ਅਕਤੂਬਰ ਔਰ 1 ਨਵੰਬਰ 3 ਨਵੰਬਰ 4 ਨਵੰਬਰ ਤੱਕ 1984 ਵਿੱਚ ਹੀ ਜਿਹੜੇ ਹੈ ਸਿੱਖਾਂ ਦਾ ਪੂਰੇ ਹਿੰਦੁਸਤਾਨ ਵਿੱਚ ਹਜ਼ਾਰਾਂ ਦਾ ਕਤਲੇਆਮ ਕੀਤਾ। ਜੋ ਇਹ ਕਤਲੇਆਮ ਕਰਦੇ ਕਰਦੇ ਅੱਜ ਦੁਨੀਆ ਵਿੱਚ ਜਿਹੜੇ ਹਨ ਉਹ ਇਹਨਾਂ ਦਾ ਚਿਹਰਾ ਨੰਗਾ ਹੋ ਚੁੱਕਾ ਹੈ। ਇਹਨਾਂ ਨੇ ਸਾਡਾ ਪਹਿਲਾਂ PhD ਸਿੰਘ ਪਾਕਿਸਤਾਨ ਵਿੱਚ ਸ਼ਹੀਦ ਕੀਤਾ ਔਰ ਰੀਸੈਂਟਲੀ ਹੁਣ ਇਹਨਾਂ ਨੇ ਪਿਛਲੀ 6 ਮਈ ਨੂੰ ਭਾਈ ਪਰਮਜੀਤ ਸਿੰਘ ਪੰਜਵਾਲ ਨੂੰ ਜਿਹੜਾ ਹੈ ਉਹ ਪਾਕਿਸਤਾਨ ਵਿੱਚ ਸ਼ਹੀਦ ਕਰਾਇਆ ਔਰ 14 ਜੂਨ ਪਿਛਲੇ ਸਾਲ ਜਿਹੜਾ ਹੈ ਉਹ ਅਵਤਾਰ ਸਿੰਘ ਖੱਡੇ ਨੂੰ ਸਲੋ ਪੁਆਇਜ਼ਨਿੰਗ ਦੇ ਨਾਲ ਇਹਨਾਂ UK ਵਿੱਚ ਕਰਾਇਆ ਔਰ 18 ਜੂਨ ਨੂੰ ਬਿਲਕੁਲ ਉਸ ਦੇ ਨਾਲ ਹੀ ਇਹਨਾਂ ਨੇ ਜਿਹੜਾ ਹੈ ਉਹ ਕੈਨੇਡਾ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਨੂੰ ਜੋ ਹੈ ਉਹਦਾ ਅਸੈਸੀਨੇਸ਼ਨ ਕਰਾਇਆ। ਪਰ ਅਕਾਲ ਪੁਰਖ ਜਿਹੜਾ ਹੈ ਬਹੁਤ ਬੇਅੰਤ ਹੈ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ। ਜੋ ਅਮਰੀਕਾ ਕੈਨੇਡਾ ਦੀਆਂ ਏਜੰਸੀਆਂ ਨੇ ਮਿਲ ਕੇ ਇਹਨਾਂ ਦਾ ਨਿਖਲ ਗੁਪਤਾ ਜਿਸ ਨੂੰ ਇਹਨਾਂ ਨੇ ਆਪਣਾ ਡਾਊਨ ਬਣਾਇਆ ਹੋਇਆ ਸੀ ਉਹਨੂੰ ਨੰਗਿਆ ਕੀਤਾ ਹੈ ਔਰ ਉਸ ਨੇ ਕਿਸ ਤਰੀਕੇ ਨਾਲ ਹੁਣ ਅਮਰੀਕਾ ਕੈਨੇਡਾ ਵਿੱਚ ਹੋਰ ਵੀ ਜਿਹੜੇ ਨੇ ਭਾਈ ਗੁਰਪਤਵੰਤ ਸਿੰਘ ਜੀ ਪੰਨੂ ਜਿਹੜੇ ਕਿ ਇੱਕ ਜੋ 6 ਫਾਰ ਜਸਟਿਸ ਵੱਲੋਂ ਰੈਫਰੈਂਡਮ ਦੀ ਲਹਿਰ ਬੜੀ ਪੂਰੇ ਤਾਣ ਨਾਲ ਯੂਰਾਂ ਵਿੱਚ ਚੱਲ ਰਹੀ ਹੈ ਦੁਨੀਆ ਭਰ ਵਿੱਚ ਔਰ ਹਰ ਸਿੱਖ ਹਰ ਦੇਸ਼ ਵਿੱਚ ਜਿਹੜਾ ਹੈ ਚਾਹੇ ਉਹ UK ਸੀ ਚਾਹੇ ਉਹ ਆਸਟ੍ਰੇਲੀਆ ਸੀ ਚਾਹੇ ਉਹ ਆਸਟਰੀਆ ਸੀ ਚਾਹੇ ਉਹ ਇਟਲੀ ਸੀ ਸਾਰਿਆਂ ਦੇਸ਼ਾਂ ਵਿੱਚ ਹੀ ਉਹਨਾਂ ਨੇ ਬਹੁਤ ਵੋਟਾਂ ਪਾਈਆਂ ਹਨ। ਅਖੀਰ ਤੇ ਜਦੋਂ ਭਾਈ ਨਿੱਜਰ ਦਾ ਇਹਨਾਂ ਨੇ ਸ਼ਹੀਦ ਕੀਤਾ ਔਰ 2 ਲੱਖ ਤੋਂ ਵੱਧ ਵੋਟਾਂ ਜਿਹੜੀਆਂ ਨੇ ਸਰੀ ਦੇ ਏਰੀਏ ਵਿੱਚ ਪਈਆਂ ਔਰ ਅਸੀਂ ਸਮੂਹ ਸਿੱਖ ਸੰਗਤਾਂ ਨੂੰ ਹੁਣ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਹ ਪੜਾਅ ਜਿਹੜਾ ਹੈ ਰੈਫਰੈਂਡਮ ਦਾ ਇਹ ਅਮਰੀਕਾ ਵਿੱਚ ਆ ਗਿਆ ਹੈ। ਰੀਸੈਂਟਲੀ ਹੁਣ ਆਉਂਦੇ ਸੰਡੇ ਨੂੰ 28 ਤਰੀਕ ਨੂੰ ਜਿਹੜੀਆਂ ਵੋਟਾਂ ਹਨ ਸੈਨ ਫਰਾਂਸਿਸਕੋ ਦੇ ਏਰੀਏ ਵਿੱਚ ਪੈ ਰਹੀਆਂ ਹਨ ਔਰ ਹਰ ਸਿੱਖ ਦਾ ਫਰਜ਼ ਬਣਦਾ ਹੈ ਕਿ ਜੋ ਵੀ ID ਉਹਨਾਂ ਦੇ ਕੋਲ ਹੈ ਏਜ ਫੈਕਟਰ ਜੋ ਹੈ ਉੱਥੋਂ ਪੁੱਛ ਕੇ ਉਹਨਾਂ ਦੇ ਵਾਇਰਲ ਨੰਬਰ ਹੋ ਰਹੇ ਹਨ 28 ਤਰੀਕ ਨੂੰ ਉੱਥੇ ਪਹੁੰਚ ਕੇ ਆਪਣੀਆਂ ਵੋਟਾਂ ਪਾਓ। ਅਸੀਂ ਕੋਈ ਵੀ ਸਿੱਖ ਕੋਈ ਵੀ ਜਥੇਬੰਦੀ ਦੁਨੀਆ ਭਰ ਵਿੱਚ ਜਿੱਥੇ ਵੀ ਖਾਲਿਸਤਾਨ ਦੀ ਪ੍ਰਾਪਤੀ ਲਈ ਕੰਮ ਕਰ ਰਹੇ ਹਨ ਅਸੀਂ ਹਰ ਪੂਰੀਆਂ ਜਥੇਬੰਦੀਆਂ ਇੱਕ ਦੂਜੇ ਨਾਲ ਮੋਢਾ ਜੋੜ ਕੇ ਖਾਲਿਸਤਾਨ ਦੀ ਪ੍ਰਾਪਤੀ ਲਈ ਇੱਕ ਹਾਂ। ਔਰ ਮੈਂ ਸਮੂਹ ਸਿੱਖ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇੱਕੋ ਇੱਕ ਤੁਹਾਡਾ ਅਮਰੀਕਾ ਵਿੱਚ ਪੰਥਕ ਚੈਨਲ TV 84 ਜਿਹਦੇ ਕਿ ਰਹਿਬਰ ਜਿਨ੍ਹਾਂ ਨੇ ਆਪਣਾ ਪੂਰਾ ਜਿਹੜਾ ਹੈ ਡਾਕਟਰ ਅਮਰਜੀਤ ਸਿੰਘ ਨੇ ਜਿਨ੍ਹਾਂ ਨੇ ਆਪਣੀ ਪੂਰੀ ਲਾਈਫ ਹੀ 7 ਸਾਲ ਦੀ ਉਮਰ ਤੋਂ ਹੀ 84 ਤੋਂ ਬਾਅਦ ਇਸ ਪਾਸੇ ਕੌਮ ਨੂੰ ਡੋਨੇਟ ਕੀਤੀ ਹੋਈ ਹੈ ਤੇ ਮੈਂ ਪੂਰੀ ਸਿੱਖ ਕੌਮ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਆਓ ਸਾਰੇ ਰਲ ਕੇ TV 84 ਵਾਸਤੇ ਤਨ ਮਨ ਧਨ ਨਾਲ ਸੇਵਾ ਪਾ ਕੇ ਇਸ TV ਨੂੰ ਹੋਰ ਬੁਲੰਦੀਆਂ ਤੇ ਖੜੀਏ ਔਰ TV ਰਾਹੀਂ ਕਿਉਂਕਿ ਮੀਡੀਆ ਦਾ ਮਾਧਿਅਮ ਹੈ ਮੀਡੀਆ ਰਾਹੀਂ ਜਿੱਦਾਂ ਹਿੰਦੁਸਤਾਨ ਝੂਠ ਬੋਲ ਕੇ ਸੱਚ ਬਣਾਉਂਦਾ ਹੈ ਅਸੀਂ ਸੱਚ ਨੂੰ ਸੱਚ ਕਿਉਂ ਨਹੀਂ ਬਣਾ ਸਕਦੇ। ਔਰ ਮੇਰੀ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿੰਨੇ ਵੀ ਚੱਲ ਕੇ ਦੂਰੋਂ ਨੇੜਿਓਂ ਆਏ ਹੋ ਸਾਡਾ ਸਿਰ ਝੁਕਦਾ ਹੈ ਤੁਹਾਨੂੰ ਔਰ ਦੁਸ਼ਮਣ ਜਿਹੜਾ ਹੈ ਹਿੰਦੁਸਤਾਨ ਤੱਕ ਪਤਾ ਲੱਗ ਗਿਆ ਹੈ। ਅਸੀਂ ਹਿੰਦੁਸਤਾਨ ਦੀ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੁਨੀਆ ਭਰ ਵਿੱਚ ਸਿੱਖ ਕੌਮ ਦਾ ਬੱਚਾ ਜਾਗ ਚੁੱਕਾ ਹੈ। ਅਸੀਂ ਆਪਣਾ ਹਰ ਖੂਨ ਦਾ ਕਤਰਾ ਔਰ ਹਰ ਸਵਾਸ ਜਿਹੜਾ ਹੈ ਖਾਲਿਸਤਾਨ ਦੀ ਪ੍ਰਾਪਤੀ ਲਈ ਲਾ ਦਿਆਂਗੇ। ਇਹਨਾਂ ਹੀ ਸ਼ਬਦਾਂ ਨਾਲ ਮੈਂ ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਾਸ਼ਿੰਗਟਨ DC ਵਿਖੇ ਹਿੰਦੁਸਤਾਨ ਦੀ ਐਮਬੈਸੀ ਦੇ ਸਾਹਮਣੇ ਪ੍ਰੋਟੈਸਟ ਕਰਨ ਵਾਸਤੇ ਇਕੱਠੇ ਹੋਏ ਹਾਂ ਕਿਉਂਕਿ ਅੱਜ 26 ਜਨਵਰੀ ਹੈ ਤੇ ਇਹ ਜੋ ਦਿਨ ਹੈ ਹਿੰਦੁਸਤਾਨੀਆਂ ਵਾਸਤੇ ਉਹਨਾਂ ਦਾ ਰਿਪਬਲਿਕ ਡੇ ਹੈ
ਤੇ ਸਿੱਖਾਂ ਦਾ ਧੋਖਾ ਦਿਨ ਹੈ, ਕਿਉਂਕਿ ਸਿੱਖਾਂ ਨਾਲ ਇਸ ਦਿਨ ਧੋਖਾ ਹੋਇਆ ਸੀ। ਹਿੰਦੁਸਤਾਨ ਵਾਲੇ ਆਪਣਾ ਰਿਪਬਲਿਕ ਡੇ ਮਨਾ ਰਹੇ ਹਨ, ਲੇਕਿਨ ਸਿੱਖ ਉਸ ਦਿਨ ਨੂੰ ਯਾਦ ਕਰ ਰਹੇ ਹਨ ਜਿਸ ਦਿਨ ਹਿੰਦੁਸਤਾਨੀਆਂ ਨੇ ਆਪਣਾ ਸੰਵਿਧਾਨ ਲਾਗੂ ਕੀਤਾ ਸੀ। ਲੇਕਿਨ ਸਾਡੇ ਜੋ ਦੋ ਨੁਮਾਇੰਦੇ ਸਨ, ਭਾਈ ਹੁਕਮ ਸਿੰਘ ਤੇ ਭਾਈ ਭੁਪਿੰਦਰ ਸਿੰਘ, ਜਿਨ੍ਹਾਂ ਨੇ ਇਸ ਸੰਵਿਧਾਨ ਤੇ ਸਾਈਨ ਨਹੀਂ ਸੀ ਕੀਤੇ, ਕਿਉਂਕਿ ਇਸ ਸੰਵਿਧਾਨ ਦੇ ਥੱਲੇ ਧਾਰਾ 5B ਦੇ ਥੱਲੇ ਸਿੱਖਾਂ ਨੂੰ ਹਿੰਦੂ ਗਰਦਾਨਿਆ ਗਿਆ ਹੈ, ਸਿੱਖਾਂ ਨੂੰ ਹਿੰਦੂ ਦੱਸਿਆ ਗਿਆ ਹੈ। ਸੋ ਇਹ ਸੰਵਿਧਾਨ ਅਸੀਂ ਨਹੀਂ ਮੰਨਦੇ, ਅਸੀਂ ਇਸ ਸੰਵਿਧਾਨ ਥੱਲੇ ਨਹੀਂ ਰਹਿੰਦੇ। ਸਾਡੀ ਬਦਕਿਸਮਤੀ ਹੈ ਕਿ ਅਸੀਂ ਖਾਲਿਸਤਾਨ ਪੰਜਾਬ, ਜੋ ਕਿ ਹਿੰਦੁਸਤਾਨੀਆਂ ਨੇ ਦਬਿਆ ਹੋਇਆ ਹੈ, ਉਸ ਵਿੱਚ ਰਹਿੰਦੇ ਹਾਂ ਤੇ ਇਹ ਸੰਵਿਧਾਨ ਦੇ ਥੱਲੇ ਰਹਿੰਦੇ ਹਾਂ, ਲੇਕਿਨ ਅਸੀਂ ਇਹ ਸੰਵਿਧਾਨ ਨਹੀਂ ਮੰਨਦੇ। ਸੋ ਅੱਜ ਅਸੀਂ ਸਿੱਖ ਜੋ ਇਕੱਠੇ ਹੋਏ ਹਨ 26 ਜਨਵਰੀ ਵਾਲੇ ਦਿਨ ਵਾਸ਼ਿੰਗਟਨ DC ਵਿਖੇ ਅੰਬੈਸੀ ਦੇ ਸਾਹਮਣੇ ਬਹੁਤ ਜ਼ਬਰਦਸਤ ਪ੍ਰੋਟੈਸਟ ਕੀਤਾ ਗਿਆ ਹੈ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਨਾਲ ਹੀ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਇਹ ਸੁਨੇਹਾ ਵੀ ਦਿੱਤਾ ਗਿਆ ਹੈ ਕਿ ਤੂੰ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਅੰਡਰ ਜੋ ਸਾਰੇ ਸਿੰਘ ਕਤਲ ਕਰ ਰਿਹਾ ਹਾਂ, ਇਸ ਨੂੰ ਖਤਮ ਕਰ, ਇਸ ਨੂੰ ਸਟਾਪ ਕਰ, ਇਸ ਨੂੰ ਬੰਦ ਕਰ। ਤੇ ਨਾਲ ਹੀ ਸੰਸਾਰ ਦੇ ਦੂਜਿਆਂ ਦੇਸ਼ਾਂ ਦਾ, ਕੈਨੇਡਾ, USA ਤੇ ਦੂਸਰੇ ਕੰਟਰੀ, 5 ਆਈ ਕੰਟਰੀ, ਜਿਨ੍ਹਾਂ ਨੇ ਇਸ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜੋ ਹਿੰਦੁਸਤਾਨੀਆਂ ਦਾ ਕਾਲਾ ਚਿਹਰਾ ਹੈ, ਕਰੂਪ ਚਿਹਰਾ ਹੈ, ਕਾਤਲ ਚਿਹਰਾ ਹੈ, ਉਹ ਉਜਾਗਰ ਕੀਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਸਿੱਖ ਹੁਣ ਜਾਗੇ ਹਨ, ਉਹ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਬਹੁਤ ਛੇਤੀ ਤੋਂ ਛੇਤੀ ਆਜ਼ਾਦ ਕਰਾਉਣਗੇ ਤੇ ਤੈਨੂੰ ਇੱਕ ਟੈਰਰਿਸਟ ਸਟੇਟ ਜੋ ਹੈ ਉਹ ਗਰਦਾਨ ਕੇ ਜੋ ਵਰਲਡ ਦੇ ਵਿੱਚ ਤੂੰ ਆਪਣਾ ਵਿਸ਼ਵ ਗੁਰੂ ਬਣਿਆ ਹੋਇਆ ਹੈ, ਉਸ ਦਾ ਵਿਸ਼ਵ ਦੇ ਸਾਹਮਣੇ ਤੇਰਾ ਨੰਗਾ ਚਿਹਰਾ ਕਰਨਗੇ। ਅਸੀਂ ਆਪਣਾ ਦੇਸ਼ ਖਾਲਿਸਤਾਨ ਲੈ ਕੇ ਰਹਾਂਗੇ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।